ਬਾਬਾ ਮੰਗੂ ਜੀ ਸਰਕਾਰ ਦੇ ਸਾਲਾਨਾ ਉਸ ਮੇਲੇ ਤੇ ਬਹੁਤ ਵਧੀਆ 4 ਕਲੱਬਾਂ ਦਾ ਭੇੜ ਕਰਵਾ ਰਿਹਾ 27 ਜੂਨ ਬਹੁਤ ਬਹੁਤ ਮੁਬਾਰਕਾਂ ਲਵ ਯੂ ਤੁਹਾਡੇ ਪਿਆਰ ਦਾ ਬਹੁਤ ਬਹੁਤ ਸ਼ੁਕਰੀਆ ਓਕੇ ਜੀ ਓਕੇ ਆਓ ਹੁਣ ਆਪਾਂ ਕਬੱਡੀ ਨਾਲ ਜੁੜਦੇ ਹਾਂ ਕਬਰ ਅਸੀਸ ਨਾ ਬਣਾਈ ਹਾਂ ਪੂਰੀ ਦੁਨੀਆ ਦਿੱਲੀ ਤੱਕ ਜੱਗੇ ਚਲੋ ਬਟਨ ਵੀ ਨੱਪ ਕੇ ਡਬਲ और नाजरीन मैं थोड़ा अपना अनाउंसर राणा अफजल यासर FM रेडियो फैसलाबाद मेरे नाल पाकिस्तान का ब्रांड कबड्डी खिलाड़ी इंटरनेशनल कबड्डी खिलाड़ी उस्ताद अरशद कालड़ का बब्बर शेर असीस कालू 357 जिंबे कालू दई वाला खुली कौडी होवे चाटां वाली कौडी होवे और दायरे वाली कौडी होवे भरा ने हमेशा धन धानी कराई आ और स्पैशल कमर शाह की फरमाइश से असीस कालू वास्ते कि जे मेरी मां दी सुनदा रब हुंदा ओदा पुत भी लग्या जज हुंदा परियां चों सोहनी खूबसूरत जई एक छांट के लभदी हीर मेरी मैनू रब दा ही पीए ला दिंदी जे मां लिखदी तकदीर मेरी सीस कालू जी लव यू इंशाल्लाह थोड़ी देर तो बाद गल्लां हुंदियां लाइव बहुत बहुत शुक्रिया जी लव यू अच्छा अली लाहौरिया मेरा यार लै भी नाजरीन आ साडा यार ही पाकिस्तान का ब्रांड कबड्डी खिलाड़ी अली लाहौरिया दी बच्चा देख लै फैन आ अली लाहौरिया जेडे बच्चे तेरे फैन आ इन्हां वास्ते की कहना चाहांगा इन्हां नूं की सबक देना चाहेंगा बस जी इन्होंने अल्लाह पासे तंदुरुस्ती दे इदा ही ग्राउंडां दी रौनक बने रहने बच्चे
ਇਹਨਾਂ ਬੱਚਿਆਂ ਨਾਲ ਹੀ ਸਾਡੀਆਂ 12 ਨੇ। ਐਸਾ ਹੀ ਹੈ। ਮਿਲਦੇ ਆ, ਬਸ ਖੁਸ਼ ਹੋਈਦਾ ਵੀ ਯਾਰ ਬੱਚੇ ਮਿਲਦੇ ਆ ਸਾਨੂੰ। ਇਹ ਨਾਜ਼ਰੀਨ ਮੇਰੇ ਨਾਲ ਉਹ ਖਿਡਾਰੀ ਆ ਜਿਨੇ ਦਿਨਾਂ ਦੇ ਵਿੱਚ ਪਾਕਿਸਤਾਨ ਦੀ ਕਬੱਡੀ ਦੇ ਵਿੱਚ ਇਹ ਪੋਜੀਸ਼ਨ ਜਿਹੜੀ ਨੰਬਰ 1 ਨੰਬਰ 2 ਨੰਬਰ 3 ਇਹਨਾਂ ਪੋਜੀਸ਼ਨਾਂ 'ਚ ਆਪਣਾ ਨਾਂ ਲਿਖਾਇਆ। ਇਹਦੇ ਜਿਹੜਾ ਅਲੀ ਲਾਹੌਰੀਏ ਦਾ ਫੈਨ ਹੈ ਇੱਕ ਵਾਰੀ ਤਾੜੀ ਮਾਰ ਕੇ ਦੱਸਿਓ ਹਾਂ। ਹਾਏ ਅਲੀ ਲਾਹੌਰੀਆ ਕਹਿੰਦਾ ਸਾਨੂੰ ਗੱਡੀਆਂ ਦੇ ਪਿੱਛੇ ਲਿਖਣਾ ਨਹੀਂ ਪੈਂਦਾ ਸਰਦਾਰ, ਸਾਡੇ ਕੰਮਾਂ ਵਿੱਚੋਂ ਬੋਲੇ ਸਰਦਾਰੀ ਬਲੀਏ। ਜਿਹੜੇ ਚੈਨਲ ਤੇ ਲਾਈਵ ਜੁੜੇ ਆ ਕਪਲ ਕੰਬੋਜ ਜੀ, ਰਾਜ ਕੁਮਾਰ ਜੀ, ਮਨੀਸ਼ ਵਿਨਾਇਕ ਜੀ, ਬਾਬਾ ਵਜ਼ੀਰ ਕੰਬੋ ਜੀ, ਜੈਕ ਸਿੱਧੂ ਜੀ, ਆ ਆਪਣਾ ਯਾਰ ਹੀ ਅਲੀ ਲਾਹੌਰੀਆ ਯਾਰਾਂ ਦਾ ਯਾਰ। ਨੰਬਰ 1 ਤੋਂ ਅੱਗੇ ਨਹੀਂ ਕੋਈ ਨੰਬਰ, ਜੇ ਕੋਈ ਹੁੰਦਾ ਤੇ ਪੇਸ਼ ਜ਼ਰੂਰ ਕਰਦਾ। ਅਲੀ ਲਾਹੌਰੀਆ ਦੀਆਂ ਦੁਆਵਾਂ ਤੁਹਾਡੇ ਨਾਲ ਆ, ਕਹਿੰਦਾ ਨਿੱਕੇ ਬੱਚੇ ਵੀ ਸਟਾਰ ਬਣ ਗਏ। ਮਾਰੋ ਤਾੜੀ ਯਾਰ ਵਾਸਤੇ। ਲਵ ਯੂ ਲਵ ਯੂ। ਓਕੇ ਓਕੇ ਓਕੇ। ਹੈਲੋ ਹੈਲੋ हेलो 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 ਮੁਬਾਰਕ ਹੋਵੇ। ਸਿੱਧਾ ਨਾ ਫੜ। बिजली आ गई है आओ मुझे बात रस्सी ਦਾ ਢਿੱਲੀ ਛੱਡ। ਜ਼ਿੰਦਾਬਾਦ। ਇਸ ਸਮੇਂ ਟੀਮ ਖੇਡ ਮੈਦਾਨ ਦੇ ਵਿੱਚ 357 ਜਿੰਬੇ ਕਾਲੋ ਦੇ ਸ਼ੇਰੇ ਬੱਬਰ ਅਸੀਸ ਕਾਲੋਂ ਔਰ ਹਾਫਾਈ ਫਰਿਆਦ ਤਾਰੀ ਸਾਹਿਬ ਟੀਮ ਲੈ ਕੇ ਖੇਡ ਮੈਦਾਨ ਦੇ ਵਿੱਚ ਕਿ ਆਗੇ ਵਿੱਚ ਮੈਦਾਨੇ ਗੱਭਰੂ ਦੁੱਲੇ ਸ਼ੇਰ ਮਾਰਦੇ ਪੱਟਾਂ ਉੱਤੇ ਥਾਪੀਆਂ ਹੋਣੇ ਸਾਨਾਂ ਵਾਲੇ ਭੇੜ ਧੂੜ ਵਿੱਚ ਮੈਦਾਨਾਂ ਉੱਡਣੀ ਜਦ ਖੇਡਣ ਮਰਦ ਦਲੇਰ ਕਰਨੀਆਂ ਸਖਤ ਮਿਹਨਤਾਂ ਪੈਂਦੀਆਂ ਜਿੱਤ ਕਿਸਮਤ ਵਿੱਚ ਹੁੰਦੀ ਫੇਰ ਤਾਂ ਸੌਖਾ ਨਹੀਂ ਹੁੰਦਾ ਤੋੜਨਾ ਟੀਸੀ ਵਾਲਾ ਬੇਰ। ਲਓ ਜੀ ਹੈਲੋ ਹੈਲੋ ਚਲਾ ਲਾ ਯਾਰ, ਇਹ ਵੀ ਪਿੱਛੇ ਚਲਾ ਯਾਰ। ਹੈਲੋ ਭਾਜੀ ਇਹਦੀ ਆਵਾਜ਼ ਵੀ ਖੋਲਿਓ। ਹਾਫਿਜ਼ ਸਾਹਿਬ ਹੈਲੋ। ਐਸਐਸ ਸਾਊਂਡ ਸਿਸਟਮ ਕਾਰੀ ਸਾਹਿਬ ਦੂਏ ਮੈਕ ਦੀ ਆਵਾਜ਼ ਵੀ ਖੋਲ ਦਿਓ।
ਜ਼ਿੰਦਗੀ 'ਚ ਪਹਿਲਾ ਨੇਰ ਦੇਖਿਆ ਜਿਹੜਾ ਬੰਦੇ ਲੈ ਗਿਆ, ਨਹੀਂ ਤੇ ਅੱਗੇ ਕੱਪੜੇ ਲੈ ਜਾਂਦਾ ਸੀ ਨੇਰ। ਅੱਜ ਬੜੀ ਦੁਨੀਆ ਸੀ, ਜਦੋਂ ਮੌਸਮ ਖਰਾਬ ਹੋਇਆ ਆਵਾਮ ਚਲੀ ਗਈ, ਲੇਕਿਨ ਜਿਹੜੇ ਹੈਗੇ ਆ ਉਹਨਾਂ ਨੂੰ ਦੱਸਦਾ ਜਾਵਾਂ ਕਿ ਪਾਕਿਸਤਾਨ ਦੇ ਸਾਰੇ ਸਟਾਰ ਇਕੱਠੇ ਹੋਏ ਆ ਅੱਜ। ਚੌਰੀ ਆਸਫ ਗੁੱਜਰ ਹੋਣਾ ਦੇ ਕਲੱਬ ਵੱਲੋਂ ਅਬੈਦੁੱਲਾ ਸਘੇੜਾ ਗਰਾਊਂਡ ਦੇ ਵਿੱਚ ਆ, ਔਰ ਫਖਰ ਰੰਧਾਵਾ ਸਟਾਰ ਕਬੱਡੀ ਖਿਲਾੜੀ, ਅਤੀਕ ਪਾਵਾ ਇੰਟਰਨੈਸ਼ਨਲ ਕਬੱਡੀ ਖਿਲਾੜੀ, ਸ਼ਾਮੂ ਜੱਟ, ਤਲਹਾ ਮਨੀਰ ਗੁੱਜਰ ਸਟਾਰ ਆਫ ਕਬੱਡੀ, ਸ਼ਹਜ਼ਾਦ ਬਾਂਗਾ, ਵਕਾਸ ਬੱਟ, ਸ਼ਕੀਲ ਟੋਕਾ, ਸਾਕਬ ਗੁੱਜਰ ਔਰ ਨਵੀਦ ਗੁੱਜਰ, ਜਿਹਨੂੰ ਅੱਜ 70 ਮੋਟਰਸਾਈਕਲ ਦਿੱਤਾ ਜਾਣਾ। 1 to 5 ਆ ਜੀ, ਹਾਂਜੀ ਝੋਟਾ 1 to 5 ਜੀ ਆ। ਚੌਰੀ ਆਸਫ ਗੁੱਜਰ ਜੀ, ਇਹ ਨਵੀਦ ਗੁੱਜਰ ਦਾ ਝੋਟਾ ਵੀ ਗਰਾਉਂਡੇ ਆ ਗਿਆ। ਉਹ ਮੁੰਡਾ ਤੀਕ ਮਹਿਰ ਵੀ ਆ ਗਿਆ ਵੇ। ਮੈਂ ਕਹਿੰਦਾ ਦੂਸਰੀ ਸਾਈਡ ਤੇ ਅੱਛਾ ਯਾਰ, ਬੰਦੇ ਗਰਾਉਂਡੇ ਬਾਹਰ ਕੱਢਨੇ ਪੈਣੇ ਆ ਬਾਈ, ਬੰਦੇ ਗਰਾਉਂਡੋਂ ਕੱਢੋ। ਹੁਣ ਆਪਾਂ ਦੇਰ ਆਏ ਦਰੁਸਤ ਆਏ, ਕੌਡੀ ਸ਼ੁਰੂ ਕਰੀਏ। ਉਧਰ ਉਮਰ ਗੁੱਜਰ 85 ਵਾਲਾ, ਅਸੀਸ ਕਾਲੂ, ਰਾਣਾ ਜਨੇਦ, ਅਸਮਾਨ ਡੋਗਰ, ਲਾਲਾ ਅਸਮਾਨ ਕੰਬੋ, ਅਬਦੁੱਲਾ ਡੋਗਰ, ਅਲੀ ਲਾਹੌਰੀਆ, ਆਸਮ ਰਾਜਾ ਔਰ ਬਾਬਲੀ ਜੱਟ, ਅਲੀ ਜੱਟ, ਸ਼ਬਾਜ ਗੁੱਜਰ, ਸਾਬਰ ਕੰਬੋ, ਸੀਸ ਕਾਲੂ, ਇਹ ਸਟਾਰ ਵੀ ਆ ਗਿਆ। ਅੱਜ ਉਸਤਾਦ ਅਮਜਦ ਜੱਟ ਨੇ ਕੰਮ ਤੇ ਬਾਈ ਵੱਡੇ ਹੀ ਕੀਤੇ ਆ। ਆ ਜਿਹੜਾ ਝੋਟਾ 1 to 5 ਆ, ਉਸਤਾਦ ਚੌਰੀ ਆਸਫ ਗੁੱਜਰ ਵੱਲੋਂ ਦਿੱਤਾ ਜਾਣਾ ਨਵੀਦ ਨੂੰ, ਆਤਮ ਗੁੱਜਰ ਹੋਣਾ ਵੱਲੋਂ। ਬਹੁਤ ਬਹੁਤ ਸ਼ੁਕਰੀਆ। ਗਰਾਊਂਡ ਖਾਲੀ ਕਰੋ ਪਲੀਜ਼। ਔਰ ਚੌਰੀ ਸਦਕਾਨ ਜੱਟ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਪਿਆਰ ਦਾ। ਔਰ ਸਾਡੇ ਵੀਰ ਕਾਸ਼ੀ ਜੱਟ, ਨਵੀਦ ਜੱਟ, ਰਸਲਾਨ ਜੱਟ, ਅਹਿਸਾਨ ਜੱਟ, ਸਾਕਬ ਜੱਟ, ਅਰਸ਼ਦ ਜੱਟ, ਉਸਤਾਦ ਅਮਜਦ ਜੱਟ ਹੋਣਾ ਦੇ ਬੱਬਰ ਸ਼ੇਰ, ਆਤਮ ਗੁੱਜਰ ਜੀ ਆਜੋ ਜੀ, ਬਿਸਮਿਲ੍ਲਾ। ਬਹੁਤ ਸ਼ੁਕਰੀਆ, ਜ਼ਿੰਦਾਬਾਦ। ਲਾ ਵੀ ਇੱਕ ਜਿੱਦਾਂ ਮੋਬਾਈਲ ਨਹੀਂ ਤਿੰਨਾਂ ਸਿੰਮਾਂ ਵਾਲੇ, ਦੋਹਾਂ ਸਿੰਮਾਂ ਵਾਲੇ ਆਏ, ਇੱਕ ਇਦਾਂ ਦਾ ਇੰਟਰਨੈਸ਼ਨਲ ਕਬੱਡੀ ਖਿਲਾੜੀ ਆਇਆ। ਹਰੂਨ ਮਸੀਹ ਵਾਸਤੇ ਤਾੜੀ ਮਾਰੋ ਜ਼ਰਾ। ਖੁੱਲੀ ਕੌਡੀ ਵਿੱਚ ਵੀ ਵੱਡਾ ਨਾਂ ਤੇ ਦਾਰੇ ਵਾਲੀ ਕੌਡੀ ਦੇ ਵਿੱਚ ਵੀ ਧੰਨ ਧੰਨ। ਹੱਥ ਖੜਾ ਕਰੀ ਇੱਕ ਵਾਰੀ ਹਰੂਨ, ਹੱਥ ਖੜਾ ਕਰੀ ਇੱਕ ਵਾਰੀ ਬੱਬਰ ਸ਼ੇਰਾ। ਬਈ ਕੈਮਰੇ ਤੋਂ ਛਾੜਾ ਤੇ 3 ਟੀਵੀ ਚੈਨਲ ਲਾਈਵ ਚੱਲ ਰਹੇ ਆ, ਇੱਕ ਸਪੋਰਟਸ ਨਵਾਂ ਲਾਹੌਰ, ਇੱਕ ਚਿਸ਼ਤੀ ਬਾਕਸ ਔਰ ਇੱਕ ਕਬੱਡੀ ਦਾ ਇਸ਼ਕ। ਹਾਂ ਫਖਰ ਦਾ ਵਿਆਹ, ਆਈ ਲਵ ਯੂ। ਆ ਮੁੰਡਾ ਚੜ੍ਹਦੀ ਕਲਾ ਦੇ ਨੰਬਰਾਂ ਦੇ ਵਿੱਚ ਆ। ਮੈਂ ਕਹਿੰਦਾ ਉੱਚੀ आज दूए पासे टीम 357 जिंदी कालो दी कमेटी टीम हाफिज फरियाद तारी साहब, आशीष कालो शेरे बब्बर। थोड़े समय तो बाद तगड़े मुकाबले की हो जानी शुरुआत। टाइम वैसे 8 बजे का सी और मौसम की खराबी की वजह से थोड़ा लेट होए हैं। इंशाअल्लाह हुण थोड़े समय तो बाद मुकाबले की होने जा रही है शुरुआत। डब्बिया नूं की है यार मौसम की वजह तो डब्बे 2 ही चलाए आ, इस करके आवाम तक आवाज जानी चाहिए। जे कल्ले सानू ही दोवां नूं सुनाई गए ना ते मजा नहीं। साउंड वड्डा साउंड आ, एस साउंड, डबल एस, हाँ SSMP समझते हैं ना, सालाना सालन मंग प्रोग्राम। अच्छा भाई प्लीज ग्राउंड खाली करो ते कौडी नाल जुड़िए। हाँ जी बाहर बाजी तनवीर मुगल जी। अज मैं कहना उस्ताद अमजद माहौल ते वड्डा ही क्यों जी, जेड़े बंदे गल्लां बातां मेरियां अगे भी सुनते हैं ना, अज भाई फरमाइशां घट पूरियां होणगियां। मैं जिमीदारां दा मुंडा, तू अफसर दी धी, तेरा मेरा जोड़ भी की।
ਮੈਂ ਇੱਕੋ ਹੀ ਸੂਟ ਧੋ ਪਾਵਾਂ ਤੇਰੇ ਸੂਟ ਨੇ 25 30 ਤੇਰਾ ਮੇਰਾ ਜੋੜ ਵੀ ਕੀ ਤੇ ਮੈਂ ਮਰ ਕੇ BA ਕੀਤਾ ਉਹ ਕੰਪਿਊਟਰ ਵਿੱਚ MSc ਤੇਰਾ ਮੇਰਾ ਜੋੜ ਵੀ ਕੀ ਤੇਰੇ ਲਈ ਵਜ਼ੀਰਾਂ ਦੇ ਪੁੱਤਰ ਸਾਡੇ ਲਈ ਚਾਚੇ ਦੀ ਧੀ ਤੇਰਾ ਮੇਰਾ ਜੋੜ ਵੀ ਕੀ ਤੇਰੇ ਪਿੱਛੇ ਸੋਹਣੇ ਮੁੰਡੇ ਸਾਡੇ ਪਿੱਛੇ CCD ਤੇਰਾ ਮੇਰਾ ਜੋੜ ਵੀ ਕੀ ਬਹੁਤ ਬਹੁਤ ਸ਼ੁਕਰੀਆ ਆਪਣੀਆਂ ਸਾਰੀਆਂ ਸੰਗਤਾਂ ਦਾ ਉਧਰ ਸਾਡੇ ਵੀਰ ਅੱਜ ਦੇ ਮੇਲੇ ਦੇ ਪ੍ਰਧਾਨਾਂ ਦਾ ਬਹੁਤ ਬਹੁਤ ਥੈਂਕ ਯੂ ਕਰਾਂਗੇ ਸੁਲਤਾਨ ਬਾਈ ਬੰਦੇ ਬਾਹਰ ਕੱਢਣੇ ਪੈਣੇ ਆ ਫੇਰ ਕੌਡੀ ਸ਼ੁਰੂ ਕਰਾਉਣੀ ਆ ਬਾਈ ਸੁਲਤਾਨ ਬੰਦੇ ਕੱਢੋ ਉਧਰ ਚੌਰੀ ਬਾਬਾ ਮੁਹੰਮਦ ਯੂਸਫ ਗੁੱਜਰ ਨੰਬਰਦਾਰ ਬੈਠਾ ਔਰ ਨਾਲ ਚੌਰੀ ਬਾਬਾ ਮਨੀਰ ਗੁੱਜਰ ਸਾਹਿਬ ਬੈਠੇ ਨੰਗਲ ਵਾਲੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਾਂਗਾ और राणा फैज 359 वाला मेहमान खसूसी भी आ रहा बहुत शुक्रिया उस्ताद अमजद जट जी आ फरलू फरलैट टिकटॉकर छूका छाकर बाहर कड्डो कौडी शुरू कराइए भाजी शानी जी आई लव यू बहुत बहुत शुक्रिया ओके जी शानी लैस्को पाकिस्तान वापटा यस उस्ताद अमजद जी माशाल्लाह जिद्दां दे अज स्टार इकट्ठे कर छड्डे ना मौसम की वजह तो थोड़ी जी मिस्टेक हुई हाँ जी हाँ जी इंशाल्लाह सारा काम हुण ठीक हो गया क्यों जी हो गया ना सारा काम ठीक पीछे हो जाए ओ लम्बे मुंह वाले बाहर आ जा अच्छा भाई प्लीज ग्राउंड खाली करो ते कबड्डी का आगाज करिए सारे काम वड्डे कीते आ चौरी आतम गुज्जर उस्ताद आसफ गुज्जर जी माशाल्लाह काम
ਹੈਲੋ ਹੈਲੋ ਯਾਰ ਡੱਬਿਆਂ ਦੇ ਮੂੰਹ ਆਵਾਮ ਵਾਲ ਨੂੰ ਕਰ ਦਿਓ ਜ਼ਰਾ ਪਲੀਜ਼, ਬਹੁਤ ਮਾਹੌਲ ਵਧੀਆ ਬਣੇਗਾ। ਆਪਾਂ ਤੇ ਬਾਈ ਤੁਹਾਨੂੰ ਪਤਾ ਆਪਾਂ ਗੱਲਾਂ ਸਿੱਧੀਆਂ ਖਰੀਆਂ ਕਰੀਦੀਆਂ, ਜਿੱਦਾਂ ਸਬਜ਼ੀਆਂ ਵਿੱਚ ਆਲੂ ਮੁਨਾਫਕ ਤਰੀਨ ਸਬਜ਼ੀ ਆ, ਹਰ ਸ਼ੈ 'ਚ ਫਿੱਟ। ਕਰੇਲਾ ਕਿਸੇ ਸਬਜ਼ੀ 'ਚ ਪੈਂਦਾ ਹੀ ਨਹੀਂ, ਕੌੜਾ ਹੁੰਦਾ ਨਾ। ਜੇ ਗੋਸ਼ਤ ਕੀਮਾ ਵੀ ਪਾਓ ਤੇ ਰੱਸੇ ਲਵੇਟਣੇ ਪੈਂਦੇ ਆ। ਉਹਨੂੰ ਕੋਈ ਮੂੰਹ ਨਹੀਂ ਲਾਉਂਦਾ, ਸੱਚੀ ਗੱਲ ਜੋ ਕਹਿੰਦਾ। ਤੇ ਬੰਦੇ ਦੀ ਔਕਾਤ ਦੱਸਦਾ ਏ ਸੂਰਜ ਚੜਦਾ ਲੈਂਦਾ। ਸੱਜਣਾ ਬੰਦਾ ਬਣ ਜਾ, ਨਹੀਂ ਤੇ ਇੱਕ ਗੱਲ ਚੇਤੇ ਰੱਖੀ, ਰੱਬ ਬਣਨ ਦੇ ਸ਼ੌਕ 'ਚ ਬੰਦਾ ਵੀ ਨਹੀਂ ਰਹਿੰਦਾ। ਰੱਬ ਬਣਨ ਦੇ ਸ਼ੌਕ 'ਚ ਬੰਦਾ ਵੀ ਨਹੀਂ ਰਹਿੰਦਾ। ਉਸਤਾਦ ਅਮਜਦ ਜੱਟ ਹੋਣਾ ਦੀਆਂ ਬਾਈ ਮਿਹਨਤਾਂ ਬੜੀਆਂ। ਅੱਜ ਮੌਸਮ ਦੀ ਖਰਾਬੀ ਦੀ ਵਜ੍ਹਾ ਤੋਂ ਥੋੜੀ ਜੀ ਇਹ ਦੇਰ ਹੋ ਗਈ, ਲੇਕਿਨ ਮਾਸ਼ਾਅੱਲਾ ਜਿੱਦਾਂ ਦੇ ਸਟਾਰ ਇਕੱਠੇ ਕੀਤੇ ਨਾ। ਚੌਰੀ ਆਸਫ ਗੁੱਜਰ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਉਸਤਾਦ ਹਾਫਿਜ਼ ਫਰਿਆਦ ਅਤਾਰੀ ਜੀ, ਉਸਤਾਦ ਅਮਜਦ ਜੱਟ ਵੱਲੋਂ ਜਿੰਨਿਆਂ ਵੀਰਾਂ ਨੇ ਵੀ ਟੀਮਾਂ ਲਿਆਂਦੀਆਂ ਸਾਰਿਆਂ ਦਾ ਥੈਂਕ ਯੂ। ਲੇਕਿਨ ਇਨਸ਼ਾਅੱਲਾ ਹਾਂਜੀ ਭਾਈ ਜੀ, ਟੂਰਨਾਮੈਂਟ ਕਮੇਟੀ ਦੇ ਜਿਹੜੇ ਬੰਦੇ ਸਾਡੇ ਹੈ ਨੇ ਉਹ ਥੱਲੇ ਉਤਰਾਓ ਗਰਾਊਂਡ 'ਚ। ਟੂਰਨਾਮੈਂਟ ਕਮੇਟੀ ਦੇ ਬੰਦੇ ਥੱਲੇ ਆ ਜਾਓ, ਇੱਕ ਫੈਸਲਾ ਕਰ ਲਓ। ਟੂਰਨਾਮੈਂਟ ਖਰਾਬ ਨਹੀਂ ਕਰਨਾ ਚਾਹੀਦਾ। ਮੌਸਮ ਖਰਾਬ ਸੀ, ਟੀਮ ਕੋ ਅੱਧਾ ਘੰਟਾ ਲੇਟ ਹੋ ਜਾਂਦੀਆਂ ਨੇ। ਅੱਜ ਤੋਂ ਨਹੀਂ ਲੱਗੇ ਸਦੀਆਂ ਤੋਂ ਆਉਂਦੀਆਂ ਰਹੀਆਂ ਨੇ, ਕੋਈ ਨਵੀਂ ਕਬੱਡੀ ਇਹ ਨਹੀਂ। ਤੇ ਬਰਾਏ ਮਿਹਰਬਾਨੀ ਕਰਕੇ ਟੂਰਨਾਮੈਂਟ ਕਮੇਟੀ ਆ ਜੇ। ਮੈਚ ਜਵੇਦ ਮਲਕ ਤੇ ਮਾਨਾ ਮੈਚ ਖੇਡੋ ਤੇ ਫਿਰ ਬਾਅਦ ਇਹਨਾਂ ਦਾ ਬਹਿ ਕੇ ਕਿਹੜੇ ਘਰ ਨੂੰ ਵਿਨਰ ਕਰ ਦੇਣਾ। ਇੱਕ ਨੇ ਮੰਨਣਾ ਨਾ। ਚਲੋ ਆ ਗਈ ਜੀ ਟੀਮ, ਆ ਗਈ ਸੌਰੀ ਜੀ। ਚਲੋ ਜੀ ਮਿਹरबानी आ साहब, आ जाओ सही करो, आ जाओ। लो जी बहुत शुक्रिया, टीम आ गई आ। और चौरी यूसफ गुज्जर जी, चौरी आसफ कहता साडे बजुर्ग आ, साडे प्रमोटर आ। चौरी मनीर, चौरी फैज, तुहाडा बहुत बहुत शुक्रिया जी, तुहाडी आमद दा शुक्रिया। फिजान यासर बहुत बहुत शुक्रिया अपने सारे भरावां दा, सारे वीरां दा लव यू कहने आ। जिंदाबाद चौरी मुस्तफा गुज्जर साहब, ग्राउंड आमद खुश आमदीद। गुज्जर कबड्डी क्लब के ओनर चौरी इब्राहिम गुज्जर साहब जवद्दी वाले, नवीद गुज्जर दे बापू जानी साडे खेल मैदान का शिकार बने आ। और मैच बड़ा तगड़ा शुरू होने जा रहा। नंगल वाले गुज्जरां ने भी कहते ऐन सिराई ला दिता, बहुत तगड़ा सैट जोड़िया। चौरी काशी जट जरा बंदे अपने क्लीयर करो। हाँ जी, ये उस्ताद अमजद हुणा ने दसिया कि आपां मैच कराउणा। आ गया ही पाकिस्तान की कबड्डी का अपने वक्त का सुल्तान खिलाड़ी उस्ताद तारी, मार दिओ ताड़ियां दे विच राणा जनेद। ला भी ताड़ी मारियो पंजाब तन होगी जी। आसफ आई लव यू, बहुत बहुत शुक्रिया आसम राजा। ओके सुल्तान जी, ला गया इधर उमर गुज्जर इंटरनेशनल ब्रांड, अब्दुल्ला डोगर इंटरनेशनल खिलाड़ी, असीस कालू और प्रिंस ऑफ कबड्डी, मार दियो ताड़ियां। आ गया शबाज गुज्जर पंजाब पुलिस वाला, अली जफर कंबो, आ गया अली लौरिया। आज ने कबड्डी की रैंकिंग खराब की, आ गया अली लौरिया। उतरिया मैदान दे विच, ला भी पंजाबियों ताड़ी मार दिओ ठोक के एक बारी। आ गया लाला जाबर कंबू, और निसार भट्टी दा पट्ठा आ गया मैदान दे विच। आसम राजा, बावली जट, अली जट, शबाज गुज्जर, साबर कंबो, अली लौरिया। आ गया अब्दुल्ला डोगर, आ गया लाला असमान कंबो, असमान डोगर, उमर गुज्जर 85 बोला, असीस कालू
ਲਾਲਾ ਜਾਬਰ ਤੇਰੇ ਯਾਰ ਦੀਆਂ ਚੜਾਈਆਂ ਨੇ। ਲੈ ਵੀ ਆ ਗਈ ਮੈਦਾਨ ਦੇ ਵਿੱਚ, ਵੈਰੀ ਗੁੱਡ ਢੋਲ ਵਾਲਿਆ। ਢੋਲ ਵਾਲਾ ਵੀ ਮੇਰਾ ਯਾਰ, ਪੈਪਸੀ ਕਲਰ ਇੱਧਰ ਆ ਜਿੰਦਾਬਾਦ। ਲੈ ਬਈ ਮੈਚ ਤਗੜਾ ਹੋਏਗਾ। ਇੱਕ ਮਿੰਟ ਬਈ, ਇੱਕ ਮਿੰਟ ਸੱਪਾ ਵਾਲਿਆ, ਇਦਾਂ ਨਹੀਂ ਕਰਨੀ ਢੋਲ ਵਾਲਿਆ। ਹਾਂ ਆਪ ਕੈਮਰਾ ਮਾਰੀ ਜਰਾ। ਆ ਕਹਿੰਦੇ ਪ੍ਰਿੰਸ ਆਫ ਕਬੱਡੀ ਗੋਰੇ ਫੈਨ ਕੀਤੇ ਆ ਲਾਲਾ ਅਲੀ ਜ਼ਫਰ ਕੰਬੋ। ਲਾ ਵੀ ਸੀਸ ਕਾਲੂ ਤੇ ਰਾਜੀ ਆ ਨਾ, ਸਾਰੇ ਸਟਾਰ ਜਿਨ੍ਹਾਂ ਨਾਲ ਖੇਡਦਾ ਸਾਰੇ ਹੀ ਆ ਗਏ ਆ, ਸਾਰੇ ਹੀ ਆ ਗਿਆ ਮੈਦਾਨ ਦੇ ਵਿੱਚ। ਹੋਏਗੀ ਧੰਨ ਧੰਨ। ਜਨੇਤ ਕਿੱਥੇ ਆ ਯਾਰ? ਜਨੇਤ ਅੱਗੇ ਆ। ਮੈਂ ਤਾਰ ਥੋੜੀ ਜਿਹੀ ਲੰਮੀ ਕਰਾ ਲਈ। ਬਹੁਤ ਤਗੜੀ ਕੌਡੀ ਹੋਣੀ ਆ। ਚੌਰੀ ਅਮਜਦ ਜੱਟ ਰਾਜੀ ਆ ਮੈਂ ਤੇਰੇ ਤੇ। ਕੌਡੀ ਕਰਾਈਏ ਸ਼ੁਰੂ। ਤਨਵੀਰ ਮੁਗਲ ਕਿੱਥੇ ਆ? ਉਸਤਾਦ ਗਾਮੀ ਆ ਗਿਆ। ਲਾ ਵੀ ਚੌਰੀ ਆਸਫ, ਚੌਰੀ ਆਸਫ ਅੱਜ ਉਸਤਾਦ ਗਾਮੀ ਦਾ ਵੀ ਇੱਕ ਦਾ ਰੈਫਰੀ ਆ ਜਦੋਂ ਫੌਜਾਂ ਚੰਡਾ ਨਾਲ ਲੜਦੀਆਂ ਸੀ। ਬਹੁਤ ਪੁਰਾਣਾ ਹਾਂਜੀ ਓਕੇ। ਅੱਜ ਚੌਰੀ ਕਾਸ਼ੀ ਜੱਟ, ਐਹਸਾਨ ਜੱਟ, ਚੌਰੀ ਸਾਕਬ ਜੱਟ, ਅੱਜ ਉਸਤਾਦ ਅਮਜਦ ਜੱਟ ਦੇ ਭਰਾਵਾਂ ਜੀਓ ਕਾਸ਼ੀ ਜੱਟ। ਲੱਗਦਾ ਤੇ ਸਾਨੂੰ ਬਹਿਣਾ ਹੀ ਪੈਣਾ। ਹਾਏ ਆ ਜਿਹੜੇ ਮੇਰੇ ਅੱਛਾ ਯਾਰ ਅਲੀ ਲਾਹੌਰੀਆ ਨੂੰ ਪਾਣੀ ਪਿਲਾਇਆ। ਅਲੀ ਜ਼ਫਰ ਕੰਬੋ ਮੇਰੇ ਨਾਲ ਦੀ ਫਰੰਟ ਸੀਟ ਛੱਡ ਕੇ ਬਹਿ ਗਈ ਲੋਕਲ ਕੋਚ। ਬੰਦਾ ਇਹ ਦਿਲ ਦਾ ਸਾਫ਼ ਹੁੰਦਾ। ਹਾਂਜੀ ਅਸੀਂ ਉਹਨਾਂ ਨਾਲ ਹੀ ਪਿਆਰ ਪਾਏ ਆ। ਇਹ ਉਸਤਾਦ ਅਮਜਦ ਜੱਟ ਹੋਣਾ ਨਾਲ, ਇਹ ਕਾਸ਼ੀ ਜੱਟ ਹੋਣਾ ਨਾਲ ਘਰ ਦੀ ਕੁਕੜੀ ਦਾਲ ਬਰਾਬਰ ਸੁਣਿਆ ਸੀ ਨਾ। ਆ ਸੀਸ ਕਾਲੂ ਤੁਹਾਡੇ ਆਪਣੇ ਪਿੰਡ ਦਾ ਵਾ ਪੁੱਤਰ, ਇਹਦਾ ਬਾਹਰ ਨਾ ਜਾ ਕੇ ਪਤਾ ਕਰੋ। ਸਾਰਿਆਂ ਇਲਾਕਿਆਂ 'ਚ ਦੁਨੀਆ ਮੰਨਦੀ ਆ ਇਹ ਚੌਰੀ ਅਮਜਦ ਜੱਟ ਹੋਣਾ ਦਾ, ਚੌਰੀ ਕਾਸ਼ੀ ਜੱਟ ਹੋਣਾ ਦਾ ਪਿਆਰ। ਟੂਰਨਾਮੈਂਟ ਕਮੇਟੀ ਨੇ 8 ਬੰਦੇ ਜਿਹੜੇ ਟੀਮਾਂ ਦੇ ਕੋਚ ਹੀ ਸੱਦੇ ਸੀ। ਬਾਮ, ਗਰੀਸ, ਕੋਈ ਵੀ ਚਕਨਾਟ। ਰੈਫਰੀ ਚੈੱਕ ਕਰਨਗੇ। ਰੈਫਰੀਆਂ ਤੋਂ ਬਾਅਦ ਕਿਸੇ ਬੰਦੇ ਫਿਰ ਇਸਤੇਮਾਲ ਕੀਤੀ ਤੇ ਖੁਦ ਸਿਰ ਦਾ ਨਿਆਂ ਦੇਗਾ ਮੈਂ ਲਾਈ ਹੈ ਜਾਂ ਨਹੀਂ ਲਾਈ। ਮੈਚ ਜਾਰੀ ਰਹੇਗਾ, ਮੈਚ ਨਹੀਂ ਰੁਕੇਗਾ। ਕੋਈ ਬੰਦਾ ਰੈਫਰੀ ਵੱਲ ਨੂੰ ਨਹੀਂ ਜਾਏਗਾ। 4 ਬੰਦੇ ਹੁਣ ਬਿਠਾ ਲਓ, ਜਿਹੜਾ ਜਿਹੜਾ ਤੁਹਾਡਾ ਦਿਲ ਕਰਦਾ। ਚਾਰੇ ਹੀ ਟੀਮਾਂ, ਚਾਰੇ ਇੱਕ ਬੰਦਾ ਜਿਹੜਾ ਕਬੱਡੀ ਜਾਣਦਾ ਉਹ ਫੈਸਲਾ ਕਰ ਨੰਬਰ ਕਿਹਦਾ। ਮੈਚ ਤੋਂ ਬਾਅਦ ਉਹ ਫੈਸਲਾ ਹੋਏਗਾ। ਮੈਚ ਤੋਂ ਬਾਅਦ ਫੈਸਲਾ ਹੋਏਗਾ, ਪਹਿਲੋਂ ਫੈਸਲਾ ਨਹੀਂ ਹੋਏਗਾ। ਰੈਫਰੀ ਜਿਹੜਾ ਫੈਸਲਾ ਉਹਦਾ ਹਤਮੀ ਫੈਸਲਾ। ਅਗਰ ਕਿਸੇ ਤਰ੍ਹਾਂ ਕੋਈ ਮਿਸਟੇਕ ਹੋ ਗਈ ਹੈ ਤੇ ਉਹ ਬਾਅਦ 'ਚ ਫੈਸਲਾ ਕਰਾਂਗੇ। ਕਿਉਂ? ਸਾਦਾ ਡੇਢ ਜੋ ਜ਼ਿਆਦਾ ਡੇਢ ਕੋਈ ਉਹ ਡੇਢ ਜਿਤਾ ਲੈਣਾ। ਕੋਈ ਡੇਢ ਮੇਡ ਨਹੀਂ ਜੀ, ਕੋਈ ਗਾਮੀ ਨਹੀਂ, ਕੋਈ ਜਾਮਾ ਨਹੀਂ। ਇੱਥੇ ਬਿਲਕੁਲ ਪੁਆਇੰਟ ਜਾ ਲੇਗਾ ਉਹੋ ਹੀ ਪੁਆਇੰਟ ਹੋਏਗਾ। ਸਾਨੂੰ ਕਾਨੂੰਨ ਨਾ ਸਿਖਾਓ, ਆਣ ਕੇ ਕਾਨੂੰਨ ਬਣ ਗਏ ਨੇ। ਬਰਾਏ ਮਿਹਰਬਾਨੀ ਕਰਕੇ ਬੰਦੇ ਜਿਹੜੇ ਨੇ ਨੰਗਲ ਵਾਲੇ ਉਹ ਆਪ ਬਾਹਰ ਕੱਢੋ, ਜਿਹੜੇ ਕਾਉਦੀ ਵਾਲੇ ਨੇ ਉਹ ਵੀ ਆਪ ਖੁਦ ਕੱਢੋ। ਸਾਨੂੰ ਨਹੀਂ ਪਤਾ ਤੁਹਾਡਾ ਕੀ ਕੀ ਤਲਕ ਹੈ, ਕੀ ਕੀ ਵਾਸਤਾ ਇਹਨਾਂ ਨਾਲ। ਬਰਾਏ ਮਿਹਰਬਾਨੀ ਕਰਕੇ ਉਹ ਮੈਨੂੰ ਸ਼ੱਕ ਪੈਂਦੀ ਆ ਕਿ ਇੰਟਰਨੈਸ਼ਨਲ ਖਿਲਾੜੀ ਇਕਰਾਰ ਸੰਘੇੜਾ ਵਾ। ਸ਼ਾਮੂ ਆਈ ਲਵ ਯੂ, अस्सलाम वालेकुम। और नाल कौन आ? ਲਓ ਜਨਾਬ ਸਾਡੇ ਅੱਜ ਦੇ ਚੀਫ ਗੈਸਟ ਰਿਆਨ ਰਾਜਪੂਤ ਸਾਹਿਬ, ਮਨੀਰ ਰਾਜਪੂਤ ਸਾਹਿਬ, ਸਲੀਮ ਰਾਜਪੂਤ ਸਾਹਿਬ।
नंगल कबड्डी क्लब के स्पॉन्सर और जनाब बूटा राजपूत साहब खेल मैदान की बन जा रहे हैं रौनक नाल हाजी मनीर राजपूत नंगल वाला ब्रांड बूटा राजपूत जी बहुत बहुत शुक्रिया रिहान राजपूत जी सलीम राजपूत जी सारी संगत का स्वागत है जी आन जी बिस्मिल्ला ला भी चौरी काशी जट कौडी शुरू होने लगी आ ढोल बंद रखना बई हाँ थले ही बह जा बल्कि वो पिछले जड़े आ पिशावर दे थले ही बह जा तू बस ठीक है मैं बह के करनी देख ला तेन दसिया बंदे नसली ते खानदानी इदां दे हुंदे आ चौरी काशी जट ने दसिया साडे लोग बड़े चंगे आ लो जी पहली कबड्डी उस्ताद हाफी फरियाद तारी अपने वक्त का सुल्तान खिलाड़ी उन्होंने बब्बर शेर इंटरनेशनल कबड्डी खिलाड़ी उमर गुजर 85 वाला बिल्कुल तैयार पर तैयार चल भी बच गई बिसल पाक कबड्डी चल भी शेरा पाक कबड्डी के बंदा गल तो पछाणिया जांदा छिजरे दी लोड़ कोई ना अगे चार जाफी फखर रंधावा अगे छामू निकलिया रंधावा डकंडिया ट्राइया ओ मारिया टच बल्ले बल्ले नहीं कबड्डी मुंडा कहंदा परे डोंट टच भी मैं ते हेलमेट ना भी पावा मैनू पुलिस वाले नहीं डक दे नंबर उमर गुजर दा मारो तारी नंबर उमर गुजर दा कबड्डी पाएगा मुंडे दा पिंड छोटी छप्पी जींबे अमीपुर चल भी शहजाद बांगे दी कबड्डी अगे चार जाफी अगे कहंदे एक कन्नी ते अली लोहरिया अगे सीस कालू वर्गे ब्रांड खड़िया बावली वर्गे चीते खड़िया निकलिया जट बल्ले बल्ले नी कबड्डी नंबर शहजाद बांगे दा नंबर हो गया शहजाद बांगे दा ते कबड्डी पाएगा कहंदे अब्दुल्ला डोगर अड जकोट वाला इसमें बनेगा खेल मैदान के विच याफी चार ने और गुज्जर कबड्डी क्लब नंगला वालियां ने कहंदे अज सिरा ही ला दिता और कौन और तीरोगी वाला जट और शामू जट दियां ट्राइयां और लगदे हो पर पॉइंट कहते अब्दुल्ला डोगर जोड़दा होया हाफी फरियाद तारी कबड्डी क्लब के हिस्से पॉइंट दा हुंदा होया वाधा आ गया चाचे मनीर गुजर दा मुंडा आ मुंडे दा पिंड चक नंबर 172 गापे छजवाल सत्याने दे लागे इंटरनेशनल कबड्डी खिलाड़ी तलहा मनीर गुजर अगे सीस कालू आसम राजा अगे कहंदे वेखदे केड़ा टकेगा 30 सेकंड अली लोहरिया ओ इको जे जुस्से इको जे कच्चे इको जे जोड़ जेड़ा तारी ना मारे ओ 357 ना प्यार नहीं करदा मारो तारी नंबर तलहा मनीर दा पॉइंट कहते गुज्जर कबड्डी क्लब नंगल हिस्से जुड़ता होया चौधरी आसफ गुज्जर साहब चौधरी लुकमान गुज्जर चौधरी मुस्तफा गुज्जर साहब उन्होंने टीम के हिस्से पॉइंट का हुंदा होया वाधा कबड्डी पाउण वास्ते मुंडा कहते हाफी फरियाद तारी कबड्डी क्लब वालों आ मुंडा कहते शेरे पंजाब लाला बैदुल्ला ओदा भतीज लाला उस्मान कंबो पर कन्नी तो चलदियां होईयां ट्राइयां ओ मैच दा कहते पहला जफा बैदुल्ला संघेड़ा लगदे हो जोर जवाना ने फिर पै गए ने साना ने कौडी के मैदान में पते लगते ने जाना ने आई चौरी आसम गुजर नंगल वाले की टीम का खिलाड़ी ट्राइया ट्राइया पॉइंट जाफी दा पॉइंट कहंदे बैदुल्ला संघेड़े दा ਇਹ ਨੰਬਰ ਹੋ ਗਿਆ ਕਹਿੰਦੇ ਬੈਦੁੱਲਾ ਸੰਘੇੜੇ ਦੇ ਖਾਤੇ ਇੱਧਰ ਕਬੱਡੀ ਪਾਉਣ ਵਾਸਤੇ ਆ ਮੁੰਡਾ ਇੰਟਰਨੈਸ਼ਨਲ ਬ੍ਰਾਂਡ ਆਇਆ ਈ ਵਿਕਾਸ ਬੱਟ ਚੱਲ ਵੀ ਸ਼ੇਰਾ ਪਾ ਕਬੱਡੀ ਉਧਰ ਚੌਰੀ ਅਮਜਦ ਜੱਟ ਜੀ ਆ ਮੁੰਡਾ ਕਿਹੜਾ ਲੱਗ ਗਿਆ ਓਏ ਆ ਬਾਵਲੀ ਜੱਟ ਕਹਿੰਦੇ ਪਾਕਿਸਤਾਨ ਦੀਆਂ ਰੈਂਕਿੰਗਾਂ ਖਰਾਬ ਕਰਨ ਵਾਲਾ ਮੁੰਡਾ ਆ ਨਵੀਂ ਪੌੜੀ ਚੋਂ ਨਿਕਲ ਕੇ ਮੁੰਡੇ ਨੇ ਉਤਲਾ ਲੈਵਲ ਲਿਆਂਦਾ ਇਹ ਆ ਜੱਟ ਬਾਵਲੀ ਜੱਟ ਆ ਵੇਖ ਜੇ ਠਾੜ ਦਾ ਵੱਟ ਕੀ ਹੁੰਦਾ ਤੂੰ ਕੀ ਜਾਣੇ ਜੱਟ ਕੀ
ਕੀ ਹੁੰਦਾ ਨੰਬਰ ਬਾਵਲੀ ਜੱਟ ਦਾ, ਨੰਬਰ ਬਾਵਲੀ ਜੱਟ ਦੇ ਖਾਤੇ। ਚੱਲ ਵੀ ਸ਼ੇਰਾ ਪਾ ਕਬੱਡੀ। ਲਓ ਕਬੱਡੀ ਪਾਉਣ ਵਾਸਤੇ ਕਹਿੰਦੇ ਸਮਾਨ ਡੋਗਰ, ਆ ਚੀਚਾ ਵਤਨੀ ਦੀ ਧਰਤੀ ਆ। ਆ ਮੁੰਡਾ ਕਹਿੰਦੇ ਸਮਾਨ ਡੋਗਰ ਵੱਧ ਰਿਹਾ ਖੇਡ ਮੈਦਾਨ ਦੇ ਵਿੱਚ। ਯਾਫੀ 4 ਨੇ ਅਰਫਾਨ ਸ਼ੇਖ ਨੰਗਲ ਵਾਲਾ, ਫਖਰ ਰੰਧਾਵਾ, ਔਰ ਸ਼ਾਮੂ ਜੱਟ ਇਸੇ ਇਲਾਕੇ ਦਾ ਸਟਾਰ ਕਬੱਡੀ ਖਿਡਾਰੀ। ਦੇਖਦੇ ਆ ਵੀ ਕਿਹਦੇ ਨਾਲ ਹੋਏਗੀ ਟੱਕਰ। 4 ਨੇ, ਚਾਰੇ ਤਿਆਰ ਨੇ। ਆਓ 2 ਨੰਬਰ ਤੋਂ ਕਹਿੰਦੇ ਤੀਕ ਪਾਵਾ ਪਿੰਡ 322 ਸ਼ਿਆਦਾ ਇਸ ਸਮੇਂ ਕਰਦਾ ਹੋਇਆ ਟਰਾਈਆਂ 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 ਟਰਾਈਆਂ, ਪਰ ਮੁੰਡਾ ਡੋਗਰਾਂ ਦਾ ਕਹਿੰਦੇ ਸੁਰਾ ਲਾਉਂਦਾ ਹੋਇਆ। ਹਾਫਿਜ਼ ਫਰਿਆਦ ਤਾਰੀ ਕਬੱਡੀ ਕਲੱਬ ਦੇ ਹਿੱਸੇ ਆ ਗਿਆ ਮੁੰਡਾ ਕਹਿੰਦੇ ਆਸਫ ਗੁੱਜਰ ਜੀ, ਆਸਫ ਗੁੱਜਰ ਜੀ ਨੰਗਲ ਵਾਲੇ ਬੈਠੇ ਅੱਜ। ਆ ਗਿਆ ਛੋਟੀ ਛੱਪੀ ਅੰਮੀਪੁਰ ਵਾਲਾ ਸ਼ਦਾਦ ਬਾਂਗਾ, ਵਿੱਚੋਂ ਕਿਹੜਾ ਨਿਕਲਿਆ? ਓਏ ਅਲੀ ਲੋਰੀਆ, ਅੱਗ ਗੱਡੀ ਤੇ ਬੰਬ ਡਰਾਈਵਰ ਕਰਦਾ ਨੋਖੇ ਕੰਮ। ਡਰਾਈਵਰ ਨੰਬਰ ਅਲੀ ਲੋਰੀਏ ਦਾ, ਨੰਬਰ ਕਹਿੰਦੇ ਅਲੀ ਲੋਰੀਏ ਦੇ ਖਾਤੇ ਜੁੜ ਗਿਆ। ਆ ਮੁੰਡਾ ਆ ਗਿਆ ਫੇਰ। ਇਹ ਕਹਿੰਦੇ ਆ ਡੋਗਰਾਂ ਦਾ ਪੁੱਤਰ, ਆ ਵੀ ਮੁੰਡੇ ਨੇ ਕੌਡੀ ਦੇ ਵਿੱਚ ਆਉਂਦਿਆਂ ਸਾਰੀ ਧੰਨ ਧੰਨ ਕਰਾਤੀ ਆ। ਚੱਲ ਵੀ ਅਬਦੁੱਲਾ ਡੋਗਰ ਪਾ ਕਬੱਡੀ। ਅੱਗੇ ਅਰਫਾਨ ਸ਼ੇਖ, ਫਖਰ ਰੰਧਾਵਾ, ਅੱਗੇ ਸ਼ਾਮੂ ਜੱਟ, ਅਤੀਕ ਪਾਵਾ। ਚਾਰਾਂ ਚੋਂ ਕਿਹੜਾ ਡੱਕੇਗਾ ਵੱਡਾ ਸੱਤ? ਜੀਓ ਚੌਰੀ ਅਮਜਦ, ਜੀਓ ਚੌਰੀ ਕਾਸੀ ਜੱਟ। ਅਸੀਸ ਕਾਲੂ ਮੇਲਾ ਸੋਹਣਾ ਕਰਾਇਆ। ਸੀਸ ਕਾਲੂ ਆਰਫਾਨ ਨਿਕਲਿਆ ਬਾਹਰ। ਨੰਬਰ ਡੋਗਰ ਦਾ, ਨੰਬਰ ਹੋ ਗਿਆ ਡੋਗਰ ਦੇ ਖਾਤੇ। ਮੁੰਡਾ ਕਹਿੰਦੇ ਡੋਗਰਾਂ ਦਾ ਐਨ ਸਿਰਾ ਲਾਉਂਦਾ ਹੋਇਆ। ਤਲਹਾ ਮਨੀਰ ਖੁੱਚਰ ਕਿ ਪੱਟਾਂ ਦੇ ਨਾਲ ਪੱਟ ਨੇ ਖਿੰਦੇ, ਡੌਲਿਆਂ ਨੂੰ ਯਾਰ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ? ਹੋ ਲੋਕੀ ਉਂਗਲਾਂ ਕਰ ਕਰ ਪੁੱਛਦੇ ਨੇ ਤੇ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ। ਤਾਰਾ ਕਹਿੰਦੇ ਅਲੀ ਲਾਹੌਰ ਵਾਲਾ, ਉਹ ਮੁੰਡਾ ਕਹਿੰਦੇ ਬੜੈਚਾ ਦਾ। ਟਰਾਈਆਂ ਟਰਾਈਆਂ ਲੱਗਦੇ ਹੋ ਜ਼ੋਰ ਜ਼ੋਰ ਰੱਖਦਾ ਧੌਣ ਤੇ ਗੱਡਰ ਵਰਗੀ ਬਾਹ। ਹਾਫਿਜ਼ ਫਰਿਆਦ ਤਾਰੀ ਕਬੱਡੀ ਕਲੱਬ। ਅਲੀ ਲੋਰੀਆ ਤੇ ਤਲਹਾ ਮਨੀਰ ਇੱਕੋ ਜੀਆਂ ਜਵਾਨੀਆਂ, ਦੋਵੇਂ 102 ਕਿਲੋ ਦੇ। ਨੰਬਰ ਅਲੀ ਲੋਰੀਏ ਦਾ, ਨੰਬਰ ਅਲੀ ਲੋਰੀਏ ਦਾ। ਲਓ ਪੁਆਇੰਟ ਕਹਿੰਦੇ ਅਸੀਸ ਕਾਲੋ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਪੁਆਇੰਟ ਹਾਫਿਜ਼ ਫਰਿਆਦ ਤਾਰੀ ਕਬੱਡੀ ਕਲੱਬ ਦਾ। ਕੌਣ ਆ ਗਿਆ? ਲਾਲਾ ਜਾਬਰ ਕੰਬੋ। ਆਓ ਜਿਹਨੇ ਕਹਿੰਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਧੰਨ ਧੰਨ ਕਰਵਾਈ ਆ। ਇਸ ਸਮੇਂ ਕਹਿੰਦੇ ਲਾਲਾ ਜਾਬਰ ਕੰਬੋ, ਪ੍ਰਿੰਸ ਆਫ ਕਬੱਡੀ ਲਾਲੇ ਅਲੀ ਜਫਰ ਕੰਬੋ ਦਾ ਵੀਰਾ। ਪਰ ਦੂਏ ਪਾਸੇ ਫਖਰ ਰੰਧਾਵਾ ਕਰਦਾ ਹੋਇਆ ਟਰਾਈਆਂ ਟਰਾਈਆਂ ਟਰਾਈਆਂ। ਜੇ ਉਧਰ ਜੱਫਾ ਤੇ ਇੱਧਰ ਕਹਿੰਦੇ ਗੁੱਜਰ ਕਬੱਡੀ ਕਲੱਬ ਵਾਲੇ ਵੀ। ਆ ਚੌਰੀ ਆਸਫ ਗੁੱਜਰ ਜੀ ਦੇਖਣਾ ਜਰਾ, ਸੇਠ ਲੁਕਮਾਨ ਜੀ, ਉਹ ਸੁਰਾ ਸੁਰਾ ਸੁਰਾ। ਨੰਬਰ ਕਹਿੰਦੇ ਲਾਲੇ ਜਾਬਰ ਕੰਬੋ ਨੂੰ ਮਿਲ ਗਿਆ। ਲੈ ਬਈ ਅਸੀਸ ਕਾਲੂ ਚੌਰੀ ਅਰਸ਼ਦ ਜੱਟ ਵੀ, ਚੌਰੀ ਕਾਸ਼ੀ ਜੱਟ ਕਹਿੰਦਾ। ਸੀਸ ਕਾਲੂ ਜੱਫਾ ਲਾਵੇ। ਚੌਰੀ ਯੂਸਫ ਗੁੱਜਰ, ਮਨੀਰ ਗੁੱਜਰ, ਰਾਣੇ ਫੈਜ਼ ਵੱਲੋਂ ਹਾਜੀ ਮਨੀਰ ਰਾਜਪੂਤ ਵੱਲੋਂ 1-1000 ਔਰ ਬੂਟਾ ਰਾਜਪੂਤ, ਰਿਆਨ ਰਾਜਪੂਤ, ਸਲੀਮ ਵੱਲੋਂ 1-1000। ਆ ਨਿਕਲਿਆ ਮੁੰਡਾ ਫੇਰ ਜੱਟਾਂ ਦਾ। ਉਹ ਬਾਵਲੀ ਜੱਟ ਫੜ ਫੜ ਰੇਡਰਾਂ ਦੇ ਬਾਲੇ ਪਿਆ ਕੱਢਦਾ। ਜਿਹਨੂੰ ਹੱਥ ਪਾਵੇ ਇਹ ਜੱਟ। ਇਹ ਕਿਹੜਾ ਲੱਗਾ? ਅਲੀ ਅਲੀ ਮਾਰ ਦਿਓ ਤਾੜੀਆਂ ਜੀ। ਓਏ ਸਾਬਰ ਬੰਬ ਕੱਢਦੀ ਯਾਰ ਅਲੀ ਵਾਸਤੇ ਤਾੜੀਆਂ ਮਾਰੋ। ਮੁੰਡਾ ਇਹ ਵੀ ਉਤਲੇ ਲੈਵਲ ਦਾ ਸਟਾਰ ਕਬੱਡੀ ਖਿਲਾੜੀ। ਲਓ ਐਨ ਕਹਿੰਦੇ ਭਾਵਲੀ ਜੱਟ ਦਾ ਵੀਰਾ ਪਗੜੀ ਠੱਲ ਪਾਉਂਦਾ ਹੋਇਆ। ਇਧਰਲੇ ਪਾਸੇ ਕਹਿੰਦੇ 357 ਕਾਲੋ ਦੇ ਔਰ ਦੂਜੇ ਪਾਸੇ ਨੰਗਲ ਆਂਢ ਗੁਆਂਢ ਪਿੰਡ ਪੱਟਾਂ ਵੀ ਸਾਂਝੀਆਂ। ਪਰ ਅੱਜ ਕਹਿੰਦੇ ਸਿਰਾ ਹੋਣ ਵਾਲੀ ਗੱਲ ਪੀਰ ਸੈਦ ਜੁੱਲੀ ਸ਼ਾਹ ਸਰਕਾਰ ਕਬੱਡੀ ਕੱਪ ਚੱਲਦਾ ਹੋਇਆ। ਉਸਮਾਨ ਡੋਗਰ ਦੀ ਰੇਡ, ਉਸਮਾਨ ਡੋਗਰ ਤੇ ਸੰਘੇੜਿਆਂ ਦਾ ਪੁੱਤ ਇਸ ਸਮੇਂ ਕਰਦਾ ਹੋਇਆ ਟਰਾਈਆਂ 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 ਟਰਾਈਆਂ। ਆਹੀ ਸੰਘੇੜਾ ਉਹ ਪੈ ਗਈਆਂ ਕੁੜਮਾਂ ਵਾਲੀਆਂ ਜੱਫੀਆਂ ਕਿ ਮੈਂ ਤੇ ਮਾਈਆ ਇੰਜ ਮਿਲ ਗਏ। ਉਹ ਜਿਵੇਂ ਟਿੱਚ ਬਟਣਾ ਦੀ ਜੋੜੀ। ਆ ਅਬਦੁੱਲਾ ਸੰਘੇੜਾ ਬਾਲੇ ਕੱਢਣ ਵਾਲਾ ਜਾਫੀ ਤੀਜਾ ਜੱਫਾ ਲਾ ਗਿਆ ਜੀ। ਉਹ ਆਸਫ ਗੁੱਜਰ, ਆਤਮ ਗੁੱਜਰ ਜੀ। ਮੈਂ ਕਹਿੰਦਾ ਦਸੀਸ ਕਾਲੂ ਨੇ ਜਿਹੜਾ ਕਲੱਬ ਜੋੜਿਆ। ਹਾਫਿਜ਼ ਫਰਿਆਦ ਤਾਰੀ ਆਈ ਲਵ ਯੂ। ਆ ਮੁੰਡਾ ਆ ਗਿਆ ਫੇਰ ਛੋਟੀ ਛੱਪੀ। ਅੱਗੇ ਅਲੀ ਲੋਰੀਆ, ਅਲੀ ਜੱਟ, ਬਾਵਲੀ ਜੱਟ। ਕਿਹੜਾ ਡੱਕੇਗਾ? ਨਾ ਕਾਸ਼ੀ ਜੱਟ। ਓਏ ਆ ਕਾਲੋ ਦਈ ਵਾਲੇ ਕੀ ਕਰੀ ਜਾਂਦੇ? ਮਾਰ ਦਿਓ ਤਾੜੀ ਮੁੰਡੇ ਵਾਸਤੇ। ਇੰਟਰਨੈਸ਼ਨਲ ਸਟਾਰ ਖਿਲਾੜੀ ਆਸਫ
ਆਸਮ ਰਾਜਾ ਉਹ ਲਾ ਗਿਆ ਹੀ ਜੱਫਾ। ਲੈ ਬਈ ਇਨਾਮ ਦੇਣ ਤੇ ਪਰਸੋਂ ਦੀ ਪਾਬੰਦੀ ਮੋਗੀ ਆ, ਅਗਰ ਕੋਈ ਦੇਣਾ ਚਾਹਵੇ ਦੇ ਸਕਦੇ ਆ। ਲਓ ਇਧਰਲੇ ਪਾਸੇ ਫਿਰ ਲਾਲੇ ਦੀ ਰੇਡ। ਆਹ ਮੁੰਡਾ ਕਹਿੰਦੇ ਬਿਲਕੁਲ ਨਿਆਣੀ ਉਮਰ ਆ, ਇਸੇ ਸੀਜ਼ਨ ਦੇ ਵਿੱਚ ਮੁੰਡੇ ਨੇ ਕਹਿੰਦੇ ਵੱਡੀਆਂ ਮੱਲਾਂ ਮਾਰੀਆਂ, ਪਰ ਦੂਏ ਪਾਸੇ ਟਰਾਈਆਂ। ਗੁੱਜਰ ਕਬੱਡੀ ਕਲੱਬ ਚੌੜੀ ਮੁਸਤਫਾ ਗੁੱਜਰ, ਚੌੜੀ ਆਸਫ ਗੁੱਜਰ ਹੁਣਾਂ ਦੀ ਟੀਮ ਵੱਲੋਂ ਆ ਨੰਗਲ ਵਾਲਾ ਸ਼ੇਖ ਇਰਫਾਨ ਸ਼ੇਖ ਕਰਦਾ ਹੋਇਆ ਟਰਾਈਆਂ। ਨੰਗਲ ਵਾਲਾ ਵੇਰਿਆ ਕਹਿੰਦਾ ਅੱਜ ਪਿੰਡ ਦਾ ਮਾਮਲਾ। ਤਾੜੀ ਮਾਰੋ ਯਾਰ, ਤਾੜੀ ਭਰਪੂਰ ਤਾੜੀ ਸ਼ੇਖ ਵਾਸਤੇ। ਇਰਫਾਨ ਸ਼ੇਖ ਬੱਲੇ ਬੱਲੇ ਕਰਵਾਉਂਦਾ ਹੋਇਆ, ਲਾ ਤਕੜਾ ਜੱਫਾ ਪੁਆਇੰਟ ਦਾ ਕਰਦਾ ਹੋਇਆ ਵਾਧਾ। ਮੈਂ ਕਹਿੰਦਾ ਅੱਜ ਕਾਲੋ ਦਈ ਵਾਲਿਓ ਮੰਨ ਗਿਆ ਕਾਸ਼ੀ ਜੱਟ, ਚੌਰੀ ਅਮਜਦ ਜੱਟ ਮੰਨ ਗਏ ਸਾਦਾ। ਲੈ ਵੀ ਇਰਫਾਨ ਇੱਧਰ ਆ ਜਾ ਯਾਰ, ਤੇਰੇ ਪ੍ਰਮੋਟਰ ਬੈਠੇ, ਆ ਜਾ ਪੁੱਤਰ ਆ ਜਾ। YouTube ਦਾ ਤੇਰਾ ਪਰਸੋਂ ਚੌਥ ਦਾ ਪੈਕੇਜ ਮੁੱਕਿਆ, ਆ ਜਾ ਦੁੱਧ ਦਹੀਂ ਵਾਲਾ ਪੈਕੇਜ ਲਵਾਈਏ। ਆ ਜਾ ਇੱਧਰ, ਆ ਗਿਆ ਮੁੰਡਾ ਮੈਦਾਨ ਦੇ ਵਿੱਚ, ਚੱਲ ਵੀ ਸ਼ੇਰਾ। ਲਓ ਕਬੱਡੀ ਪਾਏਗਾ ਕਹਿੰਦੇ ਤੀਕ ਮਹਿਰ, ਰਸ਼ੀਅਨ ਟੈਂਕ, ਪਾਕਿਸਤਾਨ ਆਰਮੀ ਵਾਲਾ, ਨੰਗਲ ਦੀ ਧਰਤੀ। ਅਤੀਕ ਦਾ ਬੋਲਿਆ ਹੋਇਆ ਧਾਵਾ। ਜਾਫੀ ਕੌਣ ਕਿ ਪਿੱਛੇ ਪੈ ਗਏ ਨਾਲ ਬਗਾਨਿਆਂ ਦੇ, ਖੁਰਾਕਾਂ ਖਾਧੀਆਂ ਨੇ, ਕੌਡੀ ਕਰਦੇ ਫਿਰਦੇ। ਆਹ ਹੀ ਨੰਗਲ ਵਾਲਾ ਪੁਆਇੰਟ ਤੀਕ ਮਹਿਰ ਜੋੜਦਾ ਹੋਇਆ। ਨੰਬਰ ਤੀਕ ਮਹਿਰ ਦਾ ਆ ਗਿਆ ਕਾਲੋ ਦਈ ਕਬੱਡੀ ਕਲੱਬ ਸੀਸ ਕਾਲੂ ਵੱਲੋਂ। ਆ ਗਿਆ ਡੋਗਰ ਅਬਦੁੱਲਾ ਡੋਗਰ, ਅੱਗੇ ਫਖਰ ਦਾਵਾ ਸ਼ਾਮੂ ਜੱਟ, ਅੱਗੇ ਬੈਦੁੱਲਾ ਸਗੇੜਾ। ਕਿਹੜਾ ਡੱਕੇਗਾ ਤੀਕ ਪਾਵਾ, ਚਾਰ ਖੜਿਆ ਉਹ ਦੇਖ ਕੇ ਜੇ ਉਹਨਾਂ ਦੀ ਬੰਦੂਕ ਹਿੱਕਾ ਪਾੜਦੀ ਆ ਮਿੱਠੀਏ, ਸਾਡੀ ਕਿਹੜਾ ਮੱਛਰਾਂ ਨੂੰ ਮਾਰਦੀ ਆ ਮਿੱਠੀਏ। ਡਾਊਟ ਟੱਚ ਵੀ ਨੰਬਰ ਕਾਲੋ ਦਈ ਕਬੱਡੀ ਕਲੱਬ ਦਾ। ਮਾਰੋ ਤਾੜੀ ਸੀਸ ਕਾਲੂ ਵਾਸਤੇ, ਮਾਰੋ ਤਾੜੀ ਪਿੰਡ ਵਾਸਤੇ, ਮਾਰੋ ਤਾੜੀ ਉਸਤਾਦ ਅਮਜਦ ਜੱਟ ਦੀ। ਉਸਤਾਦ ਅਮਜਦ ਕਹਿੰਦਾ ਲਾਟਾਂ ਬਾਲ ਦਿਓ, 2 ਲਾਟਾਂ ਆਫ ਆ ਜੀ ਪਲੀਜ਼। ਆ ਗਿਆ ਮੁੰਡਾ ਮੈਦਾਨ ਦੇ ਵਿੱਚ, ਸ਼ਹਜ਼ਾਦ ਛੋਟੀ 26 ਅੰਬੀਪੁਰ। ਬੱਲੇ ਬੱਲੇ ਨਹੀਂ ਕਬੱਡੀਏ, ਸ਼ਾਵਾ ਲੈਟਾਂ ਵੇ ਲੈਟਾਂ ਬਾਲ, ਤੂੰ ਲੈਟਾਂ ਤੇਰੀਆਂ 2 ਕੋਨੇ ਤੇ ਹਨੇਰਾ ਲੈਟਾਂ ਜਾਂ ਨੈਟਾਂ ਬਾਲ। ਮਿਹਰਬਾਨੀ ਹੈ ਤੇਰੀ। ਲਓ ਚੱਲੇ ਪਾਸੇ ਫੇਰ ਕਬੱਡੀ। ਮੁੰਡਾ ਕਹਿੰਦੇ ਰਾਜਪੂਤਾਂ ਦਾ, ਇਸ ਸਮੇਂ ਰਾਣਾ ਜਨੇਦ 84 ਵਾਲਾ, 84 ਪਿੰਡ ਵਾਲਾ ਰਾਜਪੂਤ। ਉਸਤਾਦ ਹਾਫਿਜ਼ ਫਰਿਆਦ ਤਾਰੀ ਦਾ ਪੁੱਤਰ ਸ਼ੇਰ ਸ਼ਗਿਰਦ ਵਾ, ਪਰ ਟੱਕਰ ਫੇਰ ਕਹਿੰਦੇ ਸੰਘੇੜੇ ਦੇ ਨਾਲ। ਸੰਘੇੜਾ ਕਹਿੰਦਾ ਮੈਂ ਦੌਰੇ ਪਾ ਦੂੰ ਉਹਨਾਂ ਨੂੰ ਜਿਹੜੇ ਕਹਿਣ ਮੁੰਡੇ ਦਾ ਤੋੜ ਗਿਆ। ਚੌਰੀ ਆਸਫ ਗੁੱਜਰ ਨੰਗਲ ਵਾਲੇ, ਉਹਨਾਂ ਦੀ ਟੀਮ ਦਾ ਕਹਿੰਦੇ ਬੱਬਰ ਸ਼ੇਰ ਪੁਆਇੰਟ ਦਾ ਕਰਦਾ ਹੋਇਆ ਵਾਧਾ। ਨੰਬਰ ਬੈਦੁੱਲਾ ਸਗੇੜੇ ਦਾ ਤੇ ਕਬੱਡੀ ਪਾਏਗਾ 172 ਛਜਵਾਲ ਵਾਲਾ ਮੁੰਡਾ, ਗੁੱਜਰਾਂ ਦਾ ਮੁੰਡਾ। ਚੱਲ ਵੀ ਹੈ ਤਲਹਾ ਮਨੀਰ ਗੁੱਜਰ ਦੀ ਰੇਡ, ਅੱਗੇ ਇੱਕ ਕੰਨੀ ਤੇ ਬਾਵਲੀ ਜੱਟ, ਅਸੀਸ ਕਾਲੂ, ਅੱਗੇ ਆਸਮ ਰਾਜਾ, ਅਲੀ ਜੱਟ। ਉਹ ਮਾਰਿਆ ਟੱਚ, ਨੰਬਰ ਤਲਹਾ ਮਨੀਰ ਗੁੱਜਰ ਦਾ, ਨੰਬਰ ਤਲਹਾ ਮਨੀਰ ਗੁੱਜਰ ਦਾ। ਬਾਬਾ ਪੀਰ ਸੈਯਦ ਜੁੱਲੀ ਸ਼ਾਹ ਸਰਕਾਰ ਦਾ ਮੇਲਾ, ਕਾਲੋ ਦਈ ਦੀ ਧਰਤੀ। ਉਹ ਆ ਗਿਆ ਮੁੰਡਾ ਫੇਰ ਮੈਦਾਨ ਦੇ ਵਿੱਚ, ਆ ਉਸਤਾਦ ਹਾਫਿਜ਼ ਫਰਿਆਦ ਤਾਰੀ। ਉਹ ਦੇਖ ਉਹ ਫਰਕਾਨ ਤਾਰੀ ਦਾ ਯਾਰ। ਚੱਲ ਵੀ ਗੁਜਰਾ ਪਾ ਕਬੱਡੀ ਛੋੜੋ, ਡਬਲ ਟੱਚ, ਨੰਬਰ ਕਾਲੋ ਦਈ ਦਾ ਮਾਰ ਦਿਓ ਤਾੜੀਆਂ ਪਿੰਡ ਵਾਲਿਓ, ਮਾਰੋ ਤਾੜੀਆਂ। ਪੁਆਇੰਟ ਕਹਿੰਦੇ 357 ਕਾਲੋ ਦਈ, ਅਸੀਸ ਕਾਲੋ, ਹਾਫਿਜ਼ ਫਰਿਆਦ ਤਾਰੀ ਕਬੱਡੀ ਕਲੱਬ ਦੇ ਹਿੱਸੇ ਜੁੜਦਾ ਹੋਇਆ। ਕਬੱਡੀ ਤੇ ਰਸ਼ੀਅਨ ਟੈਂਕ ਔਰ ਨੰਗਲ ਵਾਲੇ ਦੀ ਰੇਡ, ਆਰਮੀ ਨਾਲ ਵਾਸਤਾ। ਇਸ ਸਮੇਂ ਕਹਿੰਦੇ ਉਸਤਾਦ ਹਰੂਨ ਦਾ ਸ਼ਾਗਿਰਦ ਸ਼ੇਰੇ ਬੱਬਰ ਤੀਕ ਮਹਿਰ, ਨੰਗਲ ਵਾਲੇ ਦਾ ਬੋਲਿਆ ਹੋਇਆ ਧਾਵਾ। ਕੰਨੀ ਤੋਂ ਟੱਕਣ ਵਾਲੀ ਗੱਲ, ਆਸਮ ਰਾਜਾ ਤੇ ਤੀਕ ਮਹਿਰ ਦੇ ਵਿਚਕਾਰ ਟੱਕਰ ਕਿ ਕੁੰਡੀਆਂ ਦੇ ਸਿੰਘ ਫਸ ਗਏ, ਕੋਈ ਨਿੱਤਰੂ ਬਣੇ ਨੇ ਖਾਣੀ। ਤਾੜੀ ਮਾਰੋ ਯਾਰ, ਤੀਕ ਦੀ ਤਾੜੀ। ਨੰਬਰ ਤੀਕ ਮਹਿਰ ਦਾ। ਲੈ ਵੀ ਚੌਰੀ ਨਵੀਦ ਜੱਟ ਕਾਲੂ ਦਈ ਵਾਲਿਆ ਰਾਜੀ ਆ, ਇਤੋਂ ਤਗੜੀ ਕੌਡੀ। ਆ ਗਿਆ ਇੰਟਰਨੈਸ਼ਨਲ ਕਬੱਡੀ ਖਿਲਾੜੀ ਲਾਲਾ ਜਾਬਰ ਕੰਬੋ, ਕਾਲੋ ਦਈ ਕਬੱਡੀ ਕਲੱਬ ਵੱਲੋਂ ਮੁੰਡੇ ਦੀ ਰੇਡ। ਚੱਲ ਵੀ ਲਾਲਾ ਪਾ ਕਬੱਡੀ, ਅਲੀ ਜ਼ਫਰ ਕੰਬੋ ਦਾ ਭਰਾ। ਉਧਰੋਂ ਇਰਫਾਨ ਸ਼ੇਖ ਨਿਕਲਿਆ ਬਾਹਰ, ਮੁੰਡਾ
ਮੁੰਡਾ ਕਹਿੰਦਾ ਪਰੇ ਨੰਬਰ ਲਾਲੇ ਜਾਬਰ ਦਾ। ਲਓ ਪੁਆਇੰਟ ਕਹਿੰਦੇ ਲਾਲਾ ਜਾਬਰ ਜੋੜਦਾ ਹੋਇਆ ਸ਼ਹਜ਼ਾਦ ਬਾਂਗਾ। ਚੱਲ ਵੀ ਬਾਂਗਿਆ ਚੱਲ। ਔਰ ਸਾਡੇ ਜਿਹੜੇ ਅੱਜ ਦੇ ਅਫੀਸ਼ੀਅਲ ਆਪਣੇ ਹੋਏ ਆ ਉਹ ਵੀ ਕਹਿੰਦੇ ਇੰਟਰਨੈਸ਼ਨਲ ਹੈ। ਉਸਤਾਦ ਗਾਮੀ ਜੀ, ਵਾਹਦ ਰੰਧਾਵਾ ਜੀ, ਭਾਈ ਤਨਵੀਰ ਮੁਗਲ ਜੀ। ਪਰ ਇੱਧਰ ਕਹਿੰਦੇ ਬਾਂਗੇ ਦੀ ਰੇਡ। ਬਾਂਗਾ ਬਾਂਗਾ ਆਓ ਦੇਖਦੇ ਆ ਵੀ ਮੋਰੇ ਅਲੀ ਜੱਟ। ਪਰ ਇਸ ਸਮੇਂ ਵਾਹਦ ਰੰਧਾਵਾ ਜੀ ਉਹਨਾਂ ਦਾ ਇਸ਼ਾਰਾ ਪੁਆਇੰਟ ਜਾਫੀ ਦਾ। ਸੀਸ ਕਾਲੂ ਨੂੰ ਮਿਲ ਗਿਆ। ਇੱਕ ਵਾਰੀ ਤਾੜੀ ਮਾਰੋ ਜਿਹੜਾ ਆਪਣੇ ਪਿੰਡ ਨਾਲ ਪਿਆਰ ਕਰਦਾ। ਤਾੜੀ ਮਾਰਿਓ ਜਰਾ ਸੀਸ ਕਾਲੂ ਦੀ। ਆਹਾ ਹਾਂਜੀ ਰਿਵਿਊ ਲਾ ਲਓ। 3 ਚੈਨਲ ਚੱਲਣ ਦੇ ਆ। क्या मसला है? What is your problem in this time? अभी तो पार्टी शुरू हुई है। रिव्यू की मांग की गई है। ओके जी, इट्स ओके। यस, ये कौडी वाले इदा ही करते आ, इदा ही है ना। हाँ जी, एक बाबा मेरे अब्बे नूं मोटरसाइकिल ते मिलण आया, उतरन लगा डिग पिया। अब्बा कहंदा फड़ियो फड़ी। मैं कहा बाबा उतरदा ही इदा, इहदा स्टाइल ही ये कौडी। हाँ जी, इधर पेंडिंग आ जी, पेंडिंग। इट्स ओके। कौडी चलती रहने दो, रिव्यू चेक कर लेने। ठीक है काशी जट। ओके नबीर जट कौडी चलाओ, सीस कालू चलन दिओ। मैच चालू रहन दो। रिव्यू का जो पॉइंट आ कहते बाद फैसला हो जाएगा। हाफिज फरियाद तारी जी कहते भी फैसला बाद हो जाएगा। हाँ जी, आ रिव्यू आ चैनल वाले कहना इत्थे पंप लाउण आया, इन्हां नूं 3000 देना रिव्यू दा। फी बंदा 1000। ओके जी। और बंदे अगों परे करोगे तो रिव्यू तो दिखा। आ गया अब्दुल्ला डोगर। चल भी अब्दुल्ला डोगर पाक कबड्डी। अगे एक कनी ते फखर रंधावा, छामू जट, अतीक पावा। बेदे केड़ा निकलिया इंटरनेशनल खिलाड़ी। पर नंबर अब्दुल्ला डोगर दा नंबर हो गया अब्दुल्ला डोगर दे खाते। अगली रेड पाउण वास्ते केड़ा मुंडा निकलेगा? अज कहंदे काशी जट, अज एहसान जट, अज साकब जट होना दा पिंड। आ गया तीक महर। तीक महर लगातार कहते कबड्डियां पा रहा, हले तक जफा नहीं लग्या। अब भाई बादू प्लेयर थोड़ा पीछे हो जाओ, पीछे हो जाओ। आओ कौन? तीक महर की रेड। नंगल वाला ते दूए पासे जाफी दियां ढाइयां। पर नंगल वाला कित्थे रुकदा? आउंदा मुकदा। ताड़ी मारो यार, तुहाडा अपना पुत भतीजा नंगल वाला इस समय पॉइंट का वाधा करता होया। 84 वाला राणा फिर भज तुरिया। राणा जनेद आ गया। अज चौरी उस्ताद अमजद जट दा भरा। अज हाफिज फरियाद तारी बड़ा बहुत बहुत थैंक यू। आ जनेद आ गया, जनेद आ गया, आ गया जनेद विचों केड़ा निकलिया? बैदुल्ला सघेड़ा ते राणा जनेद कर गया नंबर दा वाधा। नंबर रेडर दा नंबर हो गया रेडर दे खाते। अगली रेड पाउण वास्ते 26 वाला मुंडा शहजाद बांगा। चल भी 26 वाले पा कबड्डी। अगे आसम राजा, असीस कालू। अगे एक कन्नी ते अली लाहौरिया। अगे नाल कहंदे बावली जट। केड़ा डकेगा? आ देख निकलिया जट आसम राजा। पर नंबर कहंदे शहजाद बांगे दा। नंबर शहजाद बांगे दा ते कबड्डी पाएगा उमर गुजर 85 वाला मुंडा गुजरां दा। कहंदे 85 पिंड दुनिया भर दे विच मशहूर करने वाला कबड्डी खिलाड़ी इस समय उमर गुजर। हाफिज फरियाद तारी दा वफादार शागिर्द। पर फखर रंधावा उस्ताद काशी संधू दा मान करदा होया ट्राइयां। ताड़ी मारो यार गुजर दी। पॉइंट उमर गुजर जोड़दा होया। आ मुंडा कहंदे स्टिंग पी रिया ते आजा पुत्रा तलहा बनीर। ਇਹ ਮੁੰਡਾ ਕਹਿੰਦਾ ਧੰਨ ਧਾਨੀ ਕਰਾਈ ਆ ਕੌਡੀ ਦੇ ਵਿੱਚ, ਬੱਲੇ ਬੱਲੇ ਕਰਾਈ ਆ। आ गया राणा फैज यारां दा यार। इधर कबड्डी पै गई तलहा मनीर दी। उधर साडा फाइनल दा यार, फाइनल दा चीफ गेस्ट राणा फैज जी। वेलकम जी आया नू जी, बिस्मिल्लाह। उधर इंटरनेशनल टकरा आ गया राणा फैज यारां दा यार अली लाहौरिया। अली लाहौरिया ते तलहा मनीर नंबर अली लाहौरिया दा। राणा फैज जी सारी संगत दा बहुत बहुत शुक्रिया। वेलकम जी आया जी, बिस्मिल्लाह, बहुत शुक्रिया।
ਜ਼ਿੰਦਾਬਾਦ। ਜਨਾਬ ਰਾਣਾ ਫੈਜ਼ ਸਾਹਿਬ ਸਾਡੇ ਖੇਡ ਮੈਦਾਨ ਦਾ ਸ਼ਿਕਾਰ ਬਣੇ ਆ। ਮੁਹੱਬਤਾਂ ਪ੍ਰੀਤਾਂ ਸ਼ੁਕਰੀਆ। ਲਓ ਇਸ ਸਮੇਂ ਕਹਿੰਦੇ ਬਾਹਲਾ ਤਕੜਾ ਮੁੰਡੇ ਨੇ ਜਫਾ ਲਾ ਦਿੱਤਾ। ਕਬੱਡੀ ਦੇ ਵਾਰੇ ਤੇ ਆ ਗਿਆ ਮੁੰਡਾ ਡੋਗਰਾਂ ਦਾ। ਚੱਲ ਵੀ ਡੋਗਰਾ ਚੱਲ। ਇਸ ਸਮੇਂ ਕਹਿੰਦੇ ਅਬਦੁੱਲਾ ਡੋਗਰ ਡਚਕੋਟ ਵਾਲੇ ਦੀ ਰੇਡ। ਜਾਫੀ ਚਾਰ ਨੇ, ਚਾਰੋਂ ਤਿਆਰ ਨੇ। ਫਖਰ ਰੰਧਾਵੇ ਵਰਗੇ, ਬੈਦਲ ਸੰਘੇੜੇ ਵਰਗੇ ਕਿਹਦੇ ਨਾਲ ਟੱਕਰ ਹੁੰਦੀ ਆ। ਸ਼ਾਮੂ ਜੱਟ ਕਹਿੰਦੇ 2 ਨੰਬਰ ਤੇ ਖੜਾ। ਇਸ ਸਮੇਂ ਡੋਗਰ ਦਾ ਬੋਲਿਆ ਹੋਇਆ ਧਾਵਾ ਕਿ ਤੇਰੇ ਤੇ ਚੜ ਗਈ ਜਵਾਨੀ ਛਾਲਾ ਮਾਰ ਕੇ। ਨੌਜਵਾਨ ਪੀੜ੍ਹੀ ਨੂੰ ਤਾਂ ਰੱਖਦੀ ਸੰਭਾਲ ਕੇ। ਗਿਣਵੇਂ ਦਿਨਾਂ ਦੇ ਵਿੱਚ ਗਈ ਏ ਤੂੰ ਸ਼ਾਹ ਨਹੀਂ ਕਬੱਡੀਏ, ਵਾਹ ਨਹੀਂ ਕਬੱਡੀਏ ਤੂੰ, ਵਾਹ ਨਹੀਂ ਕਬੱਡੀਏ। ਨੰਬਰ ਕਹਿੰਦੇ ਅਬਦੁੱਲਾ ਡੋਗਰ ਦੇ ਖਾਤੇ ਜੁੜ ਗਿਆ। ਨੰਬਰ ਅਬਦੁੱਲਾ ਡੋਗਰ ਦਾ, ਕੌਡੀ ਰੁਕਣ ਨਹੀਂ ਦੇਣੀ ਬਾਈ। ਲਾਟਾਂ ਵੀ ਚਲਾ ਦਿਓ ਭਾਈ। ਬਹੁਤ ਸ਼ੁਕਰੀਆ ਇਲੈਕਟ੍ਰੀਸ਼ੀਅਨ। ਆ ਗਿਆ ਮੁੰਡਾ ਫੇਰ ਮੈਦਾਨ ਦੇ ਵਿੱਚ। ਵਿਕਾਸ ਬੱਟ ਚੱਲ ਵੀ ਬੱਟਾ ਪਾ ਕਬੱਡੀ। ਤੈਨੂੰ ਰੱਬ ਦੀਆਂ ਰੱਖਾਂ, ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ। ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ, ਇਹ ਸੌਦਾ ਨਗਦ ਵੀ ਨਹੀਂ ਲੱਭਦਾ। ਤੂੰ ਲੱਭਦੀ ਫਿਰੇ ਆਧਾਰ ਕੁੜੇ। ਬਹੁਤ ਬਹੁਤ ਸ਼ੁਕਰੀਆ। ਆ ਦੇ ਮੁੰਡਾ ਕਮਾਲ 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 ਕਰ ਗਿਆ। ਮਾਰ ਦਿਓ ਤਾੜੀਆਂ। ਬਾਵਲੀ ਜੱਟ ਤੇ ਅਲੀ ਜੱਟ ਦੋਵੇਂ ਭਰਾ ਹੀ ਤਗੜੇ ਆ ਬਾਈ ਜੀ। ਉਹ ਬਾਵਲੀ ਜੱਟ ਨੰਬਰ ਬਾਵਲੀ ਦਾ ਲਾ ਫੜ ਫਿਰ ਤੇਰੇ ਵਾਸਤੇ ਨਾਮ ਵੀ ਵੱਡੇ ਹੀ ਜੀ। ਰਮੀਤ ਜ਼ਿੰਦਾਬਾਦ। ਆ ਦੇ ਮੁੰਡਾ ਆ ਗਿਆ ਮੈਦਾਨ ਦੇ ਵਿੱਚ ਕਬੱਡੀ ਦੇ ਵਾਰੇ ਤੇ। ਲਓ ਮੁੰਡਾ ਕਹਿੰਦੇ ਇਸ ਸਮੇਂ ਰਾਣਾ ਜਨੇਦ 84 ਵਾਲਾ ਵਧੇਗਾ। ਚੱਲ ਵੀ 84 ਵਾਲਿਆ ਪਾ ਦੇ ਕਬੱਡੀ। ਰਾਣੇ ਜਨੇਦ ਦੀਆਂ ਹੁੰਦੀਆਂ ਨੇ ਘਰ ਘਰ ਗੱਲਾਂ। ਵਿੱਚ ਮੈਦਾਨੇ ਰੇਡਾ ਮਾਰੇ ਜਿਵੇਂ ਸਾਗਰ ਦੀਆਂ ਛੱਲਾਂ। ਪਰ ਰੰਧਾਵਾ ਕਹਿੰਦਾ ਮੈਂ ਡੱਕਾਂਗਾ। ਇਸ ਸਮੇਂ ਕਰਦਾ ਹੋਇਆ ਟਰਾਈਆਂ। ਲੱਗਦੇ ਹੋ ਜ਼ੋਰ ਕਿ ਰੀਅਲ ਟੱਕਰ ਕੋਈ ਚੀਜ਼ ਨਹੀਂ ਫੇਕ। ਜਦ ਵੱਜਦੀ ਟਿਕਾਣੇ ਔਰ ਨਿਕਲੇ ਕੰਨਾਂ ਵਿੱਚੋਂ ਸੇਕ। ਆ ਫਖਰ ਰੰਧਾਵਾ ਉਸਤਾਦ ਕਾਸ਼ੀ ਸੰਧੂ ਆਈ ਮਿਸ ਯੂ। ਨੰਬਰ ਫਖਰ ਦਾ ਆ ਗਿਆ ਯਾਰ। ਇੱਕ ਡੱਬਾ ਸਟੇਜ ਵੱਲ ਨੂੰ ਕਰਦੇ, ਇੱਧਰ ਆਵਾਜ਼ ਨਹੀਂ ਆ ਰਹੀ। ਆ ਮੁੰਡਾ ਆ ਗਿਆ ਮੈਦਾਨ ਦੇ ਵਿੱਚ। ਸ਼ਹਜ਼ਾਦ ਬਾਂਗਾ ਢੋਲ ਬੰਦ ਕਰ ਭਾਈ। ਆ ਗਿਆ ਸ਼ਹਜ਼ਾਦ ਬਾਂਗਾ। ਅੱਗੇ ਇੱਕ ਕੰਨੀ ਤੇ ਅਲੀ ਲਾਹੌਰੀਆ ਸੀਸ ਕਾਲੂ। ਆ ਨਿਕਲਿਆ ਸੀਸ ਕਾਲੂ। ਇੰਟਰਨੈਸ਼ਨਲ ਬ੍ਰਾਂਡ ਅਰਸ਼ਦ ਗਾਲਬ ਦਾ ਪੱਠਾ। ਲਾ ਮੇਰੀ ਤੋਬਾ ਬੱਲੇ। ਨੰਬਰ ਕਹਿੰਦੇ ਸ਼ਹਜ਼ਾਦ ਦਾ। ਨੰਬਰ ਸ਼ਿਆਲ ਬਾਂਗੇ ਦੇ ਖਾਤੇ। ਅਗਲੀ ਕਬੱਡੀ ਪਾਉਣ ਵਾਸਤੇ ਆ ਗਿਆ ਲਾਲਾ ਜਾਬਰ ਕੱਬੋ। ਕਿ ਚਾਹ ਦੀ ਪਿਆਲੀ ਹੋਵੇ, ਨੁਸਰਤ ਦੀ ਕਵਾਲੀ ਹੋਵੇ, ਸਾਰਾ ਕਬਰਾਂ ਖਾਲੀ ਹੋਵੇ, ਲੈਟ ਅੰਦਰ ਪਾਲੀ ਹੋਵੇ, ਉਸਤਾਦ ਲੱਜ ਪਾਲੀ ਹੋਵੇ। ਕੌਡੀ ਤਾਂ ਖੇਡੀ ਜਾਂਦੀ ਜਿੰਦ ਜੇ ਸੰਭਾਲੀ ਹੋਵੇ। ਰੈਫਰੀ ਫੈਸਲਾ ਦੇ। ਨੰਬਰ ਜਾਫੀ ਦਾ, ਨੰਬਰ ਅਤੀਕ ਪਾਵੇ ਦਾ, ਨੰਬਰ ਅਤੀਕ ਪਾਵੇ ਦਾ। ਅਗਲੀ ਕੌਡੀ। ਲਓ ਰੈਫਰੀਆਂ ਦੇ ਬਾਜੀ ਫੈਸਲੇ ਮੰਨੇ ਜਾਣਗੇ। ਮਿਹਰਬਾਨੀ। ਪੁਆਇੰਟ ਇਸ ਸਮੇਂ ਕਹਿੰਦੇ ਅਤੀਕ ਪਾਵੇ। ਉਧਰ ਆ ਵੀ ਰਿਵਿਊ ਜੀ। ਆ ਰਿਵਿਊ ਦੀ ਮੰਗ ਕੀਤੀ ਗਈ। ਦੂਜਾ ਰਿਵਿਊ। ਜਿੰਨੀਆਂ ਕਬੱਡੀਆਂ ਉਨੇ ਹੀ ਰਿਵਿਊ ਹੋਣੇ ਆ। ਹਾਂਜੀ ਭਾਈ ਫੈਸਲਾ ਦੇਣ ਲੱਗਿਆ ਲੇਟ ਨਾ ਕਰਿਆ ਕਰ। ਤੇਰੀ ਮਿਹਰਬਾਨੀ ਆ, ਮੈਂ ਤੈਨੂੰ ਦੱਸ ਦਵਾਂ। ਹਾਂਜੀ ਪਾਕਿਸਤਾਨ ਦੀ ਕੌਡੀ ਦਾ ਬੇੜਾ ਨਹੀਂ ਆਪਾਂ ਗੱਲ ਕਰਨਾ। ਆ ਗਿਆ ਮੁੰਡਾ ਮੈਦਾਨ ਦੇ ਵਿੱਚ। ਅਤੀਕ ਮੈਰ ਇਹ ਨੰਗਲ ਵਾਲਾ ਮੁੰਡਾ। ਬਹੁਤ ਸ਼ੁਕਰੀਆ ਜਨਾਬ ਰਾਣਾ ਫੈਜ਼ ਸਾਹਿਬ 359 ਵਾਲੇ। ਪੂਰੀ ਸੰਗਤ ਨੂੰ ਖੁਸ਼ ਆਮਦੀਦ। ਉਹਨਾਂ ਦੇ ਨਾਲ ਮੀਆਂ ਸਫਿਆਨ ਸਾਹਿਬ ਸਾਡੇ ਖੇਡ ਮੈਦਾਨ ਦਾ ਸ਼ਿਕਾਰ ਬਣੇ ਆ। ਲੈਂਦੇ ਹੋ ਸਵਾਦ ਖੇਡ ਕਬੱਡੀ ਦਾ। ਇਸ ਸਮੇਂ ਕਹਿੰਦੇ ਅਤੀਕ ਪਾਵੇ ਨੇ ਐਨ ਕਹਿੰਦੇ ਤਗੜਾ ਜਫਾ ਲਾ ਦਿੱਤਾ। ਕਬੱਡੀ ਪਾਏਗਾ ਮੁੰਡਾ ਨੰਗਲ ਵਾਲਾ। 359 ਨੰਗਲ ਪਿੰਡ। ਉਸਤਾਦ ਹਰੂਨ ਮਾਨ ਕਰਦਾ ਇਹਦੀ ਖੇਡ ਤੇ। ਲੋ ਮੈਰਦੀ ਪਈ ਰੇਡ। ਜਾਫੀ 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 ਜਾਫੀ। ਲੋ ਰਸ਼ੀਅਨ ਟੈਂਕ ਦੀ ਰੇਡ, ਟੈਂਕ ਦੀ ਰੇਡ। ਪਰ ਭੱਜ ਗਈ ਕੈਂਚੀ। ਹੰਦੇ ਦੂਰ ਹੋਣ ਵਾਲੀ ਗੱਲ। ਪੁਆਇੰਟ ਇਸ ਸਮੇਂ ਦੇਖਦੇ ਵੀ ਸੀਸ ਕਾਲੋ ਹਾਫ ਹੋਏ ਫਰਿਆਦ ਤਾਰੀ। ਔਰ 357 ਕਾਲੋ ਦੀ ਪਿੰਡ ਦੇ ਹਿੱਸੇ। ਪੁਆਇੰਟ ਦਾ ਹੁੰਦਾ ਹੋਇਆ ਵਾਧਾ। ਆਓ ਵੇਖ ਮੁੰਡਾ ਮਾਰਦਾ ਹੋਇਆ ਛਾਲਾ। ਪੁਆਇੰਟ ਇਸ ਸਮੇਂ ਮੁੰਡਾ ਜੱਟਾ ਦਾ। ਜੱਟ ਬਾਵਲੀ ਜੱਟ ਇਹਦੇ ਨਾਲ ਹੀ ਹਾਫ ਟਾਈਮ। ਅੱਛਾ ਬਹੁਤ ਸ਼ੁਕਰੀਆ। ਇੱਕ ਤੇ ਦੋ ਲਾਈਟਾਂ ਬਾਲ ਦਿਓ। ਉਧਰ ਹਾਜੀ ਮਲਕ ਨਜ਼ੀਰ ਸਾਹਿਬ, ਇਜ਼ਾਮਾਬ ਜਨਾਬ ਮੀਆਂ ਅਦੀਲ ਕਿਸਾਨ ਸੀਲੰਗ ਵਾਲੇ, ਚੌਧਰੀ ਮੁਹੰਮਦ ਜ਼ਬੈਰ ਸਾਹਿਬ, ਚਾਚੇ ਮਨੀਰ ਦਾ ਬੱਬਰ ਸ਼ੇਰ ਰਾਣਾ ਫੈਜ਼ ਸਾਡਾ ਅੱਜ ਦਾ ਚੀਫ ਗੈਸਟ ਆਇਆ। ਵੈਲਕਮ। ਇੱਕ ਮਿੰਟ ਜਗ੍ਹਾ
ਅੱਜ ਇੱਕ ਨੰਬਰ ਦਾ ਥੋੜਾ ਜਿਹਾ ਨਾ ਰਿਵਿਊ ਹੋਣਾ ਉਹ ਫਿਰ ਲਿਖਣਾ ਵਾ ਕਿੱਦਾਂ ਪਹਿਚਾਨਦਾ ਹਾਂ ਰੈਫਰੀ ਇੱਧਰ ਆਓ ਰੈਫਰੀ ਆਓ ਕਿਹੜਾ ਬੈਠਾ ਹੈ ਕਿਹੜੇ ਬੰਦੇ ਦਾ ਬਈ ਤੂੰ ਰੈਫਰੀ ਤੇਰੇ ਪਾਸੇ ਚੱਲ ਕਿੱਥੇ ਗਿਆ ਸਾਡਾ ਦਿਓ ਪੁੱਤਰ ਆਣ ਕੇ ਦਿਖਾਓ ਆਓ ਜੀ ਜਬ ਦੋ ਰੈਫਰੀ ਵੇਖ ਕੇ ਆਓ ਤੁਸੀਂ ਲੋ ਰਿਵਿਊ ਚੈੱਕ ਕੀਤਾ ਜਾ ਰਿਹਾ ਜਿਹੜਾ ਵੀ ਫੈਸਲਾ ਹੋਏਗਾ ਉਹ ਮਿਹਰਬਾਨੀ ਕੋਚ ਸਾਹਿਬਾਨ ਮੰਨਣਗੇ ਸਾਡੇ ਰੈਫਰੀ ਸਾਹਿਬਾਨ ਜਨਾਬ ਬਾਈ ਤਨਵੀਰ ਮੁਗਲ ਜੀ ਉਸਤਾਦ ਵਾਹਦ ਰੰਧਾਵਾ ਜੀ ਵੈਲਡਨ ਜਿੰਦਾਬਾਦ ਪਹਿਲੇ ਹਾਫ ਦੀ ਖੇਡ ਗਈ ਜੇ ਮੁੱਕ ਟੀਮਾਂ ਲਾਈਨ ਅਪ ਹੋ ਜਾਓ ਜਨਾਬ ਰਾਣਾ ਫੈਜ਼ ਸਾਹਿਬ ਔਰ ਜਨਾਬ ਮੀਆਂ ਅਦੀਲ ਸਾਹਿਬ ਇਹਨਾਂ ਬੱਬਰ ਸ਼ੇਰਾਂ ਦੇ ਨਾਲ ਯਾਦਗਾਰੀ ਹੈਂਡਸ਼ਿਪ ਕਰਨਗੇ ਮੀਆਂ ਸੁਫਿਆਨ ਸਾਹਿਬ ਔਰ ਜਨਾਬ ਹਾਂਜੀ ਚੌਰੀ ਆਮਰ ਰੰਧਾਵਾ ਸਾਹਿਬ ਰਾਣਾ ਅਸਦ ਰਾਜਪੂਤ ਸਾਡਾ ਯਾਰ ਚੌਰੀ ਜ਼ੈਨ ਖੋਖਰ ਸਾਹਿਬ ਹਾਜੀ ਮਲਕ ਨਜ਼ੀਰ ਮੀਆਂ ਦੀਲ ਕਿਸਾਨ ਸੀਲਿੰਗ ਵਾਲੇ ਚੌਰੀ ਜ਼ਬੈਰ ਚਾਚਾ ਮਨੀਰ ਮਲਕ ਨਜ਼ੀਰ ਬਹੁਤ ਬਹੁਤ ਸ਼ੁਕਰੀਆ ਜਵੇਦ ਸਾਹਿਬ ਉਹਨਾਂ ਦੀ ਟੀਮ ਦੇ ਸਾਰੇ ਖਿਡਾਰੀ ਸਟੇਜ ਦੀ ਬੈਕ ਸਾਈਡ ਤੇ ਆਜੋ ਮਿਹਰਬਾਨੀ ਮਲਕ ਜਵੇਦ ਸਾਹਿਬ 356 ਵਾਲੇ ਐਲਾਨ ਕਰਾ ਰਹੇ ਆ ਉਹਨਾਂ ਦੀ ਟੀਮ ਦੇ ਸਾਰੇ ਖਿਡਾਰੀ ਸਟੇਜ ਦੀ ਬੈਕ ਸਾਈਡ ਤੇ ਆ ਕੇ ਕਿੱਟਾਂ ਕਰੋ ਅਗਲਾ ਮੈਚ 355 ਰੋਚਾ ਰਾਮ ਔਰ 356 ਦੇ ਵਿਚਕਾਰ ਖੇਡਿਆ ਜਾਣਾ ਤੇ ਟੀਮਾਂ ਲਾਈਨ ਅਪ ਵੀ ਹੋ ਜਾਣ ਅੱਗੇ ਜਾਣਾ ਚੱਲ ਕੱਲ ਲਾਈਨ ਅਪ ਕਰ ਲਾਂਗੇ ਠੀਕ ਆ ਜਾਂ ਪਰਸੋਂ ਸਹੀ ਕੋਈ ਮਸਲਾ ਨਹੀਂ ਸੀਸ ਕਾਲੂ ਨੂੰ ਪੁੱਛ ਲੈ ਜਿਹੜਾ ਇੱਧਰ ਵਾਲਾ ਰਿਵਿਊ ਸੀਗਾ ਉਹ ਜਾਪਿਆ ਨੰਬਰ ਆ ਜਿਹੜਾ ਇੱਧਰ ਵਾਲਾ ਰਿਵਿਊ ਸੀ ਸਾਈ ਦਾ ਨੰਬਰ ਦੋਵੇਂ ਹਾਫ ਦਾ ਨੰਬਰ ਆ ਲਓ ਜੀ ਦੋਵੇਂ ਰਿਵਿਊ ਦੇ ਨੰਬਰ ਜਿਹੜੇ ਮਿਲੇ ਆ ਅਸੀਸ ਕਾਲੂ ਦੇ ਪਿੰਡ ਨੂੰ ਮਾਰੋ ਤਾੜੀਆਂ ਉਸਤਾਦ ਹਾਫੇ ਫਰਿਆਦ ਦੀਆਂ ਮਾਰੋ ਤਾੜੀਆਂ ਦੋਵੇਂ ਵੀ ਨੰਬਰ ਉਧਰ ਮਿਲ ਗਏ ਜੀ ਹੁਣ ਪੁਆਇੰਟ ਦਸੀਏ ਭਾਈ ਕਾਸ਼ੀ ਪੁਆਇੰਟ ਸ਼ੇਅਰ ਕਰਿਓ ਜਰਾ ਪੁਆਇੰਟ ਇਹ ਯਾਰ 13 ਬੰਦਿਆਂ ਕੋ ਨੰਬਰ ਲਿਖਾਈ ਦੇ ਹੋ ਸਕਦਾ ਇੱਕ ਨੂੰ ਭੁਲੇਖਾ ਲੱਗ ਜਾਏ ਇੱਕ ਲਿਖਣ ਵਾਲਾ 7 ਦੇਖਣ ਵਾਲੇ ਹਾਂਜੀ ਲਓ ਜੀ ਨੰਗਲ ਦੇ 14 ਪੁਆਇੰਟ ਕਾਲੋ ਬਾਈ ਦਾ ਪੁਆਇੰਟ 22 ਤਾੜੀ ਬਣਦੀ ਆ ਤੇ ਮਾਰਿਓ ਇੱਕ ਵਾਰੀ 22 14 ਲਓ ਜੀ ਮਲਕ ਨਸੀਬ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੀਆਂ ਦੀਨ ਸਾਹਿਬ ਬਹੁਤ ਬਹੁਤ ਸ਼ੁਕਰੀਆ ਰਾਣਾ ਫੈਜ਼ ਜੀ ਬਹੁਤ ਬਹੁਤ ਸ਼ੁਕਰੀਆ ਮੇਰੀ ਬਰਾਦਰੀ ਆਈ ਹੈ ਭਾਈ ਬਹੁਤ ਬਹੁਤ ਸ਼ੁਕਰੀਆ ਚਲੋ ਜੀ ਮੈਚ ਹੁਣ ਸ਼ੁਰੂ ਕਰਵਾ ਦਿਓ ਪਹਿਲੇ ਹਾਫ ਦੀ ਖੇਡ ਗਈ ਜੇ ਮੁੱਕ ਸ਼ੁਕਰੀਆ ਰਾਣਾ ਫੈਜ਼ ਸਾਹਿਬ ਮੀਆਂ ਅਦੀਲ ਸਾਹਿਬ ਮੀਆਂ ਸੁਫਿਆਨ ਸਾਹਿਬ ਚੌਧਰੀ ਜ਼ਬੈਰ ਸਾਹਿਬ ਚੌਧਰੀ ਆਮਰ ਰੰਧਾਵਾ ਸਾਹਿਬ ਸਾਡੇ ਖੇਡ ਮੈਦਾਨ ਦਾ ਸ਼ਿਕਾਰ ਬਣੇ ਆ ਲਓ ਕਬੱਡੀ ਹੋਣ ਜਾ ਰਹੀ ਆ ਸਟਾਰਟ ਬਾਦੂ ਬੰਦੇ ਥੋੜਾ ਪਿੱਛੇ ਹੋ ਜਾਓ ਸ਼ਹਿਜ਼ਾਦ ਬਾਂਗਾ ਬਿਲਕੁਲ ਕਹਿੰਦੇ ਹੰਡਿਆਂ ਦੇ ਵਿਚਕਾਰ ਖੜਾ ਇਸ ਸਮੇਂ ਰੱਬ ਸੱਚੇ ਨੂੰ ਕਰਕੇ ਯਾਦ ਅੱਛਾ ਯਾਰ ਜਦੋਂ ਨਾ ਆ ਰਿਵਿਊ ਲੈਣ ਲੱਗਿਆ ਤਕਲੀਫ ਹੁੰਦੀ ਆ ਜੋ ਬੰਦੇ ਉੱਤੇ ਜ਼ਿਆਦਾ ਹੁੰਦੇ ਆ ਪਲੀਜ਼ ਚੈਨਲ ਵਾਲੇ ਪਰੇਸ਼ਾਨ ਆ ਥੱਲੇ ਬਹਿ ਜਾ ਯਾਰ ਆ ਗਿਆ ਮੁੰਡਾ ਸ਼ਹਿਜ਼ਾਦ ਬਾਂਗਾ ਛੋਟੀ ਚੱਬੀ ਵਾਲਾ ਅੱਗੇ 4 ਜਾਫੀ ਇੱਕ ਕੰਨੀ ਤੇ ਆਸਮ ਰਾਜਾ ਸੀਸ ਕਾਲੂ ਆ ਦੇਖ ਮੁੰਡਾ ਕਹਿੰਦੇ ਧੰਨ ਕਰਾਈ ਜਾਂਦਾ ਨੰਬਰ ਸ਼ਹਿਜ਼ਾਦ ਦਾ ਨੰਬਰ ਹੋ ਗਿਆ ਸ਼ਹਿਜ਼ਾਦ 26 ਵਾਲੇ ਦਾ ਤੇ ਕਬੱਡੀ ਪਾਏਗਾ ਦੁੱਲਾ ਡੋਗਰ ਚੱਲ ਵੀ ਸਰਦਾਰਾ ਪਾ ਕਬੱਡੀ ਉਧਰ ਉਸਤਾਦ ਗਾਮੀ ਉਧਰ ਅਬਦੁਲ ਵਾਹਦ ਰੰਧਾਵਾ ਤਨਵੀਰ ਮੁਗਲ ਆ ਮਾਰਿਆ ਟਾਚੇ ਬੱਲੇ ਅਰਫਾਨ ਸ਼ੇਖ ਨੰਗਲ ਵਾਲਾ ਆ ਦੇਲਾ ਮੀਆਂ ਦੀਲ ਨੰਬਰ ਕਹਿੰਦੇ ਰੇਡਰ ਦਾ ਨੰਬਰ ਹੋ ਗਿਆ ਅਬਦੁੱਲਾ ਡੋਗਰ ਦੇ ਖਾਤੇ ਲੜਨਾ ਨਹੀਂ ਯਾਰ ਪਿਆਰ ਨਾਲ ਕੌਡੀ ਤੁਹਾਡੀ ਆਪਣੀ ਆ ਯਾਰ ਆ ਗਿਆ ਤੀਕ ਮਹਿਰ ਇਹ ਰਸ਼ੀਅਨ ਟੈਂਕ ਜਿੰਨੀ ਜਾਨ ਹੈ ਇਸ ਗੱਭਰੂ ਦੇ ਵਿੱਚ ਲਓ ਮੁੰਡੇ ਦੇ ਕਹਿੰਦੇ ਥੱਬੇ ਦੇ ਪੱਟ ਆ ਇਸ ਸਮੇਂ ਤੀਕ ਮਹਿਰ ਨੰਗਲ ਵਾਲਾ ਪਰ ਲਾਹੌਰੀਆ ਜੱਟ ਕਹਿੰਦਾ ਮੈਂ ਡੱਕਾਂਗਾ ਇੱਕ ਪਾਸੇ ਕਿਤੇ ਤੀਕ ਮਹਿਰ ਲਾਹੌਰੀਆ ਜੱਟ ਅਲੀ ਬਲੈਚ ਲੱਗਦੇ ਹੋਏ ਚੋਰ ਪਰ ਮਹਿਰ ਨੂੰ ਡੱਕਣਾ ਤੇ ਪੁਲਿਸ ਮੰਗਾ ਲਓ ਹੋ ਜੇ ਮਹਿਰ ਨੂੰ ਡੱਕਣਾ ਤੇ ਪੁਲਿਸ ਮੰਗਾ ਲਓ ਪੁਆਇੰਟ ਰੇਡਰ ਦਾ ਆ ਗਿਆ ਕਹਿੰਦੇ ਉਸਤਾਦ ਹਾਫੇ ਫਰਿਆਦ ਤਾਰੀ ਦਾ ਪੱਠਾ ਆ ਕਾਲੋ ਦੇ ਕਬੱਡੀ ਕਲੱਬ
ਵੱਲੋਂ ਆ ਗਿਆ ਉਮਰ ਗੁੱਜਰ ਉਧਰ ਰਾਣਾ ਰਬੀਜ ਭੋਲਾ ਰਾਜਪੂਤ ਚੌਰੀ ਮਨੀਰ ਗੁੱਜਰ ਚੌਰੀ ਯੂਸਫ ਨੰਬਰਦਾਰ ਨੰਗਲ ਵਾਲੇ ਬੈਠੇ ਨੰਬਰ ਉਮਰ ਗੁੱਜਰ ਦਾ ਮਾਰੋ ਤਾੜੀਓ ਪਿੰਡ ਵਾਲਿਓ ਕਾਲੋ ਦਈ ਵਾਲਿਓ ਤਾੜੀ ਮਾਰ ਦਿਓ ਇੱਕ ਵਾਰੀ ਨੰਬਰ ਕਹਿੰਦੇ ਉਮਰ ਗੁੱਜਰ ਦਾ ਨੰਬਰ ਉਮਰ ਗੁੱਜਰ ਦੇ ਖਾਤੇ ਉਮਰ ਗੁੱਜਰ ਉਂਗਲੀ ਖੜੀ ਕਰਦਾ ਹੋਇਆ ਇਧਰਲੇ ਪਾਸੇ ਆ ਗਿਆ ਫੇਰ ਬਾਗਾ ਲਗਾਤਾਰ ਮੁੰਡਾ ਤਗੜੀਆਂ ਕਬੱਡੀਆਂ ਪਾ ਰਿਹਾ ਅਸੀਸ ਕਾਲੋਂ ਜੇ ਜੱਫਾ ਲਾਵੇ ਦੁਨੀਆ ਨੱਚੂਗੀ ਆਓ ਟੱਕਰ ਆਸਮ ਰਾਜੇ ਦੇ ਨਾਲ ਪੁਆਇੰਟ ਜਾਫੀ ਦਾ ਆਸਮ ਰਾਜਾ ਪੁਆਇੰਟ ਦਾ ਕਰਦਾ ਹੋਇਆ ਵਾਧਾ ਰਾਣਾ ਫੈਜ਼ ਸਾਹਿਬ ਲੈਂਦੇ ਹੋ ਚੱਸ ਮੀਆਂ ਸਫਿਆਨ ਜੀ ਚੌਰੀ ਰਿਆਨ ਸਾਹਿਬ ਸਲੀਮ ਰਾਜਪੂਤ ਸਾਹਿਬ ਐਨ ਸਵਾਦ ਲੈਂਦੇ ਹੋਏ ਖੇਡ ਕਬੱਡੀ ਦਾ ਇਧਰਲੇ ਪਾਸੇ ਆ ਗਿਆ ਫਿਰ 84 ਵਾਲਾ ਰਾਣਾ ਜਨੇਦ ਆ ਗਿਆ ਹਾਜੀ ਮਲਕ ਨਜ਼ੀਰ ਜੀ ਕੌਡੀ ਦੇਖਣੀ ਆ ਅੱਜ ਕਹਿੰਦੇ ਮੀਆਂ ਦੀਲ ਕਿਸਾਨ ਸੀਲੰਗ ਵਾਲਿਆ ਕੌਡੀ ਵੇਖ ਕੱਢਿਆ ਬਾਹਰ ਤੇ ਨੰਬਰ ਜਨੇਦ ਦਾ ਚੌਰੀ ਜ਼ਬੈਰ ਚਾਚੇ ਮਨੀਰ ਦਾ ਬੱਬਰ ਸ਼ੇਰ ਰਾਣਾ ਫੈਜ਼ ਰਾਜਪੂਤ ਅੱਡਾ ਮੈਨੇਜਰ ਇਹ ਚੌਰੀ ਅਮਜਦ ਸਾਡੇ ਜੱਟ ਦੇ ਯਾਰ ਆਏ ਆ ਬਹੁਤ ਸ਼ੁਕਰੀਆ ਮੀਆਂ ਸਫਿਆਨ ਸਾਹਿਬ 359 ਵਾਲਾ ਚੌਰੀ ਆਮਰ ਰੰਧਾਵਾ ਚੌਰੀ ਰਾਣਾ ਅਸਦ ਦੇ ਨਾਲ ਜ਼ੈਨ ਖੋਖਰ ਜੀ ਸਾਰਿਆਂ ਨੂੰ ਚੌਰੀ ਅਮਜਦ ਜੱਟ ਵੱਲੋਂ ਬਹੁਤ ਬਹੁਤ ਸ਼ੁਕਰੀਆ ਲੋ ਪੁਆਇੰਟ ਕਹਿੰਦੇ ਸ਼ਕੀਲ ਟੋਕਾ ਜੋੜਦਾ ਹੋਇਆ ਲਓ ਅਗਲਾ ਮੈਚ ਆ ਜਿਹੜਾ ਉੱਚ ਵੀ ਕਹਿੰਦੇ ਪਟਾਕੇ ਹੀ ਪੈਣੇ ਆ ਮਾਨੇ ਰੋਚਾ ਰਾਮ ਵਾਲੇ ਨੇ ਵੀ ਕਹਿੰਦੇ ਐਨ ਚੋਟੀ ਦਾ ਕਲੱਬ ਜੋੜਿਆ ਤੇ ਮਲਕਾ ਨੇ ਵੀ ਕਹਿੰਦੇ ਸਿਰਾ ਹੀ ਲਾਇਆ ਹੋਇਆ ਅਗਲੀਆਂ ਟੀਮਾਂ ਗਰਾਉਂਡੇ ਆਜੋ ਫਖਰ ਰੰਧਾਵਾ ਤੇ ਜਾਬਰ ਢਾਗੇ ਉੱਤੇ ਬਹਿਣ ਵਾਲੀ ਗੱਲ ਕਰਦਾ ਹੋਇਆ ਨੰਗਲ ਵਾਲੇ ਕਹਿੰਦਾ ਜੇ ਉਹਨਾਂ ਦੀ ਬੰਦੂਕ ਹਿੱਕਾ ਪਾੜਦੀ ਆ ਮਿੱਠੀਏ ਸਾਡੀ ਕਿਹੜਾ ਮੱਛਰਾਂ ਨੂੰ ਮਾਰਦੀ ਆ ਮਿੱਠੀਏ ਕਾਸ਼ੀ ਸੰਧੂ ਟ੍ਰੇਨ ਗਾਈ ਸਖਤ ਕਰਾਉਂਦਾ ਆ ਫਖਰ ਰੰਧਾਵਾ ਤੇ ਲਾਲਾ ਜਾਬਰ ਨੰਬਰ ਫਖਰ ਰੰਧਾਵੇ ਦਾ ਨੰਬਰ ਫਖਰ ਰੰਧਾਵੇ ਦੇ ਖਾਤੇ ਧੰਤਾ ਨਹੀਂ ਕਰਾ ਛੱਡੀ ਆ ਲੋ ਕਹਿੰਦੇ ਗੁੱਜਰ ਨੰਗਲ ਵਾਲੇ ਪੱਪਾਂ ਭਾਰ ਹੋ ਗਏ ਆ ਉਸਤਾਦ ਚੌਰੀ ਅਮਜਦ ਜੱਟ ਨੇ ਦੱਸਿਆ ਅਗਲੀਆਂ ਟੀਮਾਂ ਵੀ ਬੜੀਆਂ ਤਗੜੀਆਂ ਅਗਲੀਆਂ ਦੋਵੇਂ ਟੀਮਾਂ ਇਕੱਠਾ ਕਰਕੇ ਆਜੋ ਜੀ ਲਾ ਵੀ ਜਾਇਓ ਨਾ ਪੰਜਾਬੀਓ ਆ ਮੈਚ ਵੀ ਤਗੜਾ ਆ ਗਿਆ ਫੇਰ ਸਜਾਦ ਬਾਂਗਾ ਅੱਗੇ ਤੀਕ ਪਾਵਾ ਅੱਗੇ ਕਹਿੰਦੇ ਆ ਮੁੰਡਾ ਵਿੱਚੋਂ ਨਿਕਲਿਆ ਬਾਬਲੀ ਜੱਟ ਓਏ ਆ ਅਲੀ ਜੱਟ ਦਾ ਭਰਾ ਕਿੱਥੋਂ ਫਾਟਕ ਪਾ ਲਿਆ ਓਏ ਆ ਬਾਲੇ ਕੱਢਣ ਵਾਲਾ ਜਾਫੀ ਕਿੱਥੋਂ ਪਾ ਲਿਆ ਓਏ ਆ ਮੁੰਡੇ ਨਵੇਂ ਆਣ ਕੇ ਧੰਨ ਕਰਾਤੀ ਨੰਬਰ ਕਹਿੰਦੇ ਬਾਵਲੀ ਜੱਟ ਦਾ ਮਾਰੋ ਤਾੜੀ ਨੰਬਰ ਬਾਵਲੀ ਜੱਟ ਦਾ ਜੀ ਓ ਜੱਟਾ ਮੈਂ ਕਹਿੰਦਾ ਅੱਜ ਕੌਡੀ ਵਾਲੀ ਧੰਤਾ ਨਹੀਂ ਕਰਾਤੀ ਆ ਉਧਰ ਚੌਰੀ ਮਨੀਰ ਗੁੱਜਰ ਵੱਲੋਂ ਮੇਰੇ ਵਾਸਤੇ ਨਾਮ ਆਇਆ ਇਹ ਸਾਡਾ ਭਰਾ ਵਾ ਬਹੁਤ ਪਿਆਰ ਕਰਦਾ ਮੇਰੇ ਵਾਸਤੇ ਮੁਹੱਬਤ ਆਈ ਆ ਚੌਰੀ ਯੂਸਫ ਗੁੱਜਰ ਜੀ ਬਹੁਤ ਸ਼ੁਕਰੀਆ ਔਰ ਹਾਜੀ ਮਲਕ ਨਜ਼ੀਰ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਮੀਆਂ ਦੀਲ ਕਿਸਾਨ ਸੀਲੰਗ ਵਾਲਿਆਂ ਦਾ ਬਹੁਤ ਬਹੁਤ ਥੈਂਕ ਯੂ ਜਿੰਦਾਬਾਦ ਜੀ ਕੌਡੀ ਫੇਰ ਪੈ ਗਈ ਆ ਲਓ ਕਬੱਡੀ ਪਾਏਗਾ ਕਹਿੰਦੇ ਅਬਦੁੱਲਾ ਡੋਗਰ ਅੱਡ ਸਕੋਟ ਵਾਲੇ ਡੋਗਰ ਦਾ ਪੋਲਿਆ ਹੋਇਆ ਧਾਵਾ ਬਰੇ ਜਾਫੀ ਚਾਰ ਨੇ ਅਰਫਾਨ ਸ਼ੇਖ ਸ਼ਾਮੂ ਜੱਟ ਕਿਹਦੇ ਨਾਲ ਹੋਗੀ ਟੱਕਰ ਅਤੀਕ ਪਾਵੇ ਵਰਗੇ ਪਰ ਮੁੰਡੇ ਕਹਿੰਦੇ ਉੱਥੇ ਚਲ ਗਏ ਜਿੱਥੇ ਕਿ ਲਾਈਟ ਬੰਦ ਆ ਔਰ ਰੈਫਰੀ ਦਾ ਵੀ ਇਮਤਿਹਾਨ ਆ ਔਰ ਟੱਕਰ ਅਰਫਾਨ ਸ਼ੇਖ ਦੇ ਨਾਲ ਡੋਗਰ ਤੇ ਸ਼ੇਖ ਨੰਗਲ ਵਾਲਾ ਪਰ ਪੁਆਇੰਟ ਡੋਗਰ ਦਾ ਪੁਆਇੰਟ ਅਬਦੁੱਲਾ ਡੋਗਰ ਦਾ ਕੀ ਮਸਲਾ ਹੈ ਉਧਰ ਰਾਣਾ ਫੈਜ਼ ਰਾਜਪੂਤ ਆਇਆ ਯਾਰਾਂ ਦਾ ਯਾਰ ਉਧਰ ਮੀਆਂ ਦੀਲ ਆਇਆ ਕਿਸਾਨ ਸੀਲਿੰਗ ਸੈਂਟਰ ਵਾਲੇ क्या मसला है टीवियां ते गल्लां लाइव जा रही पूरी दुनिया अतीक महर आ गया कहते नंगल वाला और राणा फैज जी देखना जरा मियां दील जी आ नंगल वाला बंदा चौधरी आसिफ गुज्जर साहब दे क्लब लो बोलदा है धावा और टक्कर अली जट दे नाल अली जट आ भावली जट दा वीरा चीचा वतनी वाला करदा है ट्राई पॉइंट कहते तीक महर दा ताड़ी मारो यार मार वास्ते भरपूर ताड़ी नंबर अतीक महर दा ते अगली कबड्डी पाउण वास्ते आ गया राणा जनेद यार अगलियां दोवें टीमां ना हुण आजो आखिरी कौडियां जा रही अगलियां दोवें टीमां आजो आ गया राणा जनेद ओदे काली तितरी कमादों निकली ते उड़दी नूं बाज पै गया नंबर जनेद दा नंबर कौन आ गया आओ
ਮੁੰਡਾ ਕਹਿੰਦੇ ਸ਼ਕੀਲ ਵਾਲਾ ਪਿੰਡ ਮੁੰਡੇ ਦਾ 339 ਕਜਲੇ ਆ ਨਵੇਂ ਲਾਹੌਰ ਦੇ ਲਾਗੇ ਮੁੰਡੇ ਦਾ ਪਿੰਡ ਹੈ ਅਮਰਾਨ 355 ਬਾਈ ਛੇਤੀ ਟੀਮ ਲੈ ਕੇ ਗਰਾਊਂਡ ਟੁੱਟੇ ਨਾ ਅੱਗੇ ਬੜੀ ਲੇਟ 1.5 ਘੰਟਾ ਲੋਕਾਂ ਨੇ ਇੰਤਜ਼ਾਰ ਕੀਤਾ ਤੇ 150,000 ਗਾਲ ਕੱਢਦੇ ਨੇ ਜੇ ਗਰਾਊਂਡ ਖਰਾਬ ਹੋ ਜੇ ਮੈਚ ਲੇਟ ਹੋ ਜੇ ਟੀਮ ਨਾ ਆਏ ਲੋਕੀ ਕੱਢਦੇ ਨੇ ਅਸੀਂ ਨਹੀਂ ਇਸ ਮਾਰਿਆ ਬਰਾਏ ਮਿਹਰਬਾਨੀ ਕਰਕੇ ਮੁਹੰਮਦ ਜਵੇਦ ਮਲਕ 356 ਵਾਲਾ ਆਪਣੀ ਟੀਮ ਲੈ ਕੇ ਤੇ ਇੰਟਰ ਹੋ ਜਾਓ ਜਲਦੀ ਜਲਦੀ ਇਹ ਨਾ ਕਰੋ ਇੱਕ ਆ ਗਈ ਤੇ ਦੂਸਰੀ ਨਿਕਲ ਜਾਏ ਬਰਾਏ ਮਿਹਰਬਾਨੀ ਕਰਕੇ ਟਾਈਮ ਨਾ ਆਓ ਉਹ ਕਹਿੰਦੇ ਨਫੀਸ ਗੁੱਜਰ ਮੀਆਂ ਮੁਕੱਦਸ ਬਲਾਲ ਢਿੱਲੋਂ ਵਰਗੇ ਕਹਿੰਦੇ ਕਬੱਡੀ ਖਿਡਾਰੀ ਆਏ ਹੋਇਆ ਉਤਲੀਆਂ ਟੀਮਾਂ ਦੇ ਵਿੱਚ ਅਬਦੁੱਲਾ ਡੋਗਰ ਆ ਗਿਆ ਈ ਚੱਲ ਵੀ ਅਬਦੁੱਲਾ ਡੋਗਰ ਪਾ ਕਬੱਡੀ ਕੇ ਪਿੰਡੇ ਵਿੱਚ ਕਬੱਡੀ ਹੈ ਤੇ ਪੈਰਾਂ ਵਿੱਚ ਫੁਰਤੀ ਮਾਂ ਨੂੰ ਦਿੱਤੀ ਹੈ ਦਲੇਰੀਆਂ ਦੀ ਗੁਰਤੀ ਅੱਗੇ ਫਖਰ ਰੰਧਾਵਾ ਅੱਗੇ ਸ਼ਾਮੂ ਜੱਟ ਨਿਕਲਿਆ ਬਾਹਰ ਓ ਲਾ ਮੇਰੀ ਤੋਬਾ ਓਏ ਆ ਸ਼ਾਮੂ ਆ ਓਏ ਆ ਸਿਰ ਫਿਰੇ ਰੇਡਰਾਂ ਦਾ ਲਾਦ ਸ਼ਾਮੂ ਜੱਟ ਆ ਸ਼ਾਮੂ ਜੱਟ ਨੰਬਰ ਸ਼ਾਮੂ ਜੱਟ ਦਾ ਕਹਿੰਦਾ ऐसे ही मैं तो रोकता हूं नंबर शामू दा अल्लाह अकबर दुनिया फैन शामू जट दी दुनिया फैन शामू जट दी सिराओ गब्बरूआ आए कहंदे और कबड्डी दा सुल्तान राही इस समय कहंदे शामू जट सिरा ला गया दुनिया नच उठी आ इधर फिर रेड अज कहंदे नंगल वाला महर भी सिराई लाई जाता इस समय तीक महर दा बोलिया है धावा कौन तीक महर नूं टक्केगा मुंडे दा 106 किलो भार है लो लगदे हो जोर इस समय कन्नी तो आ मुंडे ने कहंदे बिस्तरा पाया टक्कर बीता होया समा लगदे हो जोर जवाना दे राणा फैजी देखना ओ इस समय टक्कर सिरे दी आ पर बीता होया समा जट बावली जट दा भरा सिर फिरिया आ गया फिर राणा जनेद अगे फखर रंधावा शामू जट अगे इरफान शेख दोवें पैदो नहीं फड़ीदा तिन्ने पैदो चारे पैदो नंबर राणे जनेद दा जिंदाबाद चौधरी इकबाल साहब लईए तो साडे खेल मैदान दे विच पुजे बहुत ज्यादा शुक्रिया चौधरी इकबाल साहब लईए वाले सवाल लेंदे होए खेल कबड्डी दा कौन आ गया और जेनू कहंदे 125 मोटरसाइकिल दिता जाना चौधरी आसफ गुज्जर नंगल वाले चौधरी आतफ गुज्जर चौधरी मुस्तफा गुज्जर जी उन्हां दे पुत्रां वालों कहंदे ऐस गबरू नूं आ नवीद गुज्जर जवद्दी वाला उस्ताद मानी लंबरदार दा चेला अज इहनूं कहंदे मोटरसाइकिल सन्मान किया जाना 125 मोटरसाइकिल वड्डा मोटरसाइकिल ते नंबर भी नवीद गुज्जर ने मिलिया इस कौडी दा अगली कबड्डी डोगर दी आप अब्दुल्ला डोगर अज चौधरी अमजद जट होने अज चौधरी काशी जट राजी आ पुछ चौधरी नवीद जट नू आ फखर रंधावा ते अब्दुल्ला डोगर और काशी संधू लाइव जुड़िया बिशारत संधू लाइव जुड़िया ओए आप अब्दुल्ला डोगर ते फखर रंधावा धन धानी कराती अज फखर रंधावे ने नंबर फखर रंधावे दा नंबर उस्ताद काशी संधू दे पट्ठे दा बंब कट दिया लो पॉइंट गुज्जर कबड्डी क्लब दा पॉइंट नंगल दा ओ मेहरबानी भाई मेहरबानी कोई मसला नहीं लो कबड्डी शकील टोका और 6 फुट 4 इंच मुंडे दा कद है 109 किलो भार है शकील टोके दी पई रेड 347 कजले पिंड वाला नवे लाहौर दे लागे वसिया होया नगर पर डबल टच नंबर शकील टोके दा जी शकील आम इंसाना ना लत्तां ही लंबियां मुंडे दियां बंब कड्डी आउंदा आ गया मुंडा फेर कहंदे इंडिया कनेडा यूके दे विच फैन दुनिया उस्ताद हाफी फरियाद तारी दा पट्ठा आ दे विचों निकलिया शामू जट दे उमर गुजर 85 वाला इंजमाम गुजर 80 वाले दा कजन आ मुंडा इंजमाम
ਗੁੱਜਰ 80 ਵਾਲੇ ਦਾ ਕਜਨ ਨੰਬਰ ਉਮਰ ਗੁੱਜਰ ਦਾ ਨੰਬਰ ਉਮਰ ਗੁੱਜਰ 85 ਵਾਲੇ ਦਾ ਅਗਲੀ ਰੇਡ ਪਾਉਣ ਵਾਸਤੇ ਆ ਗਿਆ ਮੁੰਡਾ ਮੈਦਾਨ ਦੇ ਉਹ ਮੁੰਡਾ ਕਹਿੰਦੇ ਜਿਹਨੂੰ 1-5 ਦੇਣਾ ਆਓ ਕਿਸੇ ਗੱਲ ਨੂੰ ਦਿੱਤਾ ਜਾਣਾ ਨਵੀਦ ਗੁੱਜਰ ਜਵੱਦੀ ਵਾਲਾ ਉਹ ਬ੍ਰਾਂਡ ਧਾਨੇ ਗੁੱਜਰ ਦਾ ਵੀਰਾ ਚੌਧਰੀ ਇਬਰਾਹਿਮ ਗੁੱਜਰ ਦਾ ਪੁੱਤਰ ਆਈ ਨਵੀਦ ਗੁੱਜਰ ਉਸਤਾਦ ਮਾਨੀ ਲੰਬਰਦਾਰ ਦਾ ਚੇਲਾ ਪਰ ਕਾਲੋ ਨਾ ਟੱਕਰ ਉਠੋ ਜਵਾਨਾ ਤਾੜੀ ਮਾਰੋ ਗੁੱਜਰ ਦੀ ਆਹ ਨੰਗਲ ਵਾਸਤੇ ਪੁਆਇੰਟ ਦਾ ਕਰਦਾ ਹੋਇਆ ਵਾਧਾ ਨੰਬਰ ਨਵੀਦ ਗੁੱਜਰ ਦਾ ਨੰਬਰ ਕਹਿੰਦੇ ਆਸਫ ਗੁੱਜਰ ਦਾ ਨੰਬਰ ਆਤਫ ਗੁੱਜਰ ਦਾ ਆ ਗਿਆ ਰਾਣਾ ਜਨੇਦ ਵਿੱਚੋਂ ਨਿਕਲਿਆ ਆ ਦੇਹ ਜਿੱਦ ਕਰਦਾ ਏ ਨਾ ਨਹੀਂ ਸੁਣਦਾ ਸੋਹਣਾ ਹੈ ਨਾ ਤਾਂ ਨਹੀਂ ਸੁਣਦਾ ਨੰਬਰ ਰਾਣੇ ਜਨੇਦ ਦਾ ਆ ਗਿਆ ਫੇਰ ਇਹਨੇ ਪਿਛਲੇ ਸਾਲ ਕਹਿੰਦੇ ਊਠ ਕੰਧ 'ਚ ਮਾਰਿਆ ਕੰਧ ਵੀ ਡਿੱਗ ਪਈ ਊਠ ਵੀ ਮਰ ਗਿਆ ਐਡਾ ਜਵਾਨ ਆਇਆ ਈ ਇਹ ਆ ਸ਼ਕੀਲ ਵਾਲਾ ਜਿਹਨੂੰ ਟੋਕਾ ਕਹਿੰਦੀ ਹਾਂਜੀ ਦੁਨੀਆ ਪਿਆਰ ਨਾਲ ਮੁੰਡੇ ਨੂੰ ਟੋਕਾ ਕਹਿੰਦੇ ਆ ਸ਼ਕੀਲ ਟੋਕੇ ਦੀ ਰੇਡ ਪਰ ਆਸਮ ਰਾਜਾ 42 ਲੋਪੋਗੀ ਪਿੰਡ ਵਾਲਾ ਉਸਤਾਦ ਗੁਲਾਮਦਾਸ ਭੱਟ ਦਾ ਮਾਣ ਇਸ ਸਮੇਂ ਕਹਿੰਦੇ ਲੋਪੋਗੀ ਵਾਲਾ ਰਾਜਾ ਫੜਿਆ ਹੋਇਆ ਗੁੱਟ ਇਹ ਕਹਿੰਦੇ ਇੰਟਰਨੈਸ਼ਨਲ ਮੁੰਡਾ ਵਾ ਇਹਨੇ ਕਈ ਮੇਲਿਆਂ 'ਚ ਬੈਸਟ ਹੋਇਆ ਮਾਰੋ ਤਾੜੀਆਂ ਨੰਬਰ ਆਸਮ ਰਾਜੇ ਦਾ ਓ ਜੀ ਓ ਰਾਜਾ ਥਾਪੀਆਂ ਮਾਰਦਾ ਹੋਇਆ ਇਧਰਲੇ ਪਾਸੇ ਆ ਗਿਆ ਫਿਰ ਡੋਗਰ ਚੱਲ ਵੀ ਡੋਗਰਾ ਚੱਲ ਡਿਜਕੋਟ ਵਾਲਾ ਡੋਗਰ ਆ ਜ਼ੁਲਕਰਨੈਨ ਡੋਗਰ ਦਾ ਚੇਲਾ ਇਸ ਸਮੇਂ ਕਹਿੰਦੇ ਅਬਦੁੱਲਾ ਡੋਗਰ ਡਿਜਕੋਟ ਵਾਲਾ ਜਾਫੀ 4 ਨੇ ਜੇ ਟੱਕਰ ਸ਼ਾਮੂ ਨਾ ਹੋਗੀ ਫਿਰ ਪਟਾਕੇ ਭਾਰ ਕਹਿੰਦੇ ਅਰਫਾਨ ਸ਼ੇਖ ਟਰਾਈਆਂ ਪੁਆਇੰਟ ਡੋਗਰ ਦਾ ਅਗਲੀਆਂ ਟੀਮਾਂ ਆਓ ਜੀ ਮਿਹਰਬਾਨੀ ਅਗਲੀਆਂ ਟੀਮਾਂ ਮਿਹਰਬਾਨੀ ਆ ਗਿਆ ਫੇਰ ਨਵੀਦ ਗੁੱਜਰ 1-5 ਅੱਜ ਮਾਨ ਸਮਾਨ ਹੋਣਾ ਉਹ ਵਿੱਚੋਂ ਕਿਹੜਾ ਨਿਕਲਿਆ ਅੱਗ ਗੱਡੀ ਬੰਬ ਡਰਾਈਵਰ ਆ ਕਹਿੰਦੇ ਭਾਵਲੀ ਜੱਟ ਓਏ ਅਲੀ ਜੱਟ ਦੋਵੇਂ ਭਰਾ ਅੱਲਾਹ ਪਾਕ ਤੰਦਰੁਸਤੀ ਦੇਵੇ ਮੁੰਡੇ ਦੇ ਥੋੜੀ ਜੀ ਖਿੱਚ ਲੱਗੀ ਆ ਇੱਕ ਵਾਰੀ ਸਾਰਾ ਗਰਾਊਂਡ ਨਾਲ ਦਰੂਦ ਪਾਕ ਪੜ ਕੇ ਗਰਾਊਂਡ ਵੱਲ ਨੂੰ ਫੂਕ ਮਾਰੋ ਸਾਰੀ ਆਵਾਮ ਬਿਸਮਿਲ੍ਲਾਹ ਰਹਿਮਾਨ ਰਹੀਮ ਅੱਲਾਹ ਪਾਕ ਤੰਦਰੁਸਤੀ ਦੇਵੇ ਅੱਲਾਹ ਪਾਕ ਮਿਹਰ ਕਰੇ ਨਵੀਦ ਗੁੱਜਰ ਨੇ ਹਲਕੀ ਸੱਟ ਮਹਿਸੂਸ ਕੀਤੀ ਆ ਬੱਚੇ ਪਿੱਛੇ ਹੋ ਜਾਓ ਦਰੂਦ ਪਾਕ ਪੜੋ ਯਾਰ ਸਾਰੇ ਭਰਾ ਅਗਲੀਆਂ ਟੀਮਾਂ ਆਓ ਜੀ ਗਰਾਊਂਡੇ ਅਗਲੀਆਂ ਟੀਮਾਂ ਨਵੀਦ ਗੁੱਜਰ ਜਵੱਦੀ ਵਾਲਾ ਹਲਕੀ ਸੱਟ ਮਹਿਸੂਸ ਕੀਤੀ ਅੱਲਾਹ ਪਾਕ ਮਿਹਰ ਕਰੇ ਇਸ ਗੱਭਰੂ ਆ ਤੇ ਛੋਟੇ ਬੱਚੇ ਬਾਹਰ ਚਲ ਜਾਓ ਤੁਸੀਂ ਦਿਲ ਦੇ ਡਾਕਟਰ ਆ ਕਿੱਧਰ ਮੂੰਹ ਚੁੱਕੇ ਆ ਬਾਹਰ ਕੱਢੋ ਯਾਰ ਇਹਨਾਂ ਨੂੰ ਬਾਹਰ ਕੱਢੋ ਇਹ ਬਾਬਾ ਪੀਰ ਸੈयद ਜੁੱਲੀ ਵਾਲੀ ਸਰਕਾਰ ਦਾ ਮੇਲਾ ਅੱਜ 11 ਜੂਨ 2026 ਠੀਕ ਆ ਸੱਤੇ ਹੀ ਖੈਰਾ ਮੁੰਡਾ ਟੁਰ ਪਿਆ ਇਹ ਨਵੀਦ ਗੁੱਜਰ ਆ ਇਹਨੂੰ ਅੱਜ ਆਸਮ ਗੁੱਜਰ ਵੱਲੋਂ ਆਤਫ ਗੁੱਜਰ ਹੋਣਾ ਵੱਲੋਂ 1-5 ਝੋਟਾ ਦਿੱਤਾ ਜਾਣਾ ਅੱਲਾਹ ਪਾਕ ਇਹਨੂੰ ਤੰਦਰੁਸਤੀ ਦੇਵੇ ਅੱਛਾ ਬਾਵਲੀ ਜੱਟ ਅਲੀ ਜੱਟ ਜਾਂ ਜਿਹੜਾ ਵੀ ਜਾਫੀ ਹੋਵੇ ਨਾ ਪਰੇਸ਼ਾਨ ਬਹੁਤ ਹੋਇਆ ਮੈਂ ਦੇਖਿਆ ਅੱਲਾਹ ਪਾਕ ਇਹਨਾਂ ਨੂੰ ਤੰਦਰੁਸਤੀ ਦੇਵੇ ਆਪਣੇ ਭਰਾਵਾਂ ਵਰਗੇ ਪਿਆਰ ਆ ਇਹਨਾਂ ਦੇ ਰੇਡਰ ਹੋਵੇ ਜਾਂ ਜਾਫੀ ਹੈ ਤੇ ਪਾਕਿਸਤਾਨ ਕੌਣ ਮੁੰਡਾ ਕਹਿੰਦੇ ਫੇਰ ਇਸ ਸਮੇਂ ਵਾਧਾ ਹੋਇਆ ਸਾਬਾ ਕੰਬੋ ਆਰਮੀ ਵਾਲਾ ਰਾਣਾ ਫੈਜ਼ ਸਾਹਿਬ ਨਜ਼ਾਰਾ ਲੈਂਦੇ ਹੋਏ ਚੌਰੀ ਮਨੀਰ ਗੁੱਜਰ ਮੀਆਂ ਸਫਿਆਨ ਮੀਆਂ ਦੀਲ ਜੀ ਆਹ ਦੇਖਣਾ ਮੁੰਡਾ ਸਾਬਾ ਕੰਬੋ ਇਸ ਸਮੇਂ ਟਰਾਈਆਂ ਪਰ ਸਾਕਬ ਗੁੱਜਰ ਨੰਗਲ ਵਾਲਾ ਆਏ ਹੈ ਕਰਦਾ ਹੋਇਆ ਟਰਾਈਆਂ ਪਰ ਡਬਲ ਟੱਚ ਦਾ ਇਸ਼ਾਰਾ ਨੰਬਰ ਸਾਬਰ ਕੰਬੋ ਅੱਡੇ 45 ਵਾਲੇ ਲਾਲੇ ਜਾਬਰ ਦੇ ਕਜ਼ਨ ਦਾ ਨੰਬਰ ਕਹਿੰਦੇ ਅਲੀ ਜ਼ਫਰ ਦੇ ਕਜ਼ਨ ਦੇ ਖਾਤੇ ਸਾਬਰ ਕੰਬੋ ਦਾ ਅਗਲੀ ਰੇਡ ਪਾਉਣ ਵਾਸਤੇ ਕੌਣ ਆ ਗਿਆ ਸ਼ਕੀਲ ਵਾਲਾ ਫੇਰ ਆ ਗਿਆ ਚੱਲ ਵਾਲਿਆ ਚੱਲ ਆਜੋ ਬਾਈ ਆਖਰੀ ਕਬੱਡੀਆਂ ਅਗਲੀਆਂ ਦੋਨੇ ਟੀਮਾਂ ਆਜੋ 355 ਰੋਚਾ ਰਾਮ ਬਾ ਮੁਕਾਬਲਾ ਮਲਿਕ ਕਬੱਡੀ ਕਲੱਬ ਅਲੀ ਲਾਹੌਰੀਏ ਨਾਲ ਟੱਕਰ ਸ਼ਕੀਲ ਵਾਲਾ ਇੱਕੋ ਜਿਹੇ ਕੱਦ ਕਾਠ ਉਹ ਜੱਟਾਂ ਦੇ ਪੁੱਤ ਅੱਜ ਕਾਲੋ ਦੀ ਧਰਤੀ ਤੇ ਭਿੜ ਪਏ ਪੁਆਇੰਟ ਨੰਬਰ ਅਲੀ ਲਾਹੌਰੀਏ ਦੇ ਫੈਨ ਤਾੜੀਆਂ ਮਾਰੋ ਨੰਬਰ ਅਲੀ ਲਾਹੌਰੀਏ ਦਾ ਲਾ ਸੀਸ ਕਾਲੋ ਤੇ ਰਾਜੀਆਂ ਪਿੰਡ ਵਾਲਿਓ ਸਾਰੇ ਪਾਕਿਸਤਾਨ ਦੀ ਮਲਾਈ ਇਕੱਠੀ ਕਰ ਛੱਡੀ ਤੁਹਾਡੇ ਪਿੰਡਾਂ 'ਚ ਆ ਗਿਆ ਰਾਣਾ ਜਨੇਦ ਅੱਗੋਂ ਲੱਗਾ ਇਰਫਾਨ ਉਧਰ ਹਾਜੀ ਮਲਕ ਨਜ਼ੀਰ ਉਧਰ ਕਹਿੰਦੇ ਮੀਆਂ ਦੀਲ ਉਹਦੇ ਕਿਸਾਨ ਸੀਲਿੰਗ ਸੈਂਟਰ ਵਾਲੇ ਲੈਂਦੇ ਸਵਾਦ ਇਧਰ ਰਾਣਾ ਜਨੇਦ ਹਾਫੀ ਫਰਿਆਦ ਤਾਰੀ ਦਾ ਪੱਠਾ ਨੰਬਰ ਰਾਣੇ ਜਨੇਦ ਦਾ ਉਧਰ ਚੌਰੀ ਜ਼ਬੈਰ ਚਾਚੇ ਮਨੀਰ ਦਾ ਸਾਹਿਬਜ਼ਾਦਾ ਰਾਣਾ ਫੈਜ਼ ਜੀ ਬਹੁਤ ਸ਼ੁਕਰੀਆ ਚੌਰੀ ਮੀਆਂ ਸਫਿਆਨ ਨਾਠ ਨੰਗਲ ਵਾਲਾ ਚੌਰੀ ਅਮਰ ਰੰਦਾਵਾ ਚੌਰੀ ਅਸਦ
ਸੰਗਤ ਰਾਜਪੂਤ ਚੌਰੀ ਜੈਨ ਖੋਖਰ ਜੀ ਬਹੁਤ ਸ਼ੁਕਰੀਆ। ਲਓ ਜੀ ਪੁਆਇੰਟ ਸੁਣਿਓ। ਪੁਆਇੰਟਾਂ ਦਾ ਤੇ ਐਵੇਂ ਫਰਕ ਹੈ ਜਿਵੇਂ ਸ਼ਹੀਦਾਂ ਦਾ ਤੇ ਮੁਸੱਲੀਆਂ ਦਾ ਹੁੰਦਾ। ਲਓ ਜੀ 24 ਪੁਆਇੰਟ 359 ਨੰਗਲ ਦੇ ਤੇ ਕਾਲੋ ਦਈ ਦੇ ਪੁਆਇੰਟ 40 ਤਾੜੀਆਂ ਮਾਰ ਦਿਓ ਇੱਕ ਵਾਰੀ ਪਿੰਡ ਵਾਲਿਓ। 24-40 ਇਟਸ ਓਕੇ। ਲੈ ਰਾਜੀਆਂ ਪਿੰਡ ਵਾਲਿਓ। ਲੈ ਪ੍ਰਿੰਸ ਆਫ ਕਬੱਡੀ ਆਈ ਲਵ ਯੂ ਯਾਰ। ਸਵਾਦ ਬਣ ਛੱਡਿਆ ਤੇਰੇ ਆਉਣ ਦੇ ਖੜਾਕ ਵਿਕਾਸ ਜੀ ਬਹੁਤ ਬਹੁਤ ਥੈਂਕ ਯੂ ਬਹੁਤ ਸ਼ੁਕਰੀਆ ਆਈ ਲਵ ਯੂ। ਲਓ ਜ਼ਿੰਦਾਬਾਦ ਟੀਮ ਹੋ ਗਈ ਆ ਫਿਰ 357 ਕਾਲੋ ਦਈ ਔਰ ਅਗਲੀਆਂ ਟੀਮਾਂ ਆਜੋ ਬਾਈ ਗਰਾਉਂਡੇ ਬੱਚਾ ਕੋਈ ਨਾ ਗਰਾਉਂਡੇ ਆਵੇ ਅਗਲੀਆਂ ਟੀਮਾਂ ਗਰਾਉਂਡੇ ਆਜੋ ਮਿਹਰਬਾਨੀ। ਔਰ ਬਹੁਤ ਸ਼ੁਕਰੀਆ ਜਨਾਬ ਚੌਧਰੀ ਅਦੀਲ ਮੱਲੀ ਸਾਹਿਬ 360 ਬੂਬਕਾਂ ਦੀ ਧਰਤੀ ਜਨਾਬ ਮੀਆਂ ਮਾਨ ਸਾਹਿਬ 359 ਨੰਗਲ ਵਾਲੇ ਪਾਕਿਸਤਾਨ 에ਅਰ ਫੋਰਸ ਉਹਨਾਂ ਦੇ ਯਾਰ ਸਾਡੇ ਖੇਡ ਮੈਦਾਨ ਦਾ ਸ਼ਿਕਾਰ ਬਣੇ ਆ ਜਨਾਬ ਚੌਧਰੀ ਅਦੀਲ ਮੱਲੀ ਸਾਹਿਬ ਬਹੁਤ ਸ਼ੁਕਰੀਆ। ਔਰ ਮੀਆਂ ਅਦੀਲ ਸਾਹਿਬ ਚੌਧਰੀ ਜ਼ੁਬੈਰ ਸਾਹਿਬ ਮੀਆਂ ਸਫਿਆਨ ਸਾਹਿਬ ਜਨਾਬ ਚੌਧਰੀ ਆਮਰ ਰੰਧਾਵਾ ਸਾਹਿਬ ਲੈਂਦੇ ਹੋਏ ਸਵਾਦ ਖੇਡ ਕਬੱਡੀ ਦਾ ਸ਼ੁਕਰੀਆ ਜਨਾਬ ਰਾਣਾ ਫੈਜ਼ ਸਾਹਿਬ। ਇਧਰਲੇ ਪਾਸੇ ਮੁਬਾਰਕਬਾਦ ਪੇਸ਼ ਕਰਦੇ ਆ ਉਸਤਾਦ ਹਾਫਿਜ਼ ਫਰਿਆਦ ਤਾਰੀ ਸਾਹਿਬ ਅਸੀਸ ਕਾਲੋਂ ਉਹਨਾਂ ਦਾ ਕਲੱਬ ਹੋਇਆ ਵਿਨ 357 ਕਾਲੋ ਦੀ। ਸ਼ਬਾਜ ਗੁੱਜਰ ਭਰਾ ਜਿੱਥੇ ਵੀ ਆ ਸਟੇਜ ਤੇ ਰਾਬਤਾ ਕਰੇ ਭਰਾ ਉਮਰ ਗੁੱਜਰ ਦੇ ਨਾਲ। ਸ਼ਬਾਜ ਗੁੱਜਰ ਸਾਡੀ ਟੀਮ ਜਿੱਤੀ ਕੈਮਰਾ ਇਹਨੂੰ ਕਰੀ ਓਏ ਚਿਸ਼ਤੀ ਆਪਣੀ ਸਾਰੀ ਸੰਗਤ ਵਾਸਤੇ ਉਮਰ ਗੁੱਜਰ ਜੀ ਅੱਜ ਤੇਰੇ ਫੈਨ ਫਾਲੋਅਰ ਸਾਰੇ ਨਾਲ ਆ ਕਾਲੋ ਦਈ ਵਾਸਤੇ ਸਪੈਸ਼ਲ ਕਿ ਦੁੱਖਾਂ ਦਰਦਾਂ ਦਾ ਤੋੜ ਹੀ ਕੋਈ ਨਹੀਂ। ਪਰ ਟੀਮਾਂ ਦਾ ਅੱਗੇ ਵੀ ਐਲਾਨ ਕੀਤਾ ਸੀ ਹਰ ਬੰਦਾ ਇਹ ਸਮਝਦਾ ਵੀ ਅਸੀਂ ਆ ਗਿਆ ਖੇਡਣ। ਕਿੰਨੇ ਤਰਲੇ ਲੈ ਲੈਣੇ ਤੁਹਾਡੇ ਵੀ ਆ ਜਾਓ ਮੈਚ ਤੇ ਆ ਜਾਓ ਮੈਚ ਤੇ ਇਸ ਤਰ੍ਹਾਂ ਨਾ ਆ ਜਾਓ ਜਿਵੇਂ ਕਾਲਦੀ ਤੇ ਨੰਗਲ ਵਾਲੇ ਆ ਗਏ ਨੇ 11 ਬੰਦੇ ਆ ਖਿਡਾਣੇ ਜੇ ਬਾਹਰ ਹਨ ਜੇ ਹੁਣ ਬੈਠ ਦੇਣਾ ਕੋਈ ਵੀ ਵਿੱਚ ਵੜ ਕੇ ਇੱਕ 2 ਕੋਚ ਤੇ 11 ਬੰਦੇ ਦੋ ਟੀਮਾਂ ਸੋਚ ਕੇ ਆਇਓ ਅਗਲੀਆਂ ਇਹ ਟੀਮਾਂ ਦਾ ਜਿਹੜਾ ਵੀ ਫਾਈਨਲ ਹੋਵੇ ਇਸ ਤਰ੍ਹਾਂ ਹੀ ਹੋਏਗਾ। ਸਾਰਾ ਪਿੰਡ ਵਿੱਚ ਕੱਪੜੇ ਲਾ ਕੇ ਆ ਜਾਂਦਾ ਕੋਈ ਬੰਦਾ ਛੱਡਦੇ ਨੇ ਕੋਈ ਇੱਧਰ ਨਾ ਸਾਫਿਰਦਾ ਕੋਈ ਇੱਧਰ ਨਾ ਸਾਫਿਰਦਾ। ਬਰਾਏ ਮਿਹਰਬਾਨੀ ਕਰਕੇ ਕਾਲਦੀ ਵਾਲੇ ਖਸੂਸਨ ਤੁਸੀਂ ਸਾਰਿਆਂ ਬਾਹਰ ਰਹਿਣਾ। ਤੁਸੀਂ ਕਮੇਟੀ ਬਣ ਕੇ ਪੱਗਾਂ ਬਣ ਕੇ ਕੱਛੇ ਪਾ ਕੇ ਤੁਰੇ ਫਿਰ ਆਪ ਹੀ ਟੂਰਨਾਮੈਂਟ ਖਰਾਬ ਕਰੀ ਜਾਂਦੇ ਆ। ਬਰਾਏ ਮਿਹਰਬਾਨੀ ਕਰਕੇ ਬਾਹਰ ਹੋਣਾ ਜਾਂ ਵਿੱਚ ਗਰਾਊਂਡ 'ਚ ਨਹੀਂ ਹੋਣਾ ਗਰਾਊਂਡ 'ਚੋਂ ਬਾਹਰ। ਹਾਂਜੀ ਬਈ ਇਹ ਪਾਕਿਸਤਾਨ ਆਰਮੀ ਦਾ ਐਕਸ ਕੋਚ ਸਾਡੇ ਵੀਰ ਚੌਰੀ ਅਮਜਦ ਸਾਹਿਬ ਦੱਸ ਰਹੇ ਸੀ ਉਸਤਾਦ ਅਮਜਦ ਜੱਟ ਕਹਿੰਦਾ ਆਪਣੇ ਪਿੰਡ ਵਾਲਿਆਂ ਨੇ ਬਾਹਰ ਰਹਿਣਾ। ਔਰ ਹਾਜੀ ਮਲਕ ਨਜ਼ੀਰ ਸਾਹਿਬ ਅੱਜ ਦੇ ਮੇਲੇ ਦੇ ਲਾੜੇ ਮੀਆਂ ਦੀਲ ਕਿਸਾਨ ਸੀਲਿੰਗ ਸੈਂਟਰ ਵਾਲੇ ਮੀਆਂ ਜ਼ਬੈਰ ਔਰ ਚੌਰੀ ਜ਼ਬੈਰ ਦੇ ਨਾਲ ਚਾਚਾ ਮਨੀਰ ਜੀ ਬਹੁਤ ਸ਼ੁਕਰੀਆ। ਔਰ ਰਾਣਾ ਫੈਜ਼ ਸਾਹਿਬ ਮੈਂ ਆਪਣੇ ਯਾਰਾਂ ਨੂੰ ਮਿਲਿਆ ਮੈਂ ਜ਼ਰਾ ਤੂੰ ਮਾਣ ਸਮਾਨ ਕਰਦੇ ਮੋਟਰਸਾਈਕਲ ਦਾ। ਜ਼ਿੰਦਾਬਾਦ ਜਨਾਬ ਚੌਧਰੀ ਅਬੈਦੁੱਲਾ ਜੱਟ ਸਾਹਿਬ ਹਾਲ ਮਕੀਮ ਇਟਲੀ ਰਈਸ ਆਜ਼ਮ 78 ਜੀਬੇ ਜਵੱਦੀ ਉਹਨਾਂ ਵੱਲੋਂ ਨਵੀਦ ਗੁੱਜਰ ਦਾ 40,000 ਰੁਪਏ ਦੇ ਨਾਲ ਮਾਣ ਸਨਮਾਨ ਕੀਤਾ ਗਿਆ। ਇੱਕ ਵਾਰੀ ਭਰਪੂਰ ਤਾੜੀ ਮਾਰ ਦਿਓ ਚੌਧਰੀ ਅਬੈਦੁੱਲਾ ਜੱਟ ਵਾਸਤੇ। ਚੌਧਰੀ ਅਬੈਦੁੱਲਾ ਜੱਟ ਸਾਹਿਬ ਹਾਲ ਮਕੀਮ ਇਟਲੀ ਰਈਸ ਆਜ਼ਮ 78 ਜੀਬੇ ਜਵੱਦੀ ਆਪਣੇ ਇਸ ਬੱਬਰ ਸ਼ੇਰ ਵਾਸਤੇ ਉਸਤਾਦ ਮਾਨੀ ਲੰਬੜਦਾਰ ਜੀ ਉਹਨਾਂ ਦਾ ਇਹ ਬੱਬਰ ਸ਼ੇਰ ਸ਼ਾਗਿਰਦ ਇਹਦੇ ਵਾਸਤੇ 40,000 ਰੁਪਏ ਦੇ ਨਾਲ ਮਾਣ ਸਨਮਾਨ। ਔਰ ਜਨਾਬ ਚੌਧਰੀ ਆਸਫ ਗੁੱਜਰ ਸਾਹਿਬ ਉਹਨਾਂ ਵੱਲੋਂ ਮੋਟਰਸਾਈਕਲ ਦਾ ਮਾਣ ਸਨਮਾਨ ਕੀਤਾ ਜਾਣਾ ਇਸ ਬੱਬਰ ਸ਼ੇਰ ਦਾ। ਮੋਟਰਸਾਈਕਲ ਲਿਆਓ ਜੀ ਇੱਧਰ ਲਿਆਓ ਜੀ ਝੋਟਾ 125 ਮੋਟਰਸਾਈਕਲ ਚੌਧਰੀ ਆਸਫ ਗੁੱਜਰ ਚੌਰੀ ਆਤਫ ਗੁੱਜਰ ਇਹਨਾਂ ਨੇ ਨਾ ਜਿਹੜੇ ਵੀ ਮੁੰਡੇ ਚੰਗਾ ਖੇਡੇ ਆ ਉਹਨਾਂ ਨੂੰ ਹਮੇਸ਼ਾ ਹੀ ਮਾਣ ਸਨਮਾਨ ਕੀਤੇ ਆ। ਅੱਜ ਫੇਰ ਲਿਆਓ ਜੀ ਝੋਟਾ ਆ ਛੋਟੇ ਬੱਚੇ ਪਿੱਛੇ ਹੋ ਜਾਓ ਯਾਰ ਬਹੁਤ ਸ਼ੁਕਰੀਆ ਫਿਜ਼ਾਨ ਯਾਸਰ ਇੱਧਰ ਆ ਯਾਰ ਆਓ ਜੀ ਇੱਥੇ ਮੋਟਰਸਾਈਕਲ ਲੈ ਕੇ ਮਾਸਟਰ ਮੁਜ਼ੰਮਲ ਸਾਹਿਬ ਔਰ ਬਾਈ ਖਾਨੀ ਜੱਟ ਜਿੱਥੇ ਵੀ ਸਟੇਜ ਤੇ ਆਓ। ਮਾਸਟਰ ਮੁਜ਼ੰਮਲ ਸਾਹਿਬ ਔਰ ਬਾਈ ਖਾਨੀ ਜੱਟ ਜਵੱਦੀ ਵਾਲਾ ਆਏ ਜੀ ਇੱਧਰ ਸਾਡੇ ਲਾਗੇ ਬੱਚੇ ਪਿੱਛੇ ਹੋ ਜਾਓ ਯਾਰ ਤੁਹਾਨੂੰ ਵੀ ਝੂਟਾ ਦੇਵਾਂਗੇ। ਓਏ ਇੱਕ ਮਿੰਟ ਇੱਕ ਨਿਆਣਿਆਂ ਦੇ ਖਿੱਚ ਕੇ ਬਾਹਰ ਕੱਢੋ ਯਾਰ। ਉਸਤਾਦ ਵਿਕਾਸ ਭੱਟ ਜੀ ਇੱਧਰ ਆਇਓ ਸਟੇਜ ਤੇ ਤੁਹਾਡੇ ਬੱਬਰ ਸ਼ੇਰ ਦਾ ਮਾਣ ਸਨਮਾਨ ਹੋਣ ਲੱਗਾ। ਵਿਕਾਸ ਭੱਟ ਜੀ ਆਇਓ ਮਾਸਟਰ ਮੁਜ਼ੰਮਲ ਜੀ ਭਾਈ ਖਾਨੀ ਜੱਟ ਇੱਧਰ ਆਈ ਯਾਰਾ ਮੇਰੇ ਲਾਗੇ
ਸਾਨੀ ਜੱਟ ਜੀ ਇੱਧਰ ਆਓ। ਆ ਕਹਿੰਦੇ ਝੋਟਾ 125 ਮੋਟਰਸਾਈਕਲ ਚੌਧਰੀ ਆਸਿਫ ਗੁੱਜਰ ਸਾਹਿਬ ਨੰਗਲ ਵਾਲੇ ਉਹਨਾਂ ਵੱਲੋਂ ਮਾਣ ਸਨਮਾਨ ਕੀਤਾ ਜਾ ਰਿਹਾ। ਇਸ ਵੇਲੇ ਨਵੀਦ ਗੁੱਜਰ ਦਾ ਉਸਤਾਦ ਵਿਕਾਸ ਭੱਟ ਜੀ ਇੱਧਰ ਆਓ। ਲਓ ਜੀ ਆ ਮੁੰਡਾ ਕਹਿੰਦੇ ਨਵੀਦ ਗੁੱਜਰ ਚੜ੍ਹਦੀ ਕਲਾ ਦਾ ਸਟਾਰ ਆ। ਇਹ ਨੰਗਲ ਵਾਲਾ ਬੱਬਰ ਸ਼ੇਰ ਇਹਨੂੰ ਇਹ ਝੋਟਾ 125 ਦਿੱਤਾ ਜਾਣ ਲੱਗਾ। ਮਾਰੋ ਜੀ ਕਿੱਕ। ਚੌਰੀ ਆਸਫ ਗੁੱਜਰ, ਚੌਰੀ ਆਸਫ ਗੁੱਜਰ ਜੀ, ਇਹ ਨਵੀਦ ਗੁੱਜਰ ਬਹਿ ਤੇ ਬਹਿ ਪਿੱਛੇ ਭਾਲ ਉਸਤਾਦ ਆਸਫ ਨੂੰ ਚਾਰ ਕਿਸੇ ਦੇ ਉੱਤੇ ਮਾਰੋ ਤਾੜੀਆਂ। ਤਾੜੀ ਮਾਰੋ ਯਾਰ। ਚੌਰੀ ਆਸਫ ਗੁੱਜਰ ਨੰਗਲ ਵਾਲਾ ਉਹਦੇ ਵੱਲੋਂ ਨਵੀਦ ਗੁੱਜਰ ਦਾ ਮੋਟਰਸਾਈਕਲ ਦੇ ਨਾਲ ਮਾਣ ਸਨਮਾਨ। ਚੌਧਰੀ ਆਤਫ ਗੁੱਜਰ, ਚੌਧਰੀ ਆਸਿਫ ਗੁੱਜਰ, ਨਵੀਦ ਗੁੱਜਰ, ਚੌਧਰੀ ਇਬਰਾਹਿਮ ਗੁੱਜਰ ਦੇ ਪੁੱਤਰ ਦਾ 125 ਮੋਟਰਸਾਈਕਲ। ਤਾੜੀ ਮਾਰੋ ਭਰਪੂਰ ਤਾੜੀ। ਔਰ ਨੰਗਲ ਵਾਲੇ ਗੁੱਜਰਾਂ ਨੇ ਕਹਿੰਦੇ ਮਾਣ ਸਨਮਾਨ ਕੀਤਾ। ਅੱਜ ਨਵੀਦ ਗੁੱਜਰ ਚਵੱਦੀ ਵਾਲੇ ਦਾ ਅੱਜ ਮਾਣ ਸਨਮਾਨ ਕੀਤਾ ਜਾ ਰਿਹਾ। ਬਹੁਤ ਸ਼ੁਕਰੀਆ ਜੀ ਮੋਟਰਸਾਈਕਲ ਦਾ ਮਾਣ ਸਨਮਾਨ ਕਰਨ ਤੇ। ਔਰ ਚੌਧਰੀ ਇਹ ਹਾਜੀ ਮਲਕ ਨਜ਼ੀਫ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਲਕ ਨਜ਼ੀਫ ਇਹਨਾਂ ਨੇ ਹਮੇਸ਼ਾ ਹੀ ਪਿਆਰ ਕੀਤਾ, ਮੇਰੇ ਵਾਸਤੇ ਫੇਰ ਪਿਆਰ ਭੇਜਿਆ, ਮੁਹੱਬਤ ਭੇਜੀ ਆ। ਔਰ ਇਹਨਾਂ ਦੇ ਨਾਲ ਜਿਹੜੇ ਸਾਡੇ ਪਹਿਲੇ ਪ੍ਰਾਹੁਣੇ ਬੈਠੇ ਨਾ, ਚੌਰੀ ਬਾਬਾ ਮੁਹੰਮਦ ਯੂਸਫ ਗੁੱਜਰ ਸਾਹਿਬ, ਚੌਰੀ ਮਨੀਰ ਗੁੱਜਰ ਸਾਹਿਬ, ਰਾਣਾ ਫੈਜ਼ ਜੀ, ਬਹੁਤ ਸ਼ੁਕਰੀਆ। ਆ ਨਵੀਦ ਗੁੱਜਰ 125 ਤੇ ਨਾਲ ਕਹਿੰਦੇ ਆਸਫ ਗੁੱਜਰ। ਮਾਰ ਦਿਓ ਤਾੜੀਆਂ ਮੁੰਡੇ ਵਾਸਤੇ ਠੋਕ ਕੇ। ਕਰੋ ਗਰਾਊਂਡ ਖਾਲੀ ਜੀ। ਮੈਂ ਜਰਾ ਚਾਚੇ ਬਾਬੇ ਯੂਸਫ ਨੂੰ ਮਿਲਾਵਾਂ, ਚੌਰੀ ਮਨੀਰ ਗੁੱਜਰ ਨੂੰ, ਰਾਣਾ ਫੈਜ਼ ਸਾਹਿਬ ਔਰ ਹਾਜੀ ਮਲਕ ਨਜ਼ੀਬ ਸਾਹਿਬ ਔਰ ਮੀਆਂ ਦੀਲ ਕਿਸਾਨ ਸੀਲੰਗ ਵਾਲੇ, ਚੌਰੀ ਮੀਆਂ ਜ਼ਬੈਰ ਜੀ ਤੁਹਾਡਾ ਸ਼ੁਕਰੀਆ। ਚਾਚੇ ਮਨੀਰ ਦਾ ਸਾਹਿਬਜ਼ਾਦਾ ਰਾਣਾ ਫੈਜ਼ ਜੀ ਬਹੁਤ ਸ਼ੁਕਰੀਆ। ਆਡਾ ਮੈਂ ਤੇ ਪਿਆਰ ਪ੍ਰੀਤਾਂ ਮੁਹੱਬਤਾਂ ਆਈਆਂ, ਮਾਣ ਆਇਆ ਬਾਈ। ਆਇਓ ਜੀ ਇੱਧਰ ਨੂੰ ਆਓ ਭਾਈ ਨਵੀਦ। ਥੋੜਾ ਜਿਹਾ ਬੰਦੇ ਸਾਈਡ ਭਾਈ ਪਲੀਜ਼। ਆ ਪਿੱਛੇ ਚੈਨਲ ਆ ਯਾਰ, ਸਾਰੇ ਗੁੱਸੇ ਨਾਲ ਦੇਖਣ ਦੇ ਆ। ਬਹੁਤ ਬਹੁਤ ਸ਼ੁਕਰੀਆ। ਮੇਰੇ ਨਾਲ ਚੌਰੀ ਮੁਸਤਫਾ, ਰਿਹਾਨ ਰਾਜਪੂਤ ਨਾਲ ਆ, ਬੂਟਾ ਰਾਜਪੂਤ, ਸਲੀਮ ਰਾਜਪੂਤ ਔਰ ਹਾਜੀ ਮਨੀਰ ਰਾਜਪੂਤ ਨੰਗਲ ਵਾਲੀ ਸੰਗਤ ਵਾਸਤੇ ਸਪੈਸ਼ਲ ਕਿ ਗੋਸ਼ਤ ਤਿੱਤਰ ਦਾ, ਸੁਹਾਗਾ ਕਿੱਕਰ ਦਾ ਤੇ ਕਟਾਪਾ ਛਿੱਤਰ ਦਾ ਉਮਰਾਂ ਤੱਕ ਯਾਦ ਰਹਿੰਦੇ ਆ। ਮਰਦ ਨੂੰ ਤਾਨਾ, ਪੇਚ ਨੂੰ ਪਾਨਾ ਤੇ ਲੱਕੜ ਨੂੰ ਫਾਨਾ, ਰਗੜ ਕੇ ਧਰ ਜਾਂਦੇ ਆ। ਸਿਰੋਂ ਲੱਥੀ ਪੱਗ, ਬਨਾਰਸੀ ਠੱਗ ਤੇ ਹਾਰ ਦੀ ਅੱਗ, ਤਿੰਨੇ ਹੀ ਗੱਲਾਂ ਬੁਰੀਆਂ ਨੇ। ਚੋਰਾਂ ਦਾ ਲੁੱਟਿਆ, ਪੁਲਿਸ ਦਾ ਕੁੱਟਿਆ ਤੇ ਰੰਨਾਂ ਦਾ ਪੁੱਟਿਆ। ਤਾਪ ਕਦੇ ਆਉਂਦਾ ਨਹੀਂ, ਜੁੱਤੀ ਤੰਗ, ਦਮੇ ਦੀ ਖੰਗ ਤੇ ਜਵਾਈ ਨੰਗ। ਇਹ ਰੰਡੀ ਰੋਣਾ ਉਮਰਾਂ ਦਾ, ਦੁਕਾਨ ਦਾ ਧਾਰ, ਨਸ਼ੇ ਦਾ ਕਾਰੋਬਾਰ ਤੇ ਮਤਲਬੀ ਯਾਰ। ਇਹ ਛੇਤੀ ਮਗਰੋਂ ਨਹੀਂ ਲੈਂਦੇ। ਦੇਣ ਦੀ ਲੋ ਦੇਸੀ ਘਿਓ ਤੇ ਆਪਣਾ ਪਿਓ ਸਦਾ ਫਾਇਦਾ ਹੀ ਕਰਦੇ ਆ। ਖਾਦੇ ਅੰਬ ਟਪਕੇ, ਉਸਤਾਦਾਂ ਦੇ ਦਬਕੇ ਤੇ ਹੱਥੀ ਦਿੰਦੇ ਸਦਕੇ, ਸਾਰੀ ਉਮਰ ਹੀ ਕੰਮ ਦਿੰਦੇ ਰਹੇ। ਇੱਕ ਵਾਰੀ ਨੰਗਲ ਵਾਲਿਆਂ ਵਾਸਤੇ ਤਾੜੀ ਮਾਰੋ। ਆ ਚੌਰੀ ਆਸਫ ਗੁੱਜਰ ਹੋਣਾ ਨੇ 125 ਵੀ ਦਿੱਤਾ ਆਪਣੇ ਬੱਬਰ ਸ਼ੇਰ ਨੂੰ, ਨਵੀਦ ਗੁੱਜਰ ਨੂੰ, ਔਰ ਬਹੁਤ ਬਹੁਤ ਸ਼ੁਕਰੀਆ। ਔਰ ਅੱਜ ਸਾਰਿਆਂ ਨੂੰ ਨਾਮ ਤੇ ਮਿਲਿਆ। ਤਿੰਨੇ ਚੈਨਲਾਂ ਵਾਲੇ ਰਹਿੰਦੇ ਆ, ਚੌਰੀ ਆਸਫ ਗੁੱਜਰ ਜੀ ਔਰ ਰਿਆਨ ਰਾਜਪੂਤ ਨਾਲ ਚੌਰੀ ਮੁਸਤਫਾ ਜੀ ਔਰ ਮੇਰਾ ਵੀਰ ਹਾਜੀ ਮਨੀਰ ਸਾਹਿਬ। ਆ ਤਿੰਨ ਚੈਨਲ ਆ, ਤਿੰਨਾਂ ਚੈਨਲਾਂ ਵਾਸਤੇ 1000 ਰੁਪਇਆ ਤਾੜੀ ਮਾਰਿਓ ਜਰਾ ਹਾਜੀ ਸਾਹਿਬ ਦੀ, ਜ਼ੋਰਦਾਰ ਤਾੜੀ ਹੋਣੀ ਚਾਹੀਦੀ। ਆਜੋ ਜੀ, ਇਹ ਲਓ ਜੀ ਆਪਣਾ 3000 ਰੁਪਇਆ ਭਾਈ ਉਹ ਚੈਨਲ ਵਾਲਿਆਂ ਨੂੰ ਫੜਾ ਦੇ। ਇਹ ਲੈ ਕੇ ਭੱਜ ਜਾਂਦਾ ਉਰੇ ਫੜਾ। ਹਾਂ ਚੈਨਲ ਵਾਲਿਆਂ ਨੂੰ ਫੜਾ ਦੇ। ਇਹ ਗੁੱਜਰ ਕਬੱਡੀ ਕਲੱਬ ਦਾ ਵੱਡਾ ਪ੍ਰਮੋਟਰ ਆ। ਸਾਡੇ ਵਾਸਤੇ ਵੀ ਇਹਨਾਂ ਨੇ ਪਿਆਰ ਭੇਜਿਆ, ਜਿੱਥੇ ਵੀ ਜਾਂਦੇ ਆ। ਇਹ ਸਪੋਰਟਸ ਨਾਲ ਪਿਆਰ ਕਰਦੇ, ਆਪਣੇ ਪੁੱਤਰਾਂ ਨਾਲ ਪਿਆਰ ਕਰਦੇ ਆ। ਜਿਹੜਾ ਇਹਨਾਂ ਵਾਸਤੇ ਤਾੜੀ ਨਾ ਮਾਰਿਓ, ਉਹਨੂੰ ਕੌਡੀ ਦਾ ਨਹੀਂ ਪਤਾ, ਮਾਰਿਓ ਤਾੜੀ ਠੋਕ ਕੇ ਯਾਰ। ਮਾਰੋ ਯਾਰ ਤਾੜੀ। ਗੁੱਜਰ ਕਬੱਡੀ ਕਲੱਬ ਦੇ ਸਪਾਂਸਰ ਹਾਜੀ ਮਨੀਰ ਰਾਜਪੂਤ ਸਾਹਿਬ ਬਹੁਤ ਸ਼ੁਕਰੀਆ। ਔਰ ਹਾਜੀ ਮਨੀਰ ਵਾਸਤੇ ਇਹੀ ਕਹਿੰਦਾ, ਹਾਜੀ ਮਨੀਰ ਕਹਿੰਦਾ ਕਿ ਜਿਹਦੇ ਨਾਲ ਵੀ ਲਾਈ ਆ
ਦਿਲ ਤੋਂ ਹੀ ਲਾਈ ਆ, ਕਦੇ ਵਕਤ ਗੁਜ਼ਾਰੀ ਨਹੀਂ ਕੀਤੀ। ਸਾਨੂੰ ਮਤਲਬ ਨਾਲ ਵੀ ਮਤਲਬ ਨਹੀਂ, ਮਤਲਬ ਦੀ ਯਾਰੀ ਨਹੀਂ ਕੀਤੀ। ਜਿਹਦੇ ਨਾਲ ਵੀ ਬੈਠ ਕੇ ਖਾ ਲਿਆ ਉਹਦੇ ਨਾਲ ਗਰਦਾਰੀ ਨਹੀਂ ਕੀਤੀ। ਸਿਰ ਫਿਰਿਆਂ ਨੂੰ ਹਾਜੀ ਮਨੀਰ ਮੰਨਦਾ ਹੀ ਨਹੀਂ, ਮਾੜੇ ਨਾਲ ਮਾੜੀ ਨਹੀਂ ਕੀਤੀ। ਮਾਰੋ ਤਾੜੀਆਂ ਗਵਾਈ। ਲਵ ਯੂ ਜੀ ਜ਼ਿੰਦਾਬਾਦ। ਆਓ ਜੀ ਬੰਦੇ ਹੁਣ ਸਾਰੇ ਬਾਹਰ ਆ ਜਾਓ, ਮੈਚ ਅਗਲਾ ਆਪਾਂ ਸ਼ੁਰੂ ਕਰਵਾਈਏ। ਬਹੁਤ ਸ਼ੁਕਰੀਆ ਹਾਜੀ ਮਨੀਰ ਰਾਜਪੂਤ ਸਾਹਿਬ, ਚੌਧਰੀ ਮੁਸਤਫਾ ਗੁੱਜਰ ਸਾਹਿਬ, ਚੌਧਰੀ ਇਬਰਾਹੀਮ ਗੁੱਜਰ ਸਾਹਿਬ ਔਰ ਜਨਾਬ ਬਹੁਤ ਸ਼ੁਕਰੀਆ ਜਨਾਬ ਮਲਕ ਨਜ਼ੀਰ ਸਾਹਿਬ, ਉਹਨਾਂ ਦੀਆਂ ਬੜੀਆਂ ਮੁਹੱਬਤਾਂ ਔਰ ਬਹੁਤ ਜ਼ਿਆਦਾ ਸ਼ੁਕਰੀਆ ਮੀਆਂ ਦੀਲ ਸਾਹਿਬ, ਮੀਆਂ ਸਫਿਆਤ ਸਾਹਿਬ, ਸਾਰੇ ਵੀਰਾਂ ਦੀਆਂ ਪਿਆਰ ਪ੍ਰੀਤਾਂ ਸ਼ੁਕਰੀਆ। ਚੌਧਰੀ ਮਨੀਰ ਗੁੱਜਰ ਸਾਹਿਬ 359 ਵਾਲੇ, ਬਾਬਾ ਯੂਸਫ ਗੁੱਜਰ ਸਾਹਿਬ 359 ਵਾਲੇ ਲੈਂਦੇ ਹੋਏ ਸਵਾਦ। ਇਧਰਲੇ ਪਾਸੇ ਕਹਿੰਦੇ ਮਾਨ ਸਨਮਾਨ ਕੀਤਾ ਗਿਆ, ਕਹਿੰਦੇ ਝੋਟਾ 125 ਮੋਟਰਸਾਈਕਲ ਚੌਧਰੀ ਆਸਫ ਗੁੱਜਰ, ਚੌਧਰੀ ਮੁਸਤਫਾ ਗੁੱਜਰ ਸਾਹਿਬ, ਉਹਨਾਂ ਦੇ ਬੱਬਰ ਸ਼ੇਰ ਪੁੱਤਰਾਂ ਵੱਲੋਂ ਸ਼ੇਰੇ ਬੱਬਰ ਨਵੀਦ ਗੁੱਜਰ ਦਾ ਅੱਜ ਮਾਨ ਸਨਮਾਨ ਕੀਤਾ ਗਿਆ। ਚੌਧਰੀ ਇਬਰਾਹੀਮ ਗੁੱਜਰ, ਉਹਨਾਂ ਦੇ ਇਸ ਬੱਬਰ ਸ਼ੇਰ ਪੁੱਤ ਦਾ ਜਵੱਦੀ ਵਾਲੇ ਸ਼ੇਰ ਦਾ, ਉਸਤਾਦ ਮਾਨੀ ਲੰਬੜਦਾਰ ਦੇ ਬੱਬਰ ਸ਼ੇਰ ਸ਼ਾਗਿਰਦ ਦਾ 125 ਮੋਟਰਸਾਈਕਲ ਦੇ ਨਾਲ ਮਾਨ ਸਨਮਾਨ। ਕਿ ਕਰ ਮਿਹਨਤਾਂ ਦੇ ਨਾਲ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ ਬਣਦੀ ਏ। ਮਿਹਨਤ ਜ਼ਰੂਰੀ ਆ। ਮੁਬਾਰਕਬਾਦ ਪੇਸ਼ ਕਰਦੇ ਚੌਧਰੀ ਇਬਰਾਹੀਮ ਗੁੱਜਰ ਸਾਹਿਬ, ਉਹਨਾਂ ਦੇ ਬੱਬਰ ਸ਼ੇਰ ਦਾ ਇਹ ਮਾਨ ਸਨਮਾਨ ਕੀਤਾ ਗਿਆ। ਜ਼ਿੰਦਾਬਾਦ। ਆਓ ਜੀ ਹੁਣ ਅਗਲੀਆਂ ਟੀਮਾਂ ਆ ਜਾਓ। ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਜੀ ਆ ਚੌਧਰੀ ਮੁਸਤਫਾ, ਚੌਧਰੀ ਆਸਫ ਰਾਜੀ ਆ। ਤੇ ਮੀਆਂ ਜ਼ੁਬੈਰ ਕਿੱਥੇ ਆ ਯਾਰ? 56 ਵਾਲਾ ਰਾਬਤਾ ਕਰੇ ਸਟੇਜ ਤੇ। ਬਾਈ ਸੁਲਤਾਨ ਕਰੈਸ਼ੀ ਜੀ ਭਰਾ ਸਾਊਂਡ ਵਾਲੇ ਬੁਲਾ ਰਹੇ ਆ। ਸੁਲਤਾਨ ਕਰੈਸ਼ੀ ਕਿੱਥੇ ਆ? ਮੈਨੂੰ ਲੱਗਦਾ ਪੈਟਰੋਲ ਐਂਡ ਤੇ ਚੱਲ ਗਿਆ। ਸੁਲਤਾਨ ਨੂੰ ਤਾਂ ਹੀ ਲੱਭਦੇ ਆ। ਸੁਲਤਾਨ ਕਰੈਸ਼ੀ ਬਹੁਤ ਸ਼ੁਕਰੀਆ। ਚੌਧਰੀ ਮੁਸਤਫਾ ਗੁੱਜਰ ਸਾਹਿਬ 359 ਨੰਗਲ ਵਾਲੇ। ਆਜੋ ਬਾਈ ਬਾਦੂ ਬੰਦੇ ਸਾਰੇ ਬਾਹਰ ਆਜੋ। ਭਰਾ ਕਾਸ਼ੀ ਜੱਟ ਕਹਿੰਦਾ, ਕਾਸ਼ੀ ਜੱਟ ਕਹਿੰਦਾ ਬੰਦੇ ਸਾਰੇ ਬਾਹਰ ਆਜੋ। ਮਿਹਰਬਾਨੀ, ਟੀਮਾਂ ਆ ਗਈਆਂ, ਟੀਮਾਂ ਆ ਗਈਆਂ, ਬੰਦੇ ਸਾਰੇ ਬਾਹਰ ਆਜੋ। ਜਿਹੜਾ ਬੰਦਾ ਉਹ ਬਾਹਰ ਆ ਜਾਵੇ ਤੇ ਜਿਹੜਾ ਆਹੋ ਉਹ ਆਹੋ। ਚੌਧਰੀ ਮੁਸਤਫਾ ਫੱਲੋਂ ਤਿੰਨਾਂ ਕਮੈਂਟੇਟਰਾਂ ਵਾਸਤੇ 1-1000 ਰੁਪਇਆ ਮਾਨ ਆਇਆ, ਮੁਹੱਬਤ ਆਈਆ। ਚੌਧਰੀ ਮੁਸਤਫਾ ਜੀ ਤੁਹਾਡੇ ਪਿਆਰ ਦਾ ਸ਼ੁਕਰੀਆ ਤੇ ਬਰਾਏ ਮਿਹਰਬਾਨੀ ਟੀਮਾਂ ਗਰਾਉਂਡ ਚਾਵੋ। ਸਟੇਜ ਤੇ ਸਾਡੇ ਮਹਿਮਾਨੇ ਖਾਸੂਸੀ ਇੱਜ਼ਤ ਮਾਬ ਜਨਾਬ ਮੀਆਂ ਦੀਲ ਸਾਹਿਬ, ਮੀਆਂ ਜ਼ੁਬੈਰ ਸਾਹਿਬ, ਰਾਣਾ ਮਨੀਰ ਸਾਹਿਬ, ਸਲੀਮ ਰਾਜਪੂਤ, ਬੂਟਾ ਰਾਜਪੂਤ, ਮੁਸਤਫਾ ਰਾਜਪੂਤ ਜੀ ਤੁਹਾਡੀਆਂ ਮੁਹੱਬਤਾਂ ਦਾ ਸ਼ੁਕਰੀਆ, ਤੁਹਾਡੇ ਪਿਆਰ ਦਾ ਸ਼ੁਕਰੀਆ। ਚੌਧਰੀ ਮੁਸਤਫਾ ਜੀ ਤੁਹਾਡੀਆਂ ਮੁਹੱਬਤਾਂ ਦਾ ਸ਼ੁਕਰੀਆ ਤੇ ਟੀਮਾਂ ਗਰਾਉਂਡ ਚਾਓ, ਟੀਮਾਂ ਗਰਾਉਂਡ ਚਾਓ। ਕਮਰ ਸ਼ਾਹ ਵਾਸਤੇ ਸਪੈਸ਼ਲ ਕਿ ਦੁਨੀਆ ਇੱਕ ਪਾਸੇ, ਪੈਸਾ ਇੱਕ ਪਾਸੇ ਯਾਰੀ ਯਾਰਾਂ ਦੀ। ਕਮਰ ਸ਼ਾਹ ਦਿਲ ਵਿੱਚ ਕਦਰ ਹੁੰਦੀ ਕੁਝ ਖਾਸ ਦਿਲਦਾਰਾਂ ਦੀ। ਅੱਜ ਪੂਰੀ ਦੁਨੀਆ ਚ ਲਾਈਵ ਚਲਾ ਰਹੇ ਚਿਸ਼ਤੀ ਬਾਕਸ ਚੈਨਲ, ਕਬੱਡੀ ਦਾ ਇਸ਼ਕ, ਸਪੋਰਟਸ ਨਵਾਂ ਲਾਹੌਰ, ਤਿੰਨਾਂ ਚੈਨਲਾਂ ਦੀਆਂ ਮੁਹੱਬਤਾਂ ਦਾ ਸ਼ੁਕਰੀਆ। ਆ ਗਈ ਆ ਜੀ ਟੀਮ ਇਸ ਸਮੇਂ 355 ਰੋਚਾ ਰਾਮ ਮਲਕ ਅਬਦੁਲ ਕਦੂਸ ਮੂਨ ਵਾਣ ਜੀ, ਉਹਨਾਂ ਦਾ ਕਲੱਬ ਇਸ ਸਮੇਂ ਕਹਿੰਦੇ ਜ਼ਮਾਨ ਮਾਨਾ ਲੈ ਕੇ ਆ ਗਿਆ। ਟੀਮ ਆ ਗਿਆ ਕਹਿੰਦੇ ਪੀਰ ਆਮਰ ਸ਼ਾਹ ਆ ਗਿਆ। ਇਸ ਸਮੇਂ ਕਹਿੰਦੇ ਮੀਆਂ ਮੁਕੱਦਸ, ਉਹ ਕਿੰਗ ਜਾਫੀ ਕਹਿੰਦੇ ਵੈਸ ਕਿੰਗ। ਕੌਣ ਆ ਗਿਆ? ਉਹ ਕਬੱਡੀ ਦਾ ਥੰਮ ਜਾਫੀ ਇਸ ਸਮੇਂ ਕਹਿੰਦੇ ਜਾਨ ਵਾਲਾ। ਆਹ ਟੀਮ ਵੀ ਕਹਿੰਦੇ ਸਿਰੇ ਦੀ ਜੋੜੀ ਆ ਔਰ ਰੋਚਾ ਰਾਮੀਆਂ ਨੇ ਵੀ ਐਨ ਕਹਿੰਦੇ ਸਿਰਾ ਲਾਇਆ। ਵਿਕਾਸ ਬਸਰੇ ਵਰਗੇ ਜਾਫੀ, ਆਹ ਟੀਮ ਵੀ ਕਹਿੰਦੇ ਐਨ ਧੰਨ ਕਰਵਾਉਣ ਵਾਲੀ ਟੀਮ ਆ। ਬਹੁਤ ਸ਼ੁਕਰੀਆ ਜਨਾਬ ਚੌਧਰੀ ਇਕਬਾਲ ਖਰਲ ਸਾਹਿਬ ਲਈਏ ਤੋਂ। ਬੱਬਰ ਦੇ ਸਪਾਂਸਰ ਵੀ ਸਾਡੇ ਖੇਡ ਮੈਦਾਨ ਦਾ ਸ਼ਿਕਾਰ ਬਣੇ ਆ। ਆਪਣੇ ਪਿੰਡ ਵਾਲੇ ਆਪਾਂ ਪਹਿਲੇ ਬਾਹਰ ਕੱਢੀਏ ਯਾਰ, ਆਪਣੇ ਪਿੰਡ ਵਾਲੇ ਬੰਦੇ। ਉਸਤਾਦ ਅਮਜਦ ਜੀ ਆਪਣੇ ਬੰਦੇ, ਅਲੀ ਵਾਲਾ, ਉਹ ਦੁੱਲਾ ਗੁਰੂ ਸਰ ਵਾਲਾ ਆ ਗਿਆ, ਉਹ ਸਜਾਵਲ 53 ਸਿੱਧੂਆਂ ਵਾਲਾ ਆ ਗਿਆ। ਯਾਰ ਆਜ਼ਾਫੀ ਬੰਦੇ ਤੇ ਬਾਹਰ ਕੱਢੀਏ ਆਪਾਂ, ਫੇਰ ਹੀ ਕੌਡੀ ਸ਼ੁਰੂ ਹੋਣੀ ਆ। ਇਦਾਂ ਹੀ ਆ ਨਾ। ਅਰਸਲਾਨ ਮਾਨਿਆ ਰਾਜੀ ਆ, ਸੋਹਣਾ ਕਲੱਬ ਜੋੜਿਆ ਅੱਜ ਚੌੜੀ ਅਸਲਮ ਗੁੱਜਰ ਯੂਕੇ ਵਾਲਾ, ਅੱਜ ਮਲਕ ਅਬਦੁਲ ਕਦੂਸ ਅਵਾਨ ਮੀਆਂ ਸ਼ਫੀਕ, ਡਾਕਟਰ ਰਾਣਾ ਸਈਦ ਮੀਆਂ ਅਰਬ ਪ੍ਰਮੋਟਰ ਰਾਜੀ ਆ।
जिंदाबाद जी। ਲੈ ਵੀ ਜਾਨ ਵਾਲਿਆ आई लव यू, बहुत बहुत थैंक यू। आ मियां मुकद्दस दा यार उस्ताद अमजद सीने दा पट्ठा अवैस किंग भाई दुनिया फैन है इस किंग दी। ये थोड़ा जिहा ग्राउंडां चों आउट रहा, दुनिया सैड सी कि ये मुंडा लाजमी ग्राउंडां च आवे। अज फिर मियां मुकद्दस दा यार ग्राउंड दे विच धन धन कराउंदा पिया वैस किंग घियाले वाला। बहुत बहुत शुक्रिया। अज शीश कालू ते राजी आ सारा पिंड अपने सारे स्टार भरावां नूं चौरी अमजद जट होना ने इकट्ठियां कीता। बहुत बहुत थैंक यू। बहुत चौरी शाहजहान वाला प्रमोटर अजान वाले दा बहुत बहुत थैंक यू करदे आ। काश जट जी, काशी जट कौडी शुरू करा दिए। नवीद जट किथे आ? चौरी आसान जट, साकब जट, अरशद जट जी कराइए कौडी शुरू। सुल्तान मारो यार बिसल, सुल्तान करासी नदीम कालू जी, शीश कालू जी कौडी शुरू करा दिए। उस्ताद अमजद जट किथे आ? नहीं तो मैं बैग देना उस्ताद अमजद जट नूं जे हजे बह जाओ थल्ले बह जाओ। लै भी सुल्तान कौडी आ भी। अच्छा एक ऐलान सुन लो, जेड़े दिल के मरीज आ, शुगर के मरीज आ, घरां नूं चल जाओ। आ मैच ना देखियो, बहुत पटाखे वाला मैच ही। मल्लो सैड़ा जी, मल्लो सैड़ा। हाँ जी, यह सारा पिंड के नाल जुड़िया सी। अपना भाई सजाद, काशी कालू, बास, शेरी, बाजवा, ए नजीर, सुल्तान, अल्ताफ जान, बिशारत, असमान, विकास, शरोज, लाला जमशेद, असद, रजवान, सारा पिंड, सारिया बरादरियां। बाबा जी पीर सैयद जुल्ली शाह सरकार का सालाना मेला क्यों भी शानी बापटा वालिया सुना कौडी दी ते बंब कटती आ। मैं कहना बल्ले बल्ले कराती आ। बड़ा तगड़ा मैच होया। आ मैच उस तो भी तगड़ा। ये जदों भी कहानी वंड हुंदी है, विकास बसरा वा, यस आई लव यू विकास जिंदाबाद। मैं कहना कौडी दे सारे स्टार ते सजावल तरवंजा सिद्धू वाला तैयब जट दा भरा हाथ खड़ा करी आई लव यू जिंदाबाद। ओके पीर आमर शाह जी आई लव यू ब्रांड आ भाई। पीर आमर शाह ने दिना च अपना ना उतलिया लेवलों च लिखाया। मेहनत है ना। अब बिल्ली देख लो, बिल्ली दुध मलाइया खाती है। चौरी मुस्तफा किथे आ? किथे आ हाजी मनीर? अब बिल्ली देख लो दुध मलाइया खाती। बिल्ली ने कहना कोई मझ रखी या गां रखी, अगली कंधा कोठे टपदी आ, मेहनत करदी आ, फे पहुंचदी दुध तक। ये जिन्हां ने मेहनत करनी आ उन्हां दे नां ही इदां बोलने आ। ऐसा ही है ना। हाँ निशा हुक्के वाली नज़म सुनावांगे जरा कौडी नाल एक बारी जुड़िए। आ जरा रैफरी आ ना उस्ताद गामी, बहुत पुराना रैफरी, उदों फौजां चंडा नाल लड़दियां सी। रियान राजपूत, सलीम राजपूत, बूटा राजपूत, चाचा मनीर आ रही है चस? हाँ जी कहंदे आ रही है चस। हेलो की बनया मसला यार? हेलो SS साउंड वालिया SSS उधर पेट्रोल कहते मुक्कण वाला वा, पेट्रोल मंगा दियो जी। कहता जी खोल दियो आवाज। हाँ साउंड वालियां दा ठीक आ, लग गया पता जी। आहो यार साउंड वालियां दा भी पेट्रोल मुक्किया वा। ये साउंड वाले ते आम सादा पानी पींदे नहीं, पींदे ही स्टिंग। हाँ जी हुण परौणियां को तुहाडा भी पैके लवावांगे। तुहाडा पेट्रोल भी पाउने जी इंशाअल्लाह। राजी आ भाई कालो दई वालियां नूं मेले कराउणे आउंदे आ। काशी जट होना ने सारे भरा ते नाल जोड़ लिया। ओके जी करिए शुरू। कौडी आवाज उत्थे ही कर दी यार और लग। हाँ पेट्रोल तुहाडा पक्का हो गया। परौने जिहड़े हुण आ रहे हैं इंशाअल्लाह। फाइनल दा चीफ गेस्ट भी आ गया। हाजी मनीर राजपूत है ना जिहड़ा, ये ब्रांड आ। इन्हें ते चैनल वालियां नूं, रैफरियां नूं, कमांटेटरां नूं जिथे भी गया इन्हें बहुत पैके लवाए आ। बहुत शुक्रिया। ढोल ढोल आ लिया, वेरी गुड। कौन आ?
ਰਾਣਾ ਫੈਜ਼ 308 ਨੰਗਲ ਉਹਦੇ ਆ ਦੋਸਤ ਉਹ ਆ ਗਿਆ ਰਾਣਾ ਫੈਜ਼ 309 ਨੰਗਲ ਵਾਲਾ ਭੋਲੇ ਰਾਜਪੂਤ ਦਾ ਯਾਰ ਆ ਗਿਆ ਜੀ ਵੈਲਕਮ ਬਹੁਤ ਸ਼ੁਕਰੀਆ ਉਸਤਾਦ ਅਮਜਦ ਜੀ ਮਿਲਿਓ ਜੀ ਪ੍ਰਾਹੁਣੇ ਆ ਗਏ ਤੁਹਾਡੇ हाँ मियां मुकद्दस अस्सलाम वालेकुम आई लव यू जिंदाबाद मलिया जी साड़ा मियां मुकद्दस ना यकीन करके जानी भजन दे मैच खेडदा खेडदा यकदम ऐसा काम पाया ही आ दुनिया दे विच नंबर 1 नंबर 2 नंबर 3 दी गल करिए ते मुंडे दा नाम विच बोलदा जिंदाबाद इधर साडे चीफ गेस्ट राणा फैज साहब राणा भोला साहब मियां अदील साहब चौधरी मियां सफियान साहब इन्हां बब्बर शेरां दे नाल यादगारी हैंडशिप करनगे दोने टीमां लाइन अप जी लाइन अप लाइन अप लाइन अप लाइन अप जी टीमां लाइन अप प्लीज वेरी गुड एडा जरीला ढोल मैं जिंदगी च पहली बारी सुनिया बहुत सरीला वे सरीला के जरीला नमकीला हाय हाय देख तो सही ढोल की आवाज सुन के उस्ताद गामी आई चस के नहीं ये डगे इदा भला क्यों बोलते आ लगता नरगस की दुकान तो ले अच्छा आई लव यू जा उस्ताद गामी बहुत बड़ा प्लेयर सच्ची गल दसा किथे आ मियां तैयब मकबूलपुर वाला लाच वे खा लिया परौने आ गया अली परोया जी इट्स ओके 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 ला इस समय आज दे साडे चीफ गेस्ट इन्हां बब्बर शेरां दे नाल यादगारी हैंडशिप करते हो बहुत ज्यादा शुक्रिया जनाब राणा फैज साहब उन्हां दी पूरी संगत इस समय इन्हां बब्बर शेरां दे नाल यादगारी हैंडशिप यादगारी करती हुई मुलाकात बहुत ज्यादा शुक्रिया राणा फैज साहब उन्हां दे नाल जनाब बहुत ज्यादा शुक्रिया मियां अदील साहब शुक्रिया जनाब मियां सफियान साहब चौधरी जुबैर साहब बहुत ज्यादा शुक्रिया हाजी मनीर राजपूत साहब उन्हां दी बड़ियां मुहब्बतां खेड कबड्डी दे नाल बड़ियां प्रीतां राणा फैज साहब लो राणा फैज साहब उन्हां दी पूरी संगत इन्हां बब्बर शेरां दे नाल यादगारी हैंडशिप करके वापस अपनी नशिस्तां ते आउंदे होए जनाब राणा फैज साहब 359 नंगल वाले आ जिंदाबाद राजपूत बरादरान 359 नंगल दी धरती इन्हां बब्बर शेरां दे नाल यादगारी हैंडशिप करके वापस अपनी नशिस्तां ते आ कोटी पाउण वास्ते मुंडा इंटरनेशनल ਇਹ ਬੈਦੁੱਲਾ ਰਾਜਪੂਤ ਦਾ ਯਾਰ ਵੀ ਆ ਭਾਈ ਇਹ ਮੁੰਡੇ ਨੇ ਧੰਨ ਧੰਨ ਕਰਾਈ ਪੀਰ ਅਮਰ ਸ਼ਾਹ ਦੀ ਪਹਿਲੀ ਕੌਡੀ ਚੱਲ ਵੀ ਸ਼ੇਰਾ ਪਾ ਕਬੱਡੀ ਅੱਗੇ ਚਾਰ ਜਾਫੀ ਅੱਗੇ ਕਹਿੰਦੇ ਅਲੀ ਪਰੋਇਆ ਅੱਗੇ ਬਲਾਲ ਵੱਡਾ ਵਿਕਾਸ ਬਸਰਾ ਤੇ ਮਿਆਂ ਮੁਕੱਦਸ ਡਬਲ ਟੱਚ ਨੰਬਰ ਪੀਰ ਅਮਰ ਸ਼ਾਹ ਦਾ ਇਸ ਮੁੰਡੇ ਲਈ ਤਾੜੀ ਮਾਰੋ ਉਤਲੇ ਲੈਵਲ ਦਾ ਸਟਾਰ ਏ ਨੰਬਰ ਪੀਰ ਅਮਰ ਸ਼ਾਹ ਦੇ ਖਾਤੇ ਅਗਲੀ ਕਬੱਡੀ ਪਾਉਣ ਵਾਸਤੇ ਆ ਕਹਿੰਦੇ ਸਿੱਧੂ वाला मुंडा आ चौरी अरशद दा बब्बर शेर तैयब दा वीर ना मुंडे दा सजावल चल भी जट्टा पा कबड्डी ओ दे विचों निकलिया जान वाला नंबर हो गया सजावल दा लकाशी जट राजी आ तेरे ते मेला कराता बड़ा नंबर हो गया सजावल दा ते कौडी पाउण लई फेर लो मुंडा इस समय बनेगा खेड मैदान दे विच 355 रोचा राम वल्लों आ मुंडा वालियां दा अजान वाले दा पिंडू तहीद वाला बड़े चार ने चारे प्यार ने मियां तैयब और नाल लगने साथी खिलाड़ी इस समय मियां मुकद्दस और जिन्हें देशां विदेशां दे विच भी झंडे कड्डे आ तहीद वाला ते मियां वाला दे मियां बच गई कैंची हंदे दूर होने वाली गल ओ पीता होया समा लगदे हजूर पॉइंट वाले दा पॉइंट इस समय रोचा राम कबड्डी क्लब का इधरले पासे इस समय वाधा होया गबरू इस समय बिच मैदाने चल भी सोने पा कबड्डी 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 लाभदा होया मोरे कौन मोरे चार खड़े आ चारा तैयार है इस समय वैस किंग अजान वाले ना हो गई है टक्कर आ कहते बाग चन्नन के दी धरती अजान वाले दी ढाइयां दूजे पासे मुंडा कहते बाला तेज है पर देख लिया भी हुण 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 पॉइंट रेडर दा
ਪੁਆਇੰਟ ਕਬੱਡੀ ਦੇ ਖਾਤੇ ਜੁੜਦਾ ਹੋਇਆ ਕਬੱਡੀ ਪਾਏਗਾ ਦੁੱਲਾ ਗੁਰੂਸਰੀਆ। ਆ ਮੁੰਡਾ ਕਹਿੰਦੇ ਛੋਟੀ ਕਲਾ ਦਾ ਸਟਾਰ ਪਰ ਖੇਡਣ ਲੱਗ ਪਿਆ ਵੱਡੇ ਮੈਚ। ਇਹ ਗੁਜਰਾਲੇ ਮੇਰੇ ਨਾਲ ਮੈਚ ਤੇ ਗਿਆ, ਮੁੰਡੇ ਨੇ 21 ਕੌਡੀਆਂ ਪਾਈਆਂ, ਇੱਕ ਜੱਫਾ ਹੋਇਆ, 20 ਨੰਬਰ ਲਿਆਂਦੇ। ਇਹਨੂੰ ਕਹਿੰਦੇ ਬਦੁੱਲਾ। ਚੱਲ ਵੀ ਦੁੱਲਿਆ ਪਾ ਕਬੱਡੀ ਗੁਰੂਸਰ ਦੀ ਧਰਤੀ। ਅੱਗੇ ਮੀਆਂ ਮੁਕੱਦਸ, ਅੱਗੇ ਬਲਾਲ ਵੱਡਾ, ਪਿੱਛੋਂ ਨਿਕਲਿਆ ਕਹਿੰਦੇ ਡੱਕਣ ਦੀਆਂ ਟਰਾਈਆਂ। ਮੀਆਂ ਤੈयब ਦਾ ਯਾਰ, ਜਵੇਦ ਕਾਲੇ ਦਾ ਭਰਾ, 348 ਮਕਬੂਲਪੁਰ। ਪਰ ਨੰਬਰ ਕਹਿੰਦੇ ਦੁੱਲੇ ਦਾ ਨੰਬਰ ਹੋ ਗਿਆ ਦੁੱਲੇ ਦੇ ਖਾਤੇ। ਚੱਲ ਵੀ ਜਵੇਦ ਪਾ ਕਬੱਡੀ। ਆ ਗਿਆ ਕਹਿੰਦੇ 348 ਮਕਬੂਲਪੁਰ ਦੀ ਧਰਤੀ। ਕਈ ਮੇਲਿਆਂ ਦਾ ਬੈਸਟ ਉਸਤਾਦ ਦਰੀਸ ਬੱਟ, ਵਿਕਾਸ ਬੱਟ ਹੁਣ ਦਾ ਪੱਟਾ। ਆ ਜਵੇਦ ਕਾਲਾ ਕਰ ਗਿਆ ਨੰਬਰ ਦਾ ਵਾਧਾ। ਨੰਬਰ ਹੋ ਗਿਆ ਜਵੇਦ ਦੇ ਖਾਤੇ, ਨੰਬਰ ਜਵੇਦ ਦਾ। ਸੌਣ ਵਾਲਿਆ ਆਵਾਜ਼ ਛੱਡ ਦੇ ਯਾਰ, ਮਿਹਰਬਾਨੀ। ਲਓ ਕਬੱਡੀ ਦੇ ਬਾਰੇ ਤੇ ਇਸ ਵੇਲੇ ਮੁੰਡਾ ਰੋਚਾਰਾਂ ਵੱਲੋਂ ਵਾਧਾ ਹੋਇਆ। ਜਾਫੀ ਚਾਰ ਨੇ, ਚਾਰੋਂ ਤਿਆਰ ਨੇ। ਰਾਣਾ ਫੈਜ਼ ਸਾਹਿਬ ਦੇਖਣਾ ਜਰਾ, ਇਸ ਵੇਲੇ ਕਹਿੰਦੇ ਟਰਾਈਆਂ ਚੱਲਦੀਆਂ ਹੋਈਆਂ। ਮੁੰਡਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਚੱਕੇ ਜਾਮ। ਆ ਬਲਾਲ ਟਰਾਈਆਂ ਸਿਰਾ ਉਹ ਗੱਭਰੂਆ ਵੱਜ ਗਈ ਕੈਂਚੀ। ਸਮਾਂ ਪੀਂਦਾ ਹੋਇਆ ਲੱਗਦੇ ਜ਼ੋਰ, ਭਾਗੇ ਬਲਾਲ ਕੋ ਬਚ ਕੇ ਜਾਣਾ। ਆ ਵਿਕਾਸ ਬੱਟ ਦਾ ਬਲਾਲ ਵੱਡਾ ਸ਼ਾਗਿਰਦ ਕਹਿੰਦੇ ਕਮਾਲ ਕਰ ਗਿਆ। ਨੰਬਰ ਹੋ ਗਿਆ ਬਲਾਲ ਵੱਡੇ ਦਾ। ਅਗਲੀ ਰੇਡ ਪਾਉਣ ਵਾਸਤੇ ਆ ਗਿਆ ਸਜਾਵਲ 53 ਸਿੱਧੂਆਂ ਵਾਲਾ। ਚੱਲ ਬਈ ਆ ਦੇਖ ਕੇ ਬੱਲੇ ਬੱਲੇ ਨਹੀਂ ਕਬੱਡੀਏ, ਸ਼ਾਬਾ ਨਹੀਂ ਕਬੱਡੀਏ। ਅੱਗੇ ਚਾਰ ਜਾਫੀ, ਇੱਕ ਕੰਨੀ ਤੇ ਵੈਸ ਕਿੰਗ, ਦੂਈ ਕੰਨੀ ਤੇ ਦੇ ਜਾਨ ਵਾਲਾ ਨਿਕਲਿਆ ਕਿੰਗ ਅਮਜਦ ਛੀਨੇ ਦਾ ਪੱਠਾ। ਪਰ ਨੰਬਰ ਸਜਾਵਲ ਦਾ ਨੰਬਰ ਹੋ ਗਿਆ ਸਜਾਵਲ ਦਾ। ਇੰਟਰਨੈਸ਼ਨਲ ਬ੍ਰਾਂਡ ਆਇਆ ਈ। ਆ ਰਵੇ ਮੁੰਡਾ ਕਹਿੰਦੇ ਧੰਨ ਕਰਾਈਆ। ਰੋਚਾ ਰਾਮ ਵਾਲਾ ਜ਼ਮਾਨ ਮਾਨਾ। ਆ ਦੇਖ ਧੰਨ ਕਰਾਉਂਦਾ ਮੁੰਡਾ ਕਬੱਡੀ ਕਰਦਾ। ਆਮਰ ਸ਼ਾਹ ਦੀ ਰੇਡ। ਅੱਗੇ ਚਾਰ ਜਾਫੀ, ਮਾਰਿਆ ਟੱਚ ਕੱਢਿਆ ਬਾਹਰ। ਨੰਬਰ ਪੀਰ ਆਮਰ ਸ਼ਾਹ ਦਾ। ਲਓ ਪੁਆਇੰਟ ਕਬੱਡੀ ਦਾ ਪੀਰ ਆਮਰ ਸ਼ਾਹ ਪੁਆਇੰਟ ਦਾ ਕਰਦਾ ਹੋਇਆ ਵਾਧਾ। ਇਧਰਲੇ ਪਾਸੇ ਫਿਰ ਰੇਡ ਕਿ ਰੇਡਰ ਦੇ ਲਈ ਭਾਅ ਜ਼ਰੂਰੀ। ਜਾਫੀ ਦੇ ਹੱਥ ਪੱਕੇ। ਆਹ ਜਾਫੀ ਵੀ ਉਹੀ ਮੰਨਿਆ ਜਾਂਦਾ ਜਿਹੜਾ ਉੜਦੀ ਰੇਡ ਨੂੰ ਟੱਕੇ। ਕਿਹੜਾ ਉੜਦੀ ਰੇਡ ਨੂੰ ਟੱਕੇਗਾ। ਇਸ ਵੇ ਕੰਨੀ ਤੋਂ ਟਰਾਈਆਂ ਵਾਲੇ ਨੂੰ ਛੇੜ ਲਿਆ। ਆਹ ਲੱਗਦੇ ਹੋ ਜ਼ੋਰ, ਪਰ ਮੁੰਡਾ ਕਹਿੰਦੇ ਐਨ 5-5 ਫੁੱਟ ਦੀਆਂ ਮਾਰਦਾ ਹੋਇਆ ਛਾਲਾਂ। ਜ਼ਿੰਦਾਬਾਦ ਜਨਾਬ ਰਾਣਾ ਫੈਜ਼ ਸਾਹਿਬ 359 ਨੰਗਲ ਵਾਲੇ ਉਹਨਾਂ ਵੱਲੋਂ ਇੰਤਜ਼ਾਮੀਆ ਕਮੇਟੀ ਦੇ ਨਾਲ 50,000 ਰੁਪਏ ਦੇ ਤਾਵਨ ਸਾਂਝੇ ਹੋਇਆ। ਬਹੁਤ ਜ਼ਿਆਦਾ ਸ਼ੁਕਰੀਆ। ਸੁਲਤਾਨ ਕੁਰੈਸ਼ੀ ਜਿੱਥੇ ਵੀ ਆ ਕਾਸ਼ੀ ਜੱਟ ਨਾਲ ਰਾਬਤਾ ਕਰੇ। ਪਰ ਤਹੀਦ ਵਾਲਾ ਤੇ ਮੀਆਂ ਮੁਕੱਦਸ ਆ ਮੈਚ ਵੀ ਸਿਰੇ ਦਾ, ਆ ਟੱਕਰ ਵੀ ਸਿਰੇ ਦੀ। ਆ ਦੋਵੇਂ ਹੋ ਗਏ ਗੁੱਥਾ ਵੱਜ ਗਿਆ ਲਲਕਾਰਾ। ਹੁਣ ਤੇ ਨੰਬਰ ਮੀਆਂ ਮੁਕੱਦਸ ਦਾ। ਮੀਆਂ ਮੁਕੱਦਸ ਜਾਨ ਚ ਪਾਰਾ ਨੰਬਰ ਇੰਟਰਨੈਸ਼ਨਲ ਖਿਲਾੜੀ ਮੀਆਂ ਮੁਕੱਦਸ ਦੇ ਖਾਤੇ। ਅਗਲੀ ਕਬੱਡੀ ਪਾਉਣ ਵਾਸਤੇ 348 ਮਕਬੂਲਪੁਰ। ਉਸਤਾਦ ਦਰੀਸ ਬੱਟ, ਉਸਤਾਦ ਵਿਕਾਸ ਬੱਟ ਹੋਣਾ ਦਾ ਚੀਤਾ। ਆ ਦੇ ਅਲੀਪੁਰੇ ਦਾ ਯਾਰ, ਮੀਆਂ ਤੈयब ਦਾ ਭਰਾ ਜਵੇਦ ਕਾਲਾ ਕਹਿੰਦਾ ਡੋਂਟ ਟੱਚ ਵੀ ਉਧਰ। ਅਬੈਸ ਕਿੰਗ ਕਿਆਰੇ ਵਾਲਾ ਵੇਰਿਆ ਇੰਟਰਨੈਸ਼ਨਲ ਖਿਲਾੜੀ। ਨੰਬਰ ਉਸਤਾਦ ਗਾਂਬੀ ਦੀ ਵੱਜੀ ਵਿਸਲ। ਨੰਬਰ ਬੈਸ ਕਿੰਗ ਦਾ। ਨੰਬਰ ਬੈਸ ਕਿੰਗ ਦੇ ਖਾਤੇ ਤੇ ਕਬੱਡੀ ਪੀਰ ਆਮਰ ਸ਼ਾਹ ਦੀ। ਲਓ ਪੀਰ ਆਮਰ ਸ਼ਾਹ ਇਸ ਸਮੇਂ ਵਧੇਗਾ ਵਿੱਚ ਮੈਦਾਨੇ। ਲਓ ਇਸ ਸਮੇਂ ਮੁੰਡੇ ਨੇ ਪੋਲੀ ਜੀ ਪੱਟ ਤੇ ਮਾਰੀ ਆ ਥਾਪੀ ਕਿ ਕਰਕੇ ਯਾਦ ਖੁਦਾ ਨੂੰ ਰੇਡਰ ਦਿੰਦੇ ਮੱਥਾ ਟੇਕ। ਜਿਸ ਜਾਫੀ ਹੱਥਾਂ ਦੀ ਪਕੜ ਬਣਾਈ ਲਵਾਵੇ ਰੇਡਰ ਦੀ ਉਹ ਬ੍ਰੇਕ। ਜਿੱਥੇ ਰੇਡਾਂ ਪੈਂਦੀਆਂ ਪੈਂਦੇ ਧਰਤੀ ਦੇ ਵਿੱਚ ਛੇਕ। ਨੰਗੇ ਪਿੰਡੇ ਚਮਕਣ ਮੁੰਡਿਆਂ ਦੇ, ਸਾਰੀ ਦੁਨੀਆ ਰਹੀ ਜੇ ਵੇਖ। ਕੱਪ ਤਾਂ ਉਹਨੇ ਆਖਰ ਜਿੱਤਣਾ। ਆਓ ਜੇ ਦੇ ਜਿੱਤ ਲਿਖੀ ਵਿੱਚ ਲੇਖ। ਪੁਆਇੰਟ ਇਸ ਸਮੇਂ ਰੇਡਰ ਦਾ ਸਜਾਵਲ ਛੱਟ। ਚੱਲ ਵੀ ਜੱਟਾ ਪਾ ਕਬੱਡੀ ਕੇ ਭਾਵੇਂ ਪਿੰਡ ਦੇ ਵਿਚਾਲੇ ਆ ਚੌਂਕੀ। ਜੱਟ ਉੱਚੀਆਂ ਕੰਮਾਂ ਦਾ ਸ਼ੌਂਕੀ। ਸਟੇਜ ਤੇ ਸਾਡੇ ਮਹਿਮਾਨ ਨੇ ਖਸੂਸੀ ਰਾਣਾ ਫਿਆਜ਼ ਸਾਹਿਬ, ਮੀਆਂ ਸਫਿਆਨ ਚੌਧਰੀ, ਜ਼ਬੈਰ ਚਾਚੇ ਮਨੀਰ ਦਾ ਲਖਤੇ ਜਿਗਰ, ਰਾਣਾ ਅਸਦ ਜ਼ੈਨ ਖੋਖਰ। ਬੱਲੇ ਅਜ਼ਾਨ ਬਾਲੇ ਨੂੰ ਮਾਰਿਆ ਟੱਚ।
ਨੰਬਰ ਜੱਟ ਦਾ ਧੂਰਾ ਜਾਂਦਾ ਪੱਟ ਦਾ। ਉਧਰ ਰਾਣਾ ਫੈਜ਼ ਜੀ ਤੁਹਾਡੀਆਂ ਮੁਹੱਬਤਾਂ ਦਾ ਸ਼ੁਕਰੀਆ ਤੇ ਬੋਲ ਉਸਤਾਦਾਂ ਨੇ ਅਫਜ਼ਲ ਯਾਸਰ ਦੇ। ਆ ਗਿਆ ਯਾਮੀਨ ਵਾਲਾ, ਅਲੀ ਵਾਲਾ, ਤੋਹੀਦ ਵਾਲਾ, ਗੁਲਰੇਜ਼ ਵਾਲਾ, ਆ ਸ਼ਾਹਜਹਾਨ ਵਾਲਾ ਆ ਗਿਆ। ਕਹਿੰਦੇ ਬਾਹਰ ਜੀਂਦੇ ਚੰਨਣ ਕੇ ਆਲਾ ਮੁੰਡਾ, ਵਾਲਿਆਂ ਦਾ ਪੁੱਤਰ, ਵਿੱਚੋਂ ਸਟਾਰ ਬ੍ਰਾਂਡ ਇੰਟਰਨੈਸ਼ਨਲ ਮੀਆਂ ਮੁਕੱਦਸ। ਇਧਰ ਵਾਲਾ ਉਹਦੇ ਉਸਤਾਦ ਯਾਮੀਨ ਵਾਲਾ, ਉਹ ਗੁਰੂ ਜਿਨ੍ਹਾਂ ਦੇ ਟੱਪਣੇ ਤੇ ਚੇਲੇ ਜਾਨ ਛੜੱਪ ਨੰਬਰ ਵਾਲੇ ਦਾ, ਨੰਬਰ ਬਾਹਰ ਜੀਂਦੇ ਚੰਨਣ ਕੇ ਵਾਲੇ ਉਸਤਾਦ ਯਾਮੀਨ ਦੇ ਪੱਠੇ ਦਾ। ਅਗਲੀ ਰੇਡ ਪਾਉਣ ਵਾਸਤੇ ਆ ਗਿਆ ਮੁੰਡਾ ਮੈਦਾਨ ਦੇ ਵਿੱਚ। ਚੱਲ ਵੀ ਮੁਹੰਮਦ ਰਜ਼ਵਾਨ ਪਾਕ ਕਬੱਡੀ, ਚੱਲ ਵੀ ਵਾਲਿਆ, ਇਹ ਵੀ ਕਹਿੰਦੇ ਵਾਲਿਆਂ ਦਾ ਪੁੱਤਰ ਆ, ਇਹਦਾ ਨਾਮ ਆ ਮੁਹੰਮਦ ਰਜ਼ਵਾਨ ਵਾਲਾ। ਅੱਗੇ 4 ਜਾਫੀ, ਵਿੱਚੋਂ ਨਿਕਲਿਆ ਬ੍ਰਾਂਡ, ਪਰ ਨੰਬਰ ਰਜ਼ਵਾਨ ਵਾਲੇ ਦਾ। ਉਸਤਾਦ ਗਾਬੀ ਪੁਰਾਣਾ ਰੈਫਰੀ ਲਿਆਇਆ, ਇਸ ਕਰਕੇ ਇਹ ਕਾਸ਼ੀ ਜੱਟ ਨੇ ਕਿਹਾ ਵੱਡੇ ਰੈਫਰੀ ਕਰਦੇ ਰੌਲਾ ਨਾ ਪਵੇ। ਚੌਰੀ ਨਵੀਦ ਜੱਟ ਰਾਜੀ ਆ। ਕਬੱਡੀ ਆਮਰ ਸ਼ਾਹ ਦੀ, ਆਮਰ ਸ਼ਾਹ ਦੀ ਰੇਡ। ਸ਼ੁਕਰੀਆ ਜਨਾਬ ਰਾਣਾ ਫੈਜ਼ ਸਾਹਿਬ ਵੱਲੋਂ 50,000 ਰੁਪਏ ਦੇ ਤਾਬਨ ਸਾਂਝੇ ਹੋਏ ਆ ਮੇਲਾ ਕਮੇਟੀ ਦੇ ਨਾਲ। ਸ਼ੁਕਰੀਆ ਅਦਾ ਕਰਦੇ ਆ ਜਨਾਬ ਰਾਣਾ ਫੈਜ਼ ਸਾਹਿਬ, ਬਹੁਤ ਸ਼ੁਕਰੀਆ ਤੁਹਾਡੀਆਂ ਪ੍ਰੀਤਾਂ ਦਾ। ਆਮਰ ਸ਼ਾਹ ਲਾਲਾ ਮਾਰਦਾ ਹੋਇਆ ਤੈਯਬ ਨਾਲ ਟੱਕਰ ਤੇ ਪੁਆਇੰਟ ਕਹਿੰਦੇ ਆਮਰ ਸ਼ਾਹ ਦੇ ਹਿੱਸੇ ਜੁੜਦਾ ਹੋਇਆ। ਸ਼ੁਕਰੀਆ ਮੀਆਂ ਸਫਿਆਨ ਸਾਹਿਬ, ਉਹਨਾਂ ਦੀਆਂ ਮੁਹੱਬਤਾਂ ਨੂੰ ਸਲਾਮ ਪੇਸ਼ ਕਰਦੇ ਆ। ਇਧਰਲੇ ਪਾਸੇ ਮੁੰਡਾ ਇਸ ਵੇਲੇ ਫਿਰ ਵੱਧਦਾ ਹੋਇਆ। ਉਹ ਮੁੰਡਾ ਕਹਿੰਦੇ ਖੀਲਾ ਗੁੱਜਰ 65 ਜੱਗ ਦੀ ਧਰਤੀ, 4 ਜਾਫੀ ਤਿਆਰ ਹੈ। ਉਹ 2 ਨੰਬਰ ਤੋਂ ਕਰਦਾ ਹੋਇਆ ਟਰਾਈਆਂ। ਇਸ ਵੇਲੇ ਸ਼ੇਰੇ ਬੱਬਰ ਅਜ਼ਾਨ ਵਾਲਾ ਲੋਕੋ ਬੜਾ ਸਟਾਪਰ ਭੈੜਾ ਜੀ, ਇੱਕ ਵਾਰੀ ਜੇ ਪੈ ਜੇ ਪਿੱਛੇ ਫੇਰ ਨਾ ਛੱਡਦਾ ਖੜਾ ਜੀ। ਇਹ ਸ਼ਾਹਜਹਾਨ ਵਾਲਾ ਪਰਦੇਸਾਂ ਤੋਂ ਪਿਆਰ ਕਰਦਾ ਇਸ ਮੁੰਡੇ ਦਾ। ਨੰਬਰ ਅਜ਼ਾਨ ਵਾਲਾ ਬਾਹਰ ਜੀਂਦੇ ਚੰਨਣ ਕੇ ਵਾਲੇ ਦੇ ਖਾਤੇ ਜੁੜ ਗਿਆ। ਅਗਲੀ ਰੇਡ ਪਾਉਣ ਵਾਸਤੇ ਆ ਗਿਆ ਦੁੱਲਾ ਗੁਰੂਸਰ ਵਾਲਾ ਜ਼ਮਾਨ ਮਾਨਾ ਜੀ। ਅੱਜ ਚੌਧਰੀ ਅਸਲਮ ਗੁੱਜਰ ਲੰਬੜਦਾਰ ਯੂਕੇ ਵਾਲਾ ਸਪਾਂਸਰ, ਅੱਜ ਕਹਿੰਦੇ ਮਲਕ ਅਬਦੁਲ ਕਦੂਸ ਸਮਾਨ ਸਪਾਂਸਰ, ਮੀਆਂ ਸ਼ਫੀਕ ਪੋਲਟਰੀ ਫਾਰਮ, ਰਾਣਾ ਮੁਹੰਮਦ ਸਈਦ ਡਾਕਟਰ ਸਾਹਿਬ, ਮੀਆਂ ਆਰਫ, ਇਹ ਸਪਾਂਸਰ ਆ ਜ਼ਮਾਨ ਮਾਨੇ ਦੇ। ਆ ਮੁੰਡਾ ਨਿਕਲਿਆ ਬਾਹਰ, ਪਰ ਨੰਬਰ ਜ਼ਮਾਨ ਮਾਨਾ ਕਬੱਡੀ ਕਲੱਬ ਰੋਚਾ ਰਾਮ ਦੁੱਲੇ ਦਾ। ਨੰਬਰ ਦੁੱਲੇ ਗੁਰੂਸਰ ਵਾਲੇ ਦੇ ਖਾਤੇ ਕਬੱਡੀ ਪਾਏਗਾ। ਆ ਦੇ ਉਸਤਾਦ ਵਿਕਾਸ ਬੱਟ ਕਬੱਡੀ ਪਾਏਗਾ। ਉਸਤਾਦ ਰੀਸ ਬੱਟ ਦਾ ਪੱਠਾ, ਆ ਮੀਆਂ ਤੈਯਬ ਦਾ ਯਾਰ। ਆ ਮੁੰਡਾ ਵੇਖ ਜਵੇਦ ਕਾਲਾ ਮਕਬੂਲਪੁਰੀਆ, ਕਮਾਲ ਕਰਦੇ ਹੋ ਬਾਦਸ਼ਾਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹੋ। ਜਾਂ ਮੈਂ ਖਿਲਾੜੀ ਕਮਾਲ ਦਾ ਹਾਂ, ਜਾਂ ਜਾਣ ਕੇ ਹਰਦੇ ਹੋ ਬਾਦਸ਼ਾਹੋ। ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹੋ, ਕਮਾਲ ਕਰਦੇ ਹੋ ਬਾਦਸ਼ਾਹੋ। ਇਧਰਲੇ ਪਾਸੇ ਮੀਆਂ ਫੇਰ ਉਹ ਮੀਆਂ ਮੁਕੱਦਸ ਇਸ ਵੇਲੇ ਕਰਦਾ ਹੋਇਆ ਟਰਾਈਆਂ ਚੱਲਦੀਆਂ ਹੋਈਆਂ ਤਲਵਾਰ ਵਾਂਗੂ ਬਹਾ। ਬਿਲਕੁਲ ਕਹਿੰਦੇ ਹੰਡਿਆਂ ਦੇ ਲਾਗੇ ਬੀਤਾ ਹੋਇਆ ਸਮਾਂ। ਆ ਜੱਫੇ ਦੇ ਜਿਹੜਾ ਤਾੜੀ ਨਾ ਮਾਰੇ ਉਹਨੂੰ ਕੋਟੀ ਦਾ ਪਿਆਰ ਹੀ ਨਹੀਂ। ਆ ਕਹਿੰਦੇ ਮੀਆਂ ਤਾੜੀ ਮਾਰ ਦਿਓ ਮੀਏ ਵਾਸਤੇ। ਬਿਲਕੁਲ ਹੰਡਿਆਂ ਦੇ ਵਿਚਕਾਰ ਆ ਕੇ ਮੁੰਡੇ ਨੇ ਠੱਲ ਪਾਈ ਆ। ਪੁਆਇੰਟ ਇਸ ਵੇਲੇ ਜਾਫੀ ਦਾ ਪੁਆਇੰਟ ਕਹਿੰਦੇ ਮੀਆਂ ਮੁਕੱਦਸ ਦਾ। ਇੱਕ ਗੱਲ ਤੇ ਉਸਤਾਦ ਅਮਜਦ ਜੱਟ ਦੀ ਤੁਹਾਨੂੰ ਮੰਨਣੀ ਪੈਣੀ ਆ, ਰੌਣਕਾਂ ਕਹਿੰਦੇ ਸੀਸ ਕਾਲੂ ਜੀ ਵੱਡੀਆਂ ਹੀ ਲੱਗੀਆਂ ਅੱਜ ਕਾਲੋ ਦੇਈ ਦੇ ਵਿੱਚ। ਆ ਗਿਆ ਕਹਿੰਦੇ ਆ ਗਿਆ ਮੁੰਡਾ ਸਜਾਵਲ 53 ਸਿੱਧੂ ਵਾਲਾ। ਅੱਜ ਪੀਰ ਸੈਯਦ ਜੁੱਲੀ ਸ਼ਾਹ ਸਰਕਾਰ ਦੇ ਮੇਲੇ ਦੀਆਂ ਰੌਣਕਾਂ ਵੱਡੀਆਂ। ਮਾਰਿਆ ਟੱਚ ਨੰਬਰ ਸਜਾਵਲ ਦਾ। ਪੁਆਇੰਟ ਇਸ ਵੇਲੇ ਕਹਿੰਦੇ ਸਜਾਵਲ ਜੱਟ ਜੋੜਦਾ ਹੋਇਆ। ਤਹੀਦ ਵਾਲਾ ਫੇਰ ਆ ਗਿਆ। ਚੱਲ ਵਾਲਿਆ ਚੱਲ, ਜਾਫੀ 4 ਬਿਲਕੁਲ ਤਿਆਰ ਨੇ। ਮੋਰੇ ਕਹਿੰਦੇ ਬਲਾਲ ਖੜਾ। ਆਓ ਦੇਖ ਟਰਾਈਆਂ ਚੱਲਦੀਆਂ ਹੋਈਆਂ। ਲੋ ਬਲਾਲ ਨੇ ਟਰਾਈ ਕੀਤੀ ਆ। ਪੁਆਇੰਟ ਤਹੀਦ ਵਾਲਾ ਜੋੜਦਾ ਹੋਇਆ। ਸ਼ੁਕਰੀਆ ਰਾਣਾ ਫੈਜ਼ ਸਾਹਿਬ ਲੈਂਦੇ ਹੋਏ ਚੱਸ, ਜਿਨ੍ਹਾਂ ਵੱਲੋਂ 50,000 ਰੁਪਏ ਦੇ ਤਾਬਨ ਸਾਂਝੇ ਹੋਏ ਆ। ਇਧਰਲੇ ਪਾਸੇ ਆ ਗਿਆ ਰਜ਼ਵਾਨ ਖੇਡ ਮੈਦਾਨ ਦੇ ਵਿੱਚ। ਚੱਲ ਵੀ ਸੁਣਿਆ ਪਾਕ ਕਬੱਡੀ। ਲੋ ਰਜ਼ਵਾਨ ਦਾ ਬੋਲਿਆ ਹੈ ਧਾਵਾ, ਕਿਹੜਾ ਜਾਫੀ। ਲਓ ਕਿੰਗ ਕੰਨੀ ਤੇ ਨਾਲ ਕਹਿੰਦੇ ਐਸਵੇਂ ਵਾਲਾ ਖੜਾ। ਆਓ ਕਿੰਗ ਆਓ ਬੇਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ। ਅਸੀਂ ਬੋਲਦੇ ਨਹੀਂ ਖੁੰਡਵਾ ਪੁਰਾਣੇ ਬੱਲੀਏ। ਪੁਆਇੰਟ ਕਹਿੰਦੇ ਵੈਸ ਕਿੰਗ ਘਿਆਲੇ ਵਾਲਾ ਜੋੜਦਾ ਹੋਇਆ। ਆ ਗਿਆ ਕਹਿੰਦੇ ਜ਼ਮਾਨ ਮਾਨੇ ਦਾ ਯਾਰ ਆ ਗਿਆ। ਚੌਰੀ ਅਸਲਮ ਗੁੱਜਰ ਯੂਕੇ ਵਾਲਿਆ ਕਲੱਬ ਦੀ ਤੇ ਬੰਬ ਕੱਢਦੀ ਆ। ਪੀਰ ਅਮਰ ਸ਼ਾਹ
ਅੱਗੇ ਇੱਕ ਕੰਨੀ ਤੇ ਮੀਆਂ ਮੁਕੱਦਸ, ਦੂਈ ਕੰਨੀ ਤੇ ਵਿਕਾਸ ਬਸਰਾ, ਨਾਲ ਬਲਾਲ ਬੰਦਾ। 2 ਪੈ ਦਿਓ, ਨਹੀਂ ਫੜੀਦਾ ਨੂੰ 4 ਪੈ ਦਿਓ। ਪੈ ਕਿੱਥੋਂ ਗਏ ਉਹਨੂੰ? ਨੀਸ਼ਾ ਭੂਮੀ ਤੋਂ। ਹਾਏ ਓ ਮੇਰੇ ਆ ਰੱਬਾ, ਅੱਲਾਹ ਪਾਕ ਤੰਦਰੁਸਤੀ ਦੇਵੇ। ਪੀਰ ਅਮਰ ਸ਼ਾਹ ਨੇ ਖਿੱਚ ਮਹਿਸੂਸ ਕੀਤੀ, ਟਾਈਮ ਆਉਟ ਦੀ ਮੰਗ ਕੀਤੀ ਆ। ਹਾਂਜੀ, ਇਹ ਜ਼ਮਾਨ ਮਾਨੇ ਦਾ ਯਾਰ ਵੀ ਆ ਭਾਈ। ਇਹਦੇ ਪ੍ਰਮੋਟਰ ਆ ਮਲਕ ਅਬਦੁਲ ਕਦੂਸ ਅਬਾਨ ਹੋਣੇ, ਮੀਆਂ ਸ਼ਫੀਕ, ਡਾਕਟਰ ਰਾਣਾ ਸਈਦ, ਮੀਆਂ ਆਰਫ, ਇਹ ਚੌਰੀ ਅਸਲਮ ਗੁੱਜਰ ਨੰਬਰਦਾਰ ਯੂਕੇ ਵਾਲਾ। ਉਹਨਾਂ ਨੇ ਕਲੱਬ ਜੋੜਿਆ ਅੱਜ ਤੇ ਮੇਲਾ ਪੀਰ ਸੈयद ਬਾਬਾ ਜੁੱਲੀ ਸ਼ਾਹ ਸਰਕਾਰ 357 ਕਾਲੋ ਦੇ। ਤੇ ਅੱਜ ਦਾ ਦਿਨ ਤਰੀਕ ਆ 11 ਜੂਨ 2026। ਬਹੁਤ ਬਹੁਤ ਥੈਂਕ ਯੂ। ਜੁਮੇਰਾਤ ਦਾ ਦਿਹਾੜਾ ਔਰ ਅੱਜ ਕਮੇਟੀ ਬੜੀ ਰਾਜ਼ੀ ਆ। ਚੌਰੀ ਕਾਸ਼ੀ ਜੱਟ ਹੋਣਾ ਨੇ, ਚੌਰੀ ਨਵੀਦ ਜੱਟ ਉਹਨਾਂ ਨੇ, ਚੌਰੀ ਅਹਿਸਾਨ ਜੱਟ, ਚੌਰੀ ਸਾਕਬ ਜੱਟ, ਚੌਰੀ ਅਰਸ਼ਦ ਜੱਟ, ਚੌਰੀ ਅਮਜਦ ਜੱਟ ਔਰ ਆਪਣੇ ਪਿੰਡ ਦਾ ਬ੍ਰਾਂਡ ਪੁੱਤਰ ਸੀਸ ਕਾਲੂ ਉਸਤਾਦ ਅਰਸ਼ਦ ਕਾਲੜ ਦੇ ਪੱਠੇ ਨੇ। ਸੋਹਣੀਆਂ ਰੌਣਕਾਂ ਲਾਈਆਂ। ਚੱਲ ਵੀ ਸ਼ੇਰਾ ਪਾ ਕਬੱਡੀ ਆ ਗਿਆ ਕਹਿੰਦੇ ਖੀਲਾ 65 ਵਾਲਾ। ਇਹ ਕਹਿੰਦੇ ਪੱਕੀ ਯਾਰੀ ਆ ਮਲਕ ਮੁਦੱਸਰ ਦੇ ਨਾਲ। ਇਸ ਸਮੇਂ ਕਹਿੰਦੇ ਮਲਕ ਜਵੇਦ ਜੀ ਉਹਨਾਂ ਦੀ ਟੀਮ ਦਾ ਬੱਬਰ ਸ਼ੇਰ ਖਿਲਾੜੀ। ਇਸ ਸਮੇਂ ਖੀਲਾ 65 ਵਾਲਾ ਫੇਰ ਟੱਕਰ ਵਾਲੇ ਨੂੰ ਛੇੜ ਲਿਆ। ਖੀਲੇ ਦੀ ਰੇਡ ਤੇ ਰੇਡ ਲੱਖ ਦੀ, ਜੱਫਾ ਲੱਖ ਦਾ। ਆਹ ਬਿਆਨ ਨਾਲ ਵੱਧ ਚਾ ਹੁੰਦਾ 357 ਵਾਲੇ ਕਬੱਡੀ ਕੱਪ ਦਾ। ਦੂਏ ਪਾਸੇ ਫੇਰ ਐਨ ਚੱਕੇ ਜਾਮ ਹੁੰਦੇ ਹੋਏ ਆਹ ਸਮਾਂ ਬੀਤਦਾ ਹੋਇਆ। ਉਸਤਾਦ ਗਾਮੀ ਜੀ ਉਹਨਾਂ ਦਾ ਇਸ਼ਾਰਾ ਪੁਆਇੰਟ ਜਾਫੀ ਦਾ। ਪੁਆਇੰਟ ਇਸ ਸਮੇਂ ਕਹਿੰਦੇ ਜਾਫਲੈਂਡ ਦੇ ਹਿੱਸੇ ਜੁੜਦਾ ਹੋਇਆ। ਮਿਹਰਬਾਨੀ ਬਾਈ ਜੀ, ਮਿਹਰਬਾਨੀ। ਓਏ ਇਦਾਂ ਹੀ ਕਰਦੇ ਹੁੰਦੇ ਆ। ਇਹਨਾਂ ਦੇ ਕੱਛੇ 'ਚ ਕਿਹੜਾ ਪਿਸਟਲ ਆ? ਇਹ ਪਲੇਅਰ ਇਦਾਂ ਹੀ ਕਰਦੇ ਆ। हाँ, ऐसे नहीं चलेगा। खीला गुजरा आर्मी वालिया 65 वालिया आ गया। कहते यामीन वाले दा पट्ठा बाहर जींबे चन्नड़ के आला। चल भी शेरा पा कबड्डी अली वाला, तौहीद वाला, शाहजहान वाला, गुलरेज वाला ते आ कहते मुंडा आ गया यामीन वाले दा पट्ठा। अगे 4 जाफी, एक कन्नी ते मियां मुकद्दस इंटरनेशनल स्टार खिलाड़ी। फड़ रेडरां दे बाले पिया कढदा। जेनू हथ पावे मियां मुकद्दस नहीं छड्डदा। तगड़ा जाफी कोरे फैन करके आया मुंडा। नंबर इंटरनेशनल स्टार कबड्डी खिलाड़ी मियां मुकद्दस दा, नंबर मियां मुकद्दस दा ते कबड्डी जवेद काले दी। अजान वाला जफे ला रहा है। इधर कहते मियां मुकद्दस धन करवा रहा। जवेद काला मकबूलपुरिया समय वाधा होया। काले दी रेड ते काला शाह काला मेरा काला ए दिलदार ता गोरियां नू परा करो। पॉइंट इस समय जवेद काला मकबूलपुरिया जोड़दा होया। आ गया पीर आमर शाह। आ बेहला चौधरी असलम गुजर यूके वालिया। आ मुंडा तेरे क्लब च नाम स्टाप दुसर कौडी गेड़ी जांदा। हर तगड़े जाफी नूं छेड़ी जांदा। नंबर पीर आमर शाह दे खाते, नंबर BRB मैट्रो वाले उस्ताद शहबाज अली बदेशा, उस्ताद राणा मोहम्मद अकबर मक्खण उन्हां दे क्लब दा आ मुंडा आया फेर मैदान दे विच। सजावल जट फिर वाधा होया। 53 सिद्धवां दी धरती वाला जट सजावल जट दा बोलिया है धावा। और कबड्डी दे इश्क दे राही दुनिया लैंदी होई स्वाद फिर कबड्डी दा। आई कहंदे इस समय मुंडा और रोजा रामिया शेयर करदा होया ट्राइया पर पॉइंट कबड्डर दा होया। और पहला हाफ समाप्त। पॉइंटां दी भाई जानकारी दे दिओ। पॉइंट दस्सिओ। चौरी काशी जट, चौरी नवीद जट पॉइंट वाला एनू भेजो। लै भी सुल्तान राजी आ ते चौरी एहसान जट नू पुछ राजी आ। चौरी साकब आई चस पॉइंट दा किन्ने बराबर। लो जी पॉइंट दोवां टीमां दे 15 बराबर। जेड़ा ताड़ी ना मारे ओनू कौडी दा पता ही नहीं। मारो ताड़ी एक बारी। 15 ऑल इन द स्टैंड। 15 बराबर। इस तो तगड़ी कौडी देखनी है तो फिर आप प्लेयरां नूं तलवारां फड़ा दिन्ने आ। राजी है कि नहीं? 15 बराबर जी। रोचा राम कबड्डी क्लब उस्ताद मलिक जवेद जी बहुत सोहने माशाअल्लाह मुंडे लिआंदे। सोहना मेला जेड़ा पीर सैयद जुल्ली शाह सरकार दे मेले नाल प्यार करदा ओनू ओदे मापियां दी कसम ताड़ी मारियो। जरा एक बारी ठोक के ताड़ी मारियो।
ਹਾਂ ਹੁਣ ਆਈ ਆ ਚੱਸ ਤੁਹਾਡੀ ਜਿੰਨੀ ਤਾੜੀ ਆ ਨਾ ਹਾਜੀ ਸਾਹਿਬ ਜਿੱਦਾਂ ਦੀ ਇਹਨਾਂ ਨੇ ਤਾੜੀ ਮਾਰੀ ਆ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ ਇਹਨਾਂ ਦੀ ਤਾਰੀਫ ਕਰਾਂ ਬਹੁਤ ਅੱਛੇ ਵੈਰੀ ਗੁੱਡ ਵੈਰੀ ਨਾਈਸ ਵੰਡਰਫੁਲ ਲਵਲੀ ਗ੍ਰੇਟ ਫੈਂਟੈਸਟਿਕ ਐਕਸੀਲੈਂਟ ਕਰਾਊਡ ਜਸਟ ਐਕਸੀਲੈਂਟ ਆਓ ਜੀ ਰੈਫਰੀ ਹੋ ਰਾਜੀ ਆ ਹਾਜੀ ਮਨੀਰ ਬੈਠਾ ਤੁਹਾਡਾ ਲਵਾ ਲੈਨੇ ਪੈਕੇਜ ਮੇਰੇ ਵੱਲ ਨੂੰ ਇਦਾਂ ਦੇਖਣਾ ਜਿਵੇਂ ਡਰੀ ਗਾਂ ਦੇਖਦੀ ਆ गुस्सा चढ़ता बंदे में ऐसे ना अभी तो पार्टी शुरू हुई है इसके बाद फाइनल है आया पीर अमर शाह के 25 रेडर हाँ जी 25 जाफिया पे बंदे बाहर कटोगे एक मिनट ये कोडी ना पाए यार पता ही नहीं मैं तो अगे 17 जाफी खड़े 4 खिलौने ओनली 4 मैन इन दिस टाइम 15 शेर आओ देख टक्कर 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 फेर वाले दे नाल पर मुंडा कहंदे जट्टां दा पॉइंट पीर आमर शाह इस समय वाधा होया कहंदे रोजा तैयार उस्ताद पीर आमर शाह दी रे भाई रैफरी का फैसला मन्निया जाना रैफरी का फैसला हथमी और क्या मसला बन गया व्हाट इज योर प्रॉब्लम इन दिस टाइम बाम लगी आ वो कहता पिछले साल दी लगी आ वो आज आ रही आ ओए पिछले साल वाली दी बो आ रही आ बाम ते लाउंदा ही नहीं मुंडा यार जे कोई मसला ते वजू कराइए मुंडे नूं हाँ काशी जट करा दे शुरू कर दिया आ गया पीर आमर शाह इंटरनेशनल स्टार BRB मेट्रो उस्ताद राणा अकबर अली मक्खन उस्ताद शबाद अली बदेशे होना दा चीता रोचा राम दी धरती वाले माने दा यार मलिक अब्दुल कदूर सवान नंबर पीर आमर शाह दा नंबर 4 असलम गुजर यूके वाले दे क्लब दा नंबर हो गया डॉक्टर सईद दे क्लब दा आ गया बालिया दा पुत्र चल भी वालिया पाक रेड आओ देख किंग ने कीती है ट्राई आ ट्राइया पॉइंट हो गया रेडर का पॉइंट हीट वाला 8 वाला चलता होया मैच एक एक नंबर कीमती इसमें 2 नंबर तो आओ गुट फरदा मुंडा कभी कभी खुच पटन की ट्राई करता पर पॉइंट इसमें वाला जोड़ता होया नहीं तैयब ना टक्कर हुई है पॉइंट इसमें वाले का कबड्डी पाउण वास्ते तैयार बर तैयार जवेद काला चल भी बब्बर शेरा पाक कबड्डी के छज तारियां दा भर के लियांदा ते आंदियां सवेर हो गई नंबर जवेद काले दा नंबर जवेद काले दा थोड़ी खिच महसूस कीती आ अल्लाह पाक तंदुरुस्ती दवे ए मियां तैयब मकबूलपुर वाले दा यार अली पुरोए दा यार उस्ताद दरीस बट दा पट्ठा थोड़ी जी खिच महसूस कर गया जवेद काला विकास बट होना दा ए रमजान जानी होना दा भरा वा अल्लाह पाक तंदुरुस्ती दवे हाँ भाई ये अपने चौधरी शाजल सौदिया वाला स्पॉन्सर है इन्हां दे क्लब दा और सिंधी साहब बहुत प्यार करते इस मुंडे दे नाल अल्लाह पाक तंदुरुस्ती दवे सत्ते ही खैरा जवेद काले नूं हाय जेड़े अदब करन उस्तादां दा हक रखदे जन्नत दे बागां दा जबैर ओके दुल्लिया दस दे कोई स्टिंग भेजा स्टिंग पीनी है आ मुंडा मेरे नाल माशाल्लाह पूरे जेलम वाले मैच भी बेस्ट होया गुजरां वाले भी मुंडा बेस्ट होया निक्किया वजन दे मेलियां तो निकल के मुंडा उतले लेवल ते आया इनू कहंदे मोहम्मद अब्दुल्ला गुरुसर वाला ब्रांड दुल्ला रेड पाउंदा पिया अगे 4 जाफी केड़ा डकेगा 30 सेकंड के जद लोहा कटदा लोहे नू फिर बड़े बच्चे चंगियाड़ियां दा मित्रा हौसलियां दी जित हुंदी मुल पैंदा नहीं फोके ललकारियां दा आ दे एहसान जट आ वे दुल्ला ओए मारो ताड़ी भी आ मुकद्दस ते दुल्ला ताड़ी बनदी आ ते मार दो ला भी हाजी बनीर आवे मुंडा तेरे को आ यार दुल्लिया इधर आ
ਪੁੱਤਰ ਆ ਜਾ ਫਿਰ ਇੱਧਰ ਬਾਬੇ ਯੂਸਫ ਕੋ ਵੀ ਆ ਐਨੂੰ ਆਉਣਾ ਤੈਨੂੰ ਮੈਂ ਦੱਸਾਂ ਜੀ ਜਨੇਰ ਲੋ ਦੁੱਲਾ ਗੁਰੂ ਸਰ ਵਾਲਾ ਉਸਤਾਦ ਮੀਏ ਸੇਲੇ ਦਾ ਸ਼ਾਗਿਰਦ ਪੁਆਇੰਟ ਦਾ ਕਰਦਾ ਹੋਇਆ ਵਾਧਾ ਹਾਜੀ ਮਨੀਰ ਸਾਹਿਬ ਉਹਨਾਂ ਵੱਲੋਂ ਇਨਾਮ ਜਾਏਗਾ ਉਧਰ ਸਜਾਵਲ ਜੱਟ ਪੁਆਇੰਟ ਦਾ ਕਰਦਾ ਹੋਇਆ ਵਾਧਾ ਉਧਰ ਸਟੇਜ ਤੇ ਜਾਣਾ ਸਾਡੇ ਮਹਿਮਾਨਾਂ ਵੱਲੋਂ ਦੱਲੇ ਵਾਸਤੇ ਜਾਏਗਾ ਇਨਾਮ 70 ਕਿਲੋ ਭਾਰ ਹੈ ਇਸ ਨੌਜਵਾਨ ਦਾ ਕਹਿੰਦੇ ਵੱਡੇ ਸਟਾਰਾਂ ਦੇ ਕਬੱਡੀਆਂ ਪਾ ਰਿਹਾ ਹਾਜੀ ਮਨੀਰ ਸਾਹਿਬ ਉਹਨਾਂ ਵੱਲੋਂ ਜਾਏਗਾ ਇਨਾਮ ਚੌਰੇ ਯੂਸਫ ਗੁੱਜਰ ਸਾਹਿਬ ਮਨੀਰ ਗੁੱਜਰ ਸਾਹਿਬ ਉਹਨਾਂ ਵੱਲੋਂ ਇਨਾਮ ਰਾਣਾ ਫੈਜ਼ ਸਾਹਿਬ ਉਹਨਾਂ ਵੱਲੋਂ ਜਾਏਗਾ ਇਨਾਮ ਆਓ ਕਬੱਡੀ ਕਹਿੰਦੇ ਆਓ ਪੀਰ ਆਮਰ ਸ਼ਾਹ ਦੀ ਪਰ ਟੱਕਰ ਲੋ ਪੀਰ ਥੋੜਾ ਉਖੜਿਆ ਪਰ ਫਸ ਗਈ ਜਾਨ ਸ਼ਿਕੰਜੇ ਅੰਦਰ ਬਲਾਲ ਦੇ ਨਾਲ ਟੱਕਰ ਓ ਪੀਰਾ ਇਹ ਮੁੰਡਾ ਕਹਿੰਦੇ ਸ਼ਲੇਸ਼ ਤਰ੍ਹਾਂ ਹੀ ਚੁੰਬੜ ਗਿਆ ਓਏ ਬਲਾਲ ਵੱਡਾ ਉਸਤਾਦ ਵਿਕਾਸ ਭੱਟ ਦਾ ਪੱਠਾ ਕਮਾਲ ਜੱਫਾ ਜੋੜ ਗਿਆ ਬਲਾਲ ਵੱਡਾ ਇਹ ਵੀ ਮੁੰਡਾ ਛੋਟੇ ਵਜਨ ਦਾ ਵੱਡੇ ਕੰਮ ਕਰਦਾ ਆ ਗਿਆ ਫੇਰ ਬਾਲਾ ਚੱਲ ਵੀ ਬਾਲਿਆ ਪਾ ਕਬੱਡੀ ਤੈਨੂੰ ਰੱਬ ਦੀਆਂ ਰੱਖਾਂ ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ ਇਹ ਸੌਦਾ ਨਗਦ ਵੀ ਨਹੀਂ ਲੱਭਦਾ ਤੂੰ ਲੱਭਦੀ ਫਿਰੇ ਆਧਾਰ ਕੁੜੇ ਉਧਰ ਬਾਲੇ ਨੂੰ ਕਿਹੜਾ ਲੱਗਾ ਅਜਾਨ ਬਾਲੇ ਨੂੰ ਬਾਲਾ ਨੰਬਰ ਹੋ ਗਿਆ ਜ਼ਬੈਰ ਬਾਲੇ ਦਾ ਅਗਲੀ ਰੇਡ ਪਾਉਣ ਵਾਸਤੇ ਆ ਗਿਆ ਤੌਹੀਦ ਬਾਲਾ ਚੱਲ ਵੀ ਵਾਲਿਆ ਚੱਲ ਕਿਹੜਾ ਤੁੜੀ ਪੈਂਦੇ ਜਦੋਂ ਪਿੱਛੇ ਸੋਹਣਿਆ ਫੇਰ ਦੂਰ ਹੁੰਦੇ ਦਿਲਾਂ ਦੇ ਭਲੇਖੇ ਸੋਹਣਿਆ ਅਗਲਾ ਵੀ ਕੀਆਂ ਦੇ 31 ਮੋੜ ਦਾ ਰਾਜੇ ਖੇਡੇ ਦਬਕਾ ਬਗਾਨੇ ਪੁੱਤ ਦਾ ਹੁੰਦਾ ਏ ਫਰਾਟਾ ਜਿਵੇਂ ਨੀਲੇ ਫੋੜਦਾ ਆ ਰੈਫਰੀ ਦਾ ਸਟਾਈਲ ਚੈੱਕ ਕੀਤਾ ਸੀ ਹਾਏ ਦਿਲ ਇਹ ਨੁਸਰਤ ਦੀ ਕਵਾਲੀ ਸੁਣਦਾ ਦਿਲ ਕਰੇ ਚੂੰ ਚੈਂ ਉਹ ਜਿੰਦਾਬਾਦੀ ਆ ਗਿਆ ਮੁੰਡਾ ਫੇਰ ਮੈਦਾਨ ਦੇ ਵਿੱਚ ਆ ਸਜਾਵਲ 53 ਸਿੱਧੂਆਂ ਮੁੰਡੇ ਦਾ ਪਿੰਡ ਤੈਯਬ ਦਾ ਭਰਾ ਆ ਦੇ ਚੌਰੀ ਅਰਸ਼ਦ ਦਾ ਚੀਤਾ ਆ ਮਲੰਗਾਈ ਅਬੈਸ ਕਿੰਗ ਉਸਤਾਦ ਅਮਜਦ ਸੀਨੇ ਦਾ ਪੱਠਾ ਅੱਲਾ ਮੇਰੀ ਤੋਬਾ ਅੱਗ ਗੱਡੀ ਤੇ ਬੰਬ ਡਰਾਈਵਰ ਕਰਦਾ ਨੋਖੇ ਕੰਮ ਡਰਾਈਵਰ ਨੰਬਰ ਹੋ ਗਿਆ ਸਜਾਵਲ ਦਾ ਲਾ ਹਾਜੀ ਮਨੀਰ ਕਹਿੰਦਾ ਫੇਰ ਨਾਮ ਹੀ ਤੇ ਟੋਡੀ ਛੁੱਟ ਕੇ ਆਵੇ ਲਾ ਵੀ ਹਾਜੀ ਮਨੀਰ ਵੱਲੋਂ ਅੱਗੇ ਬਾਬੇ ਯੂਸਫ ਨੇ ਵੀ ਪੈਕ ਲਵਾਇਆ ਰਾਣੇ ਫੈਜ਼ ਨੇ ਵੀ ਹਾਜੀ ਮਨੀਰ ਰਾਜਪੂਤ ਨੇ ਵੀ ਮੁੰਡੇ ਦਾ ਪੈਕ ਲਾਇਆ ਦੁੱਲਾ ਗੁਰੂ ਸਾਰਾ ਵਾਲਾ ਆ ਗਿਆ ਲੈ ਵੀ ਮਲਕ ਤਨਜ਼ੀਫ ਜੀ ਦੁੱਲਾ ਗੁਰੂ ਸਾਰਾ ਵਾਲਾ ਤੇ ਅੱਗੋਂ ਕਿਹੜਾ ਲੱਗ ਗਿਆ ਬਸਰਾ छोड़ो नंबर तो विकास बसरे के खाते जाएगा एदी भी मारो हथाड़ी मुंडे दी यार एडा सोना जप्पा जी अब विकास बसरिया पॉइंट इस समय कहते विकास बसरा जोड़दा होया इधरले पासे फिर कबड्डी पाएगा चल भी सोने पा कबड्डी के पट्टां दे नाल पट ने खेंदे डौलियां नूं यार हथ नहीं पैंदे ते किहड़े पिंड दा गबरू लोकी उंगला कर पुछदे ने ते गज चौड़ियां छातियां वाले जद विच मैदाने मुकदे ने कौन कहंदे इस समय जबैर नूं डकेगा इस समय किंग वर्गे जाफी आओ देख लगा ही मुंडा इस समय कहंदे कन्नी तो ट्राइयां लगदे जोर नहीं तैयब ने कहंदे ट्राई कीती आ हंडियां दे लागे पॉइंट कबड्डर दा पॉइंट वाले दा आ गया फिर यामीन वाले दा पट्ठा आ मुंडा भी कमाल रेडा पौंदा पिया दूसरी कौडी गेड़ी है इस गबरू ने ओ मारिया तो छोड़ो यस या आए ताड़ी और दे उस्ताद गामी नंबर यामीन वाले दे पट्ठे दा नंबर शाहजहान वाले दे क्लब दे खाते नंबर अली वाले दे उस्ताद गामी ये रेफरियां दी नरगस यस अभी तो पार्टी शुरू हुई है ये कौन आया है ये 65 गाबे वाला जड़ा वाले से आया है पाकिस्तान आर्मी का ब्रांड है इसका नाम है खलील गुज्जर ते बाला बल्ले वेरी गुड गुज्जर कहता डोंट टच मी क्या करते हो क्यों छूते हो मुझे जीतना है ਅੱਜ ਇੱਕ ਗੱਲ ਮੰਨਣੀ ਪੈਣੀ ਆ ਐਦਾਂ ਦੇ ਮੁੰਡੇ ਇਕੱਠੇ ਕਰਨੇ ਹੋਣ ਨਾ ਤੇ ਰੁਪਈਆ ਪਹਿਲਾ ਨਾਮ 5 ਲੱਖ ਦੂਜਾ ਨਾਮ 3 ਲੱਖ ਪਰ ਅੱਜ ਆਈ ਲਵ ਯੂ ਸੀਸ ਕਾਲੂ ਆਈ ਲਵ ਯੂ ਆ ਗਿਆ ਪੀਰ ਅਮਰ ਸ਼ਾਹ ਚੱਲ ਵੀ ਸ਼ਾਹ ਪੀਰ ਦੀ ਰੇਡ ਕੰਨੀ ਤੇ ਕਹਿੰਦੇ ਮੀਆਂ ਤੈਯਬ ਆਏ ਹਾਏ ਮੀਆਂ ਤੈਯਬ ਪਰ ਪੁਆਇੰਟ ਕਹਿੰਦੇ ਪੀਰ ਅਮਰ ਸ਼ਾਹ ਦਾ
ਪੁਆਇੰਟ ਹੋ ਗਿਆ ਇਸ ਸਮੇਂ ਕਬੱਡੀ ਦਾ ਰੋਚਾ ਰਾਮ ਕਬੱਡੀ ਕਲੱਬ ਮਲਕ ਅਬਦੁਲ ਕਦੂਸ ਮੋਨਵਾਨ ਜੀ ਚੌਧਰੀ ਅਸਲਮ ਗੁੱਜਰ ਸਾਹਿਬ ਯੂਕੇ ਵਾਲੇ ਉਹਨਾਂ ਦੇ ਕਲੱਬ ਦੇ ਹਿੱਸੇ ਪੁਆਇੰਟ ਦਾ ਹੁੰਦਾ ਹੋਇਆ ਵਾਧਾ ਸਜਾਵਲ ਜੱਟ ਨੌਨ ਸਟਾਪ ਕਬੱਡੀਆਂ ਪਾਉਂਦਾ ਹੋਇਆ ਚੱਲ ਵੀ ਜੱਟਾ ਚੱਲ ਬਿਲਕੁਲ ਕਹਿੰਦੇ ਤਜਰਬੇਕਾਰ ਕਬੱਡੀ ਖਿਲਾੜੀ ਚਾਰ ਖੜਿਆ ਮਰੋ ਯੂਸਫ ਜ਼ਿਆਲ ਵੈਸ ਕਿੰਗ ਕਿਹਦੇ ਨਾਲ ਟੱਕਰ ਹੋਏਗੀ ਪਰੋਇਆ ਕੰਨੀ ਤੇ ਆਓ ਦੇਖ ਟੱਕਰ ਕਿੰਗ ਦੇ ਨਾਲ ਫੇ ਪਰ ਜਦੋਂ ਇੱਕ ਵਾਰੀ ਪਿੱਛੇ ਹਟਦਾ ਫਿਰ ਕਿੱਥੇ ਰੁਕਦਾ ਹੁੰਦਾ ਬੁੱਕਦਾ। ਹਾਂ ਪਰ ਇੱਕ ਗੱਲ ਮੰਨਣੀ ਪੈਣੀ ਆ ਆਇਆ ਹੀ ਚੌਰੀ ਹਾਜੀ ਮਨੀਰ ਆ ਗਿਆ ਹੀ ਮੁੰਡਾ ਚੌਰੀ ਮਨੀਰ ਗੁੱਜਰ ਬਾਬਾ ਯੂਸਫ ਹਾਜੀ ਮਨੀਰ ਰਾਜਪੂਤ ਆ ਗਿਆ ਹੀ ਮੁੰਡਾ ਜੇ ਨੰਬਰ ਲਿਆਵੇ ਤੇ ਪੁੱਤਰ ਸਲੀਮ ਰਾਜਪੂਤ ਰਿਆਨ ਰਾਜਪੂਤ ਬੂਟਾ ਰਾਜਪੂਤ ਕਹਿੰਦੇ ਨਾਮ ਦੇਣਾ ਮੁੰਡੇ ਨੂੰ ਪਰ और दुल्ला ते बिलाल बड्डा दुल्ला गुरु सारा ते बिलाल बड्डा पर दुल्ला नंबर दुल्ले दा ला भी दुल्लिया फिर स्टेज ते आजा चौरी यूसुफ को चौरी मनीर गुज्जर को राणे फैज को आजा हाजी मनीर राजपूत रियान राजपूत बूटा राजपूत सलीम राजपूत कहते मुंडा वाला ਚੱਲ ਵੀ ਵਾਲਿਆ ਚੱਲ ਆ ਗਏ ਸਮੇਂ ਹੋ ਗਿਆ ਮਲਕ ਕਬੱਡੀ ਕਲੱਬ 356 ਦੇ ਤੌਹੀਦ ਵਾਲੇ ਦੀ ਰੇਡ ਚੱਲ ਵਾਲਿਆ ਚੱਲ ਕਿ ਖਤਰਿਆਂ ਨਾਲ ਜੋ ਖੇਡ ਦੇ ਵਿੱਚ ਲੋਕੋ ਰਾਜੇ ਖੇਡੇ ਜੋ ਮਰਦ ਦਲੇਰ ਹੁੰਦੇ ਉਹੀ ਮਿੱਤ ਦੇ ਮੈਦਾਨਾਂ ਦੀ ਹਿੱਕ ਲੋਕੋ ਪੁਆਇੰਟ ਹੈ ਸਮੇਂ ਰੇਡਰ ਦਾ ਇਧਰਲੇ ਪਾਸੇ ਖੀਲਾ 65 ਵਾਲਾ ਜੇ ਜਾਨ ਵਾਲੇ ਨਾਲ ਟੱਕਰ ਹੋ ਗਈ ਨਜ਼ਾਰਾ ਦੁਨੀਆ ਨੇ ਲੈ ਜਾਣਾ ਇਸ ਸਮੇਂ ਖੀਲੇ ਗੁੱਜਰ ਦੀ ਰੇਡ ਕਿੰਗ ਛੇੜ ਲਿਆ ਕਿੰਗ ਛੇੜ ਲਿਆ ਕਿੰਗ ਛੇੜ ਲਿਆ ਕਿੰਗ ਕਿੰਗ ਉਹ ਕਿੰਗ ਕਾਦਾ ਪਰੇਡਾਂ ਦਾ ਖੱਖਰ ਆਈ ਕਹਿੰਦੇ ਘਿਆਲੇ ਵਾਲਾ ਕਿੰਗ ਤੇ ਖੀਲਾ 65 ਵਾਲਾ ਇਹ ਉਸਤਾਦ ਅਮਜਦ ਸ਼ੀਨੇ ਦਾ ਪੱਠਾ ਕਮਾਲ ਕਰੀ ਜਾਂਦਾ ਆ 2026 ਦੇ ਵਿੱਚ ਤੇ ਇਹਨੇ ਜੱਫਿਆਂ ਦੇ ਪੈਕੇ ਲਾਇਆ ਨੰਬਰ ਬੈਸ ਕਿੰਗ ਦਾ ਨੰਬਰ ਬੈਸ ਕਿੰਗ ਘਿਆਲੇ ਵਾਲੇ ਦਾ ਆ ਗਿਆ ਪੀਰ ਆਮਰ ਸ਼ਾਹ ਅੱਜ ਚੌੜੀ ਕਾਸ਼ੀ ਜੱਟ ਬੜਾ ਰਾਜੀ ਆ ਚੌੜੀ ਅਹਿਸਾਨ ਜੱਟ ਚੌੜੀ ਨਵੀਦ ਜੱਟ ਚੌੜੀ ਸਾਕਬ ਜੱਟ ਰਾਜੀ ਆ ਅੱਜ ਕੌਡੀ ਤੇ ਅਰਸ਼ਦ ਜੱਟ ਜੀ ਨੰਬਰ ਪੀਰ ਆਮਰ ਸ਼ਾਹ ਦਾ ਨੰਬਰ ਪੀਰ ਆਮਰ ਸ਼ਾਹ ਦੇ ਖਾਤੇ ਤੇ ਕਬੱਡੀ ਪਾਏਗਾ ਇਸ ਸਮੇਂ ਕਬੱਡਰ ਦਾ ਔਰ ਬਲਾਲ ਚਵਿੰਡੇ ਵਾਲਾ ਸਟੇਜ ਦੀ ਬੈਕ ਸਾਈਡ ਤੇ ਰਾਣਾ ਸਜਾਦ ਸਾਹਿਬ ਉਹਨਾਂ ਨਾਲ ਰਾਬਤਾ ਕਰੇ ਬਲਾਲ ਚਵਿੰਡੇ ਵਾਲਾ ਬਾਈ ਜੀ ਸਟੇਜ ਦੀ ਬੈਕ ਸਾਈਡ ਤੇ ਰਾਬਤਾ ਕਰੇ ਕਬੱਡੀ ਕਹਿੰਦੇ ਇਸ ਸਮੇਂ ਜੱਟਾਂ ਦੇ ਪੁੱਤ ਦੀ ਜੂਸਿਆ ਆਓ ਜੱਟ ਨੂੰ ਖੜਨਾ ਪੈਣਾ ਵਾਲਾ ਖੜਾ ਆਓ ਟੱਕਰ ਕਹਿੰਦੇ ਪਰੋਏ ਦੇ ਨਾਲ ਹੋ ਚੁੱਕੀ ਹੈ ਟੱਕ ਪਾਉ ਕੇ ਨਹੀਂ ਪਰ ਤੇਜ਼ ਗੱਡੀ ਪੁਆਇੰਟ ਇਸ ਸਮੇਂ ਸਜਾਵਲ ਛੱਟ ਦਾ ਆ ਗਿਆ ਕਹਿੰਦੇ ਫੇਵਰਟ ਖਿਲਾੜੀ ਹਾਜੀ ਮਨੀਰ ਰਾਜਪੂਤ ਦਾ ਫੇਵਰਟ ਦੁੱਲਾ ਗੁਰੂ ਸਰੀਆ ਬਾਬਾ ਯੂਸਫ ਐਵੇਂ ਨਹੀਂ ਨਾਮ ਦਿੰਦਾ ਚੌੜੀ ਮਨੀਰ ਗੁੱਜਰ ਨੰਗਲ ਵਾਲਾ ਰਾਣਾ ਫੈਜ ਉਧਰ ਸਲੀਮ ਰਾਜਪੂਤ ਰਿਆਨ ਰਾਜਪੂਤ ਬੂਟਾ ਰਾਜਪੂਤ ਹਾਜੀ ਮਨੀਰ ਰਾਜਪੂਤ ਦੇ ਯਾਰ ਹਾਏ ਇਹ ਮੁੰਡੇ ਤੇ ਨਾਮ ਜ਼ਰੂਰੀ ਮਿਲਣਾ ਯੈਸ ਨੰਬਰ ਦੁੱਲੇ ਦਾ ਦੁੱਲਿਆ ਐਨੂੰ ਆ ਤੇਰੇ ਫੇਵਰਟ ਆ ਬਾਬੇ ਕਹਿੰਦੇ ਆ ਮੁੰਡਾ ਸਾਡਾ ਫੇਵਰਟ ਖਿਲਾੜੀ ਆ ਆਜਾ ਪੁੱਤਰਾ ਤੇਰੇ ਲਈ ਨਾਮ ਡਬਲ ਆ ਗਿਆ ਮੁੰਡਾ ਫੇਰ ਵਾਲੇ ਦੀ ਰੇਡ ਪੈ ਚੱਲ ਵੀ ਆ ਗਿਆ ਫਿਰ ਵਾਲਾ ਚੱਲ ਵਾਲਿਆ ਚੱਲ ਮੋਰੇ ਵੀ ਕਿਤੇ ਕੰਨੀ ਤੇ ਵਾਲਾ ਨਾਲ ਵੈਸ ਕਿੰਗ ਵਾਲੇ ਨੂੰ ਵਾਲਾ ਇਸ ਸਮੇਂ ਤਰਾਈਆਂ ਚੱਲਦੀਆਂ ਹੋਈਆਂ ਹੰਦੇ ਦੂਰ ਹੋਣ ਵਾਲੀ ਗੱਲ ਪੁਆਇੰਟ ਜਾਫੀ ਦਾ ਪੁਆਇੰਟ ਜਾਫ ਲੈਂਦੇ ਸੇ ਇਧਰਲੇ ਪਾਸੇ ਫੇਰ ਕਬੱਡੀ ਤੌਹੀਦ ਵਾਲਾ ਚੱਲ ਵੀ ਵਾਲਿਆ ਅੱਜ ਵਾਲੇ ਧੰਨ ਕਰਵਾਉਂਦੇ ਹੋਏ ਆ ਬਾਦ ਚੰਨਣਗੇ ਦੀ ਧਰਤੀ ਇਸ ਸਮੇਂ ਤੌਹੀਦ ਵਾਲਾ ਅਜ਼ਾਨ ਵਾਲੇ ਦਾ ਸਾਥੀ ਖਿਲਾੜੀ ਆਏ ਹਾਏ ਪੁਆਇੰਟ ਕਬੱਡਰ ਦਾ ਜੀ ਉਸਤਾਦ ਗਾਮੀ ਆਪਣੀ ਉਮਰ ਚੈੱਕ ਕਰ ਤੇ ਆਪਣਾ ਡਾਂਸ ਚੈੱਕ ਕਰ ਇਹ ਉਸਤਾਦ ਮੀਆਂ ਸੇਲ ਬਾਹਰਲਿਆਂ ਮੁਲਕਾਂ 'ਚ ਬੈਠਾ ਰਾਜੀ ਆ ਦੁੱਲਿਆ ਅੱਜ ਤੇਰੇ ਤੇ ਪੁੱਤਰ ਉਸਤਾਦ ਸੇਲਾ ਕੰਨਾਂ ਤੱਕ ਰਾਜੀ ਆ ਅੱਜ ਮੁੰਡੇ ਨੇ ਐਡੇ ਵੱਡੇ ਮੇਲੇ 'ਚ ਕੌਡੀ ਭਰਾਈ ਆ ਉਸਤਾਦ ਸੇਲਿਆ ਆਈ ਲਵ ਯੂ ਆ ਗਿਆ ਮੁੰਡਾ ਫੇਰ ਸਜਾਵਲ 53 ਸਿੱਧੂਆਂ ਬਾਲਾ ਅੱਗੋਂ ਕਿਹੜਾ ਲੱਗਾ ਓਏ ਆ ਕਿਹੜਾ ਜਾਫੀ ਜਿੰਨ ਪੈ ਗਿਆ ਉਹ ਕਿਹੜਾ ਜਾਫੀ ਲੱਗਾ ਅਜ਼ਾਨ ਵਾਲਾ ਤੌਹੀਦ ਵਾਲਾ
ਸ਼ਾਹਜਹਾਨ ਵਾਲਾ ਯਾਮੀਨ ਵਾਲਾ ਉਹਨਾਂ ਦਾ ਪੱਠਾ ਮੁੰਡਾ ਵੀ ਉਤਲਿਆਂ ਲੇਵਲਾਂ 'ਚ ਹੀ ਚਲਾ ਗਿਆ ਯਾਰ। ਇਹਨੇ ਦਿਨਾਂ 'ਚ ਹੀ ਬਾਹਰ ਜੀਂਬੇ ਚੰਨੜਕੇ ਦਾ ਨਾਂ ਕੱਢਤਾ। ਨੰਬਰ ਉਸਤਾਦ ਯਾਮੀਨ ਵਾਲਾ ਜੀ, ਬਹੁਤ ਬਹੁਤ ਥੈਂਕ ਯੂ। ਆ ਗਿਆ ਪੀਰ ਆਮਰ ਸ਼ਾਹ ਉਸਤਾਦ ਸ਼ਬਾਜ਼ ਅਲੀ ਵਿਦੇਸ਼ਾ। ਇਸ ਮੁੰਡੇ ਤੇ ਬੜਾ ਮਾਣ ਕਰਦਾ। ਇਸ ਮੁੰਡੇ ਤੇ ਰਾਣਾ ਅਕਬਰ ਮੱਖਣ ਇਹ ਬਾਪਚਾ ਵਾਲਾ ਕੋਚ ਬੜਾ ਮਾਣ ਕਰਦਾ। ਇਹ ਰੋਚਾ ਰਾਮ ਵਾਲੇ ਮਹਾਨੇ ਦਾ ਯਾਰ ਆ। ਤੇ ਇਧਰੋਂ ਕਿਹੜਾ ਲੱਗ ਗਿਆ ਮੀਆਂ ਮੁਕੱਦਸ ਇੰਟਰਨੈਸ਼ਨਲ ਸਟਾਰ ਤੇ ਪੀਰ ਆਮਰ ਸ਼ਾਹ ਦੋਵੇਂ ਹੋ ਗਏ ਗੁੱਥਮ ਗੁੱਥਾ। ਵੱਜ ਗਿਆ ਲਲਕਾਰਾ। ਹੁਣ ਨੰਬਰ ਉਹ ਖੜੇਗਾ ਜਿਹੜਾ ਹੋ ਜਾਣ ਚ ਭਾਰਾ ਨੰਬਰ ਇੰਟਰਨੈਸ਼ਨਲ ਕਬੱਡੀ ਖਿਲਾੜੀ ਮੀਆਂ ਮੁਕੱਦਸ ਦਾ। ਨੰਬਰ ਮੀਆਂ ਮੁਕੱਦਸ ਦਾ ਅਗਲੀ ਰੇਡ ਪੁਆਇੰਟ ਐਸਐਮਏ ਜਾਫੀ ਦਾ ਔਰ 359 ਨੰਗਲ ਰਾਣਾ ਸਜਾਦ ਕਬੱਡੀ ਕਲੱਬ ਔਰ 357 ਕਾਲੋ ਦੀ। ਇਹ ਛੋਟੇ ਮੈਚ ਦਾ ਜਿਹੜਾ ਫਾਈਨਲ ਮੈਚ ਆ ਦੋਨੇ ਟੀਮਾਂ ਬਾਜੀ ਗਰਾਉਂਡੇ ਆ ਜਾਓ ਮਿਹਰਬਾਨੀ। ਆ ਮੈਚ ਮੁੱਕ ਚੱਲਾ 359 ਨੰਗਲ ਬਾਬਕਾਬਲਾ ਕਾਲੋ ਦੀ। ਸੁਲਤਾਨ ਕਰੈਸ਼ੀ ਦੀਮੇ ਕਾਲੋ ਹੁਣਾਂ ਦੀ ਟੀਮ ਰੈਡੀ ਹੋ ਕੇ ਆ ਜਾਓ। ਦੂਏ ਪਾਸੇ ਰਾਣਾ ਸਜਾਦ ਕਬੱਡੀ ਕਲੱਬ 359 ਨੰਗਲ। ਪਰ ਇੱਧਰ ਕਿੰਨੇ ਪੈ ਗਈਆਂ ਕੁੜਮਾ ਵਾਲੀਆਂ ਜੱਫੀਆਂ। ਪੁਆਇੰਟ ਅਜ਼ਾਨ ਵਾਲੇ ਦਾ, ਪੁਆਇੰਟ ਅਜ਼ਾਨ ਵਾਲੇ ਯਾਮੀਨ ਵਾਲੇ ਦੇ ਪੱਠੇ ਦਾ। ਚੌਰੀ ਮੁਸਤਫਾ ਬੈਠਾ ਮੈਚ ਮੁੱਕ ਗਿਆ ਜੀ। ਲੈ ਵੀ ਚੌਰੀ ਮੈਚ ਹੀ ਮੁੱਕ ਗਿਆ। ਚੰਗਾ ਰਹਿ ਗਿਆ ਚੌਰੀ ਤੂੰ। ਅੱਛਾ ਬਾਈ ਪਲੀਜ਼ ਇੱਕ ਵਾਰੀ ਪੁਆਇੰਟ ਸ਼ੇਅਰ ਕਰੋ। ਆਏ ਹਾਏ ਲੈ ਵੀ ਉਸਤਾਦ ਗਾਮੀ ਚੌਰੀ ਮੁਸਤਫਾ ਕਹਿੰਦਾ ਗਾਮੀ ਨੂੰ ਮੈਂ ਦਿਨਾ ਪੈਕੇਜ ਜਾ ਰਾਜੀ ਆ ਮੈਂ। ਉਹ ਬੈਠਾ ਚੌਰੀ ਮੁਸਤਫਾ ਜਾ ਉਸਤਾਦ ਗਾਮੀ ਤੇਰੇ ਸਟਾਈਲ ਤੋਂ ਖੁਸ਼ ਹੋ ਕੇ ਤੇਰੇ ਲਈ ਨੀਲੇ ਰੰਗ ਦਾ 500 ਦਾ ਨੋਟ ਆਉ ਕੱਢਿਆ ਹੀ ਵੇਖ ਲੈ ਚੌਰੀ ਮੁਸਤਫਾ। 29 ਪੁਆਇੰਟ ਆ ਕਹਿੰਦੇ ਮਲਕ ਕਬੱਡੀ ਕਲੱਬ ਦੇ ਔਰ 30 ਪੁਆਇੰਟ ਆ ਰੋਚਾ ਰਾਮ ਦੇ। 1 ਪੁਆਇੰਟ ਤੋਂ ਟੀਮ ਹੋ ਗਈ ਆ ਵਿਨ। ਰੋਚਾ ਰਾਮ ਕਬੱਡੀ ਕਲੱਬ ਜ਼ਮਾਨ ਮਹਾਨੇ ਦੀ ਟੀਮ ਹੋ ਗਈ ਵਿਨ। ਫਾਈਨਲ ਹੋਏਗਾ ਹਾਫੇ ਫਰਿਆਦ ਤਾਰੀ ਕਬੱਡੀ ਕਲੱਬ ਦੇ ਨਾਲ। ਇਹ ਜੀ ਜ਼ਮਾਨ ਮਹਾਨਾ ਰੋਚਾ ਰਾਮ ਵਾਲਾ ਚੌਰੀ ਅਸਲਮ ਗੁੱਜਰ ਨੰਬਰਦਾਰ ਯੂਕੇ ਵਾਲਾ ਮਲਕ ਅਬਦੁਲ ਕਦੂਸ ਸਵਾਨ ਮੀਆਂ ਸ਼ਫੀਕ ਪੋਲਟਰੀ ਫਾਰਮ ਵਾਲੇ ਡਾਕਟਰ ਰਾਣਾ ਸਹੀ ਸਾਹਿਬ ਮੀਆਂ ਅਰਫ ਜੀ ਮੁਬਾਰਕਾਂ। ਇਹ ਆਪਣਾ ਕਲੱਬ ਵਿਨ ਕਰ ਗਿਆ। ਜ਼ਮਾਨ ਮਹਾਨਾ ਜੀ ਬਹੁਤ ਬਹੁਤ ਮੁਬਾਰਕਾਂ ਜੀ। ਫਾਈਨਲ ਵਾਸਤੇ ਕੁਆਲੀਫਾਈ ਕਰ ਗਿਆ ਕਲੱਬ। ਬਲਾਲ ਚਵਿੰਡੇ ਵਾਲਾ ਬਾਈ ਸਟੇਜ ਦੀ ਬੈਕ ਸਾਈਡ ਤੇ ਰਾਬਤਾ ਕਰਿਓ। ਟੀਮ ਆ ਜਾਓ ਬਾਈ ਟੀਮ ਆ ਜਾਓ। ਜੇ ਟੀਮਾਂ ਛੋਟੀਆਂ ਆ ਗਈਆਂ ਠੀਕ ਆ ਨਹੀਂ ਤਾਂ ਵੱਡਾ ਫਾਈਨਲ ਕਰਾ ਦੇਣਾ। ਠੀਕ 15 ਤੋਂ 20 ਮਿੰਟ ਬਾਅਦ ਇਨਸ਼ਾਅੱਲਾ ਵੱਡਾ ਫਾਈਨਲ ਸ਼ੁਰੂ ਹੋ ਜਾਏਗਾ। ਛੋਟੀਆਂ ਟੀਮਾਂ ਗਰਾਉਂਡੇ ਆ ਜਾਓ। ਉਧਰ ਸਟੇਜ ਤੇ ਸਾਡੇ ਮਹਿਮਾਨ ਨੇ ਖਾਸੂਸੀ ਇੱਜ਼ਤ ਮਾਬ ਜਨਾਬ ਚੌਧਰੀ ਮੀਆਂ ਅਦੀਲ ਸਾਹਿਬ, ਇੱਜ਼ਤ ਮਾਬ ਜਨਾਬ ਚੌਧਰੀ ਮੀਆਂ ਜ਼ੁਬੈਰ ਸਾਹਿਬ, ਇੱਜ਼ਤ ਮਾਬ ਜਨਾਬ ਚੌਧਰੀ ਰਾਣਾ ਮਨੀਰ ਸਾਹਿਬ, ਇੱਜ਼ਤ ਮਾਬ ਜਨਾਬ ਚੌਧਰੀ ਸਲੀਮ ਰਾਜਪੂਤ, ਚੌਧਰੀ ਬੂਟਾ ਰਾਜਪੂਤ, ਚੌਧਰੀ ਮੁਸਤਫਾ ਰਾਜਪੂਤ। ਉਧਰ ਰਾਣਾ ਫੈਜ਼ ਮੀਆਂ ਸਫਿਆਨ ਚੌਧਰੀ ਜ਼ੁਬੈਰ ਪ੍ਰਾਪਰਟੀ ਦੇ ਵਿੱਚ ਵੱਡਾ ਨਾਮ। ਬਹੁਤ ਸ਼ੁਕਰੀਆ ਜਨਾਬ। ਅੱਜ ਦੇ ਚੀਫ ਗੈਸਟ ਲੈਂਦੇ ਹੋਏ ਸਵਾਦ ਖੇਡ ਕਬੱਡੀ ਦਾ ਚੌਧਰੀ ਮੁਸਤਫਾ ਗੁੱਜਰ ਸਾਹਿਬ ਰਈਸ ਆਜ਼ਮ 359 ਜੀਬੇ ਨੰਗਲ ਹਾਜੀ ਮਨੀਰ ਰਾਜਪੂਤ ਸਾਹਿਬ ਬਹੁਤ ਸ਼ੁਕਰੀਆ। ਸ਼ੁਕਰੀਆ ਜਨਾਬ ਚੌਧਰੀ ਯੂਸਫ ਗੁੱਜਰ ਸਾਹਿਬ, ਚੌਧਰੀ ਮਨੀਰ ਗੁੱਜਰ ਸਾਹਿਬ 359 ਨੰਗਲ ਵਾਲੇ ਜਸ ਸਵਾਦ ਰਹਿੰਦੇ ਹੋਏ ਖੇਡ ਕਬੱਡੀ ਦੀ। ਸਾਰੇ ਮਹਿਮਾਨਾਂ ਦੀਆਂ ਮੁਹੱਬਤਾਂ ਪ੍ਰੀਤਾਂ ਦਾ ਧੰਨਵਾਦ। ਆਓ ਜੀ ਰਾਣਾ ਸਜਾਦ ਕਬੱਡੀ ਕਲੱਬ ਆ ਜਾਓ। 359 ਜੀਬੇ ਨੰਗਲ ਰਾਣਾ ਸਜਾਦ ਕਬੱਡੀ ਕਲੱਬ। ਆਓ ਟੀਮ ਆ ਗਈ ਆ ਜੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਉਸਤਾਦ ਰਾਣਾ ਸਜਾਦ ਸਾਹਿਬ ਟੀਮ ਲੈ ਕੇ ਆਉਣਗੇ ਵਿੱਚ ਮੈਦਾਨੇ ਔਰ ਦੂਜੇ ਪਾਸੇ 357 ਕਾਲੋ ਦੀ। ਆਓ ਬਾਈ ਸੁਲਤਾਨ ਕਰੈਸ਼ੀ ਜੀ ਟੀਮ ਲਿਆਓ। ਇਧਰਲੇ ਪਾਸੇ ਇਸ ਵੇਲੇ ਰਾਣਾ ਸਾਹਿਬ ਕਿੱਧਰ ਨੂੰ ਚਲ ਗਏ। ਆਹ ਟੀਮ ਕਹਿੰਦੇ ਨੰਗਲ ਵਾਲੀ। ਪਹਿਲਾਂ ਵੀ ਟੀਮ ਨੰਗਲ ਦੀ ਨੇ ਇਸ ਟੀਮ ਨੇ ਪਹਿਲਾ ਮੈਚ ਵੀ ਬਹੁਤ ਤਕੜਾ ਜਿੱਤਿਆ। ਫਾਈਨਲ ਵੇਲੇ ਟੀਮ ਆ ਗਈ ਉਸਤਾਦ ਰਾਣਾ ਸਜਾਦ ਕਬੱਡੀ ਕਲੱਬ 359 ਨੰਗਲ। ਤਾੜੀ ਮਾਰੋ ਯਾਰ ਭਰਪੂਰ ਤਾੜੀ। ਆ ਗਿਆ ਮਾਨ ਗੁੱਜਰ, ਮਾਨ ਗੁੱਜਰ ਆ ਗਿਆ ਸ਼ੇਰੂ ਸੱਤ, ਆ ਗਿਆ ਰਾਣਾ ਤਸੀਫ, ਆ ਗਿਆ ਮਤਲੂਬਾ ਗੁੱਜਰ, ਆ ਗਿਆ ਸੋਨ ਮਹਿਰ, ਸਨੈਨ ਮਹਿਰ, ਰਾਣਾ ਜਾਜ ਆ ਗਿਆ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮਲੰਗੀ
ਬਸਰਾ, ਜਿਸ਼ਾਨ ਜੱਟ, ਕਾਕਾ ਜੱਟ, ਨੁਮਾਨ ਜੱਟ ਔਰ ਸਭ ਤੋਂ ਪਿੱਛੇ ਅਲੀ ਗਿੱਲ। ਇਸ ਸਮੇਂ ਰਾਣਾ ਸਜਾਦ ਕਬੱਡੀ ਕਲੱਬ 309 ਨੰਗਲ। ਵੈਲਕਮ ਉਧਰ ਮਾਨ ਗੁੱਜਰ, ਕਾਕਾ ਜੱਟ, ਜ਼ਿਸ਼ਾਨ ਜੱਟ, ਅਲੀ ਜੱਟ, ਸ਼ੇਰਾ ਸੱਪ, ਹਸਨੈਨ ਮਹਿਰਾਵਾ, ਤਸੀਫ ਰਾਜਪੂਤ, ਮੰਗੀ ਛੋਟਾ ਬਸਰਾ। ਵੈਲਕਮ ਰਾਣਾ ਸਜਾਦ ਜੀ, ਵੈਲਕਮ। ਆਪਣੀ ਟੀਮ ਲੈ ਕੇ ਆਏ ਗਰਾਊਂਡ 'ਚ। ਜੀ ਆਨ ਜੀ, ਬਿਸਮਿਲ੍ਲਾ, ਵੈਲਕਮ। ਆਓ ਜੀ ਟੀਮਾਂ ਆ ਗਈਆਂ, ਵਾਧੂ ਬੰਦੇ ਸਾਰੇ ਬਾਹਰ ਆ ਜਾਓ, ਮਿਹਰਬਾਨੀ। ਟੀਮਾਂ ਗਰਾਊਂਡ 'ਤੇ ਆ ਚੁੱਕੀਆਂ, ਵਾਧੂ ਸਾਰੇ ਬੰਦੇ ਬਾਹਰ ਆ ਜਾਓ। 357 ਕਾਲੋ ਦੀ ਸੁਲਤਾਨ ਕੁਰੈਸ਼ੀ ਪਾਕਿਸਤਾਨ ਆਰਮੀ, ਸ਼ਾਨ ਕੁਰੈਸ਼ੀ ਪਾਕਿਸਤਾਨ ਵਾਪੜਾ। ਔਖੀ ਗੱਲ ਆ, ਨਾਲੇ ਸਟਿੰਗਾਂ ਪਲਾਈ ਜਾਂਦਾ ਲੋਕਾਂ ਨੂੰ, ਆਪ ਆਪਾਂ ਨੂੰ ਲੱਭਣ ਨਹੀਂ ਡਈ। ਇਸ ਮੈਚ ਤੋਂ ਫੌਰਨ ਬਾਅਦ ਵੱਡਾ ਫਾਈਨਲ ਮੈਚ ਸ਼ੁਰੂ ਹੋ ਜਾਣਾ। ਬੱਚੇ ਬਾਹਰ ਆ ਜਾਓ ਯਾਰ। भाई काशी जट, काशी जट, साकिब जट, बंदे बाहर कड्डो यार। मैच शुरू कराइए, आप टीमां आ गई। काशी जट, हसान जट, शहजाद जट, फरकान जट, अरशद जट, सुदकान जट, इन्होंने वीरों दी मोहब्बतां शुक्रिया। विकास जट, नवीर जट, बंदे सारे बाहर कड्डो यार, मैच शुरू कराइए। चौधरी बाबा मोहम्मद यूसुफ गुज्जर नंबरदार जी, तुहाडे वास्ते ही कहना कि गल्लां ना रहियां, क्यों गल्लां ना रहियां, वो बातां ना रहियां, वो लंबियां उमरां, वो ख्यालां दे रिश्ते, वो सोने बाबे जेरे लगन फरिश्ते। उस्ताद राणा अफजल यासर पता नहीं वो शक्लां कित्थे गईयां, वो गल्लां ना रहियां, वो बातां ना रहियां, वो मिट्टी दी हांडी, वो लक्कड़ दी डोई, चरखे डीकन कत्ते सानू कोई। उदों 100 साल दे बाबे आम लभ जांदे सी, सीसा ते दवावां नाल आराम लभ जांदे सी। उदों आंटी अंकल मम्मी डैडी कदों हुंदे सी, ना ही इन्ने चोर ते ना ही इन्ने गुंडे सी। उदों सी हुंदा सलाम जेरा जिन्नू टकरे, खूहां दे पानियां दे स्वाद भी सी बखरे। जेरी शादी लोड पानी सब दे दिंदे सी, माचिस ना लभे गवांडी अग दे दिंदे सी। औलाद सारी आदम दी वक्खो वक्ख जे, नवे दो ने छड्डिया ना कुल्ली उत्ते कख जे। लोकां ते आसां ना रहियां, ओ गल्लां ना रहियां, ओ बातां ना रहियां, ओ लंबियां उमरां, ख्यालां दे रिश्ते, सोने बाबे जेरे लगन फरिश्ते। उस्ताद राणा अफजल यासर पता नहीं वो शक्लां कित्थे गईयां, ओ गल्लां ना रहियां, ओ बातां ना रहियां। शेरू साहब इधर आए जी, शेरू साहब, शेरू साहब स्टेज ते राबता करे। रेफरी साहब सीटी मारो, बंदे बाहर कटिए। शेरू साहब इधर आ। शेरू साहब लो बहुत पैंदी, तू इस मौसम च टेंड कराई है। सुबह 8 बजे तो शाम 4 बजे तक बाहर ना निकलिया कर। किवें भुल्लन नयाब जे गबरू, के किवें भुल्लन नयाब जे गबरू, लेंदे चरदे पंजाब दे गबरू। दिल रोंदा हो के बेकाबू, याद आवे तजंबल बाजवा ते नवाज बाजू। याद आउंदे ने अज भी लोग, किते आबद संगेरा, किते जबैर बलोचे, ते विछोरे दियां रातां हो गईयां लंबियां। सुखमन चोला ते सदीक नंगर अंबिया, सानू पै गए कौमी घाटे। उस्ताद राणा अफजल यासर दस जावां केड़े पासे, कबड्डी में वजी है वड्डी सट। ना भुलना मुजम्मल बूटा, ना भुलना शकीला जट, नबी रहमत दा साया करीम करे। अल्लाह सब नू जन्नत नसीब करे, अल्लाह सब नू जन्नत नसीब करे। मैं एक्टू उमर गुज्जर, वाहद रंधावा साहब किसी तरीके ना बंदे बाहर कट के मैच शुरू कराओ यार। ओ यार किसी ने सवेरे पट्ठा दत्ता भी करना, वाहद वीरे किसी तरीके ना कट बंदे बाहर। ओ यार कराओ काम शुरू।
ਆ ਸਾਰੇ ਆਪਣੇ ਕੰਮ ਧੰਦੇ ਤੇ ਆਓ ਬਈ। ਭਾਈ 357 ਕਾਲੋਂ ਦੀ ਟੀਮ ਬਰਾਈ ਮਿਹਰਬਾਨੀ ਗਰਾਊਂਡ ਚ ਆਈਵੇ। ਇਸ ਤੋਂ ਬਾਅਦ ਫਾਈਨਲ ਮੈਚ ਵੀ ਕਰਾਉਣਾ ਇਸੇ ਪਿੰਡ ਦੀ ਟੀਮ ਗਰਾਊਂਡ ਚ ਆਈਵੇ। ਬਰਾਈ ਮਿਹਰਬਾਨੀ ਬਰਾਈ ਮਿਹਰਬਾਨੀ। ਯਾਰ ਟਾਈਮ ਬਾਲਾ ਹੋ ਗਿਆ ਬਾਈ। ਸੁਲਤਾਨ ਕੁਰੈਸ਼ੀ ਕਿੱਧਰ ਗਿਆ ਹੁਣ ਬਾਈ? ਕਾਸ਼ੀ ਜੱਟ ਕਿਉਂ ਨਹੀਂ ਆ ਰਹੀ ਟੀਮ? 357 ਕਾਲੋਂ ਦੀ ਟੀਮ ਆ ਜਾਓ। ਕਿ ਚੜ੍ਹਦੀ ਬਰੇਸੇ ਅਸੀਂ ਖੇਡੀਆਂ ਕਬੱਡੀਆਂ ਵਾਂਗ ਪਹਾੜਾਂ ਵੇਖ ਲਵੋ ਹੋ ਗਈਆਂ ਨੇ ਹੱਡੀਆਂ। ਰੱਜ ਅਸੀਂ ਖਾਦਾ ਨਾਲੇ ਸਾਂਭੀਆਂ ਨੇ ਜਾਨਾਂ, ਤਾਈਓ ਮੇਰੇ ਮੌਲਾ ਸਾਨੂੰ ਦਿੱਤੀਆਂ ਨੇ ਸ਼ਾਨਾਂ। ਐਸ ਸਮੇਂ ਗੱਭਰੂ ਅੱਲਾ ਪਾਕ ਇਹਨਾਂ ਨੂੰ ਸੱਟਾਂ ਚੋਟਾਂ ਦੇ ਬਚਾਏ। ਇਹ ਸਾਡੇ ਦੇਸ਼ ਪੰਜਾਬ ਦਾ ਮਾਣ। उधर स्टेज ते साडे मेहमाने खसूसी इज्जत माफ जनाब चौधरी मियां आदिल साहब, इज्जत माफ जनाब चौधरी मियां जुबैर साहब, इज्जत माफ जनाब हाजी मनीर राजपूत साहब, सलीम राजपूत, बूटा राजपूत, चौधरी मुस्तफा स्टेज दी बने हुए जीनत साडे मेहमाने खसूसी 357 कालों दे तसीफ गुज्जर आ गया। सफियान गुज्जर, अरशद अच्छी गुज्जर, वकार कबो आ गया। शान गुज्जर इस समय 357 कालो की कबड्डी क्लब सुल्तान कुरैशी डीमे कालो होना दिया क्लब उस्ताद अमजद जट जी उन्होंने टीम आ गई। आजो भाई आजो, बादू बंदे बाहर आ जाओ, बादू बंदे बाहर आ जाओ। मैच शुरू करवाइए। फाइनल मुकाबला, फाइनल टक्कर के फाइनल मुकाबला यारो शुरू होया। दोनों टीमां दा दिल है धक धक करदा। वालेकुम सलाम, ठीक ठाक भाई, तुम सुनाओ? लग गया पता, ठीक हो गया। चलो जी चलो, बहादुर रंधावा जी 12:00 हो गए पूरे। चलो मेहरबानी और जिंदाबाद। एक पासे क्लब राणा सजाद कबड्डी क्लब 359 नंगल, स्पॉन्सर जनाब मियां मान साहब पाकिस्तान एयरफोर्स। शुक्रिया जनाब चौधरी अदील मल्ली साहब और शुक्रिया जनाब चौधरी नुमान अहमद चीमा साहब। रईस आजम 303 कठोर लहंगे पेचा खेल कबड्डी दी, पंजाबियों की महबूब खेल कबड्डी, सारिया खेलों की मां मनी जाने वाली खेल कबड्डी का सच्चा फतेहा मेला पीर सैयद जुल्ली शाह सरकार कबड्डी कप। आजो भाई बादू बंदे बाहर आ जाओ, मैच शुरू करवाइए। बच्चे बाहर आ जाओ यार। भाई काशिया बंदे सारे बाहर कड्डो यार। बादू आ मैच भी बहुत तगड़ा खेलिया जाना। बजंती कबड्डी के सुपर डुपर कबड्डी खिलाड़ी अपने होए। इसे पिंड का इसे चक का मान तरान कबड्डी खिलाड़ी कराएगा बल्ले बल्ले तसीफ गुज्जर। नाल इस समय शेरे बब्बर अरशद गुज्जर, नाल शान गुज्जर, सफियान गुज्जर वर्गे कबड्डी खिलाड़ी और दूसरे पासे बिलाल वर्गे, काके वर्गे, जिशान वर्गे इस समय कहते बजंती कबड्डी के स्टार कबड्डी खिलाड़ी अपने होए। इस मैच भी एन पटाके पैने आ। अज कहते गल्लां महान गुज्जर दियां होणगियां, राणे तसीफ नंगल वाले दियां होणगियां। उस्ताद राणा सजाद जी सैट पैन कहते तकड़ा जोड़िया, हार जित बस मालिक। इनाम जिथे भी आ 99 वाला उत्थे ही रवे। चलो जी पहली कबड्डी लो, दोनों पासे जाफलन तैयार पर तैयार लो। इस में पहली कबड्डी इंतजार है दर्शक वीरां नूं। इस मैच तो फौरन बाद कहते बड़ा मैच खेलिया जाना। एक पासे 355 रोचा राम, लग जाना घंटा डेढ़। आहो
ਲਓ ਪਹਿਲੀ ਕਬੱਡੀ ਕਹਿੰਦੇ ਫਾਈਨਲ ਦੀ ਮਤਲੂਬਾ ਗੁੱਜਰ ਆ ਮੁੰਡਾ ਟਿਕਟੌਕ ਤੇ ਵੀ ਛਾਇਆ ਹੋਇਆ ਮਤਲੂਬੇ ਗੁੱਜਰ ਦੀ ਪਹਿਰ ਰੇਡ ਯਾਫੀ ਚਾਰ ਨੇ ਚਾਰੇ ਤਿਆਰ ਨੇ ਆਹ ਤਸੀਫ ਗੁੱਜਰ ਗੁੱਜਰ ਨੂੰ ਗੁੱਜਰ ਲੜੇ ਤਾਂ ਵੇ ਸਕੇਨੂੰ ਚੜੇ ਆ ਦੋਨੇ ਗੁੱਜਰਾਂ ਦੇ ਮੁੰਡੇ ਅੱਜ ਕਾਲੋ ਦੇ ਦੀ ਧਰਤੀ ਤੇ ਭਿੜ ਪੇ ਚੋਰ ਲੱਗਦੇ ਹੋਏ ਜਾਪੀ ਦਾ ਜੀ ਉਹ ਗੁਜਰਾ ਆਹੀ ਗੁਜਰ ਆਹ ਸ਼ਾਨ ਕਰੈਸ਼ੀ ਬਾਪੜਾ ਵਾਲਾ ਮਾਣ ਕਰਦਾ ਪੁਆਇੰਟ ਐਸਵੇਂ ਜਾਫਲੈਂਡ ਦੇ ਹਿੱਸੇ ਉਹ ਬਾਈ ਰੈਫਰੀਆਂ ਦੇ ਫੈਸਲੇ ਮੰਨੋ ਕਬੱਡੀ ਪਾਏਗਾ ਐਸਵੇਂ ਸ਼ੇਰੇ ਬੱਬਰ ਅੱਛੀ ਗੁਜਰ ਪਾਕਿਸਤਾਨ ਆਰਮੀ ਆਹ ਤਸੀਮ ਗੁਜਰ ਦਾ ਵੀਰਾ ਉਸਤਾਦ ਆਸਿਫ ਗੁਜਰ ਦਾ ਸ਼ਾਗਿਰਦ ਆਹ ਦੂਜੇ ਪਾਸੇ ਮੁੰਡਾ ਕਹਿੰਦੇ ਪੁੱਠੀ ਪਾਉਂਦਾ ਹੋਇਆ ਪੁਆਇੰਟ ਐਸਵੇਂ ਰੇਡਰ ਦਾ ਪੁਆਇੰਟ ਕਹਿੰਦੇ ਅੱਛੀ ਗੁਜਰ ਦੇ ਹਿੱਸੇ ਜਾ ਜੜਿਆ ਕਬੱਡੀ ਦੇ ਬਾਰੇ ਤੇ ਫੇਰ ਆਏਗਾ ਐਸਵੇਂ ਸ਼ੇਰੇ ਬੱਬਰ ਮਲੰਗੀ ਬਸਰਾ ਚੜ ਰੇਡਾ ਪੌਦਾ ਮਾਰ ਹੱਲੇ ਤਾਂ ਪੇੜ ਵਿੱਚ ਗੱਭਰੂ ਦੀ ਹੋਈ ਬੱਲੇ ਪੁੱਤਰ ਹੈ ਮਾਂ ਦਾ ਪੰਜਾਬ ਦਾ ਹੈ ਲਾੜਾ ਤਾਂ ਜੰਮਿਆ ਹੈ ਕਿਹੜਾ ਜਿਹੜਾ ਭਾਰੇ ਦਾ ਝੱਲੇ ਮਲੰਗੀ ਬਸਰਾ ਤੇ ਸ਼ਾਨ ਗੁੱਜਰ ਲਾਲੇ ਤਨਵੀਰ ਦਾ ਸ਼ਾਗਿਰਦ ਹੈ ਪਰ ਮਲੰਗੀ ਬਸਰਾ ਵੀ ਬਾਹਲਾ ਤੇਜ ਆ ਆਓ ਟੱਕਰ ਪੁਆਇੰਟ ਸ਼ਾਨ ਗੁੱਜਰ ਦਾ ਪੁਆਇੰਟ ਐਸਵੇਂ 357 ਕਾਲੋ ਦੀ ਕਬੱਡੀ ਕਲੱਬ ਦੇ ਹਿੱਸੇ ਜੁੜਦਾ ਹੋਇਆ ਇਧਰਲੇ ਪਾਸੇ ਮਾਨ ਗੁੱਜਰ ਨੰਗਲ ਵਾਲਾ ਤੇ ਫਰਕਾਨ ਜੱਟ ਤੇ ਮਾਨ ਗੁੱਜਰ ਬੱਲੇ ਨਹੀਂ ਕਬੱਡੀਏ ਸ਼ਾਵਾ ਨਹੀਂ ਕਬੱਡੀਏ ਆ ਫਰਕਾਨ ਬੱਲੇ ਫਰਕਾਨ ਤੇ ਕਬੱਡੀ ਪਾਉਣ ਵਾਸਤੇ ਤਿਆਰ ਚੱਲ ਵੀ ਬੱਬਰ ਸ਼ੇਰਾ ਪਾਕ ਕਬੱਡੀ ਨਾ ਮੁੰਡੇ ਦਾ ਅਲੀ ਗਿੱਲ ਚੱਲ ਵੀ ਗਿੱਲਾ ਪਾਕ ਕਬੱਡੀ ਤੈਨੂੰ ਰੱਬ ਦੀਆਂ ਅੱਖਾਂ ਅੱਗੇ ਚਾਰ ਜਾਫੀ ਸ਼ਾਨ ਗੁੱਜਰ ਤਸੀਬ ਗੁੱਜਰ ਦਾ ਤਨਵੀਰ ਬੱਲੇ ਤਨਵੀਰ ਬੱਲੇ ਨਹੀਂ ਕਬੱਡੀਏ ਸ਼ਾਵਾ ਨਹੀਂ ਕਬੱਡੀਏ ਆਸਮ ਗੁੱਜਰ ਤੇ ਅਲੀ ਗਿੱਲ ਗਲੀ ਗਿੱਲ ਆਸਮ ਗੁੱਜਰ ਆਸਮ ਗੁੱਜਰ ਅੱਛਾ ਯਾਰ ਅਬੈਦੁੱਲਾ ਰਾਜਪੂਤ ਸੱਪਾਂ ਵਾਲਾ ਜਿਹੜੇ ਵੀ ਫਾਈਨਲ ਚ ਆਉਣੇ ਨਾ ਲੈ ਕੇ ਆ ਜਾਓ ਪਲੀਜ਼ ਬੜੀ ਮਿਹਰਬਾਨੀ ਆ ਕੋਡੀ ਫਾਈਨਲ ਦਾ ਆਗਾਜ਼ ਹੋਣ ਲੱਗਾ ਵੱਡੀਆਂ ਦੋਵੇਂ ਟੀਮਾਂ ਆ ਜਾਓ ਆਓ ਜੀ ਵੱਡੀਆਂ ਟੀਮਾਂ ਆਓ ਇਧਰਲੇ ਪਾਸੇ ਫਿਰ ਵਕਾਰ ਕੰਬੋ ਦੀ ਰੇਡ ਲੱਗਦੇ ਹੋ ਚੋਰ ਜਵਾਨਾਂ ਦੇ ਫਾਈਨਲ ਮੈਚ 357 ਕਾਲੋ ਜੀ और 355 ਰੋਚਾ ਰਾਮ ਫਾਈਨਲ ਮੈਚ ਤੇ ਇਸ ਤਰ੍ਹਾਂ ਨਾ ਕਰਿਓ ਇੱਕ ਟੀਮ ਆ ਜੇ ਤੇ ਇੱਕ ਆਏ ਨਾ ਅੱਗੇ ਸਾਰਾ ਦਿਨ ਨੰਗਲ ਵਾਲਿਆਂ ਨੇ ਇੰਤਜ਼ਾਰ ਕਰਾਇਆ ਮਿਹਰਬਾਨੀ ਆ ਫਜ਼ਲ ਜਿਹੜੇ ਮੰਨ ਕੇ ਮੈਚ ਖੇਡ ਗਏ ਨੇ ਤੇ ਹੁਣ ਵੀ ਮਿਹਰਬਾਨੀ ਆ ਹੁਣ ਇਸ ਤਰ੍ਹਾਂ ਨਾ ਕਰਿਓ ਮਾਨਿਆ ਤੂੰ 20 ਮਿੰਟ ਦਾ ਟਾਈਮ ਲਿਆ ਵੀ ਆ ਹੋਣਾ 20 ਮਿੰਟਾਂ ਬਾਅਦ ਬਾਕੀ ਦੋਏ ਟੀਮਾਂ ਇੰਤਜ਼ਾਰ ਕਰੋ ਸਿਰਫ ਇਹਨਾਂ ਦਾ ਮਿੰਟ ਦਾ ਮੈਚ ਕਰਾ ਕੇ ਤੇ 20 ਮਿੰਟਾਂ ਬਾਅਦ ਮੈਚ ਸ਼ੁਰੂ ਕਰਾ ਦੇਣਾ ਤੇ ਜਲਦੀ ਆ ਸਾਊਂਡ ਦਾ ਟਾਈਮ ਲੰਘ ਚੱਲਿਆ ਟਾਈਮ ਨਾਲ ਟੀਮਾਂ ਲੈ ਕੇ ਆਇਓ ਕਬੱਡੀ ਗੁਜਰਾਂ ਦੇ ਪੁੱਤਰ ਦੀ ਅੱਛੀ ਗੁਜਰ ਓਏ ਇਧਰਲੇ ਪਾਸੇ ਅੱਛੀ ਗੁੱਜਰ ਹਲਕੀ ਛਾਟ ਮਹਿਸੂਸ ਕਰਦਾ ਹੋਇਆ ਅੱਲਾਹ ਪਾਕ ਮਿਹਰ ਕਰੇ ਅੱਛਾ ਯਾਰ DHQ ਹਸਪੀਟਲ ਦੇ ਵਿੱਚ ਜਿਹੜੇ ਵੀ ਸਾਡੇ ਮਹਿਮਾਨ ਦੀ ਕਾਰ ਆ ਨਾ ਪਲੀਜ਼ ਉਹ ਸਪੈਸ਼ਲ ਆਪਾਂ ਨੂੰ ਕਹਿਣ ਆਏ ਆ ਕਿ ਆਪਣੀ ਉਹ ਗੱਡੀ ਕੱਢ ਲਓ ਸਾਡੇ ਅਫਸਰ ਆਏ ਆ ਪਲੀਜ਼ ਸਾਡੀ ਬੇਇੱਜ਼ਤੀ ਇੱਜ਼ਤ ਆ ਬਹੁਤ ਮਿਹਰਬਾਨੀ ਆ DHQ ਹਸਪੀਟਲ ਦੇ ਵਿੱਚ ਜਿਹੜੇ ਵੀ ਕਿਸੇ ਆਪਣੇ ਚੀਫ ਗੈਸਟ ਦੀ ਗੱਡੀ ਆ ਉਹ ਗੱਡੀ ਕੱਢ ਲਓ ਪਲੀਜ਼ ਬਹੁਤ ਸ਼ੁਕਰੀਆ ਨਹੀਂ ਤਾਂ ਮਾਣ ਸਨਮਾਨ ਕਰਦੇ ਨਹੀਂ ਕਿਸੇ ਨੂੰ ਲਓ ਆਓ ਜੀ ਵੱਡੀਆਂ ਟੀਮਾਂ ਆਜੋ ਵੱਡੀਆਂ ਟੀਮਾਂ 355 ਰੋਚਾ ਰਾਮ ਬਾ ਮੁਕਾਬਲਾ ਹਾਫਿਜ਼ ਫਰਿਆਦ ਤਾਰੀ ਕਬੱਡੀ ਕਲੱਬ ਅਸੀਸ ਕਾਲੋ ਹੁਣਾਂ ਦਾ ਕਲੱਬ ਇਹ ਦੋਨੇ ਟੀਮਾਂ ਆਓ ਜੀ ਗਰਾਊਂਡ ਦੇ ਮਲੰਗੀ ਬਸਰਾ ਚੱਲ ਬਸਰਿਆ ਚੱਲ ਮਲੰਗੀ ਬਸਰੇ ਦਾ ਬੋਲਿਆ ਹੈ ਧਾਵਾ ਇੱਕ ਨੇ ਦਿੱਤੀ ਝਕਾਨੀ ਹਰ ਦੂਜੇ ਕਰਕੇ ਸ਼ੈਤਾਨੀ ਪਰ ਮਲੰਗੀ ਬਸਰਾ ਅੰਕ ਦਾ ਕਰਦਾ ਹੋਇਆ ਵਾਧਾ ਇਧਰਲੇ ਪਾਸੇ ਕਹਿੰਦੇ ਫਰਕਾਨ ਛੱਟ ਚੱਲ ਵੀ ਜੱਟਾ ਪਾਕ ਕਬੱਡੀ
ਫਰਕਾਨ ਜੱਟ ਬੱਲੇ ਬੱਲੇ ਗੋਬਲਾਲ ਤੇ ਜੱਟ ਜੱਟ ਫਰਕਾਨ ਜੱਟ ਤਨਵੀਰ ਮੁਗਲ ਇੰਟਰਨੈਸ਼ਨਲ ਅਫੀਸ਼ਲ 30 ਸੈਕਿੰਡ ਫਰਕਾਨ ਜੱਟ ਨੰਬਰ ਜਾਪ ਲੈਂਦੇ ਖਾਤੇ ਨੰਬਰ ਜਾਪ ਲੈਂਦੇ ਖਾਤੇ ਤੇ ਕਬੱਡੀ ਵਾਲੀ ਗਿੱਲ ਦੀ ਚੱਲ ਵੀ ਗਿੱਲਾ ਪਾ ਕਬੱਡੀ ਤੈਨੂੰ ਰੱਬ ਦੀਆਂ ਰੱਖਾਂ ਕਿ ਪਿੰਡੇ ਵਿੱਚ ਕੌਡੀਆਂ ਤੇ ਪੈਰਾਂ ਵਿੱਚ ਫੁਰਤੀ ਮਾਂ ਨੂੰ ਦਿੱਤੀਏ ਦਲੇਰੀਆਂ ਦੀ ਗੁਰਤੀ ਅੱਗੇ ਚਾਰ ਜਾਫੀ ਇੱਕ ਕੰਨੀ ਤੇ ਅਲੀਸ਼ਾਨ ਗੁੱਜਰ ਵਿੱਚ ਕਰਾ ਤਨਵੀਰ ਵਿੱਚ ਕਰਾ ਤਸੀਫ ਗੁੱਜਰ ਅਲੀਸ਼ਾਨ ਤੇ ਅਲੀ ਗਿੱਲ ਤੇ ਅਲੀਸ਼ਾਨ ਬੱਲੇ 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 ਆਈ ਅਲੀਸ਼ਾਨ ਨੰਬਰ ਅਲੀਸ਼ਾਨ ਦਾ ਸ਼ਾਨ ਗੁੱਜਰ ਪੁਆਇੰਟ ਦਾ ਵਾਅਦਾ ਕਰ ਗਿਆ ਲਾਲਾ ਬਰਾਦਰਾਂ ਦਾ ਸ਼ਾਗਿਰਦ ਇਸ ਸਮੇਂ ਕਹਿੰਦੇ ਤਕੜਾ ਜੱਫਾ ਲਾ ਗਿਆ ਬਕਾਰ ਕੰਬੋ ਗੋਰਾ ਨਸ਼ੋਰ ਪਿੰਡਾ ਸੋਹਣ ਸੁਰੱਖਾ ਮੁੰਡਾ ਕੰਬੋਆਂ ਦਾ ਔਰ ਮੋਰੇ ਜਾਫੀ ਤਿੰਨ ਸਗੇ ਭਰਾ ਆਈ ਕਾਕਾ ਜੱਟ ਪਹਿਲਾਂ ਵੀ ਤਕੜਾ ਜੱਫਾ ਲਾਇਆ ਫਿਰ ਕੈਂਚੀ ਵੱਜ ਗਈ ਆ ਕਾਕਾ ਜੱਟ 87 ਵਾਲਾ ਲੱਗਦੇ ਹੋ ਜ਼ੋਰ ਲੈਣ ਤੇ ਟੱਕਰ ਬੀਤਾ ਹੋਇਆ ਸਮਾਂ ਪਰ ਮੁੰਡਾ ਕਹਿੰਦੇ ਹੋ ਪੱਕਾ ਜਗੂੜ ਲਾ ਗਿਆ ਤਾੜੀ ਮਾਰੋ ਯਾਰ ਕਾਕੇ ਜੱਟ ਵਾਸਤੇ ਪੁਆਇੰਟ 359 ਨੰਗਲ ਦਾ ਪੁਆਇੰਟ ਇਸ ਸਮੇਂ ਜਾਫੀ ਦੇ ਹਿੱਸੇ ਜੁੜਦਾ ਹੋਇਆ ਕਾਕਾ ਜੱਟ ਪੁਆਇੰਟ ਦਾ ਕਰਦਾ ਹੋਇਆ ਵਾਧਾ ਕਾਕੇ ਇੱਧਰ ਆ ਬੱਬਰ ਸ਼ੇਰਾ ਆਓ ਤੇਰੇ ਸਪਾਂਸਰ ਬੈਠੇ ਆ ਨੰਗਲ ਵਾਸਤੇ ਮੁੰਡੇ ਨੇ ਪੁਆਇੰਟ ਦਾ ਵਾਧਾ ਕੀਤਾ ਚੌਰੀ ਯੂਸਫ ਗੁੱਜਰ ਚੌਰੀ ਮਨੀਰ ਗੁੱਜਰ ਬੈਠਾ ਸਟੇਜ ਤੇ ਆਓ ਜਨਾਬ ਹਾਜੀ ਮਨੀਰ ਸਾਹਿਬ ਬੈਠੇ ਹੋਏ ਸਟੇਜ ਤੇ ਜਾਣਾ ਤੇਰੇ ਵਾਸਤੇ ਜਾਏਗਾ ਇਨਾਮ ਉਧਰ ਦੇ ਫੇਰਾ ਇਸ ਸਮੇਂ ਟਰਾਈਆਂ ਲਓ ਮਤਲੂਬਾ ਤੇ ਸ਼ਾਨ ਗੁੱਜਰ ਆ ਲਾਲਾ ਬਰਾਦਰਾਂ ਦਾ ਮਾਣ ਤਰਾਣ ਜਾਫੀ ਪੁਆਇੰਟ ਦਾ ਕਰਦਾ ਹੋਇਆ ਵਾਧਾ ਪੁਆਇੰਟ ਸ਼ਾਨ ਗੁੱਜਰ ਦਾ ਮਤਲੂਬੇ ਗੁੱਜਰ ਨੂੰ ਮੁੰਡਾ ਜੱਫਾ ਲਾ ਗਿਆ ਪੁਆਇੰਟ ਜਾਫੀ ਦਾ ਚੱਲ ਵੀ ਜੱਟਾ ਪਾਕ ਕਬੱਡੀ ਤੈਨੂੰ ਰੱਬ ਦੀਆਂ ਰੱਖਾਂ ਤੇ ਭਾਵੇਂ ਪਿੰਡ ਦੇ ਵਿਚਾਲਿਆ ਚੌਂਕੀ ਜੱਟ ਚਿਆ ਕਮਾਂ ਦਾ ਸ਼ੌਂਕੀ ਅੱਗੋਂ ਬਲਾਲ ਬੱਲੇ ਬੱਲੇ ਬਲਾਲ ਸਟੇਜ ਤੇ ਸਾਡੇ ਮਹਿਮਾਨੇ ਖਸੂਸੀ ਹਾਜੀ ਮਨੀਰ ਰਾਜਪੂਤ ਸਲੀਮ ਰਾਜਪੂਤ ਬੂਟਾ ਰਾਜਪੂਤ ਚੌਧਰੀ ਮੁਸਤਫਾ ਸਾਹਿਬ ਬੈਠੇ ਆ ਸਟੇਜ ਤੇ ਨੰਬਰ ਜਾਪ ਲੈਂਦੇ ਪੁਆਇੰਟ ਤੇ ਬਲਾਲ ਜੋੜਦਾ ਹੋਇਆ ਬਾਬਰ ਜਿੱਥੇ ਵੀ ਆ ਗਰਾਊਂਡ 'ਚ ਰਾਬਤਾ ਕਰੇ ਜੀ ਬਾਬਰ 357 ਕਾਲੋ ਵੀ ਵਾਸਤੇ ਰਾਬਤਾ ਕਰੇ ਬਾਈ ਸ਼ਾਨ ਕਰੈਸ਼ੀ ਦੇ ਨਾਲ ਰਾਬਤਾ ਕਰੇ ਬਾਬਰ ਜਿੱਥੇ ਵੀ ਆ ਪਹਿਲੇ ਮੈਚ ਮੁੰਡੇ ਨੇ ਬਹੁਤ ਤਕੜੀਆਂ ਕਬੱਡੀਆਂ ਪਾਈਆਂ ਇੱਧਰਲੇ ਪਾਸੇ ਬਸਰਾ ਤੇ ਗੁੱਛਾ ਪੁਆਇੰਟ ਮਲੰਗੀ ਬਸਰੇ ਦਾ ਕੰਬੋਆਂ ਦਾ ਪੁੱਤ ਘਰ ਚ ਵਿੰਡੇ ਵਾਲਾ ਬਲਾਲ ਉਸਤਾਦ ਬਾਸੂ ਦਾ ਮਾਣ ਤਰਾਣ ਜਾਫੀ ਕੰਨੀ ਮੱਲੀ ਹੋਈ ਆ ਨਾਲ ਜਿਸ਼ਾਨ ਜੱਟ ਕਾਕਾ ਜੱਟ ਨਿਮਾਨ ਜੱਟ ਆਹੀ ਕਿੰਨੇ ਚਵਿੰਡੇ ਵਾਲਾ ਸ਼ੇਰ ਇਸ ਸਮੇਂ ਟੱਕਲਾਂ ਵਾਲੀ ਕਰਦਾ ਹੋਇਆ ਗੱਲ ਪਰ ਬਕਾਰ ਕੰਬੋ ਲਾਲਾ ਮਾਰਦਾ ਹੋਇਆ ਪੁਆਇੰਟ ਬਕਾਰ ਕੰਬੋ ਦਾ ਮਾਰਦਾ ਹੋਇਆ ਪੱਟਾਂ ਉੱਤੇ ਥਾਪੀਆਂ ਮਤਲੂਬਾ ਗੁੱਜਰ ਫੇਰ ਆ ਗਿਆ ਮਤਲੂਬਾ ਗੁੱਜਰ ਫੇਰ ਆ ਗਿਆ ਸਫਿਆਨ ਗੁੱਜਰ ਨਾਲ ਟੱਕਰ ਆਹ ਪੈ ਗਿਆ ਕੁੰਡਾ ਆ ਮੁੰਡਾ ਕਹਿੰਦਾ ਸੱਪਾਂ ਵਾਲੇ ਸਟਾਈਲ ਬਣਾਉਂਦਾ ਆਹ ਸ਼ੌਕਤ ਸੱਪਾਂ ਵਾਲਾ ਮੁੰਡੇ ਨੇ ਬਣਾਇਆ ਸਟਾਈਲ ਟੱਕਰ ਜਵਾਨਾ ਸਿਰਾ ਹੋ ਗੱਭਰੂਆ ਇੱਧਰ ਆ ਮਤਲੂਬਿਆ ਇੱਧਰ ਆ ਚੌਰੀ ਨਿਮਾਨ ਚੀਮਾ ਸਾਹਿਬ ਹਾਜੀ ਮਨੀਰ ਸਾਹਿਬ ਵੱਲੋਂ ਤੇਰਾ ਨਾਮ ਪੜਦਾ ਆਹ ਪੁਆਇੰਟ ਇਸ ਵੇਲੇ ਕਹਿੰਦੇ ਫਰਕਾਨ ਜੱਟ ਦਾ ਪੁਆਇੰਟ ਹੋ ਗਿਆ ਕਬੱਤਰ ਦਾ ਇੱਧਰਲੇ ਪਾਸੇ ਫੇਰ ਆ ਗਿਆ ਮਲੰਗੀ ਬਸਰਾ ਮਾਨ ਗੁੱਜਰ ਦੇ ਤਿੰਨਾਂ ਜੱਥਿਆਂ ਦੇ 5000 ਚੌਧਰੀ ਦਲਾਨ ਗੁੱਜਰ ਹਾਲ ਮਕੀਮ ਦੁਬਈ ਰਹੀ ਸਾਹਿਬ 299 ਉਹਨਾਂ ਵੱਲੋਂ ਮਾਨ ਗੁੱਜਰ ਦੇ 3 ਜੱਥੇ 5000 ਦੇ ਹੋਣਗੇ ਇੱਧਰਲੇ ਪਾਸੇ ਬਸਰੇ ਦੀ ਰੇਡ ਪੁਆਇੰਟ ਬਸਰਾ ਜੋੜਦਾ ਹੋਇਆ ਪੁਆਇੰਟ ਇਸ ਵੇਲੇ ਰਿੱਧਰ ਦਾ ਉਧਰ ਜਾਣਾ ਮਤਲਬ ਆ ਉਧਰ ਹਾਜੀ ਮਨੀਰ ਸਾਹਿਬ ਬੈਠੇ ਪਏ ਆ ਤੇਰੀ ਖੇਡ ਅੱਜ ਮੁੰਡਾ ਸਿਰਾ ਲਾਈ ਜਾਂਦਾ ਅੱਜ ਬੱਲੇ ਕਰਾਈ ਜਾਂਦਾ ਬਕਾਰ ਕੰਬੋ ਫੇਰ ਆ ਗਿਆ ਬਕਾਰ ਕੰਬੋ ਜਿਸ਼ਾਨ ਜੱਟ ਦੀ ਪੁੱਠੀ ਮਸ਼ਹੂਰ ਆ ਜਿਸ਼ਾਨ ਜੱਟ ਆ ਨੰਗਲ ਵਾਸਤੇ ਜੱਫਾ ਲਾਉਣ ਦਾ ਕਰਦਾ ਹੋਇਆ ਯਤਨ ਯਾਰ ਜਿਹਨੂੰ ਜੱਟ ਦਾ ਜੱਫਾ ਚੰਗਾ ਲੱਗਿਆ ਤਾੜੀ ਮਾਰੋ ਜੱਟ ਵਾਸਤੇ
जी जट्टा इधर आ जट्टा तेरे वास्ते नाम जाएगा तेरे वास्ते रुपया 500 इस समय नंगल वास्ते मुंडे ने पॉइंट का किया वाधा पॉइंट जशान जट का चोरी कमान चीमा साहब वालों भी वरदे पे नाम बिग स्पॉन्सर राणा सजाद कबड्डी क्लब लो मैच कहते आड़फास अली गिल दी रेड अली गिल का मारा पर मुंडे ने कहते सोहना प्रेस मारिया तसीफ गुजर ते अली गिल आ मुंडा गुजरागा आही तारो दी वाला गुजर ताड़ी मारो यार गुजर दी इधर आ गुजरा चौरी नमान चीमा साहब वालों इनाम जाएगा ਲਓ ਜੀ ਅਗਲੀਆਂ ਫਾਈਨਲ ਦੀਆਂ ਵੱਡੀਆਂ ਟੀਮਾਂ ਦੋਵੇਂ ਆਜੋ ਇੱਕ ਕਮੇਟੀ ਵੱਲੋਂ ਐਲਾਨ ਆ ਕਿ ਉਸਤਾਦ ਹਾਫਿਜ਼ ਫਰਿਆਦ ਤਾਰੀ ਸਾਹਿਬ ਜਿਹੜੇ ਆਪਣੇ ਵਕਤ ਦੇ ਸੁਲਤਾਨ ਕਬੱਡੀ ਖਿਲਾੜੀ ਸੀ ਸਾਰੇ ਪਿੰਡ ਵੱਲੋਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਉਹਨਾਂ ਵੀਰਾਂ ਨਾਲ ਪਿਆਰ ਕੀਤਾ ਕਬੱਡੀ ਨਾਲ ਪਿਆਰ ਕੀਤਾ ਔਰ ਮੇਲੇ ਦੀ ਰੌਣਕ ਨੂੰ ਡਿਵੈਲਪ ਕੀਤਾ ਉਮਰ ਗੁੱਜਰ ਇੰਟਰਨੈਸ਼ਨਲ ਕਬੱਡੀ ਖਿਲਾੜੀ ਦੀ ਸਾਰੀ ਸੰਗਤ ਦਾ ਸਾਰੀ ਸਾਂਝ ਦਾ ਬਹੁਤ ਬਹੁਤ ਸ਼ੁਕਰੀਆ ਔਰ ਅੱਜ ਇੱਕ ਹੋਰ ਉਸਤਾਦ ਆਇਆ ਉਸਤਾਦ ਯਾਮੀਨ ਵਾਲਾ ਬਾਹਰ ਜੀਂਬੇ ਚੰਨਣ ਕੇ ਵਾਲਾ ਜਿਹਦੇ ਪੱਠੇ ਅੱਜ ਖੇਡਣ ਦਿਆ ਸੀ ਉਸਤਾਦ ਯਾਮੀਨ ਵਾਲਾ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡੀ ਆਮਦ ਦਾ ਆਪਣੇ ਵਕਤ ਦੇ ਸੁਲਤਾਨ ਕਬੱਡੀ ਖਿਲਾੜੀ ਪੰਜਾਬ ਪੁਲਿਸ ਵਾਲੇ ਬਾਹਰ ਜੀਂਬੇ ਚੰਨਣ ਕੇ ਬਹੁਤ ਬਹੁਤ ਸ਼ੁਕਰੀਆ ਜ਼ਿੰਦਾਬਾਦ ਜੀ लो कबड्डी फुरकान जट दी महान गुजर के 3 जफे 5000 ते चौधरी अदनान गुजर 299 वाले और महान लग गई लो 5000 का कहते ऐलान ही सुनिया मुंडे ने अदनान गुजर जी आया महान गुजर राणे जाल का गूढ़ा मित्र ये कहता 5000 की खातर तो मैं वैसे ही बंदा कहता जानो मार देना तो फिर जफा ही लाना इधर आ गुजरा इधर आ नंगल वाला गुजरा इधर आ तेरी बरादरी स्टेज पे भी बैठी हुई आ बाबा मनीर गुजर चौरी यूसुफ गुजर बैठा होया चौरी नमान जी मेलों तेरे वास्ते जाएगा 500 उधरले पासे पॉइंट कबड्डी उधर चल बाबे यूसुफ हल चौरी मनीर हल उधर बैठा होया साडा वीर हाजी मनीर उन्हां वल्लों भी नाम दिते जा रहे हैं फिर कबड्डी हाय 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 के कुंडियां दे सिंह फस गए को नित्र बड़े ने खानी पॉइंट विकार कंबोला कबड्डी पाउण वास्ते तैयार पर तैयार मंगी बसरा चल भी बब्बर शेरा पा कबड्डी तेनू रब दियां रखा अगे 4 जाफी एक कन्नी ते तसीफ गुजर दूई कन्नी ते अलीशान गुजर पल्ले आ मंगी बसरा ते तसीफ गुजर ते मंगी ते गुजर बल्ले बल्ले नहीं कबड्डीए शावा नहीं कबड्डीए आई तसीफ गुजर ते मंगी बसरा नंबर मंगी इधर आ बसरिया मुंडे ने नंगल वास्ते पॉइंट का वादा किया एक अद्धे नंबर का फर्क आ कुछ भी हो सकता फरकान जट की रेड पॉइंट जाफी का पॉइंट इस समय कहते काका जट जोड़ता है जट्टा इधर आ जी हो जट्टा नंगल वास्ते मुंडा पॉइंट का करता है वादा काका जट आजा भी काका जट लो जी आखिरी कौडियां मा ते फाइनल दियां दोवें टीमां आ जाओ प्लीज बड़ी मेहरबानी है यार हम टीमां लेट ना करियो जिंदाबाद जी कबड्डी मतलूब गुजर दी चल भी गुजरात कबड्डी गुजर आहा पल्ले नहीं कबड्डीए शावा नहीं कबड्डीए के लक दिवाले बावा ओखियां करतियां रामा तनवीर मुगल दी विशाल मतलूबा नंबर जाफ लैन दे खाते कलाश इस समय तगड़ा जफा ला गया कालो भी पिंड वास्ते पॉइंट का कर रहा है वादा बकार कबो ते नमान जट गया खुचते इस समय मुंडा आर्मी वाला शेर नमान जट हाय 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 खोच कभी खोच फरदा कभी गिंडा फरदा कभी गुੱਟ फरदा पॉइंट बकार कबो दा पॉइंट
ਇਸ ਸਮੇਂ ਰੇਡਰ ਦਾ ਹੋਇਆ। ਆਖਰੀ ਕਬੱਡੀਆਂ ਚੱਲਦੀਆਂ ਹੋਈਆਂ ਵੱਡੀਆਂ ਟੀਮਾਂ ਅੱਜ ਜ਼ਮਾਨ ਮਾਨਾ ਜੀ ਟੀਮ ਲਿਆਓ ਗਰਾਉਂਡੇ ਮਿਹਰਬਾਨੀ ਔਰ ਦੂਏ ਪਾਸੇ ਸੀਸ ਕਾਲੋਂ ਜੀ ਟੀਮ ਲਿਆਓ ਮਿਹਰਬਾਨੀ। ਲਓ ਕਬੱਡੀ ਫੇਰ ਦੋਨਾਂ ਪਾਸੇ ਜੱਫੇ ਸਿਰੇ ਦੇ। ਲਓ ਉਧਰ ਵੀ ਕਹਿੰਦੇ ਜਾਂਦਾ ਹੀ ਚੱਕ ਲਿਆ ਪੁਆਇੰਟ ਜਾਫੀ ਦਾ ਪੁਆਇੰਟ ਸ਼ਾਨ ਗੁੱਜਰ ਜੋੜਦਾ ਹੋਇਆ। ਚੱਲ ਵੀ ਆ ਗਿਆ ਮੁੰਡਾ ਫੁਰਕਾਨ ਜੱਟ। ਚੱਲ ਵੀ ਜੱਟਾ ਪਾ ਕਬੱਡੀ ਤੈਨੂੰ ਰੱਬ ਦੀਆਂ ਰੱਖਾਂ ਅੱਗੇ 4 ਜਾਫੀ 30 ਸਕਿੰਟ ਇੱਕ ਕੰਨੀ ਤੇ ਬਲਾਲ ਵਿੱਚ ਘਰਾਏ ਜੱਟ ਨੂੰ ਮਾਰਿਆ ਟੱਚ ਨੰਬਰ ਫਰਕਾਨ ਜੱਟ ਦਾ ਅਗਲੀ ਕਬੱਡੀ ਪਾਉਣ ਵਾਸਤੇ ਤਿਆਰ ਬਰ ਤਿਆਰ। ਹਸੂਨ ਮਹਿਰ ਨੰਗਲ ਵਾਲਾ ਚੱਲ ਵੀ ਨੰਗਲ ਵਾਲਿਆ ਪਾ ਕਬੱਡੀ ਸੋਨੇ ਮਹਿਰ ਦਾ ਬੋਲਿਆ ਹਾਤਾਵਾ ਉਸਤਾਦ ਰਾਣੇ ਸਜਾਦ ਦਾ ਚੱਡਿਆ ਹੋਇਆ ਸ਼ਾਗਿਰਦ ਹਸੂਨਾ ਮਹਿਰ ਨੰਗਲ ਵਾਲਾ ਪਰ ਮੁੰਡਾ ਕਹਿੰਦੇ ਗੁੱਜਰਾਂ ਦਾ ਸੁਫਿਆਨ ਗੁੱਜਰ ਉਸਤਾਦ ਆਸਫ ਗੁੱਜਰ ਦਾ ਭਤੀਜ ਕਰਦਾ ਹੋਇਆ ਟਰਾਈਆਂ। ਇਹ ਚੜ੍ਹਦੀ ਜਵਾਨੀ ਦਾ ਗੱਭਰੂ ਇਸ ਸਮੇਂ ਜ਼ੋਰ ਲੱਗਦੇ ਹੋਏ ਲਾਈਨ ਤੇ ਚੱਲਦੀ ਹੋਈ ਟੱਕਰ ਸੋਨਾ ਮਹਿਰ ਤੇ ਸੁਫਿਆਨ ਗੁੱਜਰ। ਆਹੀ ਮੁੰਡਾ ਗੁੱਜਰਾਂ ਦਾ ਤਾੜੀ ਮਾਰੋ ਗੁੱਜਰ ਵਾਸਤੇ ਯਾਰ। ਆਓ ਇਸ ਸਮੇਂ ਕਾਲੋ ਦੇ ਪਿੰਡ ਵਾਸਤੇ ਕਰਦਾ ਹੋਇਆ ਪੁਆਇੰਟ ਦਾ ਵਾਧਾ। ਇੱਧਰ ਆ ਗਿਆ ਵਕਾਰ ਕੰਬੋ। ਚੱਲ ਵੀ ਬੱਬਰ ਸ਼ੇਰਾ ਪਾ ਕਬੱਡੀ ਵਕਾਰ ਕੰਬੋ ਦੀ ਰੇਡ ਅੱਗੇ 4 ਜਾਫੀ ਇੱਕ ਕੰਨੀ ਤੇ ਕਾਕਾ ਜੱਟ ਨਮਾਨ ਜੱਟ ਬਲਾਲ ਆਈ ਬਲਾਲ ਬੱਲੇ ਬਲਾਲ ਤੇ ਕੰਬੋਆਂ ਦਾ ਪੁੱਤਰ ਬਲਾਲ ਤੇ ਕੰਬੋ ਆ ਵਕਾਰ ਕੰਬੋ ਨੰਬਰ ਵਕਾਰ ਕੰਬੋ ਦਾ ਆਈ ਕੰਬੋ ਨੰਬਰ ਵਕਾਰ ਕੰਬੋ ਦਾ ਤੇ ਅਗਲੀ ਕਬੱਡੀ ਪਾਉਣ ਵਾਸਤੇ ਤਿਆਰ ਬਰ ਤਿਆਰ ਮੰਗੀ ਬਸਰਾ। ਚੱਲ ਵੀ ਛੋਟੇ ਬਸਰਿਆ ਪਾ ਕਬੱਡੀ ਤੈਨੂੰ ਰੱਬ ਦੀਆਂ ਰੱਖਾਂ ਅੱਗੇ 4 ਜਾਫੀ ਇੱਕ ਕੰਨੀ ਤੇ ਤਸੀਫ ਗੁੱਜਰ ਸਫਿਆਨ ਗੁੱਜਰ ਆ ਤਸੀਫ ਗੁੱਜਰ ਤੇ ਮੰਗੀ ਆਈ ਤਸੀਫ ਗੁੱਜਰ ਨੇ ਕੀਤਾ ਨੰਬਰ ਦਾ ਵਾਧਾ ਨੰਬਰ ਤਸੀਫ ਗੁੱਜਰ ਦਾ। ਮੁੰਡਾ ਗੁੱਜਰਾਂ ਦਾ ਲਖਾਲ ਆ ਗਿਆ ਮੁੰਡਾ ਗੁੱਜਰਾਂ ਦਾ ਕਹਿੰਦੇ ਸਿਰਾ ਲਾ ਗਿਆ। ਇਧਰਲੇ ਪਾਸੇ ਫਰਕਾਨ ਜੱਟ ਹਾਫਿਜ਼ ਫਰਿਆਦ ਤਾਰੀ ਸਾਹਿਬ ਉਹਨਾਂ ਦਾ ਲਖਤੇ ਜਿਗਰ ਔਰ ਪਰ ਕਾਕੇ ਜੱਟ ਨੂੰ ਛੇੜ ਲਿਆ ਇਹਦੇ ਕੋਲ ਬਚ ਕੇ ਜਾਣਾ ਤੇ ਸਦਕਾ ਦੇਣਾ ਪੈਣਾ। ਇਸ ਸਮੇਂ ਕਹਿੰਦੇ ਕਾਕਾ ਜੱਟ ਤੇ ਫਰਕਾਨ ਜੱਟ ਤਾੜੀ ਮਾਰੋ ਯਾਰ ਫਰਕਾਨ ਜੱਟ ਦੀ ਤਾੜੀ ਪੁਆਇੰਟ ਫਰਕਾਨ ਜੱਟ ਦਾ। ਚੌਧਰੀ ਇਕਬਾਲ ਸਾਹਿਬ ਲਈਏ ਵਾਲੇ ਉਹਨਾਂ ਵੱਲੋਂ ਤੇਰੇ ਵਾਸਤੇ ਜਾਏਗਾ ਇਨਾਮ। ਜੱਟਾ ਇੱਧਰ ਆ ਸਟੇਜ ਤੇ ਫਰਕਾਨ ਇੱਧਰਲੇ ਪਾਸੇ ਫੇਰ ਮਤਲੂਬਾ ਗੁੱਜਰ ਚੱਲ ਵੀ ਗੁੱਜਰਾ ਪਾ ਕਬੱਡੀ ਤੈਨੂੰ ਰੱਬ ਦੀਆਂ ਰੱਖਾਂ ਤਸੀਫ ਗੁੱਜਰ ਮਤਲੂਬਾ ਗੁੱਜਰ ਬੱਲੇ ਨੀ ਕਬੱਡੀਏ ਸ਼ਾਵਾ ਨੀ ਕਬੱਡੀਏ ਨੰਬਰ ਮਤਲੂਬੇ ਗੁੱਜਰ ਦਾ ਆਏ ਮਤਲੂਬਾ ਗੁੱਜਰ ਨੰਬਰ ਦਾ ਕੀਤਾ ਵਾਧਾ ਨੰਬਰ ਵਕਾਰ ਕੰਬੋ ਦਾ। ਚੱਲ ਵੀ ਕੰਬੋਆ ਪਾ ਕਬੱਡੀ ਨਾਮ ਮੁੰਡੇ ਦਾ ਵਕਾਰ ਕੰਬੋ ਅੱਗੇ 4 ਜਾਫੀ ਇੱਕ ਕੰਨੀ ਤੇ ਨਮਾਨ ਜੱਟ ਤੇ ਕੰਬੋ ਵਕਾਰ ਕੰਬੋ ਤੇ ਨਮਾਨ ਜੱਟ ਜਿਸ਼ਾਨ ਜੱਟ ਕਾਕਾ ਜੱਟ ਤਿੰਨ ਭਰਾ ਕੋਡੀ ਖੇਡਦੇ ਆ ਉਹਨਾਂ ਦਾ ਵੀ ਲੱਗਾ ਨਮਾਨ ਜੱਟ ਪੁਆਇੰਟ ਨਮਾਨ ਜੱਟ ਦਾ। ਬਹੁਤ ਸ਼ੁਕਰੀਆ ਜਨਾਬ। ਇਧਰ ਆ ਜੱਟਾ ਇਧਰ ਆ ਤੇਰੇ ਵਾਸਤੇ ਨਾਮ ਜਾਏਗਾ। ਸ਼ੁਕਰੀਆ ਮਹਿਰ ਖਾਲਿਦ ਸਾਹਿਬ ਬੈਕਰੀ ਵਾਲੇ ਉਹਨਾਂ ਵੱਲੋਂ ਬੋਤਲਾਂ ਦਾ ਮਾਨ ਸਨਮਾਨ ਪੁੱਜਿਆ ਜੀ ਕਮੈਂਟਰੀ ਬਾਕਸ ਦੇ ਵਿੱਚ ਇੱਕ ਰੈਫਰੀਆਂ ਵਾਸਤੇ ਔਰ ਇੱਕ ਕਮੈਂਟੇਟਰਾਂ ਵਾਸਤੇ। ਬਹੁਤ ਸ਼ੁਕਰੀਆ ਖਾਲਿਦ ਮਹਿਰ ਸਾਹਿਬ ਬੈਕਰੀ ਵਾਲੇ 359 ਨੰਗਲ ਵਾਲੇ। ਹਾਂਜੀ ਇਹ ਬੈਕਰੀ ਜਿਨ੍ਹਾਂ ਦੀ ਆ ਨਾ ਇਹ ਬੰਦਿਆਂ ਦਾ ਤੇ ਨੰਬਰ ਵੀ ਕੋਲ ਰੱਖਣਾ ਚਾਹੀਦਾ ਜੀ। ਜ਼ਿੰਦਾਬਾਦ ਜੀ ਬਹੁਤ ਸ਼ੁਕਰੀਆ। ਅੱਛਾ ਯਾਰ ਫਾਈਨਲ ਦੀਆਂ ਹੁਣ ਟੀਮਾਂ ਆ ਜਾਓ ਬੜੀ ਮਿਹਰਬਾਨੀ ਕਰਕੇ। ਆ ਫਰਿਆਦ ਜੱਟ ਤੇ ਬਲਾਲ ਨੰਬਰ ਜੱਟ ਦਾ ਰੈਫਰੀ ਦਾ ਫੈਸਲਾ ਭਾਈ ਮੰਨਿਆ ਜਾਣਾ। ਅਸੀਂ ਇੰਟਰਨੈਸ਼ਨਲ ਰੈਫਰੀ ਮੰਗਾਈ ਤਾਂ ਆਈਆਂ ਭਾਈ। ਜੇ ਰੌਲਾ ਤੇ ਰੈਫਰੀ ਨੂੰ ਮਸੀਤੇ ਲੈ ਚਲੀਏ ਕਰਾਈਏ ਵਜੂ ਹੈ ਕੋਈ ਮਸਲਾ। ਓਕੇ ਆਖਰੀ ਕੌਡੀਆਂ ਯਾਰ ਹੁਣ ਪਵਾ ਲਓ। ਉਧਰ ਫਾਈਨਲ ਦੀਆਂ ਦੋਵੇਂ ਟੀਮਾਂ ਰੈਡੀ ਆ।
ਆਜੋ ਆਜੋ ਵੱਡੀਆਂ ਟੀਮਾਂ, ਆਜੋ ਵੱਡੀਆਂ ਟੀਮਾਂ, ਆਜੋ ਫਾਈਨਲ ਵਾਸਤੇ 355 ਰੋਚਾ ਰਾਮ ਜ਼ਮਾਨ ਮਾਨਾ ਕਬੱਡੀ ਕਲੱਬ ਔਰ ਕਮੇਟੀ ਟੀਮ। ਆਜੋ ਬਾਈ ਦੋਨੇ ਟੀਮਾਂ। ਸ਼ਾਨ ਗੁੱਜਰ ਕਹਿੰਦਾ ਮੈਂ ਡੱਕਾਂਗਾ, ਮਤਲਬ ਨੇ ਗੁੱਜਰ ਦੀ ਰੇਡ ਤੇ ਮੁੰਡਾ ਗੁੱਜਰਾਂ ਦਾ ਸ਼ਾਨ ਗੁੱਜਰ ਪੁਆਇੰਟ ਦਾ ਕਰਦਾ ਹੋਇਆ ਵਾਧਾ, ਮਾਰਦਾ ਹੋਇਆ ਛਾਲਾ। ਇਧਰਲੇ ਪਾਸੇ ਆ ਗਿਆ ਫਿਰ ਫੁਰਕਾਨ ਜੱਟ, ਹਾਫ ਫਰਿਆਦ ਉਤਾਰੀ ਦਾ ਬੱਬਰ ਸ਼ੇਰ ਪੁੱਤ ਇਸ ਸਮੇਂ ਵਾਧਾ ਹੋਇਆ। ਮਾਨ ਗੁੱਜਰ ਨੰਗਲ ਵਾਲੇ ਦੇ 3 ਜੱਫੇ 5000 ਦੇ। ਚੌਧਰੀ ਅਦਨਾਨ ਗੁੱਜਰ 99 ਵਾਲੇ ਉਹਨਾਂ ਵੱਲੋਂ ਪਰ ਕਾਕੇ ਨੂੰ ਛੇੜ ਲਿਆ, ਕਾਕੇ ਨੂੰ ਛੇੜ ਲਿਆ, ਕਾਕੇ ਨੂੰ ਛੇੜ ਲਿਆ। ਕਾਕਾ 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 ਪਾਉਂਦਾ ਹੋਇਆ ਪਟਾਕਾ ਐਨ ਖੇਡ ਮੈਦਾਨ ਦੇ ਵਿੱਚ ਚੱਕੇ ਜਾਮ। ਬੀਤਾ ਹੋਇਆ ਸਮਾਂ ਲੱਗਦੇ ਹੋਏ ਜੋਰ ਜਵਾਨਾਂ ਦੇ ਪਿੰਡ ਪੈ ਗਏ ਨੇ ਸਾਨਾਂ ਦੇ। ਕੌਡੀ ਦੇ ਮੈਦਾਨ ਵਿੱਚ ਪਤੇ ਲੱਗਦੇ ਨੇ ਜਾਨਾਂ ਦੇ। ਇੱਧਰ ਆ ਜੱਟਾ, ਆ ਤੇਰੇ ਸਪਾਂਸਰ ਖੜੇ ਹੋਏ ਆ ਤੇਰੇ ਪ੍ਰਮੋਟਰ ਜਨਾਬ ਚੌਧਰੀ ਨਿਮਾਨ ਚੀਮਾ ਸਾਹਿਬ, ਸੈਂਟਰ ਸਟੋਰ ਆਤਾ ਪੁਲ ਵਾਲੇ। ਪਰ ਦੂਏ ਪਾਸੇ ਵੀ ਜੱਫਾ, ਇੱਧਰ ਜੱਫਾ ਦੇ ਉਧਰ ਵੀ ਜੱਫਾ, ਜੱਫੇ ਤੇ ਜੱਫਾ। ਗੁੱਜਰ ਦਾ ਨੰਬਰ ਗੁੱਜਰ ਦਾ ਆਖਰੀ ਦੋ ਕਬੱਡੀਆਂ ਤੇ ਕਬੱਡੀ ਕੰਬੋਆਂ ਦੇ ਪੁੱਤਰ ਦੀ ਨਾਮ ਮੁੰਡੇ ਦਾ ਵਕਾਰ ਕੰਬੋ। ਚੱਲ ਵੀ ਕੰਬੋ ਪਾ ਕਬੱਡੀ, ਤੈਨੂੰ ਰੱਬ ਦੀਆਂ ਅੱਖਾਂ ਅੱਗੇ 4 ਜਾਫੀ ਜਿਸ਼ਾਨ ਜੱਟ ਨਿਮਾਨ ਜੱਟ ਬੱਲੇ ਉਹਨਾਂ ਦਾ ਵੀ ਨੰਬਰ ਜਾਫ ਲੈਂਦੇ ਖਾਤੇ। ਲੱਗਾ ਮਾਨ ਗੁੱਜਰ 5000 ਵਾਲਾ ਦੂਸਰਾ ਜੱਫਾ। ਚੌਧਰੀ ਅਦਨਾਨ ਗੁੱਜਰ ਸਾਹਿਬ ਹਾਲ ਮਕੀਮ ਦੁਬਈ ਉਹਨਾਂ ਵੱਲੋਂ ਕਹਿੰਦੇ 5000 ਇਹਦੇ ਤਿੰਨਾਂ ਜੱਫਿਆਂ ਤੇ ਇੱਕ ਜੱਫਾ ਬਾਕੀ ਆ। ਮਤਲੂਬੇ ਦੀ ਰੇਡ ਆਓ ਕੰਨੀ ਤੋਂ ਟਰਾਈਆਂ ਲੱਗਦੇ ਜੋਰ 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 ਜੋਰ। ਆਓ ਗੁੱਟ ਫੜਿਆ, ਕੈਂਚੀ ਵੱਜੀ ਹੋਈ ਆ। ਪੈਂਡ ਇਸ ਸਮੇਂ ਕਿਹਦੇ ਹਿੱਸੇ ਜੁੜੂ? ਉੱਠੋ ਜਵਾਨਾ, ਉੱਠੋ ਜਵਾਨਾ। ਪੁਆਇੰਟ ਜਾਫੀ ਦਾ ਔਰ ਕਲਾਸ਼ ਪੜਿਆਰ ਪੁਆਇੰਟ ਦਾ ਕਰਦਾ ਹੋਇਆ ਵਾਧਾ। ਗਲਾਸ ਆ ਗਿਆ ਜੀ। ਇਧਰਲੇ ਪਾਸੇ ਫੁਰਕਾਨ ਜੱਟ, ਚੱਲ ਵੀ ਜੱਟਾ ਚੱਲ। ਫੁਰਕਾਨ ਜੱਟ ਤੇ ਨਿਮਾਨ ਜੱਟ ਧੱਕੇ ਹੰਦੇ ਦੂਰ ਪੁਆਇੰਟ ਫੁਰਕਾਨ ਛੱਟ ਦਾ ਮੈਚ ਦੀ ਐਂਡ। ਲਓ ਜੀ ਚੌੜੀ ਕਾਸ਼ੀ ਜੱਟ ਆਉਣ ਲੱਗਾ ਹੀ ਸੱਪਾ ਵਾਲਾ ਅਬੈਦੁੱਲਾ ਰਾਜਪੂਤ ਕੱਢੋ ਵੀ ਫਾਈਨਲ ਵਾਸਤੇ ਜਿਹੜੇ ਲਿਆ ਕੇ ਭਾਲਿਆ ਨਾ ਬਾਟਕਾਂ 'ਚ ਲੈ ਕੇ ਆਓ। ਕੋਈ ਬੰਦਾ ਘਰ ਨੂੰ ਜਾਣ ਦੀ ਕੋਸ਼ਿਸ਼ ਨਾ ਕਰੇ, ਮੈਚ ਬਹੁਤ ਤਗੜਾ ਹੈ। ਲਾ ਬਈ 357 ਜੀਂਬੇ ਕਾਲਾ ਦਈ ਦੀ ਛੋਟੀ ਟੀਮ ਵੀ ਜਿੱਤ ਗਈ ਆ। ਤਾੜੀਆਂ ਮਾਰ ਦਿਓ ਇੱਕ ਵਾਰੀ ਠੋਕ ਕੇ। ਬ੍ਰਾਂਡ ਦੱਸੋ ਜੀ। ਹਾਂਜੀ ਸੁਲਤਾਨ ਜੀ ਮੁਬਾਰਕਾਂ। ਕਿੱਥੇ ਆ ਨਦੀਮ ਮੁਬਾਰਕਾਂ। ਲੈ ਵੀ ਚੌਰੀ ਸਾਕਬ ਜੱਟ ਕਿੱਥੇ ਆ? ਚੌਰੀ ਅਰਸ਼ਦ ਜੱਟ ਔਰ ਅਹਿਸਾਨ ਜੱਟ ਜੀ ਮੁਬਾਰਕਾਂ। ਆ ਗਲਾਸ ਲੈ ਲਾ ਯਾਰ ਇੱਧਰ ਆ। ਲਓ ਜੀ ਪੁਆਇੰਟ ਸੁਣ ਲਓ। 359 ਨੰਗਲ ਦੇ ਪੁਆਇੰਟ 20 ਔਰ 357 ਕਾਲੂ ਦੇ ਪੁਆਇੰਟ 24। ਤਾੜੀਆਂ ਠੋਕ ਕੇ ਮਾਰ ਦਿਓ ਇੱਕ ਵਾਰੀ ਯਾਰ। ਕਾਲੂ ਦੇ ਜਿੱਤ ਗਿਆ ਜੀ, ਮੁਬਾਰਕਾਂ ਜੀ। ਆਓ ਜੀ ਫਾਈਨਲ ਦੀਆਂ ਦੋਵੇਂ ਟੀਮਾਂ ਜੋ ਚੌਰੀ ਕਾਸ਼ੀ ਜੱਟ ਕਾਮਯਾਬ ਮੇਲੇ ਦੀਆਂ ਮੁਬਾਰਕਾਂ। ਚੌਰੀ ਨਵੀਦ ਜੱਟ ਜੀ ਬੜੀ ਮਿਹਨਤ ਕੀਤੀ ਆ ਉਸਤਾਦ ਅਮਜਦ ਜੱਟ ਹੋਣਾ ਨੇ। ਅੱਜ ਮੇਰਾ ਵੀਰ ਨਵੀਦ ਜੱਟ ਕਾਸ਼ੀ ਜੱਟ ਔਰ ਨਾਲ ਸਾਡੇ ਵੀਰ ਨਦੀਮ ਕਾਲੂ ਅਸੀਸ ਕਾਲੂ ਜੀ ਤੁਹਾਡਾ ਸ਼ੁਕਰੀਆ। ਸੁਲਤਾਨ ਕਰਾਚੀ ਜੀ ਬਹੁਤ ਮੁਬਾਰਕਾਂ ਔਰ ਨਾਲ ਸਾਡੀ ਸਾਰੀ ਕਮੇਟੀ ਦੇ ਮੈਂਬਰ ਮੁਹੰਮਦ ਸਜਾਦ ਔਰ ਕਾਸ਼ੀ ਕਾਲੂ ਜੀ ਤੁਹਾਡਾ ਬਾਸ ਬਾਈ ਔਰ ਸ਼ੇਰੀ ਬਾਜਵਾ ਬਾਈ ਤਨਵੀਰ ਕਾਲੂ ਦਈ ਵਾਲਾ ਔਰ ਨਾਲ ਅਲਤਾਫ ਬਾਈ ਫਿਜ਼ਾਨ ਕਰਾਚੀ ਮੇਰਾ ਨਿੱਕਾ ਯਾਰ ਬਸ਼ਾਰਤ ਅਲੀ ਅਸਮਾਨ ਬੱਟ ਔਰ ਮੁਹੰਮਦ ਵਿਕਾਸ ਸ਼ਰੋਜ ਵੀਰ ਨੂੰ ਲਾਲੇ ਜਮਸ਼ੇਦ ਨੂੰ ਰਜ਼ਵਾਨ ਨੂੰ ਅਸਦ ਨੂੰ ਬਹੁਤ ਮੁਬਾਰਕਾਂ ਔਰ ਸਾਰੀ ਸਾਡੀ ਟੀਮ ਜਿਹਦੇ ਵਿੱਚ ਅੱਜ ਮੁੰਡਿਆਂ ਨੇ ਬਹੁਤ ਅੱਛੀ ਪਰਫਾਰਮੈਂਸ ਕੀਤੀ ਆ। ਸਾਰੇ ਕਲੱਬ ਨੂੰ ਬਹੁਤ ਮੁਬਾਰਕਾਂ ਔਰ ਸਾਡਾ ਯਾਰ ਇਜ਼ਮ ਆਪ ਜਨਾਬ ਸ਼ਾਨ ਗੁੱਜਰ
ਔਰ ਲਾਲੇ ਤਨਵੀਰ ਦੇ ਬੱਬਰ ਸ਼ੇਰ ਵਕਾਰ ਕੰਬੋ ਹੋਣਾ ਨੇ, ਹਮਜ਼ਾ ਬਾਲੇ ਹੋਣਾ ਨੇ, ਫਰਕਾਨ ਅਤਾਰੀ ਹੋਣਾ ਨੇ ਔਰ ਤਸੀਫ ਗੁੱਜਰ, ਕਲਾਸ਼ ਬਾਵਾ, ਆਕਾਸ਼ ਤਮੂਰ ਖਾਨ, ਅਰਸ਼ਦ ਗੁੱਜਰ, ਸਫਿਆਨ ਗੁੱਜਰ ਔਰ ਨਾਲ ਨਾਲ ਸਾਡਾ ਯਾਰ ਮੁੰਨਾ ਬਾਬਰ ਬਾਜਵਾ। ਇਹ ਸਾਰਿਆਂ ਵੀਰਾਂ ਨੂੰ ਮੀਆਂ ਇਰਫਾਨ ਜੀ ਬਹੁਤ ਬਹੁਤ ਮੁਬਾਰਕਾਂ। ਜਿੰਦਾਬਾਦ ਜੀ। ਹੋਰਾਂ ਲਿਆ ਯਾਰ, ਪੂਰੀ ਤੇ ਮੱਲ ਮਾਰ ਲਈ ਆ। ਬਰਾਏ ਮਿਹਰਬਾਨੀ ਦੋਵੇਂ ਵੱਡੀਆਂ ਫਾਈਨਲ ਦੀਆਂ ਟੀਮਾਂ ਗਰਾਊਂਡ 'ਚ ਆਇਓ। ਬਰਾਏ ਮਿਹਰਬਾਨੀ ਹੁਣ ਟਾਈਮ ਦਾ ਨਾਸ ਨਹੀਂ ਕਰਨਾ। ਮੁੜ ਕੇ ਇੰਝ ਹੁੰਦਾ ਕਿ ਵੇਲੇ ਦੀ ਨਮਾਜ਼ ਤੇ ਇੱਕ ਵੇਲੇ ਦੀਆਂ ਟੱਕਰਾਂ, ਵੇਲੇ ਦੀ ਨਮਾਜ਼ ਤੇ ਇੱਕ ਵੇਲੇ ਦੀਆਂ ਟੱਕਰਾਂ। ਇਹ ਗੱਲ ਕਹਿ ਗਏ ਨੇ ਵੱਡੇ ਮਫਕਰਾਂ ਤੇ ਟੀਮਾਂ ਦੋਵੇਂ ਗਰਾਊਂਡ 'ਚ ਆਇਓ। ਫਾਈਨਲ ਦੀਆਂ ਵੱਡੀਆਂ ਟੀਮਾਂ ਬਰਾਏ ਮਿਹਰਬਾਨੀ, ਫਾਈਨਲ ਦੀਆਂ ਵੱਡੀਆਂ ਟੀਮਾਂ ਗਰਾਊਂਡ 'ਚ ਆਇਓ। ਉਧਰ ਸਟੇਜ ਤੇ ਚੌਧਰੀ ਬਾਬਾ ਮੁਹੰਮਦ ਯੂਸਫ ਗੁੱਜਰ ਨੰਬਰਦਾਰ ਬੇਟਾ ਸਵਾਦ ਲੈ ਰਿਹਾ। ਜੀ ਆਨ ਜੀ, ਬਿਸਮਿਲ੍ਲਾ, ਵੈਲਕਮ ਚੌਧਰੀ ਬਾਬਾ ਯੂਸਫ ਨੰਬਰਦਾਰ ਜੀ, ਤੁਹਾਡੀਆਂ ਮੁਹੱਬਤਾਂ ਦਾ ਸ਼ੁਕਰੀਆ ਜੀ ਉਸਤਾਦ ਜੀ। ਆ ਗਈ ਆ ਟੀਮ, ਆ ਜਾਓ ਬੱਚੇ ਬਾਹਰ ਆ ਜਾਓ, ਮੈਚ ਹੋਣ ਲੱਗਾ ਸ਼ੁਰੂ। ਓਏ ਸੱਪਾਲਾ। ਅੱਛਾ ਯਾਰ, ਆ ਜਿਹੜਾ ਗਰਾਊਂਡ ਦੇ ਵਿੱਚ ਬੰਦਾ ਆਇਆ ਨਾ, ਇਹ ਐਸਾ ਸੁਲਤਾਨ ਕਬੱਡੀ ਖਿਲਾੜੀ ਸੀ ਆਪਣੇ ਵਕਤ ਦਾ। ਪੰਜਾਬ ਪੁਲਿਸ ਦੇ ਨਾਲ ਇਹਨਾਂ ਦਾ ਤਲਕ। ਉਸਤਾਦ ਯਾਮੀਨ ਵਾਲਾ ਸਾਹਿਬ। ਉਸਤਾਦ ਜੀ ਬਹੁਤ ਬਹੁਤ ਸ਼ੁਕਰੀਆ, ਵੈਲਕਮ, ਜੀ ਆਇਆਂ ਜੀ, ਬਿਸਮਿਲ੍ਲਾ। ਇਹ ਅਗਰ ਵਿਲੇਜ ਸਿਸਟਮ ਦੀ ਟੀਮ ਹੋਵੇ ਨਾ, ਪਿੰਡਾਂ ਦੀ ਟੀਮ, ਤੇ ਪੰਜਾਬ ਚੋਂ ਨੰਬਰ 1 ਟੀਮ ਇਸ ਉਸਤਾਦ ਦੀ ਬਣਦੀ ਆ। ਉਸਤਾਦ ਯਾਮੀਨ ਵਾਲਾ, ਬਹੁਤ ਸ਼ੁਕਰੀਆ। ਇਹਦੇ ਬੱਬਰ ਸ਼ੇਰ ਮਾਨੀ ਦੀ ਗੱਲ ਕਰਾਂ, ਤੌਹੀਦ ਦੀ ਗੱਲ ਕਰਾਂ, ਗੁਲਰੇਜ਼ ਦੀ ਗੱਲ ਕਰਾਂ, ਅਜ਼ਾਨ ਦੀ ਗੱਲ ਕਰਾਂ। ਅੱਜ ਜਿਹੜਾ ਮੁੰਡਾ 14ਵੀਂ ਦਾ ਸਟੂਡੈਂਟ ਦੁਸਰ ਕੌਡੀ ਪਾ ਗਿਆ, ਅਲੀ ਵਾਲਾ, ਜਿਹਨੂੰ ਤੌਹੀਦ ਵਾਲਾ ਕਹਿੰਦੇ ਆ ਨਾ, ਤੌਹੀਦ ਉਹਦਾ ਕਜ਼ਨ ਆ। ਇਹ ਅਲੀ ਵਾਲਾ ਬਹੁਤ ਹੀ ਜ਼ਬਰਦਸਤ ਪਰਫਾਰਮਰ ਰਿਹਾ। ਤੇ ਬਹੁਤ ਬਹੁਤ ਸ਼ੁਕਰੀਆ ਉਸਤਾਦ ਯਾਮੀਨ ਵਾਲਾ ਜੀ, ਵੈਲਕਮ ਕਹਿੰਦੇ ਆ। ਉਹ ਯਾਰ ਬਾਹਰ ਆ ਜਾਓ ਗਰਾਊਂਡ ਤੋਂ ਖਾਲੀ। ਉਹ ਭਾਈ ਤੈਨੂੰ ਕਹਿੰਦਾ ਓਏ ਬਾਹਰ ਕੱਢੋ, ਚੌਰੀ ਕਾਸ਼ੀ ਬੰਦੇ ਬਾਹਰ ਕੱਢੋ। ਆਓ ਜੀ ਆਓ, ਬਾਹਰ ਆਓ ਭਾਈ ਨਵੀਦ ਬੰਦੇ ਬਾਹਰ ਕੱਢੋ, ਕੋਡੀ ਆ ਗਏ, ਪਲੇਅਰ ਆ ਗਏ ਆ, ਬਾਹਰ ਆ ਜਾਓ ਸਾਰੇ ਹੀ, ਆ ਗਏ ਪਲੇਅਰ ਆ ਗਏ ਭਾਈ। ਆਸਾਨ ਬੰਦੇ ਬਾਹਰ ਕੱਢੋ ਯਾਰ। ਬਹੁਤ ਸ਼ੁਕਰੀਆ, ਆ ਗਈ ਆ ਯਾਰ ਟੀਮ, ਆ ਗਈ ਆ ਗਈ ਆ ਟੀਮ। ਆ ਛੋਟੇ ਬੱਚੇ ਵੀ ਸਾਈਡ ਤੇ ਹੋ ਜਾਓ ਯਾਰ, ਚੈਨਲ ਵਾਲਿਆ ਕਿ ਤੁਹਾਡੀ ਅੰਮੀ ਆ, ਤੁਸੀਂ ਇਹਨਾਂ ਦੇ ਦੁਆਲੇ ਹੋਏ ਆ, ਸਾਈਡ ਤੇ ਹੋ ਜਾਓ। ਔਰ ਇਨਸ਼ਾਅੱਲਾ ਬਹੁਤ ਜਲਦ 267 ਦੇ ਵਿੱਚ ਜਲੰਧਰ ਦੀ ਧਰਤੀ ਤੇ ਬਹੁਤ ਵਧੀਆ ਖੇਡ ਕੱਪ ਹੋ ਰਿਹਾ, ਜਿੱਥੇ ਅਸਾਮ ਅਲੀ ਕਬੱਡੀ ਪਲੇਅਰ 267 ਜਲੰਧਰ ਵਾਲਾ, ਉਸ ਵੀਰ ਦਾ ਇਨਸ਼ਾਅੱਲਾ ਮੋਟਰਸਾਈਕਲ ਦਾ ਮਾਣ ਸਨਮਾਨ ਕੀਤਾ ਜਾਏਗਾ। ਉਸਤਾਦ ਬਾਬਰ ਸਾਹਿਬ 267 ਜਲੰਧਰ ਵਾਲੇ, ਔਰ ਯਾਰਾਂ ਦਾ ਯਾਰ ਨਾਗਾਂ ਵਾਲਾ ਗਿੱਲ, ਸ਼ਰਾਫਤ ਗਿੱਲ, ਆਸਮ ਗਿੱਲ, ਮੀਆਂ ਤਾਹਰ ਇਸਮਾਈਲ ਸਾਹਿਬ, ਸ਼ੇਖ ਸ਼ਕੀਲ ਸਾਹਿਬ, ਇਹਨਾਂ ਵੀਰਾਂ ਨੂੰ ਇਨਸ਼ਾਅੱਲਾ ਮਾਣ ਸਨਮਾਨ ਕੀਤਾ ਜਾਣਾ ਮੋਟਰਸਾਈਕਲ ਦੇ ਨਾਲ। ਔਰ ਹਸਨੈਨ ਬੱਬਰ ਸ਼ੇਰ ਦਾ ਇਨਸ਼ਾਅੱਲਾ 10 ਕਿਲੋ ਬਦਾਮਾਂ ਦੇ ਨਾਲ ਮਾਣ ਸਨਮਾਨ ਕੀਤਾ ਜਾਣਾ। ਔਰ ਅਦੀਲ ਬੁਲਟ ਦਾ 10,000 ਰੁਪਏ ਦੇ ਨਾਲ ਮਾਣ ਸਨਮਾਨ ਕੀਤਾ ਜਾਏਗਾ। ਔਰ ਹਮਜ਼ਾ ਸੱਪਾਂ ਵਾਲੇ ਦਾ 10,000 ਨਾਲ ਮਾਣ ਸਨਮਾਨ ਕੀਤਾ ਜਾਣਾ। 267 ਦੇ ਵਿੱਚ ਜਲੰਧਰ ਦੀ ਧਰਤੀ ਤੇ ਵਜਾ ਹੋਣੀ ਆ। ਬਹੁਤ ਜਲਦ ਇਨਸ਼ਾਅੱਲਾ ਆਲ ਓਪਨ 70 ਕਿਲੋ ਭਾਰ ਦੇ 8 ਕਲੱਬ ਆਮਣੇ ਸਾਹਮਣੇ ਹੋਣਗੇ। ਔਰ ਮੇਰਾ ਬਹੁਤ ਵਧੀਆ ਪ੍ਰਮੋਟਰ, ਜਿੱਥੇ ਵੀ ਮੈਂ ਮੈਚ ਤੇ ਗਿਆ ਨਾ, ਜਿਹੜੀ ਵੀ ਜਗ੍ਹਾ ਤੇ ਗਿਆ, ਮੇਰੇ ਵਾਸਤੇ ਪਿਆਰ ਭੇਜਦਾ। ਅੱਜ ਫੇਰ 5000 ਰੁਪਇਆ ਮੇਰੇ ਵਾਸਤੇ ਚੌਧਰੀ ਸ਼ਾਹਜਹਾਨ ਵਾਲਾ ਸਾਹਿਬ 7 ਸਮੁੰਦਰੋਂ ਪਾਰ ਬਹਿ ਕੇ, ਪਰਦੇਸਾਂ ਦੇ ਵਿੱਚ ਬਹਿ ਕੇ ਮੇਰੇ ਨਾਲ ਪਿਆਰ ਕੀਤਾ, ਮੁਹੱਬਤ ਕੀਤੀ ਆ। ਬਹੁਤ ਬਹੁਤ ਸ਼ੁਕਰੀਆ। ਔਰ ਚੌਧਰੀ ਸ਼ਾਹਜਹਾਨ ਵਾਲਾ ਜੀ, ਉਸਤਾਦ ਯਾਮੀਨ ਵਾਲਾ, ਅਲੀ ਵਾਲਾ, ਗੁਲਰੇਜ਼ ਵਾਲਾ, ਔਰ ਸਾਡੇ ਵੀਰ ਤੌਹੀਦ ਵਾਲਾ ਜੀ, ਮਾਨੀ ਵਾਲਾ ਜੀ, ਆਪਣੇ ਯਾਰਾਂ ਵਾਸਤੇ ਸਪੈਸ਼ਲ ਸ਼ਾਹਜਹਾਨ ਵਾਲੇ ਵਾਸਤੇ ਕਿ ਅਗਾਂ ਜ਼ਿੰਦਗੀ ਰਹੀ ਤੇ ਜਿਉਂਦਿਆਂ ਤਾਈਂ ਭਾਈਵਾਲ ਬਣਾਵਣਾ ਕੋਈ ਨਹੀਂ। ਅਗਾਂ ਜ਼ਿੰਦਗੀ ਰਹੀ ਤੇ ਜਿਉਂਦਿਆਂ ਤਾਈਂ ਭਾਈਵਾਲ ਬਣਾਵਣਾ ਕੋਈ ਨਹੀਂ। ਪਹਿਲੇ ਸਾਰਾ ਟਾਈਮ ਬਰਬਾਦ ਕੀਤਾ ਤੇ ਬਾਹਰ ਕਿਸੇ ਦਾ ਚਾਹਵਣਾ ਕੋਈ ਨਹੀਂ। ਜਿਹੜਾ ਆ ਗਿਆ ਹੱਸ ਕੇ ਮਿਲ ਪਾਵਣਾ ਹੈ, ਘਰ ਕਿਸੇ ਦੇ ਜਾਵਣਾ ਕੋਈ ਨਹੀਂ। ਸ਼ਾਹਜਹਾਨ ਵਾਲਾ ਜੀ ਹਰ ਕੋਈ ਬੇਲੀ ਹੈ, ਮਤਲਬ ਦਾ ਨਵਾਂ ਯਾਰ ਬਣਾਵਣਾ ਕੋਈ ਨਹੀਂ। ਲਵ ਜੀ ਬਹੁਤ ਸ਼ੁਕਰੀਆ। 5000 ਰੁਪਇਆ ਮੇਰੇ ਵਾਸਤੇ ਪਿਆਰ ਮਾਣ ਮੁਹੱਬਤ ਆਈ ਆ। ਬਹੁਤ ਸ਼ੁਕਰੀਆ ਸ਼ਾਹਜਹਾਨ ਵਾਲਾ, ਉਸਤਾਦ ਯਾਮੀਨ ਵਾਲੇ ਹੋਣਾ ਦਾ ਬੱਬਰ ਸ਼ੇਰ, ਬਹੁਤ ਸ਼ੁਕਰੀਆ। ਬੱਲੋ ਸਾਡਾ ਜੀ, ਆਓ ਆ ਬੰਦੇ ਬਾਹਰ ਕੱਢੋ, ਬੰਦੇ ਬਾਹਰ ਕੱਢੋ। ਔਰ ਇਨਸ਼ਾਅੱਲਾ
ਇੱਕ ਵਧੀਆ ਕਬੱਡੀ ਕੱਪ ਦਾ ਬਾਈ ਜੀ ਸੱਦਾ ਲੈ ਕੇ ਆਏ ਆ ਇਨਸ਼ਾਅੱਲਾ 18 ਜੂਨ ਬਰੋਜ਼ ਜੁਮੇਰਾਤ 352 ਜਿੰਬੇ ਸਰਾਂ ਦੀ ਧਰਤੀ ਤੇ ਇਤਫਾਕ ਕਬੱਡੀ ਕਮੇਟੀ ਸਮੁੰਦਰੀ ਦੇ ਜ਼ਰੀਏ ਇਤਮਾਮ ਮੇਲਾ ਸੱਜੇਗਾ ਇਨਸ਼ਾਅੱਲਾ 8 ਕਲੱਬ ਆਮਣੇ ਸਾਹਮਣੇ ਹੋਣਗੇ ਜਨਾਬ ਜ਼ਫਰ ਖਾਨ ਸਾਹਿਬ 352 ਸਰਾਂ ਵਾਲੇ ਔਰ ਉਸਤਾਦ ਨਸੀਰ ਜੱਟ ਸਾਹਿਬ ਕਾਦਰਾਬਾਦ ਵਾਲੇ ਉਹਨਾਂ ਦੀ 76 ਸਾਲ ਮਾਂ ਖੇਡ ਕਬੱਡੀ ਦਾ ਇਹ ਮੇਲਾ ਸੱਜੇਗਾ ਸ਼ਹਿਰੀ ਖਾਨ ਪਠਾਨ और जनाब बिग स्पॉन्सर शवार खान साहब फ्रॉम ऑस्ट्रेलिया ये मित्र मेला करा रहे हैं सारे वीरां ने पहुंचना 18 जून बरोज जुमेरात इंशाअल्लाह 8 क्लब आमने सामने होंगे बाबा नथू शाह सरकार कबड्डी कप 352 जिंदे सरां दी धरती ते वजह होगी। बहुत शुक्रिया जी। लो जी चौरी सदकान दियो जट जी ਅੱਜ ਮੇਰੇ ਭਰਾਵਾਂ ਨੇ ਮੇਲਾ ਕਰਾ ਕੇ ਨਾ ਦੁਨੀਆ ਦੇ ਵਿੱਚ ਉਹ ਪਲੇਅਰ ਸੱਦੇ ਆ ਜਿਹੜੇ 10-10 ਲੱਖ ਰੁਪਏ ਇਨਾਮ ਤੇ ਜਾਂਦੇ ਆ। ਅੱਜ ਸਾਰੀ ਕਾਲੋ ਦੇਈ ਦੀ ਹਰ ਬਰਾਦਰੀ ਨੂੰ ਮੁਬਾਰਕਬਾਦ ਪੇਸ਼ ਕਰਾਂਗਾ ਜਿਨ੍ਹਾਂ ਨੇ ਬਾਬਾ ਜੀ ਪੀਰ ਸਰਕਾਰ ਜੁੱਲੀ ਸ਼ਾਹ ਦੇ ਮੇਲੇ ਤੇ ਅਸੀਸ ਕਾਲੂ ਹੋਣਾ ਨੇ ਚੌਰੀ ਸਦਕਾਨ ਜੱਟ ਹੋਣਾ ਨੇ ਚੌਰੀ ਅਮਜਦ ਜੱਟ ਹੋਣਾ ਨੇ ਚੌਰੀ ਕਾਸ਼ੀ ਜੱਟ ਯਾਰਾਂ ਦਾ ਯਾਰ ਚੌਰੀ ਨਵੀਦ ਜੱਟ ਚੌਰੀ ਆਸਾਨ ਜੱਟ ਚੌਰੀ ਸਾਕਬ ਜੱਟ ਚੌਰੀ ਅਰਸ਼ਦ ਜੱਟ ਹੋਣਾ ਨੇ ਆਪਣੇ ਸਾਰੇ ਭਰਾਵਾਂ ਨੂੰ ਇਕੱਠਿਆਂ ਕਰਕੇ ਇੱਕ ਮੁੱਠ ਕਰਕੇ ਕਾਮਯਾਬ ਤਰੀਨ ਇਵੈਂਟ ਤਰਤੀਬ ਦਿੱਤਾ। ਬਹੁਤ ਬਹੁਤ ਥੈਂਕ ਯੂ ਕਰਾਂਗਾ। ਔਰ ਇਹਦੇ ਨਾਲ ਨਾਲ ਸਾਡੇ ਮਹਿਮਾਨਾਂ ਨੇ ਬਹੁਤ ਸਾਰਾ ਪਿਆਰ ਕੀਤਾ। ਚੌਰੀ ਬਾਬਾ ਮੁਹੰਮਦ ਯੂਸਫ ਗੁੱਜਰ ਸਾਹਿਬ ਨੇ ਚੌਰੀ ਮਨੀਰ ਗੁੱਜਰ ਚੌਰੀ ਰਾਣਾ ਰਮੀਤ ਸਾਹਿਬ ਭੋਲਾ ਰਾਜਪੂਤ ਹਾਜੀ ਮਨੀਰ ਸਾਹਿਬ ਹਾਂਜੀ ਚੌਰੀ ਸਦਕਾਨ ਦਿਓ ਜੱਟ ਜੀ ਟੀਮਾਂ ਨੂੰ ਐਲਾਨ ਤੇ ਕਰ ਦਿੱਤਾ ਆਜੋ ਜਰਾ ਟੀਮਾਂ ਔਰ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ। ਛੋਟੇ ਬੱਚੇ ਬਾਹਰ ਆ ਜਾਓ ਓਏ ਕਿੱਦਾਂ ਲੇਟਦੇ ਆ ਵਿੱਚ ਛੋਟੇ ਵਾਲਾ ਕਿੱਥੇ ਆ ਬਾਹਰ ਆ ਜਾਓ। ਹਾਂਜੀ ਐਸੇ ਹੀ ਹੈ ਨਾ ऐसे ही चलेगा। और अपने वीरां दियां फरमाइशां ते बहुत सारियां सी एक हुक्के वाली नज़म जिन्नी देर टीमां नहीं आउंदियां चौरी काशी जट चौरी सदकान दियो जट साहब मेरा यार चौरी आसान जट जी हुक्के वाली नज़म अपने भरावां वास्ते स्पैशल चौरी यूसफ चौरी मनीर हाजी साहब भाई सलीम बैठा बूटा बैठा रिहान बैठा या हाजी साहब अपने यारा वास्ते चौरी मुस्तफा है कि चला गया अपने भरावां वास्ते देसी जियां मैं गल्लां लिखदा वां लोग पसंद करदे आ और बहुत खुशी हुंदी आ। पाकिस्तान दा जेड़ा भी कमेंटेटर है ना जिन्ने भी आ सारे आपो अपना सिस्टम आ ते मेरियां गल्लां ही देसी हुंदियां स्पैशल जिद्दां सब्जियां विच आलू मुनाफिक तरीन सब्जियां ना हर शै च फिट बाबा जी इदां ही आ ना करेला कौड़ा किसी सब्जी च पैंदा ही नहीं जे कोई गोश्त कीमा भी पाओ तो रस्से लपेटने पैंदे आ ओनू कोई मुंह नहीं लाउंदा। सलीम राजपूत बूटा जी ओनू कोई मुंह नहीं लाउंदा सच्ची गल जो कहंदा ते बंदे दी औकात दसदा है सूरज चढ़दा लैंदा ते सज्जना बंदा बन जा नहीं ते एक गल चेते रखी रब बनन दे शौक च बंदा बंदा भी नहीं रहिंदा। और पाकिस्तान दे बड़े चैनल कबड्डी दा इश्क चौरी अब्दुररहमान गुज्जर चौरी ताहर गुज्जर और नाल नाल साडा वीर हाँ जी और नाल नाल स्पोर्ट्स नवा लाहौर चौरी अहमद गुज्जर मार उस्मान अशरफ साहब चिश्ती बॉक्स चैनल सैयद जैन शाह कमर शाह और चौरी अमजद जट जी प्लीज एक बारी उस्ताद हाफिज फरियाद साहब ने मिलियो ज़ुबैर एकम अगर मेरी आवाज सुनता ते उस्ताद हाफिज फरियाद तारी साहब मिस कर रहा आ कैमरामैन कोल आवे ज़ुबैर एकम। अच्छा यार हुक्के दी नज़म अपने वीरां वास्ते ये नज़म लिखी ते बहुत लोगों ने पसंद की ते मैं क्या अपने भरावां नूं सुना देवां। टिकटॉकरां ने बड़ी वायरल की कि नशे दे कानून ते कायदे दसां हाजी साहब नशे दे कानून ते कायदे दसां
ਹੁੱਕੇ ਦੇ ਤੈਨੂੰ ਫਾਇਦੇ ਦੱਸਾਂ, ਇਹ ਬੁੱਢੀ ਉਮਰ ਚ ਲੈਂਦੇ ਚੱਸਾ, ਇਹ ਗੋੜ ਗੋੜ ਸੁਣ ਕੇ ਮੈਂ ਵੀ ਹੱਸਾਂ। ਨੁਕਸਾਨ ਤੇ ਇਹਦਾ ਜ਼ੀਰੋ ਕਹਿੰਦੇ, ਪਰ ਨਸ਼ਿਆਂ ਦਾ ਨੂੰ ਹੀਰੋ ਕਹਿੰਦੇ। ਇਹ ਪਿਆਰ ਵਧਾਉਂਦਾ ਭਾਉਂਦਾ ਲਾਗੇ, ਇੱਕ ਹੁੱਕਾ ਤੇ 12 ਬਾਬੇ। ਮੈਦਾਨ ਦੇ ਵਿੱਚ ਇਕੱਲਾ ਹੀ ਘੁੱਖਦਾ, ਪਾਣੀ ਦੇ ਨਾਲ ਧੂਆਂ ਧੁੱਪਦਾ। ਮਹਿੰਗਾਈ ਦੌੜਦੇ ਸੌਦੇ ਸਸਤੇ, ਵਿੱਚ ਵਿੱਚ ਮਾਈਆਂ ਵੀ ਲਾਉਂਦੀਆਂ ਚਸਕੇ। ਪੀ ਹੁੱਕਾ ਤੇ ਚੂਪਲਾ ਗੰਨੇ, ਇੱਕ ਰਸੇ ਨਾ ਮਹੀਨਾ ਹੀ ਬੰਨੇ। ਨਾ ਚਿਲਮ ਤੇ ਨੇਚੇ ਨੂੰ ਤਾਲੇ ਹੁੰਦੇ, ਨਾ ਬੁੱਲ ਵੀ ਇਹਦੇ ਨਾਲ ਕਾਲੇ ਹੁੰਦੇ। ਚੰਗੇ ਤੰਬਾਕੂ ਦੀ ਜਿਹੜੀ ਪਹਿਚਾਨ ਹੁੰਦੀ, ਕਹਿੰਦੇ ਹੁੱਕਾ ਜ਼ਿਮੀਦਾਰਾਂ ਦੀ ਸ਼ਾਨ ਹੁੰਦੀ। ਇਹ ਸ਼ਰੇਆਮ ਰਹਿੰਦਾ, ਲੁਕਦਾ ਹੀ ਕੋਈ ਨਹੀਂ, ਪੀਂਦੇ ਰਹੋ ਤੇ ਰੁਕਦਾ ਹੀ ਕੋਈ ਨਹੀਂ। ਇਹ ਹੁੱਕਾ ਵੀ ਆ ਦੁਨੀਆ ਦੀ ਕਹਾਣੀ, ਉੱਤੇ ਅੱਗ ਥੱਲੇ ਪਾਣੀ, ਥੱਲੋਂ ਠੰਡਾ ਉੱਤੋਂ ਗਰਮਟ। ਨਾ ਕੋਈ ਲਾਇਸੈਂਸ ਤੇ ਨਾ ਕੋਈ ਪਰਮਟ, ਨਾ ਕੋਈ ਇਹਦਾ ਭਾਰ ਹੁੰਦਾ ਏ। ਹੁੱਕਾ ਯਾਰਾਂ ਦਾ ਯਾਰ ਹੁੰਦਾ ਏ, ਦਿਲ ਦੀਆਂ ਗੁੰਝਲਾਂ ਖੋਲਦਾ ਹੁੱਕਾ, ਤੇ ਕਾਸ਼ਲਾ ਅੱਗੋਂ ਬੋਲਦਾ ਹੁੱਕਾ। ਲਾਇਆ ਰਾਣੇ ਅਫਜ਼ਲ ਯਾਸਰ ਨੇ ਹਿਸਾਬ ਏ, ਸਿਗਟਾਂ ਨਾਲੋਂ ਤੇ ਹੁੱਕਾ ਹੀ ਨਵਾਬ ਏ। ਆ ਪਿੰਡਾਂ ਦੀ ਜ਼ਿੰਦਗੀ ਦਾ ਵੱਖਰਾ ਹੀ ਸਵਾਦ ਏ। ਜਿਹਨੂੰ ਸਵਾਦ ਆਇਆ ਉਹ ਤਾੜੀਆਂ ਮਾਰ ਕੇ ਦੱਸਿਓ ਜਰਾ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਆਪਣੇ ਭਰਾਵਾਂ ਦੇ ਪਿਆਰ ਦਾ। ਇੰਨੀ ਸੁੱਤੀ ਆਵਾਮ ਕੋਲੋਂ ਤਾੜੀਆਂ ਮਰਵਾਉਣੀਆਂ, ਖਾਲਾ ਜੀ ਦਾ ਵਾੜਾ ਯਾਰ ਬਹੁਤ ਮੁਸ਼ਕਲ ਕੰਮ ਆ। ਹਾਂਜੀ, ਜਿੱਦਾਂ ਡਾਕਟਰੀ ਤੇ ਸਮੋਸੇ ਤਲਣੇ ਦੋਵੇਂ ਮੁਸ਼ਕਲ ਕੰਮ ਆ, ਇਸੇ ਤਰ੍ਹਾਂ ਹੀ ਇਹ ਵੀ ਕੰਮ ਮੁਸ਼ਕਲ ਹੀ ਆ। ਬਹੁਤ ਸ਼ੁਕਰੀਆ ਜੀ। ਅੱਛਾ ਯਾਰ, ਟੀਮਾਂ ਵਾਸਤੇ ਰਿਕਵੈਸਟ ਆ ਭਾਈ, ਆਖਰੀ 5 ਮਿੰਟ ਆ, ਇਸ ਤੋਂ ਬਾਅਦ ਟਾਈਮ ਨਹੀਂ ਦੇਣਾ। ਉਸਤਾਦ ਅਮਜਦ ਜੀ, I want you wanted the last 5 minutes remaining in this time। ਆਖਰੀ 5 ਮਿੰਟ ਆ, ਟੀਮਾਂ ਗਰਾਉਂਡੇ ਆਉਣ ਤੇ ਆਪਾਂ ਕਬੱਡੀ ਦਾ ਆਗਾਜ਼ ਕਰੀਏ। ਆ ਗਿਆ ਹੀ ਆ ਪਾਕਿਸਤਾਨ ਦੀ ਕਬੱਡੀ ਦਾ ਬ੍ਰਾਂਡ ਉਸਤਾਦ। ਲਾ ਵੀ ਕੈਮਰੇ ਮਾਰਿਓ, ਚੈਨਲ ਲਾ ਲਿਓ, ਚਕੰਨੇ ਹੋ ਜਾਓ। ਆ ਗਿਆ ਹੀ ਹਾਫਿਜ਼ ਫਰਿਆਦ ਅਤਾਰੀ, ਇਹ ਉਸਤਾਦਾਂ ਦਾ ਉਸਤਾਦ, ਆਪਣੇ ਵਕਤ ਦਾ ਸੁਲਤਾਨ ਕਬੱਡੀ ਖਿਲਾੜੀ। ਆ ਗਿਆ 357 ਕਾਲੋ ਦੇਈ ਕਬੱਡੀ ਕਲੱਬ। ਆ ਗਿਆ ਇੰਟਰਨੈਸ਼ਨਲ ਬ੍ਰਾਂਡ ਉਮਰ ਗੁੱਜਰ। ਆ ਗਿਆ ਸੀਸ ਕਾਲੂ, ਆ ਗਿਆ। ਅੱਜ ਆਪਣੇ ਸਾਰੇ ਸਟਾਰ ਭਰਾਵਾਂ ਨੂੰ ਇਕੱਠਿਆ ਕਰ ਛੱਡਿਆ। ਸੀਸ ਕਾਲੂ ਸਾਰਾ ਪਿੰਡ ਪੁੱਤਰਾ ਤੇ ਅੱਜ ਮਾਣ ਕਰਦਾ। ਆ ਗਿਆ ਮੈਦਾਨ ਦੇ ਵਿੱਚ ਰਾਣਾ ਜਨੇਦ, ਉਤਰਿਆ ਮੈਦਾਨ ਦੇ ਵਿੱਚ, ਧੰਨ ਕਰਾਈ ਪਈ ਆ ਗਰਾਊਂਡਾਂ ਦੇ ਵਿੱਚ, ਦੁਨੀਆ ਫੈਨ ਕੀਤੀ ਆ। ਆ ਗਿਆ ਸਮਾਨ ਡੋਗਰ, ਲਾਲਾ ਸਮਾਨ ਕੰਬੋ। ਆ ਗਿਆ ਮੈਦਾਨ ਦੇ ਵਿੱਚ ਅਲੀ ਲਾਹੌਰੀਆ, ਆਸਮ ਰਾਜਾ, ਸਾਬਰ ਕੰਬੋ, ਬਾਵਲੀ ਜੱਟ, ਅਲੀ ਜੱਟ, ਸ਼ਬਾਜ ਗੁੱਜਰ ਪੁਲਿਸ ਵਾਲਾ। ਆ ਗਿਆ ਮੈਦਾਨ ਦੇ ਵਿੱਚ ਜੀ, ਰਾਣਾ ਜਨੇਲ ਸਮਾਨ ਡੋਗਰ, ਲਾਲਾ ਸਮਾਨ ਜੀ, ਅਬੈਦੁੱਲਾ ਬ੍ਰਾਂਡ ਕਬੱਡੀ ਖਿਲਾੜੀ ਅਬਦੁੱਲਾ ਡੋਗਰ। ਰਿਕਾਰਡ ਕਰਨਾ ਵਾ ਕਲੀ 2 ਮਿੰਟ ਵਾਦਾ ਕਰ ਲਾਂਗੇ, ਠੀਕ ਆ। ਹਾਂਜੀ ਠੀਕ ਹੋ ਗਿਆ। ਲੈ ਵੀ ਚੌਰੀ ਆਤਫ ਗੁੱਜਰ, ਮੈਚ ਫੁੱਲ ਪਟਾਕੇ ਵਾਲਾ ਹੀ। ਇਟਸ ਓਕੇ, ਹਾਂਜੀ ਇਟਸ ਓਕੇ। ਉਸਤਾਦ ਅਮਜਦ ਜੀ ਆ ਜਾਓ, ਤੁਸੀਂ ਗਰਾਉਂਡੇ ਆ ਜਾਓ। ਉਸਤਾਦ ਅਮਜਦ ਜੱਟ, ਰਿਹਾਨ ਰਾਜਪੂਤ, ਸਲੀਮ ਰਾਜਪੂਤ, ਬੂਟਾ ਰਾਜਪੂਤ, ਚਾਚਾ ਮੁਸਤਫਾ। ਇਟਸ ਓਕੇ। ਲੋਕਾਂ ਨੂੰ ਸ਼ਵਾਰਮੇ, 버ਗਰ, ਪੀਜ਼ੇ, ਸਾਨੂੰ ਚਾਹ ਵਾਲੇ ਖੋਖੇ। ਇਟਸ ਓਕੇ। ਉਹਨਾਂ ਨੂੰ 1000 ਮੌਕੇ, ਸਾਨੂੰ ਕੰਟੀਨਿਊਸ ਧੋਖੇ। ਇਟਸ ਓਕੇ। ਅਲੀ ਲਾਹੌਰੀਆ ਆ ਗਿਆ ਜੀ, ਆ ਗਏ ਅਲੀ ਲਾਹੌਰੀਆ, ਬ੍ਰਾਂਡ ਆਫ ਪਾਕਿਸਤਾਨ। ਦੁਨੀਆ ਨਾ ਆ ਸ਼ੱਕਰਗਾੜ ਵਾਲੇ ਮੈਨੂੰ ਬੜੇ ਮੈਸੇਜ ਕਰਦੀ ਆ, ਅਲੀ ਲਾਹੌਰੀਆ ਜੇ ਚੰਡਾ ਵਾਲੀ ਕੌਡੀ ਚ ਲਿਆਈਏ ਤੇ ਕਿੰਨੇ ਪੈਸੇ ਲਏਗਾ। ਰਿਆਨ ਮੇਰਾ ਉਦੋਂ ਦਾ ਯਾਰ ਹੀ ਜਦੋਂ ਫੌਜਾਂ ਝੰਡਾ ਨਾਲ ਲੜਦੀਆਂ ਸੀ, ਬਹੁਤ ਪੁਰਾਣਾ ਯਾਰ। ਹਾਂਜੀ ਮੈਂ ਕਿਹਾ ਭਾਈ ਇਹ ਚਾਟਾਂ ਵਾਲੀ ਕੌਡੀ ਦੇ ਵਿੱਚ ਸਪੈਸ਼ਲ। ਉਹ ਇੱਥੇ ਆਪਣਾ ਢੋਲ ਵਾਲਾ ਕੌਣ ਚੁੱਕ ਕੇ ਲੈ ਗਿਆ ਯਾਰ? ਢੋਲ ਵਾਲਿਆ
वो कहा है वो ढोल वाला, वो जो पेप्सी कलर इधर फिर रहा था, आए भी ढोल वाला आवे, बड़ा ढोल अभी होता भी। अज मैं ढोल सुन के ना तबीयत खुश हो गई। यस तनवीर मुगर रड़िया, उस्ताद हाफिज फरियाद तारी। अच्छा उस्ताद ते मैं बड़ा राजी हाँ, कहता तेरिया नज़मां सी ना घर च बह के बहुत सारिया पसंद करते हैं, फैमिली च बह के सुनते हैं। बई ये तुहाडा प्यार आ, तुहाडियां मुहब्बतां वा, देसी देसी जिहा गल्लां जेड़े अपने वीर इस दुनिया तो चले गया ना, मुजम्मल बूटा, शकीला जट, नवाज माजू, आबद सगेड़ा, जुबैर बलोच, बई तजंबर पंजाब या चढ़दे पंजाब च ये साडे स्टार अल्लाह पाक नूं प्यारे हो गए। अल्लाह पाक जनता च घर करे। और टीम आ गई है जी उधर। लो जी उधर क्लब उतरिया मैदान दे विच एक बारी मार दिओ ठोक के जरा। आ गया 355 रोचा राम जमान माना कबड्डी क्लब चौधरी असलम गुज्जर मलक अब्दुल कदूस मोहनवान जी उन्होंने क्लब पीर आमर शाह नाल मियां शफी, डॉक्टर राणा मोहम्मद सईद साहब स्पॉन्सर आ, नाल मियां आरफ साहब, वो भी अब्दुल कदूस अबान वर्गे यारां दे यार, चौरी नंबरदार यूके वाला और जमान माना रोचा राम वाला। इस क्लब दा थैंक यू करते हैं। मैदान दे विच उतरिया पीर आमर शाह आ गया, कहंदे ओ अली बाला ढोल वाला इधर उस्ताद अमजद जी बुला रहा। ढोल वाला पानी बचा दो जी ग्राउंडे पानी, मेहरबानी। ढोल वाला जल्दी आ जाए। अज बड़ी खुशी की गल हुई है कि उस्ताद यामीन वाला साहब जाते खुद ग्राउंडे आए आ, जिन्हां दी विलेज सिस्टम दी लैंदे पंजाब दी सब तो टॉप क्लास दी टीम बनती आ। अपने पुत्रां ते बड़ी मेहनत की जान वाले ने, अपने भरावां ते बड़ी मेहनत की आ शाहजहान वाले ने, लेकिन शाहजहान वाला जी एक गल ते सारी उस्ताद यामीन वाले ते मुकदी आ। अल्लाह पाक इन्हां नूं सलामत रखे। अज उन्हां दे बब्बर शेर आ मुंडा जिहड़ा अज दुसर कौडी पा रहा 14वीं दा स्टूडेंट, ढोल वाला किथे है यार, चले तो नहीं गया। ढोल वाला हैगा ते जल्दी आ जाए, जे नहीं हैगा ते ढोल सानू दे जाए। जिद्दां दा वो बजांदा असीं भी बजा लेना। ढोल वाला आवे यार, ढोल वाला किते सौ गया लगदा। पानी बचाओ यार ग्राउंड दे विच, पानी प्लेयर पानी मांग रहे, मेहरबानी। कानून पाई आ पानी विच मधानी। ढोल वाला कहंदा 12 बजे तो बाद मैं नहीं बजाउंदा। आली लाहौरीए ना मुंडा स्टापू खेड रहा है जिंदाबाद। ये है लाडो साबन बनाने वाली कंपनी का प्लेयर, वो गया है सूक दा गुड़ खांदा गन्ने चूपदा। आओ जी ढोल वाला कौन लै गया यार, 2 बार ऐलान करते स्पीकर च असीं बजाई जाना जी। डंड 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 डंड। वो ढोल वाला हुण पता नहीं कित्थे चल गया यार। लो जी साडे इलाके दी आन, साडे इलाके दी शान, साडे इलाके दी पहचान, 359 का फखर। अज दे फाइनल दे मेहमाने खसूसी हाजी मनीर राजपूत साहब तशरीफ लैके आए आ। टीमां लैना पहुंचो जी। हाजी मनीर राजपूत, बूटा राजपूत और नाना रिहान राजपूत, सलीम राजपूत जी आओ प्लीज। सारी संगत का स्वागत आ। बेलगा आजो जी। चौरी काशी जट टीमां लैन च करवाई यार प्लीज, परौने आ गए। रैफरी साहब विसल मारो। आली लाहौरिया ने अपना हानी लभ लिया। हो गई पीछे। अल्लाह मेरी तौबा। आ रहा जी हाजी मनीर आ गया।
ਰਿਆਨ ਰਾਜਪੂਤ ਆਈ ਮਿਸ ਯੂ। ਜ਼ਿੰਦਾਬਾਦ। ਸਾਡੇ ਅੱਜ ਦੇ ਫਾਈਨਲ ਦੇ ਚੀਫ ਗੈਸਟ ਜਨਾਬ 359 ਜਿੰਦੇ ਨੰਗਲ ਦੀ ਧਰਤੀ ਚੌਧਰੀ ਗੁਲਾਮ ਮੁਸਤਫਾ ਗੁੱਜਰ ਸਾਹਿਬ, ਚੌਧਰੀ ਆਸਫ ਗੁੱਜਰ ਸਾਹਿਬ, ਚੌਧਰੀ ਆਤਫ ਗੁੱਜਰ ਸਾਹਿਬ ਉਹਨਾਂ ਦੇ ਵਾਲਦੇ ਗ੍ਰਾਮੀ, ਔਰ ਜਨਾਬ ਉਹਨਾਂ ਦੇ ਨਾਲ ਜਨਾਬ ਹਾਜੀ ਮਨੀਰ ਸਾਹਿਬ, ਬਹੁਤ ਸ਼ੁਕਰੀਆ ਆਪਣੀ ਸ਼ਿਰਕਤ ਨੂੰ ਬਣਾਇਆ ਯਕੀਨੀ। ਇੱਕ ਵਾਰੀ ਭਰਪੂਰ ਤਾੜੀ ਮਾਰੋ ਯਾਰ ਸਾਡੇ ਮਹਿਮਾਨਾਂ ਵਾਸਤੇ, ਤਾੜੀ। ਜ਼ਿੰਦਾਬਾਦ। ਜਨਾਬ ਬੂਟਾ ਰਾਜਪੂਤ ਸਾਹਿਬ, ਬਹੁਤ ਸ਼ੁਕਰੀਆ। ਟੀਮਾਂ ਲਾਈਨ ਅਪ ਹੋਇਓ, ਰੈਫਰੀ ਸਾਹਿਬ ਟੀਮਾਂ ਲਾਈਨ ਅਪ ਕਰਾਇਓ। ਚੌਧਰੀ ਗੁਲਾਮ ਮੁਸਤਫਾ ਗੁੱਜਰ ਸਾਹਿਬ, ਹਾਜੀ ਮਨੀਰ ਸਾਹਿਬ ਆਪਣੀ ਪੂਰੀ ਸੰਗਤ ਦੇ ਨਾਲ ਰਫਤਾ ਇਹਨਾਂ ਬੱਬਰ ਸ਼ੇਰਾਂ ਦੇ ਨਾਲ ਯਾਦਗਾਰੀ ਕਰਦੇ ਹੋਏ ਹੈਂਡਸ਼ਿਪ ਯਾਦਗਾਰੀ ਕਰਨਗੇ। ਮੁਲਾਕਾਤ ਫਾਈਨਲ ਦੇ ਚੀਫ ਗੈਸਟ ਬੂਟਾ ਰਾਜਪੂਤ ਸਾਹਿਬ, ਰਿਆਨ ਰਾਜਪੂਤ ਸਾਹਿਬ ਇਸ ਸਮੇਂ ਇਹਨਾਂ ਬੱਬਰ ਸ਼ੇਰਾਂ ਦੇ ਨਾਲ ਯਾਦਗਾਰੀ ਹੈਂਡਸ਼ਿਪ ਕਰਨਗੇ। ਫਾਈਨਲ ਦੀਆਂ ਟੀਮਾਂ ਹੋ ਜੋ ਰੈਡੀ, ਟੀਮਾਂ ਹੋ ਜੋ ਲਾਈਨ ਅਪ। ਫਾਈਨਲ ਦੇ ਚੀਫ ਗੈਸਟ ਇਹਨਾਂ ਬੱਬਰ ਸ਼ੇਰਾਂ ਦੇ ਨਾਲ ਕਰਨਗੇ ਮੁਲਾਕਾਤ। ਤੇ ਨਾਲ ਹੀ ਕਹਿੰਦੇ ਦਰਖਤਬਾਜ਼ੀ ਤੇ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ, ਹਾਏ ਸੁਰਖੀ ਮੇਰੇ ਯਾਰ ਦੇ ਬੁੱਲਾਂ ਦੀ, ਐਸੀ ਤੈਸੀ ਫੁੱਲਾਂ ਦੀ। ਉਹ ਆਪਣੇ ਵਾਲੇ ਚੱਲਣ ਡਏ ਆ। ਹਾਂਜੀ ਸਾਡੇ ਵਾਲੇ ਚੱਲ ਰਹੇ ਆ, ਕਿਉਂਕਿ ਐਸ ਸਾਊਂਡ ਬੱਤੀ ਚਲੀ ਵੀ ਜਾਏ ਤੇ ਚੱਲਦਾ ਹੀ ਰਹਿੰਦਾ। ਪਾਲੋ ਮੋਬਾਈਲਾਂ ਦੀਆਂ ਲਾਈਟਾਂ, ਇਹ ਸੋਲਰ ਤੇ ਆ ਜੀ। ਹਾਂਜੀ ਲਾਈਟਾਂ ਮੋਬਾਈਲਾਂ ਦੀਆਂ ਇੱਕ ਵਾਰੀ ਸਾਰੇ ਬਾਲ ਲਓ, ਜਿਹਨਾਂ ਕੋਲ ਮੋਬਾਈਲ ਅਦਲੇ ਮਾਨੀ ਬਾਲਦੀਆਂ। ਦੇਖਿਓ ਮੈਂ ਤੁਹਾਨੂੰ ਗਰਾਊਂਡ 'ਚ ਲਾਈਟਿੰਗ ਕਰਕੇ ਦਿਖਾਉਂਦਾ। ਜਿਨ੍ਹਾਂ ਕੋ ਕਿਸ਼ਤਾਂ ਦੇ ਆ ਉਹਨਾਂ ਬਾਲਿਓ। ਹਾਂਜੀ ਵੈਰੀ ਗੁੱਡ, ਵੈਰੀ ਗੁੱਡ। ਆ ਚੌਧਰੀ ਮੁਸਤਫਾ ਗੁੱਜਰ ਆ, ਆ ਕਹਿੰਦੇ ਹਾਜੀ ਮਨੀਰ ਆ ਰਾਜਪੂਤ, ਤੇ ਨਾਲ ਰਿਹਾਨ ਰਾਜਪੂਤ ਤੇ ਬੂਟਾ ਰਾਜਪੂਤ। ਇਹ ਫਾਈਨਲ ਦਾ ਚੀਫ ਗੈਸਟ ਆ ਸਾਡਾ ਵੀਰ। ਬਹੁਤ ਬਹੁਤ ਥੈਂਕ ਯੂ। ਕਿਉਂ ਮੋਬਾਈਲ ਚੈੱਕ ਕਰ, ਤੂੰ ਮੋਬਾਈਲ ਚੈੱਕ ਕਰ, ਪੰਜਾਬੀਆਂ ਦੇ ਕੰਮ ਚੈੱਕ ਕਰ। ਆਹਾ ਤਾੜੀ ਮਾਰੋ ਜ਼ਰੂਰ, ਤਾੜੀ। ਜ਼ਿੰਦਾਬਾਦ ਜਨਾਬ ਚੌਧਰੀ ਗੁਲਾਮ ਮੁਸਤਫਾ ਗੁੱਜਰ ਸਾਹਿਬ, ਰਈਸ ਆਜ਼ਮ 359 ਜੀਪੇ ਨੰਗਲ ਇਸ ਸਮੇਂ ਇਹਨਾਂ ਬੱਬਰ ਸ਼ੇਰਾਂ ਦੇ ਨਾਲ ਯਾਦਗਾਰੀ ਹੈਂਡਸ਼ਿਪ ਕਰਕੇ ਵਾਪਸ ਆਪਣੇ ਨਸ਼ਿਸਤਾਂ ਤੇ ਆਉਂਦੇ ਹੋਏ ਜਨਾਬ ਮਨੀਰ ਰਾਜਪੂਤ ਸਾਹਿਬ, ਰਿਆਨ ਰਾਜਪੂਤ ਸਾਹਿਬ, ਬੂਟਾ ਰਾਜਪੂਤ ਸਾਹਿਬ, ਵੈਲਡਨ। ਜ਼ਿੰਦਾਬਾਦ। ਇਸ ਸਮੇਂ ਜਨਾਬ ਚੌਧਰੀ ਗੁਲਾਮ ਮੁਸਤਫਾ ਗੁੱਜਰ ਸਾਹਿਬ ਉਹਨਾਂ ਦੀ ਪੂਰੀ ਸੰਗਤ ਵਾਪਸ ਆਪਣੀਆਂ ਨਸ਼ਿਸਤਾਂ ਤੇ ਆਉਂਦੇ ਹੋਏ। ਜ਼ਿੰਦਾਬਾਦ। ਔਰ ਅੱਜ ਦੇ ਚੀਫ ਗੈਸਟ ਚੌਧਰੀ ਅਮਜਦ ਜੱਟ ਵੱਲੋਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਆਪਣੇ ਪ੍ਰਾਹੁਣਿਆਂ ਦਾ, ਆਪਣੇ ਵੀਰਾਂ ਦਾ। ਇਜ਼ਮ ਆਪ ਜਨਾਬ ਹਾਜੀ ਮਨੀਰ ਰਾਜਪੂਤ ਸਾਹਿਬ, ਔਰ ਨਾਲ ਇਜ਼ਮ ਆਪ ਜਨਾਬ ਚੌਧਰੀ ਮੁਸਤਫਾ ਗੁੱਜਰ ਸਾਹਿਬ, ਔਰ ਇਜ਼ਮ ਆਪ ਜਨਾਬ ਮੁਹੰਮਦ ਇਰਫਾਨ ਸਾਹਿਬ, ਰਿਹਾਨ ਰਾਜਪੂਤ, ਬੂਟਾ ਰਾਜਪੂਤ, ਸਾਰੀ ਸੰਗਤ, ਔਰ ਨਾਲ ਸਾਡੇ ਜੱਟਾਂ ਦੇ ਬ੍ਰਾਂਡ ਮੇਲਾ ਮੈਨੇਜਮੈਂਟ ਕਮੇਟੀ, ਔਰ ਨਾਲ ਉਸਤਾਦ ਅਮਜਦ ਜੱਟ। ਇਹਨਾਂ ਵਾਸਤੇ ਸਪੈਸ਼ਲ ਕਿ ਭਾਵੇਂ ਸਿਫਰਾ ਕੱਖ ਨਹੀਂ ਹੁੰਦਾ, ਭਾਵੇਂ ਸਿਫਰਾ ਕੱਖ ਨਹੀਂ ਹੁੰਦਾ, ਸਿਫਰਾ ਬਾਜੋ ਲੱਖ ਨਹੀਂ ਹੁੰਦਾ, ਤੇਰੇ ਨਾਲ ਹੀ ਕੀਮਤ ਮੇਰੀ ਇਹੋ ਸੋਚ ਕੇ ਵੱਖ ਨਹੀਂ ਹੁੰਦਾ। ਤੂੰ ਮੇਰੇ ਤੋਂ ਵੱਖ ਨਹੀਂ ਰਹਿਣਾ, ਨਹੀਂ ਤੇ ਸਾਡਾ ਕੱਖ ਨਹੀਂ ਰਹਿਣਾ। ਸਿਫਰਾ ਸਮਝ ਕੇ ਛੱਡ ਨਾ ਜਾਵੀਂ, ਮਗਰੋਂ ਤੂੰ ਵੀ ਲੱਖ ਨਹੀਂ ਰਹਿਣਾ। ਹਾਜੀ ਮਨੀਰ ਰਾਜਪੂਤ ਦੀਆਂ ਜ਼ੋਰਦਾਰ ਤਾੜੀਆਂ ਮਾਰ ਦਿਓ। ਫਾਈਨਲ ਦੇ ਚੀਫ ਗੈਸਟ ਚੌਧਰੀ ਮੁਸਤਫਾ ਜੀ, ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਪਿਆਰ ਦਾ ਬਹੁਤ ਬਹੁਤ ਥੈਂਕ ਯੂ। ਔਰ ਬਹੁਤ ਬਹੁਤ ਸ਼ੁਕਰੀਆ ਭਾਈ ਸਲੀਮ ਜੀ, ਰਿਹਾਨ ਜੀ, ਔਰ ਬਹੁਤ ਸ਼ੁਕਰੀਆ ਭਾਈ ਸਾਹਿਬ, ਤੁਹਾਡੇ ਪਿਆਰ ਦਾ ਬਹੁਤ ਬਹੁਤ ਸ਼ੁਕਰੀਆ। ਲਵ ਯੂ, ਜ਼ਿੰਦਾਬਾਦ। ਬਹੁਤ ਸ਼ੁਕਰੀਆ ਜਨਾਬ ਸਾਡੇ ਅੱਜ ਦੇ ਚੀਫ ਗੈਸਟ ਜਿਨ੍ਹਾਂ ਨੇ ਯਾਦਗਾਰੀ ਹੈਂਡਸ਼ਿਪ ਕਰਕੇ ਵਾਪਸ ਆਪਣੀਆਂ ਸ਼ਿਸਤਾਂ ਤੇ ਆਉਂਦੇ ਹੋਏ। ਇੱਧਰ ਸ਼ੇਰੇ ਬੱਬਰ ਸਾਕਬ ਕਾਲੋ ਜੱਟ, ਹਾਫਿਜ਼ ਫਰਿਆਦ ਤਾਰੀ ਦੇ ਨਾਲ ਪੱਕੀਆਂ ਪ੍ਰੀਤਾਂ। ਸ਼ੇਰੇ ਬੱਬਰ ਆਪਣੇ ਦੌਰ ਦੇ ਵਿੱਚ ਐਨ ਤਕੜੀ ਕਬੱਡੀ ਖੇਡੀ ਆ, ਐਨ ਬਹਿਆ ਕਰਵਾਈ ਆ। ਸਾਕਬ ਜੱਟ ਪਿੰਡ 433 ਧੀਰੋ ਕੀ। ਆਜੋ ਭਾਈ ਵਾਧੂ ਬੰਦੇ ਹੁਣ ਬਾਹਰ ਆਜੋ, ਮੈਚ ਸ਼ੁਰੂ ਕਰਵਾਈਏ। ਅੱਛਾ ਭਾਈ ਪਲੀਜ਼, ਬੜੀ ਮਿਹਰਬਾਨੀ ਕਰਕੇ। ਲੈ ਵੀ ਕਾਮਰਾਨ ਮੈਚ ਸ਼ੁਰੂ ਕਰਾ ਦਈਏ ਇੱਕ ਵਾਰੀ। ਓਏ ਆ ਛੋਟੇ ਬੱਚੇ ਹੁਣ ਬਾਹਰ ਚੱਲ ਜਾਓ। ਹਾਜੀ ਮਨੀਰ ਰਾਜਪੂਤ ਸਾਹਿਬ, ਬੂਟਾ ਰਾਜਪੂਤ, ਚੌਧਰੀ ਮੁਸਤਫਾ ਗੁੱਜਰ ਜੀ, ਔਰ ਮੇਰਾ ਵੀਰ ਰਿਹਾਨ ਰਾਜਪੂਤ, ਮੇਰਾ ਯਾਰਾਂ ਦਾ ਯਾਰ, ਇਹਨਾਂ ਲੋ ਮੇਰੇ ਵਾਸਤੇ
1-1000 रुपया ਮੁਹੱਬਤ आई है बहुत बहुत थैंक यू मल्लो साड़ा यार कराइए कौडी शुरू थल्ले पै जाओ यार जेडे सामने खड़े थल्ले पै जाओ बच्चे पीछे हो जाए बह जा थल्ले लो फाइनल मुकाबला फाइनल टक्कर के फैसले अधूरे कभी जित में ना रहणगे फाइनल मैच आ मित्रों पटाके पैणगे मार देना डंग कदे गडोई या भड़प गई निकल गए अज 357 खड़प्पे सप गई अज खड़प्पे सप्पां दे विचकार टक्कर एक पासे 357 कालो दे हाफ हाई फरियाद तारी कबड्डी क्लब असीस कालो होना का क्लब दूसरे पासे 355 रोचा राम चौधरी असलम गुज्जर साहब झुके वाले और जनाब मियां आरिफ साहब डॉक्टर शफीक साहब मलक अब्दुल कुदूस मोहनवान जी उन्हां दा क्लब और एक फरमाइश सी स्पैशल सैयद जैन शाह दी कि जिन्हां दियां मावां इस दुनिया तो चलियां गईयां उन्हां वास्ते कि सावां नाल मुंह मारी हो गई सावां नाल मुंह मारी हो गई जिंदगी जुस्सियों भारी हो गई बस एक मां नूं प्यारा सा मैं वो भी रब नूं प्यारी हो गई बस एक मां नूं प्यारा सा मैं वो भी रब नूं प्यारी हो गई जिन्हां दियां मावां इस दुनिया तो चलियां गईयां अल्लाह पाक करवट करवट जनता च घर करे लव यू जिंदाबाद बहुत शुक्रिया DHAQ हॉस्पिटल वाले मेरे वीर इस्लामाबाद जनाब ब्रांड साहब वालों मेरे वास्ते मान मुहब्बत आई है बहुत शुक्रिया जी डिस्ट्रिक्ट हैडक्वार्टर गोजरा टोबा थैंक यू सर मल्लो जी साड़ा हाँ जी चौरी सदकान दियो जट जी चौरी काशी जट चौरी आसान जट चौरी अरशद जट जी कराइए शुरू भाई नवीद जट जी कौडी शुरू करा दिए उस्ताद अमजद जट गुस्से हो रहा कहना कौडी शुरू कराओ लवी चौरी शाहजहान वाला प्रदेशा च बह के रेडी हो जा मैच शुरू होने लगा आज अली वाला फिर परफॉर्मेंस करेगा और आप इंशाल्लाह लगता साउंडा वालियां नूं हजे गुस्सा हजे अच्छा साउंडा वालियां दा ते रैफरियां दा आपां पैकेज लवाने आ हाँ जी अज इंशाल्लाह इन्हां दा पैकेज लवाने आ क्योंकि रैफरियां ने बड़ी मेहनत की और साउंड वाले ने ते अज रिस्क ही लिया इदां दी हवा च कोई डब्बे बई बिल्कुल स्टैंडा ते नहीं लाउंदे लेकिन इन्हां ने बहुत प्यार किया अज असीस कालू ते सारा पिंड मान करदा कि इन्हें अपने सारे भरा स्टार कट्ठे कीते आ अच्छा शीश कालू के बारे लोगों को यह भी नहीं पता मैं दसदा जावां जेड़ी चाटाणी कबड्डी पाकिस्तान च हुंदी आ ना पक्की वो भी बड़ी टॉप क्लास की खेडदा बूरा बिहाड़ी शक्करगढ़ मल्तान लइया पत्थर गुजरात जेलम झंग दे इलाकियां असीस कालू का नाम बोलदा ते जेड़ा जेड़ा इस पिंड नाल प्यार करदा एक बारी अपने पुत्र दी अपने भरा दी अपने वीर असीस कालू दी ताड़ी मार के दसना अदले बांदी ताड़ी मारनी अदले बांदी ओके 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 इट्स ओके लो जी माशाल्लाह अवाम फाइनल मुकाबला जिन्ना मर्जी भी मौसम खराब होया लेकिन पंजाबी कबड्डी तो दूर नहीं रह सकते उस्ताद यामीन वाला जी गजाब आ पंजाबियों की कबड्डी इस करके जिन्ने भी वीरां ने मेहनत की ना हाजी मनीर साहब किथे आ रहा राजपूत चौरी मुस्तफा उस्ताद अमजद जी ये जिन्हां ने मेहनत की हुंदी ना उन्हां नूं पता हुंदा भी एक ग्राउंड बनाउणा लाइटां लवाउणियां और साउंड सदने चैनल सदने प्लेयर सदने घर च ब्याह रख लो ते पिंड च टूरनामेंट रख लो एको जिन्नी टेंशन नहीं घर च ब्याह रखा हुए दो फुफियां ते एक मामी नहीं मनदे ते पिंड च टूरनामेंट रख के इलाका मुतमिन करना ये उन्हें ही पता है
ਜਦੋਂ ਵੀ ਕਹਾਣੀ ਵੰਡ ਹੁੰਦੀ ਏ ਕਾਬੇ ਨੂੰ ਹੀ ਕੰਡ ਹੁੰਦੀ ਏ ਸਿਰ ਦਾ ਭਾਰ ਤੇ ਉਹੀ ਜਾਣੇ ਜਿਹਦੇ ਸਿਰ ਤੇ ਪੰਡ ਹੁੰਦੀ ਏ ਸਿਰ ਦਾ ਭਾਰ ਤੇ ਉਹੀ ਜਾਣੇ ਜਿਹਦੇ ਸਿਰ ਤੇ ਪੰਡ ਹੁੰਦੀ ਏ ਤੇ ਇਹ ਠੋਕਰਾਂ ਖਾ ਖਾ ਕੇ ਟੂਰਨਾਮੈਂਟ ਕਰਾਉਣੇ ਪੈਂਦੇ ਆ ਇਦਾਂ ਹੀ ਆ ਨਾ ਜਦੋਂ ਕੁਝ ਵੀ ਕੋਲ ਨਹੀਂ ਹੁੰਦਾ ਹੱਥ ਦੇ ਵਿੱਚ ਕਸ਼ਕੋਲ ਨਹੀਂ ਹੁੰਦਾ ਲੱਖਾਂ ਠੇਡੇ ਖਾਣੇ ਪੈਂਦੇ ਐਵੇਂ ਵੱਟਾ ਗੋਲ ਨਹੀਂ ਹੁੰਦਾ ਲੱਖਾਂ ਹੀ ਠੇਡੇ ਖਾਣੇ ਪੈਂਦੇ ਐਵੇਂ ਵੱਟਾ ਗੋਲ ਨਹੀਂ ਹੁੰਦਾ ਹੁਣ ਕੀ ਮਸਲਾ ਬਣ ਗਿਆ ਵੱਟਾ ਗੋਲ ਹੋਣ ਡਿਆ ਔਰ ਰੈਫਰੀਆ ਤਨਵੀਰ ਮੁਗਲ ਕੀ ਮਸਲਾ ਅੱਛਾ ਬਾਮ ਦਾ ਰੌਲਾ ਜਦੋਂ ਉਸਤਾਦ ਅਮਜਦ ਜੱਟ ਨੇ ਆਪ ਮਾਈਕ ਫੜ ਕੇ ਕਿਹਾ ਸੀ ਬਾਮ ਬੰਦ ਆ ਉਹਨਾਂ ਨੇ ਖੋਲ ਲਈ ਰੋਚਾ ਰਾਮ ਵਾਲਿਆ ਤੇਰੇ ਪ੍ਰਮੋਟਰ ਲਾਈਵ ਜੁੜਿਆ ਚੌਰੀ ਅਸਲਮ ਗੁੱਜਰ यूके वाला नंबरदार मलिक अब्दुल कदूस हवान मूनवान जी मियां शफीक डॉक्टर राणा सईद मियां आरफ जी तुहाडी टीम फाइनल वास्ते आई है हंदिया तो भाई बंदे पीछे हो के बह जाओ मेहरबानी भाई काशिया बंदे थल्ले बिठा दियो चैनल वाले कहंदे सारे बंदे क्लीयर कर दियो प्लीज पहली कबड्डी पाने वास्ते राणा जनेब 84 वाला हाफ हाई फरियाद उतारी दा बब्बर शेर शगिर्द इस समय शेरे बब्बर मैं कहंदे दूजे पासे कबड्डी पेगी इस समय उधरले पासे कहंदे पीर आमर शाह तैयार है दूजे पासे राणा जनेब तैयार है बहुत पहली कबड्डी पाने वास्ते इस समय टेकिया धरती मां नू मत्था दो रेडर निकलिया देखांगे किहदे नसीबां च कबड्डी आउंदी आ एक जाना आ जाओ और राणा साहब मैं दसदा जावां पिछले 3 सालों तो लगातार रोचा राम की टीम इत्थों जित्ती है माने की टीम फाइनल जितती रही है पिछले 3 सालों तो लो जी कबड्डी भी फिर पै गई है इधर रोचा राम वाले जमान माने लो पहली कबड्डी राणा जनेब अगे 4 जाफी एक कन्नी ते और शाहजहान वाले दा वीरा खड़ा दूसरी कन्नी तो निकलिया व्यास किंग उस्ताद अमजद सीने का पट्ठा कमाल जफ्फा जोड़ गया पहला ही जफ्फा नंबर कहते 357 कालू दे कबड्डी क्लब दे खाते रोचा राम ये मैं दस्या भी पिछले साल भी यही टीम फाइनल जीती सी जमान माने दी मलिक अब्दुल कदूस मोनवान दी इधरले पासे पीर आमर शाह चल भी आ गया मोरे राणा जुबैर एकम उस्ताद अली रंधावे दा पुत्र शेर शगिर्द नाल अली लाहौरिया आसिफ राजा असीस कालों देखदे भी किहड़े जाफी दे नाल टक्कर हुंदी आ अली लाहौरिया आ लाहौरिया बनैच गुट फड़दा आओ डंड कदी मारदा है पर पॉइंट इस समय कहते पीर आमर शाह दा इको क्लब दे बब्बर शेर पॉइंट कबड्डर दा पॉइंट कहंदे रोचा राम दे खाते ते अगली कबड्डी पाउण वास्ते आ गया इस्मान आ मुंडा भी कहंदे चढ़दी कला दा सरदार चल भी शेरा पा कबड्डी ए कहंदे लाला समान कंबो आ मुंडा के पिंडे विच कौडिया पैरां विच फुर्ती मां नू दित्ती है दलेरिया दी गुरती नंबर रेडर दा आ मुंडा कहंदे 14वीं दा स्टूडेंट आ मुंडा कहंदे 19 साल दी उम्र ना मुंडे दा अली बाला ते मुंडे दा वालद वड्डी कबड्डी खेडिया यामीन वाले दा पुत्र गुलरेज वाले दा भरा तौहीद वाले दा कजन ओदे शाहजहान वाला परदेसां च अगों निकलिया अली लोहरिया इंटरनेशनल ब्रांड जे उन्हां दी बंदूक हिक्का पार दिया मिठिए साडी केड़ा मच्छरां नूं मार दिया मिठिए नंबर 357 दे खाते मार दियो ताड़ी पिंड वास्ते एक बारी ठोक दे नंबर अली लाहौरिया दा नंबर अली लाहौरिया दा ते कबड्डी पाएगा सरदार अब्दुल्ला डोगर लॉर्ड जकोट वाला डोगर वाधा होया इसमें हाफ हाई फरियाद तारी कबड्डी क्लब वालों जाफी 4 ने अली परोया भी खड़ा किंग भी खड़ा वाला कन्नी ते किहड़े जाफी ना हुंदी आ टक्कर चारे गंदे शतीरियां वर्गे लटैना वर्गे और गडरा वर्गे गबरू किहड़े जाफी ना टक्कर हुंदी आ किंग गया खिच ते
ਕਿੰਗ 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 ਪੁਆਇੰਟ ਡੋਗਰ ਦਾ। ਲਓ ਫਾਈਨਲ ਮੁਕਾਬਲਾ ਚੱਲਦਾ ਹੋਇਆ ਲੈਂਦੀ ਹੋਈ ਦੁਨੀਆ ਨੇ ਯਾਰਾ ਖੇਡ ਕਬੱਡੀ ਦਾ ਪੁਆਇੰਟ ਰੇਡਰ ਦਾ। ਮੈਂ ਕਹਿੰਦਾ ਅੱਜ ਦੁਨੀਆ ਨੂੰ ਕੌਡੀ ਨਾਲ ਰਾਜ ਕਰਾਇਆ। ਆ ਆਇਆ ਇਹ ਮੁੰਡਾ ਹਾਜੀ ਮਨੀਰ ਰਾਜਪੂਤ ਬੈਠਾ ਰਿਹਾ ਨੇ। ਆ ਗਿਆ ਕਹਿੰਦੇ ਉਸਤਾਦ ਮੀਆਂ ਦੀਲ ਆਦੇ ਪਰਦੇਸਾਂ 'ਚ ਬੈਠਾ ਇਸ ਮੁੰਡੇ ਦਾ ਉਸਤਾਦ ਤੇ ਕਬੱਡੀ ਅਬਦੁੱਲੇ ਗੁਰੂ ਸਾਰਾਰੇ ਦੀ। ਚੱਲ ਵੀ ਦੁੱਲਿਆ ਪਾ ਕਬੱਡੀ ਬੱਲੇ ਬੱਲੇ ਨੀ ਕਬੱਡੀਏ ਸ਼ਾਬਾਸ਼ ਸ਼ਾਬਾਸ਼ ਨੀ ਕਬੱਡੀਏ। ਉਹ ਕਿਹੜਾ ਅੱਗ ਗੱਡੀ ਤੇ ਬੰਬ ਡਰਾਈਵਰ ਆਸਮ ਰਾਜਾ। ਉਹ ਕਹਿੰਦੇ ਇੰਟਰਨੈਸ਼ਨਲ ਸਟਾਰ ਕਬੱਡੀ ਖਿਲਾੜੀ ਆਸਮ ਰਾਜਾ ਲਾ ਗਿਆ ਫੇਰ 2 ਮੰਜ਼ਲਾ ਜੱਫਾ। ਨੰਬਰ ਆਸਮ ਰਾਜੇ ਦੇ ਖਾਤੇ। ਅਗਲੀ ਕਬੱਡੀ ਫੇਰ ਉਹ 84 ਵਾਲਾ ਰਾਣਾ ਫੇਰ ਆ ਗਿਆ। ਆਸਮ ਰਾਜੇ ਨੇ ਕਹਿੰਦੇ ਜੱਫਾ ਲਾ ਦਿੱਤਾ ਦੁੱਲੇ ਗੁਰੂਸਰ ਵਾਲੇ ਨੂੰ। ਇਧਰਲੇ ਪਾਸੇ ਰਾਣਾ ਜਨੇਬ 84 ਵਾਲੇ ਦਾ ਬੋਲਿਆ ਹੈ ਧਾਵਾ। ਜ਼ਮਾਨ ਮਾਨਾ ਕਬੱਡੀ ਕਲੱਬ ਦੇ 4 ਟੌਪ ਦੇ ਜਾਫੀ। ਉਹ ਪਿਛਲੇ ਸਾਲ ਦੀ ਕਹਿੰਦੇ ਜੇਤੂ ਟੀਮ ਪਰ ਅੱਜ ਦੇਖਦੇ ਆ ਵੀ ਕੀ ਗੱਲ ਬਣਦੀ ਆ। ਰਾਣੇ ਦੀ ਰੇਡ ਤੇ ਅਜ਼ਾਨ ਵਾਲਾ ਬਾਟ ਚੰਨਣ ਕੇ ਪਿੰਡ ਵਾਲਾ ਉਸਤਾਦ ਯਾਮੀਨ ਵਾਲੇ ਦਾ ਮਾਣ ਇਸ ਸਮੇਂ ਅੱਜ ਕਾਲੋ ਦੀ ਧਰਤੀ ਤੇ ਬਹਿਆ ਕਰਵਾਉਂਦਾ ਹੋਇਆ ਪੁਆਇੰਟ ਜਾਫੀ ਦਾ। ਪੁਆਇੰਟ ਹੋ ਗਿਆ ਸ਼ਾਹਜਹਾਨ ਬਾਲੇ ਦੇ ਬੱਬਰ ਸ਼ੇਰ ਵੀਰ ਦਾ। ਨੰਬਰ ਹੋ ਗਿਆ ਅਜ਼ਾਨ ਬਾਲੇ ਦਾ। ਆ ਕਬੱਡੀ ਪਾਉਣ ਵਾਸਤੇ ਪੀਰ ਆਂਬਰ ਸ਼ਾਹ ਆ BRB ਮੈਟਰੋ ਆ ਉਸਤਾਦ ਹਾਫਿਜ਼ ਫਰਿਆਦ ਤਾਰੀ। ਅੱਗੇ 4 ਕੰਧਾ ਦੇ ਦਿਆ 1 ਕੰਨੀ। ਉਹ ਦੇਖ ਅਲੀ ਲੋਹੜੀਏ ਨੇ ਬੰਦੀਆ ਸੀਸ ਕਾਲੂ ਪਿੱਛੋਂ ਨਿਕਲਿਆ ਬਲਾਲ ਵੱਡਾ ਢੱਕਣ ਦੀਆਂ ਟਰਾਈਆਂ। ਬਰਸ਼ਾ ਛੋੜੋ ਡੋਂਟ ਟੱਚ ਮੀ ਕਿਆ ਕਰਤੇ ਹੋ ਮੁਝੇ जीतना है। नंबर आमर शाह दा। नंबर आमर शाह दे खाते आ गया लाला हाजी मनीर राजपूत साहब फाइनल के चीफ गेस्ट उन्होंने वालों 1 लाख रुपए के नाल पावन साझा किया गया इस खेड मेले के नाल। बहुत ज्यादा शुक्रिया हाजी मनीर राजपूत साहब नंगल वाले 1 लाख रुपए के बड़े ताबन साझे होए आ। कबड्डी कहते वालियां दे पुत दी राणा एक मकन्नी ते नाल अली लाहौरिया आसम राजे दियां ट्राइयां। पॉइंट इस समय कहते तहीद वाला जोड़दा होया। पॉइंट इस समय कहते अली वाले दा उस्ताद तनवीर मुगल दा इशारा पॉइंट कबड्डर दा। आ गया अब्दुल्ला डोगर। अज हाजी ए मनीर राजपूत होना दा बहुत बहुत थैंक यू जिन्हां ने अज कहंदे बड़े मान समान कीते आ गया मुंडा मैदान दे विच कराउंदा होया पूरी धन धन। आदे 4 जाफी केड़ा डकेगा 30 सेकंड। आ देख बल्ले के पैर उखड़ते जाते सट बजदी धक्के दी जोर जवानी वाला नपदा सिरी खड़प्पे दी। नंबर कहते अजान वाले दा। नंबर शाहजहान वाले दे खाते जुड़ गया। अगली रेड पाउण वास्ते उस्ताद सेले दा पट्ठा आया ही कहते अब्दुल्ला गुरु सर वाला। पिछले सैमी फाइनल दे विच हाजी राजपूत दे यारां ने सलीम होना ने बड़े मान समान कीते इस मुंडे दे। पर आ केड़ा निकलिया ओ अपने पिंड वाला मुंडा। ओ ताड़ियां मारो शीश कालू दा नंबर शीश कालू दा। जेड़ा बंदा ताड़ी ना मारे उन्हें कौडी दा नहीं पता। शीश आजा हाजी मनीर कहंदा इधर आ पुत्रा फाइनल दा परौना 1 लाख दिता इन्होंने 1 लाख ते आजा पुत्रा तेरे वास्ते भी 1000 रुपया उधर चौरी यूसुफ वालों भी उधर कहते साडे वीर वालों भी तेरे वास्ते बड़े मान समान। उधर हार राजपूत वालों भी इनाम। इधर नंबर राणे जनेद दा उधर चौरी यूसुफ को चौरी मनीर को भी जाई तेरे वास्ते पुत्रा। अरशद कालर दा पट्ठा आला फड़ नोट बड़े इनाम बड़े सारे परौणियां ने। चौरी मुस्तफा होना ने भी पैकेज लवाया बड़े। इधर चौरी मनीर को भी आई चौरी बाबे यूसुफ नंबरदार को आई। इधर फेर लग गया मुंडा। ओ बल्ले बल्ले नी कबड्डीए
ਸ਼ਾਬਾ ਦੀ ਕਬੱਡੀਏ ਉਹ ਦੇਖ ਬਾਲੇ ਕੱਢਣ ਵਾਲਾ ਜਾਫੀ ਲੱਗ ਗਿਆ। ਸ਼ਿਵਾਜ ਗੁੱਜਰ ਅਫੀਸਰ ਪੰਜਾਬ ਪੁਲਿਸ ਇਸ ਸਮੇਂ ਕਰਦਾ ਹੋਇਆ ਟਰਾਈਆਂ। ਆਹ ਪੁਆਇੰਟ ਹੋ ਗਿਆ ਸ਼ਿਵਾਜ ਗੁੱਜਰ ਦਾ। ਪੁਆਇੰਟ ਹਾਫੇ ਫਰਿਆਦ ਤਾਰੀ ਕਬੱਡੀ ਕਲੱਬ ਦਾ ਮੁੰਡਾ ਗੁੱਜਰਾਂ ਦਾ ਤਕੜਾ ਜਿਹਾ ਫਲ ਆ ਗਿਆ। ਇਧਰਲੇ ਪਾਸੇ ਫਿਰ ਕਬੱਡੀ ਲਾਲਾ ਉਸਮਾਨ ਕੰਬੋ। ਆ ਲਾਲੇ ਬੈਦੁੱਲਾ ਦਾ ਭਤੀਜ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਇਹਦੇ ਕਹਿੰਦੇ ਚਾਚਿਆਂ ਨੇ ਵੀ ਐਨ ਸਿਰਾ ਲਾਇਆ। ਉਹ ਦੁਨੀਆ ਭਰ ਦੇ ਵਿੱਚ ਗੱਲਾਂ ਹੋਈਆਂ। ਇਸ ਸਮੇਂ ਪਈ ਰੇਡ ਤੇ ਟੱਕਰ ਵਾਲੇ ਦੇ ਨਾਲ ਆਈ ਲਾਲਾ। ਪੁਆਇੰਟ ਲਾਲੇ ਸਮਾਨ ਦਾ ਜੀ। ਆ ਲਾਲਾ ਸਮਾਨ ਕੰਬੋ ਕਹਿੰਦੇ ਅੱਜ ਕੱਲ ਇਹ ਵੀ ਮੁੰਡਾ ਉਤਲਿਆ ਲੈਵਲਾਂ 'ਚ ਆ। ਹਾਜੀ ਮਨੀਰ ਰਾਜਪੂਤ ਜੀ 1 ਲੱਖ ਰੁਪਈਆ ਮਾਨ ਸਮਾਨ ਕਮੇਟੀ ਨਾਲ। ਬੂਟਾ ਰਾਜਪੂਤ, ਰਿਹਾਨ ਰਾਜਪੂਤ ਜੀ, ਚੌੜੀ ਮੁਸਤਫਾ ਗੁੱਜਰ ਜੀ ਬਹੁਤ ਬਹੁਤ ਥੈਂਕ ਯੂ। ਆ ਲੱਗ ਗਿਆ ਫੇਰ ਅਲੀ ਲੌਰੀਆ। ਅਲੀ ਲੌਰੀਆ, ਅਲੀ ਲੌਰੀਆ ਨੰਬਰ ਹੋ ਗਿਆ ਰੇਡਰ ਦੇ ਖਾਤੇ। ਨੰਬਰ ਰੇਡਰ ਦਾ ਅਗਲੀ ਰੇਡ ਪਾਉਣ ਵਾਸਤੇ ਮੁੰਡਾ ਆ ਗਿਆ ਫੇਰ ਅਬਦੁੱਲਾ ਡੋਗਰ। ਇਸ ਸਮੇਂ ਕਹਿੰਦੇ ਅਬਦੁੱਲਾ ਡੋਗਰ ਫਿਰ ਵੱਧਦਾ ਹੋਇਆ ਖੇਡ ਮੈਦਾਨ ਦੇ ਵਿੱਚ। 4 ਜਾਫੀ ਤਿਆਰ ਨੇ। ਚਾਰੇ ਕਹਿੰਦੇ ਇਸ ਸਮੇਂ ਦੇਖਦੇ ਚਾਰਾਂ ਦੇ ਵਿੱਚ ਕੌਣ ਇਸ ਸਮੇਂ ਡੋਗਰ ਨੂੰ ਡੱਕੇਗਾ। ਚੌਰੀ ਨਿਵਾਨ ਚੀਮਾ ਸਾਹਿਬ ਲੈਂਦੇ ਵਿੱਚ ਇਸ ਖੇਡ ਕਬੱਡੀ ਦੀ। ਇਧਰਲੇ ਪਾਸੇ ਫੇਰ ਆਓ ਦੇਖ ਰੈਫਰੀ ਦਾ ਇਸ਼ਾਰਾ ਬਹਾਦਰ ਰੰਧਾਵਾ ਜੀ। ਉਹਨਾਂ ਦਾ ਇਸ਼ਾਰਾ ਵੀ ਡਬਲ ਟੱਚ। ਪੁਆਇੰਟ ਇਸ ਸਮੇਂ ਅਬਦੁੱਲਾ ਡੋਗਰ ਜੋੜਦਾ ਹੋਇਆ। ਪੁਆਇੰਟ ਇਸ ਸਮੇਂ 357 ਕਾਲੂ ਦੀ ਕਬੱਡੀ ਕਲੱਬ ਦੇ ਹਿੱਸੇ। ਪੀਰ ਆਮਰ ਸ਼ਾਹ ਦੀ ਰੇਡ ਚੱਲ ਵੀ ਸੋਹਣਿਆ ਪਾ ਕਬੱਡੀ ਕਿ ਪੈਰਾਂ ਥੱਲੇ ਦੇ ਕਹਿੰਦੇ ਅੱਗ ਮੱਚਦੀ। ਆਮਰ ਸ਼ਾਹ ਦੀ ਕਬੱਡੀ ਲੋਕਾਂ ਦੇ ਦਿਲ ਨੂੰ ਜੱਚਦੀ। ਆਓ ਜ਼ਿੰਦਾਬਾਦ ਹਾਜੀ ਮਨੀਰ ਰਾਜਪੂਤ ਸਾਹਿਬਾਂ ਵੱਲੋਂ 1 ਲੱਖ ਰੁਪਏ ਦੇ ਵੱਡੇ ਤਾਮਨ ਸਾਂਝੇ ਹੋਏ ਆ ਇਸ ਖੇਡ ਮੇਲੇ ਦੇ ਨਾਲ। ਔਰ ਨੰਗਲ ਵਾਲੇ ਰਾਜਪੂਤਾਂ ਵੱਲੋਂ 1 ਲੱਖ ਰੁਪਏ ਦੇ ਤਾਮਨ ਸਾਂਝੇ ਕੀਤੇ ਗਏ। ਬਹੁਤ ਸ਼ੁਕਰੀਆ। ਆ ਰਾਣਾ 84 ਵਾਲਾ ਇਸ ਸਮੇਂ ਜਰੇਤ ਦੀ ਰੇਡ ਲਓ ਡਬਲ ਟੱਚ ਦਾ ਇਸ਼ਾਰਾ। ਨੱਚਦਾ ਟੱਪਦਾ ਭੰਗੜੇ ਪਾਉਂਦਾ ਹੋਇਆ ਪੁਆਇੰਟ ਦਾ ਕਰ ਗਿਆ ਵਾਧਾ। ਇਧਰਲੇ ਪਾਸੇ ਅਲੀ ਵਾਲਾ ਬਾਦ ਚੰਨਣਗੇ ਵਾਲਾ ਵਧਿਆ ਹੋਇਆ। ਜ਼ਬੈਰ 1-2 ਨੰਬਰ ਤੇ ਨਾਲ ਆਸਮ ਰਾਜਾ। ਇਸ ਸਮੇਂ ਦੇਖਦੇ ਆ ਵੀ ਸੀਸ ਕਾਲੋਂ ਕਰੇਗਾ ਟਰਾਈਆਂ ਜਾਂ ਕਹਿੰਦੇ ਅਲੀ ਬੜੈਚ ਡਿੱਕੇਗਾ। ਆਓ ਦੇਖ ਜਰਾ ਆਸਮ ਰਾਜਾ ਰਾਜਾ ਔਰ ਲੋਕੋ ਕੀ ਵਾਲਾ ਇਸ ਸਮੇਂ ਕਹਿੰਦੇ ਆਸਮ ਰਾਜਾ ਟਰਾਈਆਂ ਕਰਦਾ ਹੋਇਆ। ਬਾਬਾ ਨਦੀਮ ਕੰਬੋ ਪੱਕੀ ਯਾਰੀ ਇਸ ਬੱਬਰ ਸ਼ੇਰ ਦੇ ਨਾਲ। ਪੁਆਇੰਟ ਦਾ ਕਰਦਾ ਹੈ ਵਾਧਾ। ਪੁਆਇੰਟ ਜਾਫੀ ਦਾ। ਅੱਜ ਉਸਤਾਦ ਅਮਜਦ ਜੱਟ ਨੇ ਕਿਹਾ ਕਿ ਹਾਫਿਜ਼ ਫਰਿਆਦ ਸਾਹਿਬ ਤੁਹਾਡਾ ਬਹੁਤ ਬਹੁਤ ਥੈਂਕ ਯੂ। ਇਧਰ ਆਸਮ ਰਾਜੇ ਜਨਾਬ ਚੌਧਰੀ ਇਕਬਾਲ ਖਰਲ ਸਾਹਿਬ ਲਈਏ ਵਾਲੇ ਉਹਨਾਂ ਵੱਲੋਂ ਤੇਰੇ ਵਾਸਤੇ ਨਾਮ ਜਾਏਗਾ। ਆਸਮ ਇੱਧਰ ਆ। ਆਸਮ ਰਾਜੇ ਵਾਸਤੇ ਨਾਮ ਜਾਏਗਾ। ਮੁੰਡੇ ਨੇ ਤਕੜਾ ਜਿਹਾ ਫਲ ਆਇਆ। ਬਹੁਤ ਸ਼ੁਕਰੀਆ ਜਨਾਬ ਚੌਧਰੀ ਇਕਬਾਲ ਖਰਲ ਸਾਹਿਬ ਲਈਏ ਵਾਲੇ ਉਹਨਾਂ ਵੱਲੋਂ ਨਾਮ ਜਾਏਗਾ ਇਸ ਬੱਬਰ ਸ਼ੇਰ ਵਾਸਤੇ। ਇਧਰ ਲਾਲੇ ਦੀ ਪਈ ਹੋ ਰੇਡ। ਲਾਲਾ ਸਮਾਨ ਕੰਬੋ ਤੇ ਚੱਲਦੀਆਂ ਹੋਈਆਂ ਟਰਾਈਆਂ ਪਰ ਲਾਲਾ ਕਿੱਥੇ ਰੁਕਦਾ। ਇਹ ਮੁੰਡਾ ਬਾਹਲਾ ਤੇਜ਼ ਆ। ਬਿਲਕੁਲ 18-19 ਸਾਲ ਉਮਰ ਹੈ ਪਰ ਤਜਰਬਾ ਵੱਡਾ। ਪੁਆਇੰਟ ਲਾਲੇ ਦਾ। ਪੁਆਇੰਟ ਲਾਲੇ ਦਾ ਤੇ ਆ ਗਿਆ ਮੁਹੰਮਦ ਅਰਸਲਾਨ ਗੁੱਜਰ। ਚੱਲ ਵੀ ਕੋਡੂ ਪਾਕ ਕਬੱਡੀ ਤੈਨੂੰ ਰੱਬ ਦੀਆਂ ਰੱਖਾਂ। ਅੱਗੇ ਇੱਕ ਕੰਨੀ ਤੇ ਸ਼ਬਾਜ, ਦੂਈ ਕੰਨੀ ਤੇ ਅਲੀ ਲੌਰੀਆ, ਨਾਲ ਕਹਿੰਦੇ ਸੀਸ ਕਾਲੂ, ਨਾਲ ਬਲਾਲ। ਉਹ ਦੇ ਮਾਰਿਆ ਟੱਚ ਅਰਸਲਾਨ ਤੇ ਸੀਸ ਨੰਬਰ ਅਰਸਲਾਨ ਦਾ। ਕਿੰਨੇ ਦੁੱਖ ਸੁਣਨੇ ਨੇ ਤੇਰੇ, ਲੋਕੀ ਨਹੀਂ ਅਜ਼ਾਨ ਸੁਣਦੇ। ਨੰਬਰ ਹੋ ਗਿਆ ਰੇਡਰ ਦਾ ਤੇ ਆ ਗਿਆ ਕਬੱਡੀ ਪਾਉਣ ਵਾਸਤੇ ਅਬਦੁੱਲਾ। ਚੱਲ ਵੀ ਡੋਗਰਾ ਪਾ ਕਬੱਡੀ ਕੇ ਹਾਕਾਂ ਮਾਰਦਾ ਪਹਾੜਾ ਉੱਤੇ ਚੜ ਕੇ ਕਿ ਰੱਬ ਜਿਵੇਂ ਉੱਚੀ ਸੁਣਦਾ। ਅੱਗੇ 4 ਜਾਫੀ ਕਿਹੜਾ ਡੱਕੇਗਾ। ਅਜ਼ਾਨ ਵਾਲਾ ਆਸਮ ਰਾਜਾ, ਰੋਚਾ ਰਾਮ, ਉਹ ਨਿਕਲਿਆ ਘਿਆਲੇ ਵਾਲਾ, ਉਹ ਨਿਕਲਿਆ ਕਿੰਗ ਬੈਸ ਕਿੰਗ ਅਮਜਦ ਚੀਨੇ ਦਾ ਪੱਠਾ ਕਰ ਗਿਆ ਕਮਾਲ।
ਨੰਬਰ ਹੋ ਗਿਆ ਅਵੈਸ ਕਿੰਗ ਦਾ, ਨੰਬਰ ਅਵੈਸ ਕਿੰਗ ਦਾ ਤੇ ਕਬੱਡੀ ਪਾਏਗਾ ਆ ਪੀਰ ਆਮਰ ਸ਼ਾਹ। ਲੋ ਪੀਰ ਆਮਰ ਸ਼ਾਹ ਬਨੇਗਾ ਵਿੱਚ ਮੈਦਾਨੇ, ਚੱਲ ਕੇ ਸੋਹਣਿਆ ਖਿੱਚ ਪਿਆਰੀ ਆਮਰ ਸ਼ਾਹ ਦੀ ਪਹਿਰ ਰੇਡ। ਆਓ ਆਸਮ ਰਾਜੇ ਨਾਲ ਟੱਕਰ, ਰਾਜਾ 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 ਰਾਜਾ, ਤਾੜੀ ਮਾਰੋ ਯਾਰ ਦੋਨਾਂ ਦੀ ਤਾੜੀ। ਪੁਆਇੰਟ ਆਮਰ ਸ਼ਾਹ ਦਾ। ਆ ਕਹਿੰਦੇ ਮੈਚ ਐਨ ਕਹਿੰਦੇ ਤੱਤਾ ਹੋ ਗਿਆ, ਲੋ ਗਰਮ ਹੋ ਚੁੱਕਾ। ਲੋ ਦੋਨਾਂ ਪਾਸੇ ਕਹਿੰਦੇ ਜੱਫੇ ਰੇਡਾਂ ਚੜ ਪੈਂਦੀਆਂ ਹੋਈਆਂ। 84 ਵਾਲਾ ਰਾਣਾ ਫੇਰ ਆ ਗਿਆ, 84 ਵਾਲੇ ਦਾ ਬੋਲਿਆ ਹੋਇਆ ਧਾਵਾ ਧਾਵਾ ਧਾਵਾ, ਉਹ ਕੰਨੀ ਵਾਲੇ ਨਾਲ ਹੋਈ ਆ ਟੱਕਰ। ਲਓ ਵਾਲੇ ਨੂੰ ਛੇੜਿਆ ਔਰ ਪੁਆਇੰਟ ਕਹਿੰਦੇ ਰਾਣਾ ਜਨੇਦ 84 ਵਾਲਾ ਜੋੜਦਾ ਹੋਇਆ ਆ ਗਿਆ। ਫੇਰ ਅਲੀ ਵਾਲਾ, ਚੱਲ ਵੀ ਵਾਲਿਆ ਪਾ ਕਬੱਡੀ ਅੱਗੇ, 4 ਜਾਫੀ ਦੇ ਕਿਹੜਾ ਡੱਕੇਗਾ। ਇੱਕ ਕੰਨੀ ਤੇ ਅਲੀ ਲਾਹੌਰੀਆ, ਅੱਗੇ ਕਹਿੰਦੇ ਬਲਾਲ ਖੜਾ, ਅੱਗੇ ਚਬਾਜ਼ ਸੀਸ ਕਾਲੂ, ਕਿਹੜਾ ਡੱਕੇਗਾ। 30 ਸਕਿੰਟ ਟਕ ਟਕ ਕਰਦੀ ਘੜੀ ਤੇ ਬੰਦਾ ਗੱਲ ਤੋਂ ਪਛਾਣਿਆ ਜਾਂਦਾ। ਸਿਜਰੇ ਦੀ ਲੋੜ ਕੋਈ ਨਾ, ਉਹਦੇ ਅਲੀ ਬਾਲਾ ਕਰ ਗਿਆ ਕਮਾਲ ਜੀ। ਓਏ ਸ਼ਾਹਜਹਾਨ ਵਾਲੇ ਦਾ ਵੀਰ ਲੈ ਗਿਆ ਨੰਬਰ ਹੋ ਗਿਆ ਯਾਮੀਨ ਵਾਲੇ ਦੇ ਬੱਬਰ ਸ਼ੇਰ ਦਾ। ਆਇਆ ਮੁੰਡਾ ਫੇਰ ਲਾਲਾ ਅਸਮਾਨ ਕੰਬੋ, ਚੱਲ ਵੀ ਕਿ ਤੇਰੀ ਅੱਖ ਦਾ ਮੁੱਲ ਕੀ ਪਾਵੇ, ਆ ਸ਼ੀਸ਼ਾ ਹਜੇ ਕੱਲ ਜੰਮਿਆ। ਲਾਲੇ ਅਸਮਾਨ ਕੰਬੋ ਨੇ ਕੀਤਾ ਨੰਬਰ ਦਾ ਵਾਅਦਾ, ਨੰਬਰ ਅਸਮਾਨ ਕੰਬੋ ਦੇ ਖਾਤੇ। ਕਬੱਡੀ ਪਾਏਗਾ ਅਰਸਲਾਨ ਗੁੱਜਰ, ਅਰਸਲਾਨ ਕੰਬੋ ਗੁੱਜਰ ਕਹਿੰਦੇ ਦੇਗੀ 10 ਪਿੰਡ ਵਾਲਾ ਵਾਧਾ ਹੋਇਆ। ਇਸ ਸਮੇਂ ਖੇਡ ਮੈਦਾਨ ਦੇ ਵਿੱਚ ਉਸਤਾਦ ਜਮੀਲ ਗੁੱਜਰ 99 ਵਾਲੇ ਨਾਲ ਪੱਕੀ ਯਾਰੀ ਹੈ ਇਸ ਗੱਭਰੂ ਦੀ। ਇਸ ਵੇਲੇ ਅਰਸਲਾਨ ਗੁੱਜਰ ਦੀ ਰੇਡ, ਸ਼ਿਬਾਜ ਗੁੱਜਰ ਰਾਣਾ ਇਕਮ ਵੀ ਖੜਾ, ਕਿਹੜੇ ਜਾਫੀ ਦੇ ਨਾਲ ਟੱਕਰ ਹੈ। ਲਾਹੌਰ ਵਾਲਾ ਜੱਟ ਹੋ ਗਿਆ ਮੋਰੇ, ਆ ਲਾਹੌਰੀਆ ਬਣੈਚ ਅਲੀ ਬਣੈਚ ਲਾਹੌਰ ਵਾਲਾ ਟਰਾਈਆਂ ਕਰਦਾ ਹੋਇਆ। ਉਹ ਧੱਕੇ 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 ਧੱਕੇ, ਹਾਏ ਮੇਰੇ ਰੱਬਾ ਤਾੜੀ ਮਾਰਿਓ ਲਾਹੌਰੀਏ ਬਣੈਚ ਵਾਸਤੇ। ਨਾਮ ਤੇ ਲਾਹੌਰੀਏ ਦਾ ਬਣਦਾ ਵਾ, ਨਾਮ ਤੇ ਲਾਹੌਰੀਏ ਦਾ ਬਣਦਾ। ਧੰਤਾ ਨਹੀਂ ਕਰਾਈ ਆ ਲਾਹੌਰੀਏ ਨੇ। ਆ ਗਿਆ ਕਹਿੰਦੇ ਅਬਦੁੱਲਾ ਡੋਗਰ, ਚੱਲ ਵੀ ਡੋਗਰਾ ਪਾ ਕਬੱਡੀ ਕਿ ਖਾ ਜਾਣ ਨਾ ਜੱਗ ਦੀਆਂ ਨਜ਼ਰਾਂ। ਨੀ ਮਾਏ ਮੈਨੂੰ ਡੋਲੀ ਚਾੜ ਦੇ, 4 ਜਾਫੀਆਂ ਤੇ ਬੋਲਿਆ ਧਾਵਾ। ਇੱਕ ਕੰਨੀ ਤੇ ਵੈਸ ਕਿੰਗ, ਦੂਜੀ ਕੰਨੀ ਤੇ ਉਹ ਵੇਖ ਨਿਕਲਿਆ, ਉਹ ਕਹਿੰਦੇ ਮੀਆਂ ਤੈਯਬ ਤੇਰਾ ਯਾਰ ਕਮਾਲ ਕਰ ਗਿਆ। ਉਹਦੇ ਅਲੀ ਭਰੋਇਆ ਕਮਾਲ ਕਰ ਗਿਆ। ਉਹ ਦੇਖ ਲੈ ਜਵੇਦ ਕਾਲਿਆ ਯਾਰ ਕਮਾਲ ਕਰ ਗਿਆ। ਨੰਬਰ 348 ਵਾਲੇ ਪੱਠੇ ਦਾ ਛੋੜੋ। यस क्या इशू है? ये जो हमसे परे बैठे हैं इनको लगता है हम इन पे बड़े बैठे हैं। जिंदाबाद जी। भाई रैफरियां नूं गल एक एक बंदा गल करो, बाकी भी सारे इकट्ठे हो जाण ना फिर रश पै जांदा। ਬੰਦਾ ਕਿਹੜਾ ਉੱਥੇ ਪਲੇਅਰ ਆ ਸਾਰੇ। हाँ जी, क्योंकि प्लेयर भी जेड़े दा इशू आ वो गल करे। क्यों जी हाजी मनीर चौथी मंजिल तो बंदा डिग्या, लागे खड़े ने रौली पाती, दुध लियाओ घ्यो पा के दुध लिया आप ही पी गया। कहंदा इदां दा वाकया मेरे को नहीं देखा जाता, साडे को भी नहीं इन्ना रश वेख्या जाता। ग्राउंड खाली कर दो बल्लो साहबा। आहो कोई रौला ते निबेड़ लो। ਨੇਰੀ ਦੁਬਾਰਾ ਆ ਗਈ ਹੈ ਯਾਰ, ਜਲਦੀ ਮੈਚ ਸ਼ੁਰੂ ਕਰਾਓ। ਉਧਰਲੇ ਪਾਸੇ ਚੋਟੀ ਦੀ ਜਾਫਲੈਂਡ ਬਿਲਕੁਲ ਤਿਆਰ ਹੈ। ਇਸ ਸਮੇਂ ਕਹਿੰਦੇ ਕਬੱਡੀ ਪਾਏਗਾ ਪੀਰ ਆਮਰ ਸ਼ਾਹ। पीर आमर शाह दी रेड, लोकी पढ़दे मोखिंज तेरा बल्ले बल्ले कराउंदा होया मैदान दे विच। अगे 4 जाफिया ते बोलिया धावा, पिछों केड़ा निकलिया पुलिस वाला, ओ पुलिस वाला। पर आ पीर आमर शाह, आ BRB मैट्रो, आ कहंदे रोचा राम वाला माना। हाँ भी कामरान ओके, एक बारी पॉइंट शेयर करियो जी प्लीज। मुदस्सर धीरोगी वाला स्टेज ते राबता करे, मेहरबानी।
ਲਓ ਜੀ ਰੋਚਾ ਰਾਮ 355 ਦੇ ਪੁਆਇੰਟ 14, ਚੱਕ ਨੰਬਰ 357 ਕਾਲੋ ਦੇ ਕਬੱਡੀ ਕਲੱਬ ਦੇ ਪੁਆਇੰਟ 16। ਤਾੜੀ ਬਣਦੀ ਆ ਤੇ ਮਾਰ ਦਿਓ ਆਪਣੇ ਪਿੰਡ ਲਈ। ਹੁਣ ਮਾਰਨਗੇ ਤਾੜੀ। ਹਾਂਜੀ ਉਸਤਾਦ ਅਮਜਦ ਜੱਟ ਹੋਣਾ ਦੀਆਂ ਮਿਹਨਤਾਂ और साडी अज कमेटी के मैंबरां ने बहुत प्यार किया। चौरी काशी जट होना ने, चौरी नवीद जट, चौरी एहसान जट, चौरी साकब जट, चौरी अरशद जट, चौरी सदकान दियो जट साहब, उस्ताद अमजद जट और इन्हां सारे भरावां ने अज पीर सैयद जुल्ली शाह सरकार के मेले दियां रौनकां कीतियां डेवलप। 357 कालदे की धरती ते बड़े चैनल पूरी दुनिया च लाइव चला रहे। कबड्डी दा इश्क चिश्ती बॉक्स स्पोर्ट्स नवा लाहौर। चौरी अहमद गुज्जर जी आ मुंडा आ गया, आ शाहजहान वाले दा पीर आ गया अली वाला। चल भी अली वाले पा कबड्डी उस्ताद यामीन वाले दा चीता विचों केड़ा निकलिया, लौड़िया सीस कालू दा यार, लौड़िया दे अली वाला बल्ले बल्ले और ले गया तौहीद वाले दा भरा नंबर अली वाले दा जी और यामीन वाले दे जीतिया नंबर पॉइंट कन्ने कबड्डर दा होया आ गया राणा जरेद फिर खेल मैदान दे विच और जिंदाबाद सुल्तान क्रैशी ऐन कदे चस बन दित्ती आ और जिंदाबाद शान क्रैशी पाकिस्तान बापड़ा और दीमे गालों दे फेरा डबल टच पॉइंट हो गया रेडर दा। पॉइंट 84 वाले राजपूत दा, साकब जट, काशी जट, विकास जट, नवीद जट आओ दे फेरा कौडू गुज्जर अरसलान नाम प्यार ना मुंडे नूं कौडू कहंदे आ। कन्नी ते एक खड़ा आसम राजा देखदे भी किहड़े जाफी दे नाल टक्कर अरसलान कौडू गुज्जर आ देवीदास वाला पर जट नूं छेड़ लिया। जट ना पंगा असीस कालों जट ट्राइया तलवार वांगू चलदियां होईयां बाहां कौडू गुज्जर ते कालों गुजरा 29 सेकंडां ते नंबर अरसलान दे खाते आ गया लाला समान। चल भी लाला समान पा कबड्डी आ दे बल्ले बल्ले नी कबड्डीए शाबा नी कबड्डीए। फिजान यासर इधर आजा मुंडा कहंदे मारिया टच अली नो नंबर हो गया रेडर दे खाते। नंबर लाले समान कंबो दा, नंबर लाले समान कंबो दा ते कबड्डी पीर आमर शाह दी। चल भी कबड्डी पाउण वास्ते तैयार बर तैयार पीर आमर शाह उस्ताद शहबाज अली बंदे शेदा बब्बर शेर बीआरबी कबड्डी क्लब वाल करदा होया ट्रेन दा पीर आमर शाह नंबर जाफला दे खाते नंबर आसम राजे दा नंबर आसम राजे दा। लो पॉइंट ऐसे में जाफी दा होया। बहुत शुक्रिया चौधरी इकबाल खरल साहब लइये वाले लेंदे होए चस लेंदे होए सवाद फिर कबड्डी दी लइये दी धरती ते पुੱਜੇ आ। उन्हां दी मुहब्बतां दा भी शुक्रिया। कबड्डी पाएगा फिर खेल मैदान दे विच ऐस में राणा जुनेद चल दी राज पूता पा दे कबड्डी तैनूं रब दियां रखां कि दिल दे सोच विचार बड़े ने प्यार दे विच इजहार बड़े ने किधरे धोखा दे ना जानी तेरे ते इतबार बड़े ने मुश्किल पई ते खुलियां अखां एवें भुल सी यार बड़े ने। राजपूता इधर आ चौधरी इकबाल खरल बैठा होया लइये वाला और नोटां दा थब्बा लैके बैठे होया उन्हां वालों इनाम जाएगा। आ गया बंदा फिर अली वाला बाहर जींबे च लड़के आ दे तौहीद वाले दा भरा आ दे शाहजहान वाले दा वीर नंबर यामीन वाले दे पट्ठे दा नंबर अली वाले दा। ये मुंडा 14वीं दा स्टूडेंट आ 19 साल दी उम्र आ छोटी उम्र ते वड्डियां मल्ला नंबर अली दा। ते आ गया लाला समान कंबो। चल भी लाला समान अज हाफिज फरियाद तारी साहब दा थैंक यू करदी आ सारी 357 दी मैनेजमेंट कमेटी। मारिया टच नंबर लाले समान कंबो दा, नंबर लाले समान कंबो दा ते कबड्डी पाउण वास्ते लवी हाजी मनीर आ गया मुंडा आ मियां से 10 गिरदे
ਅਬਦੁੱਲਾ ਗੁਰੂਸਰ ਵਾਲਾ ਆ ਗਿਆ ਅਬਦੁੱਲਾ ਕੇ ਅਸੀਂ ਕੋਠੀਆਂ ਤੇ ਬੰਗਲੇ ਬਣਾ ਲਏ ਸਮੁੰਦਰਾਂ 'ਚ ਪੁੱਤ ਰੋੜ ਕੇ ਨੰਬਰ ਹੋ ਗਿਆ ਅਬਦੁੱਲੇ ਦਾ ਨੰਬਰ ਮੀਆਂ ਸੇਲ ਦੇ ਬੱਬਰ ਸ਼ੇਰ ਦਾ ਅਗਲੀ ਕਬੱਡੀ ਪਾਉਣ ਵਾਸਤੇ ਆ ਗਿਆ ਫੇਰ ਮੁੰਡਾ ਕਹਿੰਦੇ ਉਤਲੇ ਲੈਵਲ ਦਾ ਪਰ ਪਾਏਗਾ ਕਬੱਡੀ ਰਾਣਾ ਜਨੇਦ ਚੱਲ ਵੀ ਜਨੇਦ ਚਿੱਟਾ ਕੱਛਾ ਕਾਲੀ ਧਾਰੀ ਜੋਗੀ ਦੀਆਂ ਕੰਨਾਂ ਵਿੱਚ ਸੱਜਦੀਆਂ ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ ਮੈਂ ਜਿਹੜੇ ਪਾਸੇ ਦੇਖਾਂ ਯਾਰਾ ਤੂੰ ਦਿਸਦਾ ਅੱਗੇ ਇੱਕ ਗੱਡੀ ਤੇ ਜਾਨ ਵਾਲਾ ਵਿੱਚੋਂ ਨਿਕਲਿਆ ਵੈਸ ਕਿੰਗ ਘਿਆਲੇ ਵਾਲਾ ਉਸਤਾਦ ਅਮਜਦ ਚੀਨੇ ਦਾ ਪੱਠਾ ਕਮਾਲ ਕਰ ਦਿੱਤਾ ਇਕੱਠਾ ਨੰਬਰ ਅਬੈਸ ਕਿੰਗ ਇੰਟਰਨੈਸ਼ਨਲ ਕਬੱਡੀ ਖਿਲਾੜੀ ਦੇ ਖਾਤੇ ਨੰਬਰ ਅਬੈਸ ਕਿੰਗ ਦਾ ਤੇ ਕਬੱਡੀ ਪਾਏਗਾ ਆ ਸ਼ਾਹਜਹਾਨ ਵਾਲੇ ਦਾ ਵੀਰ ਆ ਕਹਿੰਦੇ ਯਾਮੀਨ ਵਾਲੇ ਦਾ ਪੱਠਾ ਆ ਤੌਹੀਦ ਵਾਲੇ ਦਾ ਆ ਕਹਿੰਦੇ ਬੱਬਰ ਸ਼ੇਰ ਭਰਾ ਆ ਗਿਆ ਗੁਲੇਜ਼ ਵਾਲੇ ਦਾ ਵੀਰ ਅਲੀ ਬਾਲਾ ਵਿੱਚੋਂ ਨਿਕਲਿਆ ਅਲੀ ਲੋਰੀਆ ਦੋਵੇਂ ਅਲੀ ਇੱਕ ਬਾਲਾ ਇੱਕ ਲੋਰੀਆ ਆ ਬੇਰ ਗਿਆ ਅਲੀ ਲੋਰੀਆ ਬੇਰ ਗਿਆ ਇੰਟਰਨੈਸ਼ਨਲ ਸਟਾਰ ਨੰਬਰ ਅਲੀ ਲੋਰੀਏ ਦਾ ਅਲੀ ਇੱਧਰ ਆਵੇ ਆਦਾ ਇਕਬਾਲ ਖਰਨ ਲਈਏ ਵਾਲੇ ਕੋ ਆਲੀ ਆਜਾ ਲੱਗ ਗਈ ਆ ਬੰਦਾ ਬੈਠਾ ਨੋਟ ਵੀ ਇਹਦੇ ਕੋ ਵੱਡੇ ਹੀ ਆ ਨਿੱਕੇ ਨੋਟ ਲਿਆਉਂਦਾ ਹੀ ਨਹੀਂ ਲਈਏ ਵਿੱਚ ਬੰਦਾ ਨਿੱਕੇ ਆ ਗਿਆ ਮੁੰਡਾ ਫੇਰ ਲਾਲਾ ਸਮਾਨ ਕੰਬੋ ਸ਼ੇਰ ਪੰਜਾਬ ਲਾਲਾ ਬੈਦੁੱਲਾ ਕੰਬੋ ਉਹਦਾ ਭਤੀਜ ਪਾਉਂਦਾ ਹੋਇਆ ਕਬੱਡੀ ਕਿੰਗ ਨਾਲ ਫੇਰ ਹੋ ਗਈ ਆ ਟੱਕਰ ਅਵੈਸ ਕਿੰਗ ਟਰਾਈਆਂ ਧੱਕੇ ਵੱਜਦੇ ਹੋਏ ਆ ਟੱਕਰ ਲਾਲਾ ਮਾਰਦਾ ਹੋਇਆ ਪੁਆਇੰਟ ਲਾਲੇ ਸਮਾਨ ਕੰਬੋਗਾ ਇਧਰਲੇ ਪਾਸੇ ਆ ਗਿਆ ਉਸਤਾਦ ਮੀਆਂ ਸੇਲ ਇਹਦੇ ਉਸਤਾਦ ਨੇ ਵੀ ਆਪਣੇ ਟਾਈਮ ਦੇ ਵਿੱਚ ਐਨ ਬੈਜਾ ਕਰਾਈ ਆ ਉਸਤਾਦ ਸੇਲੇ ਦਾ ਪੱਠਾ ਇਸ ਵੇ ਕਹਿੰਦੇ ਦੁੱਲਾ ਗੁਰੂਸਰ ਵਾਲਾ 209 ਰੇਵੇ ਗੁਰੂਸਰ ਦੀ ਧਰਤੀ ਆਸਮ ਰਾਜੇ ਨਾਲ ਟੱਕਰ ਪੁਆਇੰਟ ਦੁੱਲੇ ਗੁਰੂਸਰ ਵਾਲੇ ਦਾ ਪੁਆਇੰਟ ਅਬਦੁੱਲੇ ਦਾ ਮੀਆਂ ਸੇਲ ਦੇ ਬੱਬਰ ਸ਼ੇਰ ਦਾ ਨੰਬਰ ਦੁੱਲੇ ਦਾ ਤੇ ਕਬੱਡੀ ਪਾਏਗਾ ਰਾਣਾ ਜਨੇਦ ਉਹਨੇ ਸਾਂਭ ਰੱਖ ਲੈ ਪਟੋਲੇ ਤੇ ਦਿਲਾਂ ਨਾਲ ਖੇਡਦੀ ਫਿਰੇ ਉਹਨੇ ਸਾਂਭ ਰੱਖ ਲੈ ਪਟੋਲੇ ਤੇ ਦਿਲਾਂ ਨਾਲ ਖੇਡਦੀ ਫਿਰੇ ਅੱਗੇ ਚਾਰਾਂ ਚੋਂ ਕਿਹੜਾ ਡੱਕੇਗਾ ਹਾਏ ਆਹੀ ਉਸਤਾਦ ਹਾਫਿਜ਼ ਫਰਿਆਦ ਤਾਰੀ ਦੇ ਦਿੱਤੇ ਹੋਏ ਤਰੀਕੇ ਜਿਹੜੇ ਅਦਬ ਕਰਨ ਉਸਤਾਦਾਂ ਦਾ ਹੱਕ ਰੱਖਦੇ ਜੰਨਤ ਦੇ ਬਾਗਾਂ ਦਾ ਨੰਬਰ ਜਨੇਦ ਦਾ ਤੇ ਕਬੱਡੀ ਪਾਏਗਾ ਫੇਰ ਉਹਦੇ ਸ਼ਾਹਜਹਾਨ ਬਾਲੇ ਦਾ ਵੀਰਾ ਉਹਦੇ ਅਲੀ ਬਾਲਾ ਬਾਹਰ ਜੀਂਬੇ ਚੰਨੜ ਕੇ ਵਾਲਾ ਅੱਗੇ ਅਲੀ ਲੋਰੀਆ ਉਹਨੂੰ ਹੀ ਮਾਰਿਆ ਟੱਚ ਨੰਬਰ ਫੇਰ ਕਹਿੰਦੇ ਚੌਧਰੀ ਦੇ ਸਟੂਡੈਂਟ ਦਾ ਨੰਬਰ ਯਾਮੀਨ ਵਾਲੇ ਦੇ ਪੱਠੇ ਦਾ ਨੰਬਰ ਅਲੀ ਬਾਲੇ ਦਾ ਅਗਲੀ ਰੇਡ ਪਾਉਣ ਵਾਸਤੇ ਲਾਲਾ ਸਮਾਨ ਕੰਬੋ ਫੇਰ ਆ ਗਿਆ ਲਾਲੇ ਦੀ ਰੇਡ ਜੇ ਟੱਕਰ ਕਿੰਗਰਾ ਹੋਗੀ ਫੇਰ ਪਟਾਕੇ ਪੈ ਜਾਣੇ ਆ ਇਸ ਵੇ ਕਹਿੰਦੇ ਲਾਲੇ ਦਾ ਧਾਵਾ ਪਰ 2 ਨੰਬਰ ਤੇ ਟਰਾਈਆਂ ਰੈਫਰੀ ਦਾ ਇਸ਼ਾਰਾ ਦੇਖਣਾ ਪਏਗਾ ਪੁਆਇੰਟ ਜਾਫੀ ਦਾ ਜੇ ਮਸਲਾ ਤੇ ਵਜੂ ਕਰਾਈਏ ਇਹਨੂੰ ਲੈ ਚਲੀਏ ਮਸੀਤੇ ਇਹ ਮੁੰਡਾ ਬਹੁਤ ਨੇਕ ਆ ਇਹਦੇ ਕੋ ਤੇ ਅਸੀਂ 3 ਵਾਰੀ ਜਮਾਤ ਕਰਵਾਈ ਹੈ ਲਾ ਲੋ ਜੀ ਰਿਵਿਊ ਲਾ ਲੋ ਵਾਧੂ ਪਿਆ ਇੱਥੇ ਜ਼ਮਾਨ ਮਾਨਾ ਵੀ ਬੰਦਾ ਦਰਵੇਸ਼ ਹੀ ਆ ਸ਼ਰਟ ਤੋਂ ਪਤਾ ਲੱਗ ਰਿਹਾ ਕਿਉਂ ਭਾਈ ਰਬੀਜ ਆਈ ਚੱਸ ਕਾਮਰਾਨ ਕੀ ਮਸਲਾ ਅੱਛਾ ਰਿਵਿਊ ਦੀ ਮੰਗਾ ਜੀ ਓਕੇ ਪੁਆਇੰਟ ਵੀ ਬਿਲਕੁਲ ਲਾਗੇ ਆ ਲਓ ਕਹਿੰਦੇ ਦੁੱਲਾ ਗੁਰੂਸਰ ਵਾਲਾ ਫੇਰ ਆ ਗਿਆ ਚੱਲ ਵੀ ਸੋਹਣਿਆ ਪਾ ਦੇ ਕਬੱਡੀ ਪੈਰਾਂ ਥੱਲੇ ਦੇ ਕਹਿੰਦੇ ਅੱਗ ਮੱਚਦੀ ਦੁੱਲੇ ਗੁਰੂਸਰ ਵਾਲੇ ਦੀ ਕਬੱਡੀ ਲੋਕਾਂ ਦੇ ਦਿਲ ਨੂੰ ਹਜਜਦੀ ਉਸਤਾਦ ਮੀਆਂ ਸੇਲ ਦਾ ਬੱਬਰ ਸ਼ੇਰ ਸ਼ਗਿਰਦ ਆਓ ਟੱਕਰ ਕਹਿੰਦੇ ਐਸਵੇਂ ਪੁਆਇੰਟ ਰੇਡਰ ਦਾ ਹੋਇਆ ਲਓ ਮੁੰਡਾ ਲਾਈਨ ਤੋਂ ਥੋੜਾ ਬਾਹਰ ਹੋਇਆ ਪੁਆਇੰਟ ਐਸਵੇਂ ਕਹਿੰਦੇ ਦੁੱਲਾ ਗੁਰੂਸਰ ਵਾਲਾ ਜੋੜਦਾ ਹੋਇਆ ਇਧਰਲੇ ਪਾਸੇ ਫੇਰ ਕਬੱਡੀ
ਫੇਰ ਕਬੱਡੀ ਇਸ ਵੇ ਸ਼ੇਰੇ ਬੱਬਰ 84 ਵਾਲਾ ਰਾਜਪੂਤ ਫੇਰ ਆ ਗਿਆ ਵੇਰ ਵੇਰ ਪਾਉਂਦਾ ਹੋਇਆ ਕਬੱਡੀਆਂ ਇਸ ਵੇ ਰਾਣਾ ਜਨੇਬ 84 ਵਾਲਾ ਕਿ ਭੱਜਦਿਆਂ ਨੂੰ ਹੁੰਦੇ ਇੱਕੋ ਜਿਹੇ ਬਾਣ ਸੋਹਣਿਆ ਅੱਜ ਟੱਕਰੇ ਆ ਹਾਣੀਆਂ ਨੂੰ ਹਾਣ ਸੋਹਣਿਆ ਲਓ ਪੁਆਇੰਟ ਇਸ ਵੇ ਕਹਿੰਦੇ 84 ਵਾਲਾ ਰਾਣਾ ਜੋੜਦਾ ਹੋਇਆ ਇਧਰਲੇ ਪਾਸੇ ਆ ਗਿਆ ਫਿਰ ਅਲੀ ਵਾਲਾ ਇਹ ਯਾਮੀਨ ਵਾਲੇ ਦਾ ਬੱਬਰ ਸ਼ੇਰ ਪੁੱਤਰ ਗੁਲਰੇਜ਼ ਵਾਲੇ ਦਾ ਭਰਾ ਸ਼ਾਹਜਹਾਨ ਵਾਲੇ ਦਾ ਵੀਰ ਇਹ ਮੁੰਡੇ ਨੇ ਵੀ ਛੋਟੀ ਉਮਰੇ ਹੀ ਕਮਾਲ ਕੌਡੀ ਖੇਡੀ ਆ ਅੱਗੋਂ ਨਿਕਲਿਆ ਪੰਜਾਬ ਪੁਲਿਸ ਵਾਲਾ ਛਪਾਜ ਗੁੱਜਰ ਉਸਤਾਦ ਹਾਫਿਜ਼ ਫਰਿਆਦ ਤਾਰੀ ਦਾ ਪੱਠਾ ਉਧਰ ਇੱਕੋ ਜੀਆਂ ਜਵਾਨੀਆਂ ਬੱਲੇ ਅਲੀ ਵਾਲਾ ਆਸਤਾ ਯਾਮੀਨ ਵਾਲਾ ਚਿੱਟੇ ਸੂਟ ਵਾਲਾ ਉਸਤਾਦ ਹੈ ਨਾ ਇਹ ਉਹਦਾ ਪੱਠਾ ਹੀ ਬਹੁਤ ਸ਼ੁਕਰੀਆ ਰਾਏ ਮੁਹੰਮਦ ਇਕਬਾਲ ਖਰਲ ਲਈਏ ਵਾਲੇ ਗੋਲਡ ਸਪਾਂਸਰ ਵੱਲੋਂ 2000 ਰੁਪਇਆ ਕਮੈਂਟਰੀ ਬਾਕਸ ਵਿੱਚ ਮਾਨ ਆਇਆ ਮੁਹੱਬਤ ਆਈ ਆ ਬਹੁਤ ਸ਼ੁਕਰੀਆ ਚੌੜੀ ਇਕਬਾਲ ਖਰਲ ਜੀ ਔਰ ਇਹਨਾਂ ਨੇ ਪਲੇਅਰਾਂ ਦੀ ਵੀ ਅੱਜ ਵੱਡੀ ਹੌਸਲਾ ਅਫਜ਼ਾਈ ਕੀਤੀ ਆ ਛੋੜੋ ਡਬਲ ਟੱਚ ਤੇ ਨੰਬਰ ਲਾਲੇ ਸਮਾਨ ਕੰਬੋ ਦਾ ਬਹੁਤ ਸ਼ੁਕਰੀਆ ਚੌੜੀ ਇਕਬਾਲ ਖਰਲ ਜੀ ਤੁਹਾਡੇ ਪਿਆਰ ਦਾ 13 ਦੂਣਾ 26 ਆ ਤੇ 26 ਰਹਿਣ ਦੇ ਸਾਡੀ ਰਾਏ ਇਕਬਾਲ ਖਰਲ ਨਾਲ ਲੱਗੀ ਆ ਤੇ ਲੱਗੀ ਰਹਿੰਦੇ ਬਹੁਤ ਸ਼ੁਕਰੀਆ ਤੁਹਾਡੇ ਪਿਆਰ ਦਾ ਕੀ ਮਸਲਾ ਆਇਆ ਬੀਆ ਸੇਲ ਦਾ ਪੱਠਾ ਆ ਦੁੱਲਾ ਗੁਰੂ ਸਾਰ ਵਾਲਾ ਰਾਕਬਾਲ ਖਰਲ ਜੀ ਆ ਮੁੰਡਾ ਤੇ ਅੱਜ ਕਾ ਕੌਡੀ ਆਵੇ ਨਾ ਨਾਮ ਤੇ ਇਸ ਮੁੰਡੇ ਦਾ ਬਣਦਾ ਇਹਨੇ ਛੋਟੀ ਉਮਰੇ ਕਮਾਲ ਕੀਤੀ ਆ ਕਮਾਲ ਕਰਦੇ ਹੋ ਬਾਦਸ਼ਾਹੋ ਕਿਸੇ ਤੇ ਮਰਦੇ ਹੋ ਬਾਦਸ਼ਾਹੋ ਜਾਂ ਮੈਂ ਖਿਲਾੜੀ ਕਮਾਲ ਦਾ ਹਾਂ ਜਾਂ ਲਗਾਈ ਕਹਿੰਦੇ ਰਾਣਾ ਜ਼ਬੈਰ ਏਕਮ ਆ ਦੇਖ ਉਸਤਾਦ ਅਲੀ ਰੰਧਾਵੇ ਦਾ ਸ਼ਾਗਿਰਦ ਇਸ ਸਮੇਂ ਕਰਦਾ ਹੋਇਆ ਟਰਾਈਆਂ ਪੁਆਇੰਟ ਜਾਫੀ ਦਾ ਪੁਆਇੰਟ ਏਕਮ ਦਾ ਨੰਬਰ ਜ਼ਬੈਰ ਏਕਮ ਦੇ ਖਾਤੇ ਅਗਲੀ ਰੇਡ ਪਾਉਣ ਵਾਸਤੇ ਆ ਦੇ ਸ਼ਾਨੀ ਲੈਸਕੋ ਵਾਲਿਆ ਵੇਖ ਲੈ ਕੌਡੀ ਅੱਜ ਬੰਬ ਕੱਢ ਛੱਡੀ ਆ ਚੌੜੀ ਅਮਜਦ ਜੱਟ ਤੇ ਰਾਜੀਆਂ ਚੌੜੀ ਕਾਸ਼ੀ ਜੱਟ ਚੌੜੀ ਸਰਕਾਨ ਦਿਓ ਜੱਟ ਜੀ ਅੱਜ ਕੌਡੀ ਦਾ ਰੱਜ ਹੋ ਗਿਆ ਪੰਜਾਬੀਆਂ ਦਾ ਆ ਆਇਆ ਰਾਣਾ ਜਨੇਦ ਹਾਫਿਜ਼ ਫਰਿਆਦ ਤਾਰੀਫ ਬੱਲੇ ਪਰ ਨੰਬਰ ਰਾਣੇ ਜਨੇਦ ਦਾ ਨੰਬਰ ਹੋ ਗਿਆ ਰਾਣੇ ਜਨੇਦ ਦੇ ਖਾਤੇ ਇੱਧਰ ਆ ਰਾਜਪੂਤਾ ਇੱਧਰ ਆ ਰਾਏ ਇਕਬਾਲ ਖਰਲ ਸਾਹਿਬ ਬੈਠੇ ਹੋਏ ਆ ਉਹਨਾਂ ਵੱਲੋਂ ਤੇਰੇ ਵਾਸਤੇ ਨਾਮ ਜਾਏਗਾ ਇੱਧਰ ਆ ਸਟੇਜ ਦੀ ਬਣੇ ਹੋਏ ਜ਼ੀਨਤ ਬਿਗ ਸਪਾਂਸਰ ਹਾਫਿਜ਼ ਫਰਿਆਦ ਤਾਰੀ ਕਬੱਡੀ ਕਲੱਬ ਪਰ ਦੂਏ ਪਾਸੇ ਰਾਜੇ ਨਾਲ ਟੱਕਰ ਲੋਕੋ ਕੀ ਵਾਲਾ ਟਰਾਈਆਂ ਪੁਆਇੰਟ ਰੇਡਰ ਦਾ ਬਹੁਤ ਸ਼ੁਕਰੀਆ ਜਨਾਬ ਰਾਏ ਇਕਬਾਲ ਖਰਲ ਸਾਹਿਬ ਉਹਨਾਂ ਵੱਲੋਂ ਵੱਡੇ ਨੋਟਾਂ ਦੀ ਪਾਲਿਸ਼ ਕੀਤੀ ਜਾ ਰਹੀ ਆ ਬਿਗ ਸਪਾਂਸਰ ਇੱਧਰਲੇ ਪਾਸੇ ਫੇਰ ਕਬੱਡੀ ਲਾਲੇ ਦੀ ਰੇ ਆ ਗਿਆ ਲਾਲਾ ਸਮਾਨ ਕੰਬੋ ਰਾਏ ਇਕਬਾਲ ਖਰਲ ਲਈਏ ਵਾਲੇ ਸਪਾਂਸਰ ਨੂੰ ਖੇਡਾਂ ਨਾਲ ਪਿਆਰ ਆ ਅੱਜ ਇਹਨਾਂ ਨੇ ਨੋਟ ਹੀ ਵੱਡੇ ਦਿੱਤੇ ਆ ਤੇ ਸਾਡੇ ਵਾਸਤੇ ਵੀ 2000 ਭੇਜਿਆ ਬਹੁਤ ਸ਼ੁਕਰੀਆ ਵਿੱਚੋਂ ਨਿਕਲਿਆ ਫੇਰ ਅਲੀ ਪਰੋਇਆ ਮੀਆਂ ਤੈਯਬ ਯਾਰ ਪਰ ਲਾਲਾ ਸਮਾਨ ਕੰਬੋ ਕਹਿੰਦੇ ਬ੍ਰਾਂਡ ਵਾਹ ਇੱਧਰ ਆ ਲਾਲਾ ਰਾਏ ਇਕਬਾਲ ਖਰਲ ਜੀ ਉਹਨਾਂ ਵੱਲੋਂ ਤੇਰੇ ਵਾਸਤੇ ਨਾਮ ਜਾਏਗਾ ਲਾਲਾ ਇੱਧਰ ਆ ਸਟੇਜ ਤੇ ਆ ਸ਼ੇਰੇ ਪੰਜਾਬ ਲਾਲਾ ਬੈਦੁੱਲਾ ਕੰਬੋਰਾ ਦਾ ਬੱਬਰ ਸ਼ੇਰ ਸ਼ਾਗਿਰਦ ਉਹਦੇ ਵਾਸਤੇ ਜਾਏਗਾ ਇਨਾਮ ਦੂਜੇ ਪਾਸੇ ਫਿਰ ਕਬੱਡੀ ਦੇ ਬਾਰੇ ਤੇ ਮੁੰਡਾ ਇਸ ਸਮੇਂ ਭਰ ਜਾਫੀ ਦੀਆਂ ਟਰਾਈਆਂ ਪੱਟ ਲਿਆ ਖੁੱਚ ਆਉ ਚੱਕਿਆ ਇਸ ਸਮੇਂ ਕਹਿੰਦੇ ਧਾਰ ਤੋਲਿਆ ਇਸ ਸਮੇਂ ਸ਼ੇਰੇ ਬੱਬਰ ਪੁਆਇੰਟ ਆਓ ਪੂਰਾ ਨਿਸ਼ਾ ਪੋਮੀ ਹੋ ਗਿਆ ਉਹਨੇ ਚੱਕ ਕੇ ਆਪ ਹੀ ਛੱਡਦਾ ਤੇ ਰੈਫਰੀ ਨੇ ਹਲੇ ਸੀਟੀ ਨਹੀਂ ਹਾਏ ਸ਼ਾਹਜਹਾਨ ਵਾਲਿਆ ਰਾਜੀ ਆ ਮੁੰਡਾ 14ਵੀਂ ਵਾਲਾ ਬੰਬ ਕੱਢੀ ਜਾਂਦਾ ਈ ਅੱਜ ਰਾਏ ਇਕਬਾਲ ਖਰਲ ਲਈ ਵਾਲੇ ਨੇ ਵੀ ਬੰਬ ਹੀ ਕੱਢੀ ਆ ਮੁੰਡਾ ਆ ਗਿਆ ਰਾਣਾ ਜਨੇਦ ਚੱਲ ਵੀ ਜਨੇਦ ਪਾ ਕਬੱਡੀ ਹਾਜੀ ਮਨੀਰ ਰਾਜਪੂਤ ਬੈਸ ਕਿੰਗ ਲਗਾਈ ਔਰ ਰਿਆਨ ਰਾਜਪੂਤ ਬੈਸ ਕਿੰਗ ਲਗਾਈ ਕਿੰਗ ਤੇ ਰਾਣਾ ਜਨੇਦ ਨੰਬਰ ਜਨੇਦ ਦਾ ਨੰਬਰ ਹੋ ਗਿਆ ਜਨੇਦ ਦਾ ਤੇ ਕੌਡੀ ਪਾਏਗਾ ਮੀਆਂ ਸੇਲ ਦਾ ਪੱਠਾ ਆ ਗਿਆ ਕਹਿੰਦੇ ਦੁੱਲਾ ਗੁਰੂ ਸਾਰ ਵਾਲਾ ਉਸਤਾਦ ਮੀਆਂ ਸੇਲ ਔਰ ਸਾਊਦੀ ਅਰਬ ਚ ਬਹਿ ਕੇ ਨਜ਼ਾਰਾ ਤੱਕਦਾ ਹੋਇਆ ਵੀ ਖੇਡਦਾ ਇਸ ਵੇ ਸ਼ੇਰੇ ਬੱਬਰ ਦੁੱਲੇ ਦੀ ਪਈ ਹਰ ਰੇਡ
ਗੁਰੂਸਰ ਪਿੰਡ ਇਹਨੇ ਕਹਿੰਦੇ ਪੰਜਾਬ ਦੇ ਵਿੱਚ ਮਸ਼ਹੂਰ ਕੀਤਾ। ਆਓ ਚੱਲਦੀਆਂ ਹੋਈਆਂ ਟਰਾਈਆਂ ਇਸ ਵੇਲੇ ਕਹਿੰਦੇ ਗੁੱਟ ਫੜਿਆ ਹੋਇਆ ਲੱਗਦੇ ਹੋਏ ਚੋਰ ਰਾਇਕਵਾਲ ਖਰਲ ਜੀ ਦੇਖਣਾ ਜਰਾ ਮੁੰਡੇ ਨੇ ਗੁੱਟ ਫੜਿਆ ਹੋਇਆ ਕਿ ਭਰੇ ਮੇਲੇ ਵਿੱਚ ਫੜੀ ਮੇਰੀ ਬਾਹ ਹਲੇ ਤੱਕ ਕਰੇ ਸਾਂ ਦੱਸ ਭਾਬੀ ਇਹੀ ਮੁੰਡਾ ਕਿਹੜੇ ਪਿੰਡ ਦਾ। ਪੁਆਇੰਟ ਸ਼ਬਾਜ ਗੁੱਜਰ ਦਾ। ਗੁੱਜਰਾ ਇੱਧਰ ਆ ਤੇਰੇ ਸਪਾਂਸਰ ਬੈਠੇ ਹੋਏ ਆ। ਸ਼ਬਾਜ ਗੁੱਜਰ ਇੱਧਰ ਆ। ਆਖਰੀ ਕਬੱਡੀਆਂ ਇੱਧਰ ਆ। ਰਾਇਕਵਾਲ ਖਰਲ ਸਾਹਿਬ ਉਹਨਾਂ ਵੱਲੋਂ ਤੇਰੇ ਵਾਸਤੇ ਨਾਮ ਜਾਏਗਾ। ਬਹੁਤ ਸ਼ੁਕਰੀਆ ਜਨਾਬ ਰਾਇਕਵਾਲ ਖਰਲ ਜੀ, ਮੁਹੱਬਤਾਂ ਪ੍ਰੀਤਾਂ ਦਾ ਧੰਨਵਾਦ। ਇੱਧਰ ਆ ਸਟੇਜ ਤੇ ਰਾਇਕਵਾਲ ਖਰਲ ਸਾਹਿਬ। ਇੱਧਰ ਪੁਆਇੰਟ ਹੈ ਲਾਲੇ ਦਾ। ਪੁਆਇੰਟ ਇਸ ਵੇਲੇ ਕਹਿੰਦੇ ਲਾਲਾ ਸਮਾਨ ਕੰਬੋ ਜੋੜਦਾ ਹੋਇਆ। ਲਓ ਜੀ ਰਾਇਕਵਾਲ ਖਰਲ ਜੀ, ਤੁਹਾਡੇ ਪਿਆਰ ਦਾ ਬਹੁਤ ਬਹੁਤ ਥੈਂਕ ਯੂ। ਅੱਜ ਤੁਸੀਂ ਬੜੀ ਮੁਹੱਬਤ ਕੀਤੀ ਆ, ਪਲੇਅਰਾਂ ਨਾਲ ਬਹੁਤ ਸਪਾਂਸਰ ਕੀਤਾ ਔਰ ਸਾਡੇ ਵਾਸਤੇ ਪਿਆਰ ਕੀਤਾ। ਤੁਹਾਡੇ ਪਿਆਰ ਦਾ ਸ਼ੁਕਰੀਆ। ਉਸਤਾਦ ਯਾਬੀਨ ਵਾਲਾ ਜੀ, ਆ ਮੁੰਡੇ ਛੋਟੇ ਨੂੰ ਮਿਲਿਓ, ਬਹੁਤ ਸ਼ੁਕਰੀਆ। ਲਓ ਜੀ ਇੱਕ ਵਾਰੀ ਪੁਆਇੰਟ ਸ਼ੇਅਰ ਕਰਿਓ ਜੀ। ਪੁਆਇੰਟ ਲਓ ਜੀ ਜਾ ਸਾਹਿਬ ਪੁਆਇੰਟ ਸੁਣ ਲਓ। 355 ਦੇ 26 ਪੁਆਇੰਟ ਤੇ 357 ਸੀਸ ਕਾਲੂ ਦੇ ਪਿੰਡ ਦੇ ਪੁਆਇੰਟ। ਬੱਤੀ ਮਾਰ ਦਿਓ ਤਾੜੀਆਂ। ਚੈਂਪੀਅਨ ਹਾਫਾਈ ਫਰਿਆਦ ਜਾ ਉਸਤਾਦਾ ਰਾਜੀ ਆ ਤੇਰੇ ਤੇ ਸਾਰਾ ਪਿੰਡ। ਅਸੀਸ ਕਾਲੂ ਜੀ ਬਹੁਤ ਬਹੁਤ ਮੁਬਾਰਕਾਂ। ਚੌਰੀ ਉਸਤਾਦ ਅਮਜਦ ਜੱਟ ਜੀ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ ਸਾਡੇ ਵੀਰ ਨਵੀਦ ਜੱਟ ਨੂੰ। ਚੌਰੀ ਸਦਕਾਨ ਦਿਓ ਜੱਟ ਜੀ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਸ ਕਾਲੂ ਜੀ ਬਹੁਤ ਅੱਛਾ ਲੱਗਾ ਔਰ ਅੱਲਾਹ ਪਾਕ ਨੇ ਤੁਹਾਨੂੰ ਬੜੀਆਂ ਇੱਜ਼ਤਾਂ ਦਿੱਤੀਆਂ ਔਰ ਸਾਰੇ ਪਿੰਡ ਨੇ ਅੱਜ ਇਸ ਗੱਲ ਦੀ ਖੁਸ਼ੀ ਮਨਾਈ ਆ ਕਿ ਅਸੀਸ ਕਾਲੂ ਨੇ ਸਾਰੇ ਸਟਾਰ ਪਹਿਲੀ ਵਾਰੀ ਇਕੱਠੇ ਕਰ ਛੱਡੇ ਸਾਡੇ ਪਿੰਡ। ਇਹ ਜਿਹੜੇ 10-10 ਲੱਖ ਰੁਪਏ ਨਾਮ ਚ ਹਾਂਜੀ ਔਰ ਦੱਸਦਾ ਜਾਵਾਂ ਚੈਨਲਾਂ ਦੇ ਥਰੂ ਕੰਬਰ ਸ਼ਾਹ ਜੀ ਔਰ ਕਬੱਡੀ ਦੇ ਇਸ਼ਕਾਲਿਆ ਇਹਨਾਂ ਵੀਰਾਂ ਨੇ ਨਾ ਬੜਿਆਂ ਲੋਕਾਂ ਨੇ ਕਿਹਾ ਸੀ ਕਿ ਸੀਸ ਕਾਲੂ ਦੇ ਇਹ ਬੰਦਿਆਂ ਨੇ ਨਹੀਂ ਆਉਣਾ। ਆ ਦੇਖ ਲੈ ਪਾਕਿਸਤਾਨ ਦੇ ਸਾਰੇ ਸਟਾਰ ਇਕੱਠੇ ਕਰ ਛੱਡੇ, ਆਪਣੇ ਪੁੱਤਰ ਦਾ ਮਾਣ ਵਧਾਇਆ ਵਾ। ਇਹ ਉਸਤਾਦ ਅਮਜਦ ਜੱਟ ਨੂੰ ਮੁਬਾਰਕਾਂ, ਇਹਦੀ ਸਾਰੀ ਸੰਗਤ ਨੂੰ ਮੁਬਾਰਕਾਂ ਔਰ ਪੀਰ ਸੈयद ਬਾਬਾ ਜੀ ਜੁੱਲੀ ਸ਼ਾਹ ਸਰਕਾਰ ਦੇ ਮੇਲੇ ਦੀ ਕਮੇਟੀ ਨੂੰ ਮੁਬਾਰਕਾਂ। ਅਸੀਸ ਕਾਲੂ ਜੀ ਸਾਰੀ ਕਮੇਟੀ ਨੂੰ। ਚੌਰੀ ਕਾਸ਼ੀ ਜੱਟ ਜੀ ਬਹੁਤ ਸ਼ੁਕਰੀਆ ਤੁਹਾਡੇ ਪਿਆਰ ਦਾ ਔਰ ਬਹੁਤ ਬਹੁਤ ਸ਼ੁਕਰੀਆ। ਚੌਰੀ ਨਵੀਦ ਜੱਟ ਸਦਕਾਨ ਦਿਓ ਜੱਟ ਜੀ, ਆਸਫ ਜੱਟ ਜੀ, ਆਸਾਨ ਜੱਟ ਜੀ ਬਹੁਤ ਬਹੁਤ ਸ਼ੁਕਰੀਆ। ਆਓ ਤਕਰੀਬਨ ਤਕਸੀਮ ਇਨਾਮਾਤ ਕਰੀਏ ਪਲੀਜ਼। ਗਲਤੀ ਕਰਦਾ ਇਨਸ਼ਾਅੱਲਾ ਠੀਕ ਹੋ ਗਈ ਹੈ ਜੀ ਤੁਹਾਡੀ ਗਲਤੀ। ਥੋੜੀ ਜਿਹੀ ਤਾਰ ਇਧਰਲੇ ਪਾਸੇ ਕਮਰਸ਼ਾ ਕਰ ਦਿਓ, ਇਧਰੋਂ ਦੇ ਕਰ ਦਿਓ। ਕੀ ਰਹਿ ਗਿਆ ਸਟੇਜ ਤੇ ਕੀ ਆ ਪੂਰਾ ਆਪਣੇ ਜ਼ੁਬਾਨ ਚ ਰੱਖਿਆ। ਬੇਤਮਾਰੀ ਆ ਹਾਂ ਉਹ ਟਾਈਮ ਹੁੰਦਾ ਸੀ ਕੀ ਸਾਡਾ ਲਿਸਟ ਤੇ ਨਾਂ ਹੀ ਨਹੀਂ ਲਿਖਦੇ, ਨਾਂ ਹੀ ਨਹੀਂ ਰੈਪ ਹੀ ਹੈਗੇ ਕਿ ਨਹੀਂ ਆਵੀਂ ਵਾ ਪਾਣੀ ਸਾਕਰ ਥੋੜਾ ਜਿਹਾ ਐਨ ਮੂੰਹ ਖਰਦੇ ਡੱਬਿਆਂ। ਲੱਭ ਰਹੇ ਆ ਜੀ। ਆਓ ਗੋਲਡ ਕੱਪ ਦਾ ਫਾਈਨਲ ਆ ਇੱਧਰ औज़ बिल्लाहि मिनश शैतानिर रजीम बिस्मिल्लाहिर रहमानिर रहीम। और एक ते मैनू उस्ताद अमजद जट होना ने कहा कि आपां ना अपने वक्त का जरा सुल्तान कबड्डी खिलाड़ी सी साडे बल्कि इलाके का फखर आ। इन्हां दा आपां शुक्रिया अदा करना उस्ताद हाफिज फरियाद अतारी साहब दा और स्टेज ते तशरीफ भी ले आउण।
ਤੇ ਆ ਲਾਈਟ ਦਾ ਮੂੰਹ ਥੋੜਾ ਜਿਹਾ ਐਨੂੰ ਕਰ ਦਿਓ ਜਰਾ, ਕਿਉਂਕਿ ਸਾਡੇ ਫਾਈਨਲ ਦੇ ਚੀਫ ਗੈਸਟ ਚੌਰੀ ਅਮਜਦ ਜੱਟ ਹੋਣਾ ਦੇ ਭਰਾ ਵੀ ਆ, ਚੌਰੀ ਮੁਸਤਫਾ ਹੁਣੇ ਬੈਠੇ ਆ, ਰਿਹਾਨ ਰਾਜਪੂਤ ਮੇਰਾ ਵੀਰ ਬੈਠਾ, ਔਰ ਇਸ ਮੇਲੇ ਦਾ ਫਾਈਨਲ ਦਾ ਲਾੜਾ ਬੈਠਾ ਹਾਜੀ ਮਨੀਰ ਰਾਜਪੂਤ ਸਾਹਿਬ, ਬੂਟਾ ਰਾਜਪੂਤ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਜ਼ਿੰਦਾਬਾਦ ਜੀ। ਲੋ ਜੀ ਹੁਣ ਆਪਾਂ ਛੋਟੀ ਟੀਮ ਦਾ ਕੈਪਟਨ ਉਸਤਾਦ ਸੁਲਤਾਨ ਜੀ ਇੱਧਰ ਨੂੰ ਆਇਓ, ਭਾਈ ਸੁਲਤਾਨ ਇੱਧਰ ਨੂੰ ਆਇਓ ਯਾਰ, ਇਹ ਡੱਬੇ ਦਾ ਥੋੜਾ ਜਿਹਾ ਮੂੰਹ ਸਾਈਡ ਨੂੰ ਕਰ ਦਿਓ, ਵਿਸਲ ਹੁੰਦੀ ਰਹਿਣੀ। लो जी शान गुजर कप्तान, मारो ताड़ियां जोरदार। उस्ताद सुल्तान कराची का पूरा प्यार रहा इन्हां बब्बर शेरां नाल। लो जी चौरी मुस्तफा गुजर साहब, गुजर नूं गुजर ते मार दिओ ताड़ियां ठोक के एक बारी। जिंदाबाद जी। और उस्ताद राणा सजाद साहब जोरदार ताड़ियां दे विच तशरीफ लैके आउण, उन्हां दी टीम का कैप्टन आवे जी। इजाज आओ, जोरदार ताड़ियां मारो यार कप्तान वास्ते। ये नंगल वालियां ने उस्तादां ने ते बई कराई भी धन धन नहीं पई आ। इन्हां दे प्रमोटर भी बहुत अच्छे आ, बहुत सारा प्यार करदे आ जी। माशाअल्लाह टीवियां ते बंदे आने हुंदे, केड़ा तुसीं भेजता यार सिरों। उस्ताद सजाद जी ताड़ियां मार दिओ जरा जोरदार। लव यू जी। हाँ जी शेरू सप उतो ना किड्डा डेंजर। लो जी जमान माना रोचा राम वाला दी छोटी टीम का कैप्टन, जोरदार ताड़ियां चावे जी स्टेज ते। छोटी टीम का कैप्टन ये राजपूत ब्रदर्स अज नाम भी वड्डे दिते, प्यार भी वड्डा ही कीता। माने कप्तान भेजी आ गया जी, आ गया। ए जी जमान माने दा बब्बर शेर शगिरदा, छोटी टीम का कप्तान हज़ैफा। मलिक जवेद दी छोटी टीम का कैप्टन आवे। उस्ताद मलिक जवेद जी छोटी टीम का कैप्टन भेजो जी प्लीज जी। हज़ैफा, हज़ैफा टीवी चैनल ते आ रहा तू भाई। रोचा राम वाला माना एवं नहीं, एडे वधिया स्पॉन्सर प्यार करते आ। चौरी असलम गुजर यूके वाले उस्ताद मलिक जवेद दी टीम का कैप्टन आवे। तसीफ जोरदार ताड़ियां मारो जी। आओ जी अपनी ट्रॉफी वसूल करो। ये तसीफ दी कटिंग चेक कर जो हनी सिंह वाली, मारो ताड़ियां जरा जी। तसीफ ये मुंडा बहुत अच्छा परफॉर्मर आ। उस्ताद सुल्तान होना किया मेहनत। लो जी हुण सैकंड ट्रॉफी, रनर अप ट्रॉफी चौधरी मोहम्मद असलम गुज्जर नंबरदार यूके वाले, मलिक अब्दुल कदूस अवान साहब, डॉक्टर राणा मोहम्मद सईद साहब का क्लब, मोहम्मद आरफ का क्लब। जोरदार ताड़ियां विच उस्ताद जमान माना रोचा राम वाला, मारो ताड़ियां। रनर अप 40,000 रुपया ते नाल जाएगी ट्रॉफी। हाजी मनीर राजपूत फाइनल का चीफ गेस्ट अपनी संगत के नाल बैठा होया। रिहान राजपूत चौरी, मुस्तफा गुजर चौरी, बूटा राजपूत की
ਸਾਰੀ ਸੰਗਤ ਇਹਨਾਂ ਵੀਰਾਂ ਨੂੰ ਨਾਮ ਦਿੱਤਾ ਜਾਏਗਾ ਜ਼ਮਾਨ ਮਾਨੇ ਲਈ ਤਾੜੀਆਂ ਮਾਰੋ ਯਾਰ 3 ਸਾਲ ਤੋਂ ਚੈਂਪੀਅਨ ਤੇ ਆਦਕਾਂ ਬਣਿਆ ਚੈਂਪੀਅਨ ਕਹਿੰਦੇ ਅਸੀਸ ਕਾਲੂ ਰਨਰ ਅਪ ਕਪਤਾਨ ਰਿਹਾ ਬਹੁਤ ਬਹੁਤ ਥੈਂਕ ਯੂ ਜ਼ਿੰਦਾਬਾਦ ਜੀ ਜੀ ਮਨੀਰ ਰਾਜਪੂਤ ਕਹਿੰਦਾ ਸਾਨੂੰ ਗੱਡੀਆਂ ਦੇ ਪਿੱਛੇ ਲਿਖਣਾ ਨਹੀਂ ਪੈਂਦਾ ਸਰਦਾਰ ਸਾਡੇ ਕੰਬਾਂ ਵਿੱਚੋਂ ਬੋਲੇ ਸਰਦਾਰੀ ਬਲੀਏ ਨਵਾਜ਼ ਰਾਜਾ ਤੂੰ ਵੀ ਬੜਾ ਪਾਣੀ ਪਿਲਾਇਆ ਮਾਰੋ ਤਾੜੀਆਂ ਜ਼ੋਰਦਾਰ ਜ਼ਮਾਨ ਮਾਨੇ ਵਾਸਤੇ 40,000 ਰੁਪਇਆ ਨਾਲ ਕੱਪ ਲਓ ਜੀ ਹੁਣ ਨੰਬਰ 1 ਤੋਂ ਕੋਈ ਨਹੀਂ ਅੱਗੇ ਨੰਬਰ ਜੇ ਕੋਈ ਹੁੰਦਾ ਤੇ ਪੇਸ਼ ਜ਼ਰੂਰ ਕਰਦਾ ਹਾਜੀ ਮਨੀਰ ਰਾਜਪੂਤ ਦੀ ਸੰਗਤ ਦੇਗੀ ਇਨਾਮ ਜ਼ੋਰਦਾਰ ਤਾੜੀਆਂ ਦੇ ਵਿੱਚ ਜ਼ੋਰਦਾਰ ਤਾੜੀਆਂ ਵਿੱਚ ਉਸਤਾਦ ਹਾਫਿਜ਼ ਫਰਿਆਦ ਤਾਰੀ ਦਾ ਸੀਸ ਕਾਲੂ ਮਾਰੋ ਤਾੜੀਆਂ ਅਸਮਾਨ ਦੇ ਉੱਤੇ ਲੱਖਾਂ ਤਾਰੇ ਇੱਕੋ ਹੀ ਹੁੰਦਾ ਚੰਨ ਤੇ ਕਲੱਬ ਇਲਾਕੇ ਚ ਉਹੀ ਹੁੰਦਾ ਜਿਨ ਜਾਵੇ ਦੁਨੀਆ ਮੰਨ ਜਿੰਨੇ ਮੂੰਹ ਨੀਆਂ ਹੀ ਗੱਲਾਂ ਪਰ ਇੱਕ ਗੱਲ ਵਾ ਡਨ 357 ਕਾਲੋ ਦੇ ਯਾਰੇ ਕੱਲ ਵੀ ਨੰਬਰ 1 ਸੀ ਤੇ ਅੱਜ ਵੀ ਨੰਬਰ 1 ਹਾਫਿਜ਼ ਫਰਿਆਦ ਤਾਰੀਆ ਸੀਸ ਕਾਲੂ ਜਿਹਨੇ ਆਦਕਾ ਬੜੇ ਬੜੇ ਬੁਰਜ ਦੱਸਿਆ ਜਿਹੜਾ ਕਿਹਾ ਉਹੀ ਬੰਦਾ ਆਇਆ ਸਾਰੇ ਕੈਨੇਡਾ ਵਾਲੇ ਸਟਾਰ ਇਕੱਠੇ ਕੀਤੇ ਉਸਤਾਦ ਅਮਜਦ ਨੂੰ ਬਹੁਤ ਬਹੁਤ ਮੁਬਾਰਕਾਂ ਕਾਸ਼ੀ ਜੱਟ ਹੋਣਾ ਨੂੰ ਸੀਸ ਕਾਲੂ ਹੋਣਾ ਨੂੰ ਔਰ ਹਾਜੀ ਮਨੀਰ ਰਾਜਪੂਤ ਜੀ ਤੁਹਾਡਾ ਬਹੁਤ ਬਹੁਤ ਥੈਂਕ ਯੂ ਔਰ ਰਿਹਾਨ ਰਾਜਪੂਤ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਬੂਟਾ ਰਾਜਪੂਤ ਚੌਧਰੀ ਮੁਸਤਫਾ ਜੀ ਬਹੁਤ ਬਹੁਤ ਸ਼ੁਕਰੀਆ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਥੈਂਕ ਯੂ ਕਰਦੇ ਆ ਔਰ ਚੌਧਰੀ ਜਾਲ ਜੀ ਤੁਹਾਡਾ ਸ਼ੁਕਰੀਆ ਔਰ ਸੀਸ ਕਾਲੂ ਵੱਲੋਂ ਉਸਤਾਦ ਆਪਣੇ ਵਕਤ ਦੇ ਸੁਲਤਾਨ ਕਬੱਡੀ ਖਿਲਾੜੀ ਆਰਮੀ ਕੋਚ ਅਮਜਦ ਜੱਟ ਵੱਲੋਂ ਕਾਸ਼ੀ ਜੱਟ ਵੱਲੋਂ ਨਵੀਦ ਜੱਟ ਵੱਲੋਂ ਚੌਧਰੀ ਸਦਕਾਨ ਜੱਟ ਵੱਲੋਂ ਚੌਧਰੀ ਅਸਾਨ ਜੱਟ ਵੱਲੋਂ ਚੌਧਰੀ ਸਾਕਬ ਜੱਟ ਅਰਸ਼ਦ ਜੱਟ ਔਰ ਉਸਤਾਦ ਸੁਲਤਾਨ ਵੱਲੋਂ ਬਹੁਤ ਬਹੁਤ ਸ਼ੁਕਰੀਆ ਨਦੀਮ ਕਾਲੂ ਵੱਲੋਂ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਵੀਰਾਂ ਦਾ ਔਰ ਮੈਂ ਤੁਹਾਡਾ ਆਪਣਾ ਇੰਟਰਨੈਸ਼ਨਲ ਅਨਾਉਂਸਰ ਰਾਣਾ ਅਫਜ਼ਲ ਯਾਸਰ ਬਹੁਤ ਬਹੁਤ ਸ਼ੁਕਰੀਆ ਔਰ ਰੈਫਰੀਆਂ ਦਾ ਸਾਰਿਆਂ ਦਾ ਬਹੁਤ ਸ਼ੁਕਰੀਆ ਬਹਾਦਰ ਰੰਧਾਵਾ ਜੀ ਔਰ ਤਨਵੀਰ ਮੁਗਲ ਜੀ ਕਾਮਰਾਨ ਜੀ ਉਸਤਾਦ ਗਾਮੀ ਜੀ ਬਹੁਤ ਬਹੁਤ ਸ਼ੁਕਰੀਆ ਐਸ ਸਾਊਂਡ ਬਹੁਤ ਬਹੁਤ ਥੈਂਕ ਯੂ ਰੈਫਰੀਆਂ ਨੂੰ ਹਾਂਜੀ ਇੱਕ ਇਹ 3 ਰੈਫਰੀ ਰਹਿੰਦੇ ਆ ਜੀ